सो देखो जी अज का जिहड़ा लैटर है, राइट अ लेटर टू द हॉस्पिटल रजिस्ट्रार। रजिस्ट्रार नू लिखनी है। दैन ये भी लैटर केड़ी है जी, फॉर्मल है। कंप्लेनिंग अबाउट द सर्विस यू रिसीव्ड, तुसी कंप्लेन करनी है। सो मेन टाइटल की है लैटर दा, कहंदे यू वेंट टू अ लोकल हॉस्पिटल्स एमरजेंसी डिपार्टमेंट विद योर यंग चाइल्ड हु हैड सीवियर स्टमक पेन्स। सो तुसी कहंदे किथे गए सीगे, हॉस्पिटल एमरजेंसी डिपार्टमेंट च गए सीगे एंड तोड़े बच्चे नू बहुत ज्यादा सीवियर स्टमक पेन सी। यू हैड टू वेट फॉर ऑलमोस्ट 4 आवर्स बिफोर योर डॉटर वाज ट्रीटेड बाय अ डॉक्टर। ते तुहानू उस तो पहला 4 घंटे वेट करनी पई। while you were waiting you were constantly ਹੁੰਦਾ लगातार ignored by other staff। ਤੇ ਤੁਹਾਨੂੰ ਕੋਈ ਵੀ ਧਿਆਨ ਨਹੀਂ ਸੀ ਦੇ ਰਿਹਾ, ਤੁਹਾਨੂੰ ਬਿਲਕੁਲ ਹੀ neglect ਕੀਤਾ ਜਾ ਰਿਹਾ ਸੀ। ਲਾਈਕ ਆਪਾਂ ਜਿਹਨੂੰ ਕਹਿੰਦੇ ਇਗਨੋਰ ਕੀਤਾ ਜਾ ਰਿਹਾ ਸੀ ਸਟਾਫ ਦੇ ਥਰੂ। ਸੋ ਰਾਈਟ ਅ ਲੈਟਰ, ਤੁਸੀਂ ਲੈਟਰ ਲਿਖਣੀ ਆ ਹਸਪੀਟਲ ਰਜਿਸਟਰਾਰ ਨੂੰ, ਕੰਪਲੇਨਿੰਗ ਅਬਾਊਟ ਦ ਸਰਵਿਸ ਯੂ ਰਿਸੀਵਡ। ਸੋ ਜਿਹੜੀ ਸਰਵਿਸ ਤੁਹਾਨੂੰ ਰਿਸੀਵਡ ਹੋਈ ਆ ਉਹਦੇ ਰਿਲੇਟਡ। ਸੋ ਯੂ ਸ਼ੁਡ ਰਾਈਟ ਐਟਲੀਸਟ 150 ਵਰਡਸ। 150 ਵਰਡਸ ਤੁਸੀਂ ਰਾਈਟ ਡਾਊਨ ਕਰਨੇ ਆ। ਸੋ ਦੇਖੋ ਜੀ ਇਹਦੇ ਵਿੱਚ ਹੁਣ ਤੁਸੀਂ ਆਪਣਾ ਆਈਡੀਆ ਦੇਣਾ ਹੈ। ਇੱਕ ਵਾਰੀ ਤੁਹਾਡੇ ਲਈ ਸਾਰਿਆਂ ਦੇ ਲਈ 20 ਮਿੰਟਸ ਲੱਗ ਰਹੇ ਨੇ, ਠੀਕ ਹੈ। ਸੋ 20 ਮਿੰਟਸ ਨੇ ਐਂਡ ਉਸ ਤੋਂ ਬਾਅਦ ਤੁਹਾਨੂੰ ਪੋਸਟ ਡਿਸਕਸ਼ਨ ਦਿੱਤੀ ਜਾਊ ਇਸ ਲੈਟਰ ਦੀ। ਸੋ ਹੁਣ ਤੁਸੀਂ ਸੋਚੋ ਕਿ ਤੁਸੀਂ ਇਹਦੇ ਵਿੱਚ ਕੀ ਆਈਡੀਆ ਲਿਖ ਸਕਦੇ ਹੋ, ਠੀਕ ਹੈ। ਸੋ ਦੇਖੋ ਜੀ ਇਹਦੇ ਵਿੱਚ ਕੀ ਆਈਡੀਆ ਲਿਖ ਸਕਦੇ ਹੋ, ਤੁਹਾਨੂੰ ਕਲੀਅਰ ਹੀ ਦਿੱਤਾ ਗਿਆ ਹੈ। ਕੰਪਲੇਂਟ ਲੈਟਰ ਸਟਾਰਟ ਵੀ ਉੱਥੋਂ ਹੀ ਹੋਏਗਾ ਵੀ ਕੰਪਲੇਂਟ ਕਰ ਰਹੇ ਆ ਕਿਹਦੇ ਰਿਗਾਰਡਿੰਗ ਜੋ ਤੁਹਾਨੂੰ ਅਵੋਇਡ ਕੀਤਾ ਗਿਆ। ਫਿਰ ਉਹਨੂੰ ਐਕਸਪਲੇਨ ਕਰ ਦਿਓ ਵੀ ਇੰਨੇ ਟਾਈਮ ਤੋਂ ਅਸੀਂ ਉੱਥੇ ਵੇਟ ਕੀਤੀ, ਸਾਨੂੰ ਲਾਈਕ ਸਾਡੇ ਤੇ ਧਿਆਨ ਨਹੀਂ ਦਿੱਤਾ ਗਿਆ। ਦੱਸੋ ਜੀ ਖੁਦ ਕਰੋਗੇ ਜਾਂ ਮੈਂ ਕਰਵਾਵਾਂ? ਸਾਰੇ ਸਟੂਡੈਂਟ ਦੱਸੋ ਤੁਸੀਂ ਕਰੋਗੇ ਖੁਦ ਕਿ ਮੈਂ ਕਰਵਾਵਾਂ? ਹਾਂਜੀ खुद लिख लोगे? अगर नहीं ਤੁਹਾਨੂੰ ਇਦਾਂ ਦਾ ਕੋਈ ਆਈਡੀਆ ਲੱਗਦਾ ਵੀ ਅਸੀਂ ਨਹੀਂ ਲਿਖ ਪਾਵਾਂਗੇ ਤਾਂ ਤੁਸੀਂ ਮੈਨੂੰ ਦੱਸ ਦਿਓ, ਦੈਨ ਮੈਂ ਕਰਵਾ ਦਿੰਨੀ ਆ। ਅਦਰਵਾਈਜ਼ ਦੱਸੋ ਜੀ, ਫਿਰ ਮੈਂ ਟਾਈਮ ਲਗਾ ਦੂੰਗੀ ਜੇ ਤਾਂ ਕਿਸੇ ਨੂੰ ਪ੍ਰੋਬਲਮ ਆ ਵੀ ਨਹੀਂ ਆਈਡੀਆ ਆ ਰਿਹਾ। ਦੱਸੋ ਤਾਂ ਸਹੀ। ਹਾਂਜੀ मैम कर लेंगे। ਕਰ ਲੋਗੇ? ਹਾਂਜੀ ਰਵਨੀਤ ਲਿਖੋਗੇ ਲੈਟਰ ਇਹ? ਰਵਨੀਤ, ਅਨਿਲ, ਆਸਕਾ, ਹਰਪ੍ਰੀਤ, ਕੁਲਦੀਪ, ਲਵਪ੍ਰੀਤ, ਸਿਮਰਨਪ੍ਰੀਤ, ਜਿੰਨੇ ਵੀ ਕਲਾਸ 'ਚ ਹੁਣ ਫਿਲਹਾਲ ਜੁਆਇਨ ਨੇ, ਕਿਸੇ ਨੂੰ ਵੀ ਕੋਈ ਡਾਊਟ ਹੈ ਵੀ ਨਹੀਂ ਲਿਖ ਸਕਦੇ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। गुड मॉर्निंग। ਚਲੋ ਤੁਹਾਡੀ ਆਵਾਜ਼ ਨਹੀਂ ਆ ਰਹੀ। ਓਕੇ ਪਲੀਜ਼ ਕਰਵਾ ਦਿਓ ਮੈਮ। ਚਲੋ ਮੈਂ ਕਰਵਾ ਦਿੰਦੀ ਆ ਵਾਲੀ ਲੈਟਰ, ਮੈਂ ਤੁਹਾਨੂੰ ਹੋਮਵਰਕ 'ਚ ਦੇ ਦੂੰਗੀ ਇੱਕ, ਠੀਕ ਹੈ, ਕਿਉਂਕਿ ਥੋੜਾ ਅਲੱਗ ਹੈ ਇਸੇ ਕਰਕੇ ਹੈ। ਆਈਡੀਆ ਤਾਂ ਆ ਜਾਏਗਾ ਬਟ ਉਹਨੂੰ ਲਿਖਣਾ ਕਿੱਦਾਂ ਉਹ ਦੇਖੋ। ਦੇਖੋ ਡੀਅਰ ਸਰ ਔਰ ਮੈਡਮ ਤੋਂ ਹੀ ਸਟਾਰਟ ਕਰਾਂਗੇ। ਹੁਣ ਹੈ ਤਾਂ ਕੰਸਰਨ ਲੈਟਰ ਹੀ ਆ, ਹਨਾ। ਸੋ ਕਹਿੰਦੇ I am writing to express my deep concern. So I am writing to express my deep concern। कहते मैं अपना deep concern express कर रही हूँ। बहुत गंभीर मुद्दा जिन्हों आप कह दिंदे आ। and disappointment भी होएगी definitely regarding the service I recently experienced at your hospital's emergency department। date mention कर दोगे on this date my young daughter। इन्हों तुसी अलग पैराग्राफ भी बना सकते हो, ठीक है, ਇੱਥੋਂ ਵੀ ਕਰ ਸਕਦੇ ਹੋ, ਇਕੱਠਾ ਵੀ ਕਰ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੁੰਦੀ ਆ। ਕਹਿੰਦੇ ਆ ਡੇਟ ਨੂੰ ਜਾਂ ਲਾਸਟ ਵੀਕਐਂਡ my young daughter was brought to the emergency department with the severe stomach। severe मतलब कि बहुत ज्यादा पेन हो रही सी and the entire ordeal has left me compelled to bring the matter to your attention। so ਇੱਥੇ word ਲਿਖਿਆ ਹੋਇਆ ਹੈ entire ਦਾ ਮਤਲਬ ਪਹਿਲਾਂ ਤਾਂ ਮੈਨੂੰ ਦੱਸੋ ਕੀ ਹੁੰਦਾ? कंप्लीट मैम, कंप्लीट होल सारा ही, ठीक है। ऑर्डेल ਦਾ ਮਤਲਬ ਹੁੰਦਾ ਹੈ ਬਹੁਤ ਹੀ ਬੁਰਾ ਐਕਸਪੀਰੀਅੰਸ, ਜਿਹਨੂੰ ਕਹਿੰਦੇ ਆ ਅਨਪਲੇਜ਼ੈਂਟ ਐਕਸਪੀਰੀਅੰਸ। ਸੋ ਕਹਿੰਦੇ ਹੋਲ ਜਿਹੜਾ ਮੇਰੇ ਨਾਲ ਐਕਸਪੀਰੀਅੰਸ ਹੋਇਆ ਉਹਨੇ ਮੈਨੂੰ ਇਹ ਚੀਜ਼ ਨੇ ਕੰਪੈਲ ਕੀਤਾ
ਵੀ ਮੈਨੂੰ ਕੀ ਕਰਨਾ ਚਾਹੀਦਾ, ਜਿਹੜਾ ਇਹ ਮੁੱਦਾ ਉਹ ਤੁਹਾਡੇ ਤੱਕ ਪਹੁੰਚਾਉਣਾ ਚਾਹੀਦਾ। ਕਹਿੰਦੇ ਇੰਟਾਇਰ ऑर्डिल ਅਗੇਨ ਵਰਡ ਯੂਜ਼ ਕਰ ਸਕਦੇ ਹੋ, ਬਹੁਤ ਜ਼ਿਆਦਾ ਅਨਪਲੇਜ਼ੈਂਟ ਐਕਸਪੀਰੀਅੰਸ ਵਰਡ ਆਪਾਂ ਲਿਖਦੇ ਹੁੰਨੇ ਆ, ਠੀਕ ਹੈ। ਕਹਿੰਦੇ ਇਹ ਜਿਹੜਾ ਮੇਰਾ ਅਨਪਲੇਜ਼ੈਂਟ ਐਕਸਪੀਰੀਅੰਸ ਸੀਗਾ, ਲੈਫਟ ਮੀ ਕੰਪੈਲਡ, ਵੀ ਕੰਪੈਲ ਕੀਤਾ, ਕੰਪਲਸ਼ਨ ਕਰਤੀ ਮੈਨੂੰ, ਆਪਾਂ ਕਹਿੰਦੇ ਨਹੀਂ ਹੁੰਦੇ ਵੀ ਜਬਰ, ਵੀ ਮਜਬੂਰ ਕਰਤਾ ਇਸ ਚੀਜ਼ ਨੇ, ਵੀ ਮੇਰੇ ਨਾਲ ਇੰਨਾ ਬੁਰਾ ਵਰਤਾਓ ਕੀਤਾ ਗਿਆ, ਟੂ ਬ੍ਰਿੰਗ ਦਾ ਮੈਟਰ ਟੂ ਯੋਰ ਅਟੈਂਸ਼ਨ, ਇਸ ਕਰਕੇ ਵੀ ਤੁਹਾਡੇ ਤੱਕ ਇਹ ਮੁੱਦਾ ਪਹੁੰਚਾਇਆ ਜਾਵੇ, ਇਸ ਚੀਜ਼ ਨੇ ਮੈਨੂੰ ਬਹੁਤ ਜ਼ਿਆਦਾ ਕੰਪਲਸ਼ਨ ਕਰਤੀ ਅਨਪਲੇਜ਼ੈਂਟ ਬਿਹੇਵੀਅਰ ਨੇ। ਅਗਰ ਤੁਹਾਨੂੰ ऑर्डिल ਵਰਡ ਨਹੀਂ ਯਾਦ ਰਹਿੰਦਾ ਤਾਂ ਤੁਸੀਂ ਵਰਡ ਯੂਜ਼ ਕਰ ਸਕਦੇ ਹੋ ਜੀ ਇੱਥੇ ਅਨਪਲੇਜ਼ੈਂਟ। ऑर्डिल ਦਾ ਮਤਲਬ ਕਿ ਬਹੁਤ ਬੁਰਾ ਐਕਸਪੀਰੀਅੰਸ ਰਿਹਾ ਸੀਗਾ। ਸੋ ਆਪਾਂ 2 ਪੈਰਾਗ੍ਰਾਫ ਇਹਨੂੰ ਇੱਕ ਵੀ ਬਣਾ ਸਕਦੇ ਹੋ। ਕੀ ਹੋਇਆ ਸੀ, ਤੁਸੀਂ ਹਸਪੀਟਲ ਗਏ, ਹਸਪੀਟਲ ਦੇ ਵਿੱਚ ਤੁਹਾਡੀ ਡਾਟਰ ਨੂੰ ਬਹੁਤ ਜ਼ਿਆਦਾ ਸਟਮਕ ਪੇਨ ਹੋ ਰਿਹਾ ਸੀ, ਬਟ ਹਸਪੀਟਲ ਵਾਲਿਆਂ ਨੇ ਤੁਹਾਨੂੰ ਟੋਟਲੀ ਇਗਨੋਰ ਕੀਤਾ, ਤੁਹਾਨੂੰ 4 ਘੰਟੇ ਵੇਟ ਕਰਨਾ ਪਿਆ। ਕੰਪਲੇਂਟ ਲੈਟਰ ਲਿਖਣੀ ਆ ਹਸਪੀਟਲ ਦੇ ਰਜਿਸਟਰਾਰ ਨੂੰ। ਸੋ ਪਹਿਲੇ ਪੈਰਾਗ੍ਰਾਫ 'ਚ ਆਪਾਂ ਇਹੀ ਚੀਜ਼ ਕੰਪਲੀਟਲੀ ਦੱਸੀ ਆ। ਕਹਿੰਦੇ ਮੇਰਾ ਡੀਪ ਹੁੰਦੀ ਹੈ ਬਹੁਤ ਜ਼ਿਆਦਾ ਗਹਿਰਾਈ, ਠੀਕ ਹੈ, ਮੇਰਾ ਇੱਕ ਡੀਪ ਕੰਸਰਨ ਹੈ ਤੇ ਡਿਸਅਪॉइंटमेंट ਆ। ਡਿਸਅਪॉइंटमेंट ਕਾਦੇ ਰਿਗਾਰਡਿੰਗ, ਜੋ ਸਰਵਿਸ ਕਹਿੰਦੇ ਮੈਂ ਰੀਸੈਂਟਲੀ ਐਕਸਪੀਰੀਅੰਸ ਕੀਤੀ ਹੈ ਤੁਹਾਡੇ ਹਸਪੀਟਲ ਦੇ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ। ਚਾਹੇ ਤਾਂ ਡੇਟ ਮੈਂਸ਼ਨ ਕਰ ਦਿਓ, ਚਾਹੇ ਤੁਸੀਂ ਲਾਸਟ ਮੰਥ, ਲਾਸਟ ਵੀਕਐਂਡ, ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ। ਕਹਿੰਦੇ ਕੀ ਹੋਇਆ ਸੀ, ਮੇਰੀ ਯੰਗ ਡਾਟਰ ਨੂੰ ਕਹਿੰਦੇ ਅਸੀਂ ਲੈ ਕੇ ਗਏ ਸੀ ਐਮਰਜੈਂਸੀ, ਬ੍ਰਿੰਗ ਤੋਂ ਹੀ ਬਣਿਆ ਬ੍ਰੌਟ, ਐਮਰਜੈਂਸੀ ਡਿਪਾਰਟਮੈਂਟ। ਸਵੀਅਰ ਹੁੰਦਾ ਬਹੁਤ ਹੀ ਜ਼ਿਆਦਾ, ਜਦੋਂ ਆਪਾਂ ਕਹਿ ਦਈਏ ਵੀ ਦਰਦ ਹੋ ਰਿਹਾ ਹੋਵੇ, ਪੇਟ ਦਰਦ, ਸਟਮਕ ਪੇਨ ਹੋ ਰਿਹਾ ਸੀਗਾ। ਐਂਡ ਇੰਟਾਇਰ ਦਾ ਮਤਲਬ ਹੁੰਦਾ ਹੋਲ, ਫੁੱਲ, ਕੰਪਲੀਟ। ऑर्डिल ਦਾ ਮਤਲਬ ਹੁੰਦਾ ਬਹੁਤ ਹੀ ਬੁਰਾ ਐਕਸਪੀਰੀਅੰਸ, ਅਨਪਲੇਜ਼ੈਂਟ ਐਕਸਪੀਰੀਅੰਸ ਰਿਹਾ ਹੋਵੇ। ਕਹਿੰਦੇ ਹੈਜ਼ ਲੈਫਟ ਮੀ ਕੰਪੈਲ, ਇਸ ਚੀਜ਼ ਨੇ ਮੈਨੂੰ ਕਹਿੰਦੇ ਕੰਪਲਸ਼ਨ ਕੀਤੀ, ਕੰਪੈਲ ਕੀਤਾ ਕਿ ਸਾਰਾ ਜਿਹੜਾ ਮੁੱਦਾ ਉਹ ਤੇ ਤੁਹਾਡਾ ਧਿਆਨ ਦਿਵਾਇਆ ਜਾਵੇ, ਬ੍ਰਿੰਗ ਦਾ ਮੈਟਰ ਟੂ ਯੋਰ ਅਟੈਂਸ਼ਨ। ਫਿਰ ਹੁਣ ਇਹ ਵਰਡ ਰਿਗਰੈਟੇਬਲੀ ਮਤਲਬ ਹੁੰਦਾ ਪਛਤਾਵਾ, ਬਹੁਤ ਪਛਤਾਵੇ ਨਾਲ। ਕਹਿੰਦੇ we had to endure an agonizing wait, agonizing wait ਦਾ ਮਤਲਬ ਹੁੰਦਾ ਕਿ ਬਹੁਤ prolong wait ਕਰਨੀ ਪਈ ਹੋਵੇ। had to endure an agonizing wait of nearly 4 hours, ਸੋ ਉਹ ਟਾਈਮ ਪੀਰੀਅਡ ਜਿਹੜਾ ਬਹੁਤ, ਜਿਹਨੂੰ ਆਪਾਂ ਕਹਿੰਦੇ ਹੁੰਦੇ ਵੀ ਇੱਕ ਤਾਂ ਬੰਦਾ ਦੁੱਖ 'ਚ ਹੋਵੇ ਤੇ ਉਹਦਾ ਸਮਾਂ ਨਿਕਲ ਹੀ ਨਾ ਰਿਹਾ ਹੋਵੇ, ਸੋ ਉਸ ਲਈ ਆਪਾਂ ਇਹ ਵਰਡ ਯੂਜ਼ ਕੀਤਾ। endure ਦਾ ਮਤਲਬ ਹੁੰਦਾ ਸਫਰ, we had to suffer an agonizing ਨਹੀਂ ਲਿਖਣਾ ਚਾਹੁੰਦੇ, ਸਿੰਪਲੀ ਟਾਈਮ ਪੀਰੀਅਡ ਮੈਂਸ਼ਨ ਕਰਨਾ ਚਾਹੁੰਦੇ ਆ, ਉਹ ਤੁਹਾਡੀ ਇੱਛਾ ਹੈ। ਬਟ agonizing ਦਾ ਮਤਲਬ ਹੁੰਦਾ ਵੀ ਬਹੁਤ ਜ਼ਿਆਦਾ ਤੁਸੀਂ ਫਿਜ਼ੀਕਲੀ ਵੀ ਤੇ ਮੈਂਟਲੀ ਜਦੋਂ ਪੇਨ 'ਚ ਹੋਵੋ ਤੇ ਤੁਹਾਨੂੰ ਵੇਟ ਕਰਨੀ ਪਵੇ। wait of nearly 4 hours before our daughter was finally attended to by a doctor, ਵੀ ਉਹ ਤੋਂ ਪਹਿਲਾਂ ਸਾਨੂੰ ਕਹਿੰਦੇ 4 ਘੰਟੇ ਵੇਟ ਕਰਨੀ ਪਈ, ਫਿਰ ਉਹਨੂੰ ਕਿਸੇ ਡਾਕਟਰ ਨੇ ਅਟੈਂਡ ਕੀਤਾ। the prolonged delay, prolong ਦਾ ਮਤਲਬ ਵੀ ਹੁੰਦਾ ਜਿਹੜਾ long delay ਹੋਇਆ, ਕਹਿੰਦੇ only added to distress of the situation, ਡਿਸਟ੍ਰੈਸ ਦਾ ਮਤਲਬ ਜਿਹਨੇ ਸਾਰੀ ਹੀ ਸਿਚੁਏਸ਼ਨ ਨੂੰ ਆਪਾਂ ਕਹਿ ਦਈਏ ਵੀ ਖਰਾਬ ਕਰ ਦਿੱਤਾ। ਡਿਸਟ੍ਰੈਸ ਹੋ ਗਿਆ ਬਹੁਤ ਜ਼ਿਆਦਾ, ਆਪਾਂ ਕਹਿ ਦਿੰਦੇ ਆ ਜਦੋਂ ਤੁਹਾਨੂੰ ਬੇਚੈਨੀ ਹੋ ਜਾਵੇ, ਜਿਵੇਂ ਹੋ ਨਹੀਂ ਜਾਂਦਾ ਐਂਜ਼ਾਈਟੀ, ਟਾਈਪ ਆਫ ਐਂਜ਼ਾਈਟੀ, ਸੋ ਉਹ ਸਿਚੁਏਸ਼ਨ ਨੂੰ ਕਹਿੰਦੇ ਸਾਰਾ ਡਿਸਟ੍ਰੈਸ ਕਰਤਾ। ਸੋ ਕੰਸੀਡਰਿੰਗ ਦਾ ਅਰਜੈਂਸੀ ਆਫ ਦਾ ਮੈਟਰ, ਸੋ ਇਸ ਅਰਜੈਂਸੀ ਮੈਟਰ ਨੂੰ ਕਹਿੰਦੇ ਕੀ ਹੈ ਵੀ ਉਹਨਾਂ ਨੇ ਲਾਈਕ ਕਵਰ ਕਰਦੇ ਕਰਦੇ ਹੀ ਇੰਨਾ ਜ਼ਿਆਦਾ ਡਿਲੇ ਕਰਤਾ, ਜਿਹਦੇ ਕਾਰਨ ਕਹਿੰਦੇ ਬਹੁਤ ਜ਼ਿਆਦਾ ਐਂਜ਼ਾਈਟੀ ਹੋ ਗਈ ਸੀ। what exacerbated our frustration, ਮਤਲਬ ਕਿ ਹੋਰ frustration ਕਹਿੰਦੇ ਕਿਵੇਂ ਵਧੀ, ਇਹ increase ਦੇ ਲਈ ਹਰੇਕ ਕਿਤੇ ਨਹੀਂ use ਕਰ ਸਕਦੇ। ਕਹਿੰਦੇ ਸਾਡੀ frustration ਹੋਰ ਕਿੱਦਾਂ ਹੋਈ, ਸੋ ਕਹਿੰਦੇ was the apparent lack of attention, apparent clear, it is clear that, ਜਿਵੇਂ ਲਿਖਦੇ ਨਾ it is apparent that ਵੀ ਤੁਸੀਂ ਲਿਖ ਸਕਦੇ ਹੁੰਦੇ ਹੋ। ਕਹਿੰਦੇ ਕੀ ਹੋਇਆ, ਕਹਿੰਦੇ ਸਾਨੂੰ attention ਹੀ ਨਹੀਂ ਦਿੱਤੀ ਗਈ and communication from the staff during this time, ਵੀ ਸਾਨੂੰ ਕੀ ਦਿੱਤਾ ਗਿਆ, attention ਨਹੀਂ ਦਿੱਤੀ ਗਈ, ਸਾਨੂੰ ignore ਕੀਤਾ ਗਿਆ, ਕਿਉਂਕਿ ਉੱਪਰ question 'ਚ ਇਹੀ wording ਲਿਖੀ ਹੋਈ ਸੀ ਕਿ ਤੁਹਾਨੂੰ constantly ignore ਕਰ ਰਿਹਾ ਸੀ other staff, ਲਗਾਤਾਰ ਤੁਹਾਨੂੰ, ਤੁਸੀਂ frequently neglect word ਵੀ ਲਿਖ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਇਹੀ word ਲਿਖਣੇ ਆ, ਤੁਸੀਂ ਇਹ ਵੀ ਕਹਿ ਸਕਦੇ ਹੋ frequently neglected by the staff, ਠੀਕ ਹੈ, ਜਾਂ lack of attention and communication from the staff during this time, ਵੀ ਸਾਨੂੰ ਬਿਲਕੁਲ ਹੀ neglect ਕਰਤਾ, ignore ਕਰਤਾ। we felt constantly ignored and left in the dark about the status of our daughter's case, ਤੇ ਕਹਿੰਦੇ ਅਸੀਂ ਬਹੁਤ, ਇੱਥੇ dark ਦਾ ਮਤਲਬ ਕੀ ਹੈ ਵੀ ਅਸੀਂ ਬਹੁਤ ਜ਼ਿਆਦਾ sad, ਬੁਰਾ feel ਕਰ ਰਹੇ ਸੀਗੇ।
ਲਾਸਟ ਤੇ I understand the challenges faced by the healthcare institutions ਕਹਿੰਦੇ ਮੈਂ ਇਸ ਚੀਜ਼ ਨੂੰ ਵੀ ਅੰਡਰਸਟੈਂਡ ਕਰਦਾ ਵੀ ਬਹੁਤ ਸਾਰੇ challenges ਫੇਸ ਕਰਨੇ ਪੈਂਦੇ ਆ ਬਟ ਕਹਿੰਦੇ ਕੀ ਆ such a prolonged ਇੱਥੇ but comma ਹੀ represent ਕਰੂਗਾ ਕਹਿੰਦੇ such a prolonged wait ਜਾਂ long wait ਕਹਿੰਦੇ ਕੀ ਕੀਤਾ coupled me inadequate ਕਹਿੰਦੇ ਇਹਨੇ ਮੈਨੂੰ ਕੀ ਕੀਤਾ inadequate communication is unacceptable ਪਰ ਜਿਹੜੀ ਕਹਿੰਦੇ ਇੰਨੀ ਲੌਂਗ ਵੇਟ ਪਲੱਸ ਕਮਿਊਨੀਕੇਸ਼ਨ ਨਹੀਂ ਕੀਤੀ ਗਈ ਇਗਨੋਰ ਕੀਤਾ ਗਿਆ ਇਹ ਚੀਜ਼ ਅਨਅਸੈਪਟੇਬਲ ਆ ਮੰਨਦਾ ਕਹਿੰਦੇ ਮੈਂ ਇਸ ਚੀਜ਼ ਨੂੰ ਸਮਝਦਾ ਵੀ ਮੈਡੀਕਲ ਫੀਲਡ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੁੰਦੇ ਆ ਜਾਂ ਵੀ ਮੈਂ ਥੋੜੀ ਸਿਚੁਏਸ਼ਨ ਨੂੰ ਇਸ ਚੀਜ਼ ਨੂੰ ਸਮਝਦਾ ਬਟ ਜਿਹੜਾ ਸਾਨੂੰ ਕਹਿੰਦੇ ਇਗਨੋਰ ਕੀਤਾ ਗਿਆ ਤੇ ਇੰਨੀ ਜ਼ਿਆਦਾ ਵੇਟ ਕੀਤੀ ਕਰਵਾਈ ਗਈ ਉਹ ਕਹਿੰਦੇ ਅਨਅਸੈਪਟੇਬਲ ਹੈ ਉਹਨੂੰ ਨਹੀਂ ਵੀ ਕਹਿੰਦੇ ਅਸੈਪਟ ਕਰ ਸਕਦਾ ਸੋ ਕਹਿੰਦੇ ਆਈ ਇੰਪਲੋਰ ਯੂ ਟੂ ਇਨਵੈਸਟੀਗੇਟ I insist word ਵੀ use ਕਰ ਸਕਦੇ ਹੋ ਵੀ ਮੈਂ ਤੁਹਾਨੂੰ insist ਕਰ ਰਿਹਾ ਤੁਸੀਂ ਇਸ ਦੇ ਉੱਤੇ ਕਹਿੰਦੇ ਕੀ ਕੀਤਾ ਜਾਓ ਇਨਵੈਸਟੀਗੇਸ਼ਨ ਕੀਤੀ ਜਾਵੇ this matter promptly ਦਾ ਮਤਲਬ ਹੁੰਦਾ ਸਹੀ ਤਰੀਕੇ ਨਾਲ and implement measure to ensure that other families do not have to endure ਮਤਲਬ suffer a similar experience so ਮੈਂ ਚਾਹੁੰਦਾ ਵੀ ਇਹਦੇ ਉੱਤੇ ਠੀਕ ਹੈ ਵੀ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ ਠੀਕ ਹੈ ਕੋਈ ਐਕਸ਼ਨ ਠੀਕ ਹੈ So मैं की चाहना I implore you या insist you to investigate this matter correctly or promptly and implement measure to ensure that the other families do not have to endure या suffer a similar experience ਕਿਸੇ ਨੂੰ ਕਹਿੰਦੇ ਇਦਾਂ ਦਾ similar experience ਤੋਂ ਗੁਜ਼ਰਨਾ ਨਾ ਪਵੇ ਠੀਕ ਹੈ I beg ਵੀ ਲਿਖ ਸਕਦੇ ਸੀਗੇ ਠੀਕ ਹੈ ਜਿਵੇਂ ਬੇਨਤੀ ਕਰਦੇ ਆ insist word ਵੀ ਇੱਥੇ ਲਗਾ ਸਕਦੇ ਹੋ I implore ਦੀ ਮਤਲਬ I beg you ਵੀ ਮੈਂ ਤੁਹਾਨੂੰ ਇਹ ਚੀਜ਼ ਨੂੰ ਰਿਕੁਐਸਟ ਕਰਦਾ ਜਾਂ I request you ਠੀਕ ਆ ਜਾਂ I insist you ਸੋ ਜ਼ਰੂਰੀ ਨਹੀਂ ਤੁਸੀਂ ਇਹ ਵਰਡਸ ਯੂਜ਼ ਕਰਨੇ ਆ ਬਟ ਇਹਦੇ ਵਿੱਚੋਂ ਇੰਨੇ ਜ਼ਿਆਦਾ ਵਰਡਸ ਕਿਹੇ ਆ ਤਾਂ ਇਹਦੇ ਵਿੱਚੋਂ ਐਟਲੀਸਟ 3-4 ਵੀ ਤੁਸੀਂ ਵਕੈਬ ਲਗਾ ਦੋਗੇ ਤਾਂ ਇਨਫ ਹੈ ਇੰਨਿਆਂ ਚੋਂ ਜੇ 3-4 ਵੀ ਯਾਦ ਰਹਿੰਦੇ ਆ ਉਹ ਵੀ ਤੁਹਾਡੇ ਲਈ ਯੂਜ਼ਫੁਲ ਨੇ ਫਰੂਟਫੁਲ ਨੇ ਠੀਕ ਹੈ ਸੋ ਦੁਬਾਰਾ ਇੱਕ ਵਾਰੀ ਮੈਂ ਓਵਰਵਿਊ ਦੇ ਦਿੰਦੀ ਆ ਲੈਟਰ ਦਾ ਔਖਾ ਨਹੀਂ ਸੀ ਲੈਟਰ ਹੈ ਤਾਂ ਈਜ਼ੀ ਸੀਗਾ ਉਸ ਚੋਂ ਹੀ ਆਨਸਰ ਨਿਕਲ ਰਿਹਾ ਸੀ ਕੀ ਸੀ ਸਟੇਟਮੈਂਟ ਕਹਿੰਦੇ ਤੁਸੀਂ ਵੈਂਟ ਗਏ ਸੀ ਠੀਕ ਆ ਵੈਂਟ ਠੀਕ ਹੈ ਸੋ ਕਹਿੰਦੇ ਹਸਪੀਟਲ ਐਮਰਜੈਂਸੀ ਡਿਪਾਰਟਮੈਂਟ ਚ ਗਏ ਯੰਗ ਚਾਈਲਡ ਦੇ ਨਾਲ ਉਹਨੂੰ ਬਹੁਤ ਜ਼ਿਆਦਾ ਸਵੀਅਰ ਸਟਮਕ ਪੇਨ ਸੀ ਜਿਹੜਾ ਸਵੀਅਰ ਵਰਡ ਹੈ ਨਾ ਉਹ ਕਾਫੀ ਅੱਛਾ ਵਰਡ ਆ ਚਾਹੇ ਤੁਸੀਂ ਟਾਸਕ 2 ਚ ਯੂਜ਼ ਕਰ ਸਕਦੇ ਹੋ ਚਾਹੇ ਟਾਸਕ 1 ਚ ਐਂਡ ਤੁਹਾਨੂੰ ਕਹਿੰਦੇ 4 ਘੰਟੇ ਵੇਟ ਕਰਨੀ ਪਈ ਜਦੋਂ ਤੱਕ ਮਤਲਬ ਕਿ ਤੁਹਾਡੇ ਡਾਟਰ ਨੂੰ ਉਦੋਂ ਤੱਕ 4 ਘੰਟੇ ਕਹਿੰਦੇ ਦੇਖਿਆ ਹੀ ਨਹੀਂ ਗਿਆ ਤੁਸੀਂ ਜਦੋਂ ਵੇਟ ਕਰ ਰਹੇ ਸੀ ਨਾ ਤਾਂ ਤੁਹਾਡੇ ਨਾਲ ਕਿਸੇ ਨੇ ਕਮਿਊਨੀਕੇਟ ਕੀਤਾ ਨਾ ਤੁਹਾਡੀ ਪ੍ਰੋਬਲਮ ਸੋਲਵ ਕਰਨ ਦੀ ਸਗੋਂ ਤੁਹਾਨੂੰ ਇਗਨੋਰ ਕੀਤਾ ਜਾ ਰਿਹਾ ਸੀ ਸੋ ਤੁਸੀਂ ਉਸਦੇ ਲਈ ਕੰਪਲੇਂਟ ਲੈਟਰ ਲਿਖਣਾ ਸੋ ਉਹੀ ਕੰਪਲੇਂਟ ਲੈਟਰ ਦਾ ਆਪਾਂ ਨੇ ਪਹਿਲਾ ਪੈਰਾਗ੍ਰਾਫ ਬਣਾਇਆ ਠੀਕ ਹੈ ਵੀ ਮੇਰਾ ਡੀਪ ਕੰਸਰਨ ਹੈ ਮੈਨੂੰ ਡਿਸਅਪਾਇੰਟਮੈਂਟ ਹੈ ਜੋ ਮੈਂ ਸਰਵਿਸ ਰਿਸੀਵ ਕੀਤੀ ਹੈ ਐਕਸਪੀਰੀਅੰਸਡ ਕੀਤਾ ਆ ਡੇਟ ਨੂੰ ਕਹਿੰਦੇ ਅਸੀਂ ਗਏ ਸੀ ਕਿਉਂਕਿ ਉਹਨੂੰ ਬਹੁਤ ਜ਼ਿਆਦਾ ਸਟਮਕ ਪੇਨ ਸੀਗੀਆਂ ਸੋ ਜਿਹੜਾ ਕਹਿੰਦੇ ਇਹ ਐਕਸਪੀਰੀਅੰਸ ਹੋਇਆ ਸੀ ਉਹਨੇ ਮੈਨੂੰ ਕੰਪੈਲ ਕੀਤਾ ਕਿ ਮੈਂ ਇਸ ਮੈਟਰ ਨੂੰ ਤੁਹਾਡੇ ਤੱਕ ਲੈ ਕੇ ਜਾਵਾਂ ਰਿਗਰੇਟੇਬਲੀ ਕਹਿੰਦੇ ਸਫਰ ਇੰਡਿਓਰ ਦਾ ਮਤਲਬ ਹੁੰਦਾ ਕਹਿੰਦੇ ਸਾਨੂੰ ਸਫਰ ਕਰਨਾ ਪਿਆ ਐਗੋਨਾਈਜ਼ਿੰਗ ਜਾਂ ਲੌਂਗ ਵੇਟ ਵੀ ਕਹਿ ਸਕਦੇ ਲੌਂਗ ਵੇਟ ਆਫ ਨੀਅਰਲੀ ਕਿੰਨੀ 4 ਆਵਰਸ ਠੀਕ ਹੈ ਜਦੋਂ ਤੱਕ ਕਹਿੰਦੇ ਮੇਰੀ ਲਾਈਕ ਬੇਟੀ ਨੂੰ ਦੇਖਿਆ ਨਹੀਂ ਗਿਆ ਇਹ ਡਿਲੇ ਨੇ ਕਹਿੰਦੇ ਸਾਨੂੰ ਬਹੁਤ ਜ਼ਿਆਦਾ ਐਂਜ਼ਾਈਟੀ ਕਰ ਦਿੱਤੀ ਠੀਕ ਹੈ ਐਂਡ ਕਹਿੰਦੇ ਇਹਦੇ ਨਾਲ ਕੀ ਹੋ ਗਈ ਸਾਡੀ ਫਰਸਟ੍ਰੇਸ਼ਨ ਲੈਵਲ ਹੋਰ ਜ਼ਿਆਦਾ ਹੋ ਗਿਆ ਵੱਧ ਗਿਆ ਕਿਉਂਕਿ ਸਾਡੇ ਨਾਲ ਕੋਈ ਕਮਿਊਨੀਕੇਟ ਨਹੀਂ ਕੀਤਾ ਕਿਸੇ ਨੇ ਸਾਨੂੰ ਇਗਨੋਰ ਕੀਤਾ ਗਿਆ ਐਂਡ ਲਾਸਟ ਤੇ ਕਹਿੰਦੇ ਮੈਂ ਸਮਝਦਾ ਵੀ ਤੁਹਾਨੂੰ ਬਹੁਤ ਸਾਰੇ ਇਸ ਫੀਲਡ 'ਚ ਬਹੁਤ ਸਾਰੇ ਚੈਲੰਜਸ ਹੁੰਦੇ ਨੇ ਬਟ ਮੈਨੂੰ ਲੱਗਦਾ ਕਿ ਜਿਹੜੀ ਇਹ ਇਨਐਡਿਕੁਏਟ ਵੀ ਸਾਡੇ ਨਾਲ ਕਮਿਊਨੀਕੇਸ਼ਨ ਹੀ ਨਹੀਂ ਕੀਤੀ ਗਈ ਜਾਂ ਸਾਨੂੰ ਇਗਨੋਰ ਕੀਤਾ ਗਿਆ ਇਹ ਚੀਜ਼ ਕਹਿੰਦੇ ਮੈਂ ਅਸੈਪਟ ਨਹੀਂ ਕਰਦਾ ਵੀ ਇਹ ਅਨਅਸੈਪਟੇਬਲ ਹੈ ਸੋ ਇਸ ਤੇ ਕੋਈ ਨਾ ਕੋਈ ਕਹਿੰਦੇ ਤੁਸੀਂ ਸਟੈਪਸ ਚੁੱਕੋ ਮੈਜਰਸ ਹੁੰਦੇ ਆ ਸਟੈਪਸ ਠੀਕ ਹੈ ਸੋ ਇੰਪਲੋਰ ਦਾ ਮਤਲਬ ਆਈ ਬੈਗ ਯੂ ਕਹਿੰਦੇ ਮੈਂ ਚਾਹੁੰਦਾ ਵੀ ਇਸ ਤੇ ਕੋਈ ਨਾ ਕੋਈ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਕਿ ਹੋਰ ਕਿਸੇ ਫੈਮਿਲੀ ਨੂੰ ਇਦਾਂ ਦਾ ਸਿਮਿਲਰ ਐਕਸਪੀਰੀਅੰਸ ਫੇਸ ਨਾ ਕਰਨਾ ਪਵੇ ਕਲੀਅਰ ਹੈ ਜੀ ਇਹ ਲੈਟਰ ਕਿਸੇ ਨੂੰ ਕੋਈ ਵੀ ਡਾਊਟ ਕੋਈ ਵਰਡ ਨਹੀਂ ਸਮਝ ਆਇਆ ਹਾਂਜੀ ਮੈਮ ਜਿੱਦਾਂ ਇਹਦੀ ਸਟੇਟਮੈਂਟ ਪੜ੍ਹੀ ਹੈਗੀ ਹੈ ਤੇ ਇਹਦੀ ਸਟੇਟਮੈਂਟ ਇਦਾਂ ਲੱਗ ਰਿਹਾ ਹੈਗਾ ਕਿ ਸਟੇਟਮੈਂਟ ਦੇ ਵਿੱਚੋਂ ਹੀ ਸਾਰਾ ਆਨਸਰ ਨਿਕਲ ਰਿਹਾ ਹੈਗਾ ਸਾਰਾ ਇਸ ਚੋਂ ਹੀ ਨਿਕਲ ਰਿਹਾ ਜੀ ਮੈਮ ਫਿਰ ਜਿੱਦਾਂ ਆਪਾਂ 3 ਪੁਆਇੰਟਸ ਬਣਾਉਂਦੇ ਹੈਗੇ ਆ ਜਿਵੇਂ ਉਹਦੇ ਤੇ ਤਾਂ ਕਲੀਅਰਲੀ ਮੈਂਸ਼ਨ ਹੁੰਦਾ ਵੀ 3 ਪੁਆਇੰਟਸ ਤੁਸੀਂ ਆਹ ਵਾਲੇ ਬਣਾਉਣੇ ਆ ਫਿਰ ਮੈਮ ਇਹਦੇ ਵਿੱਚ ਆਪਾਂ ਨੂੰ ਥੋੜੀ ਕਨਫਿਊਜ਼ਨ ਜੀ ਹੋ ਰਹੀ ਹੈ ਵੀ 3 ਪੁਆਇੰਟ ਕਿਹੜੇ ਕਿਹੜੇ ਹੀ ਬਣਾਉਣੇ ਆ 3 ਪੁਆਇੰਟ ਇਹੀ ਬਣਾਉਣੇ ਆ ਜੀ ਇਹਨਾਂ ਨੇ ਦਿੱਤਾ ਹੈ ਨਾ
ਪਹਿਲਾ ਪੁਆਇੰਟ ਤਾਂ ਆਪਾਂ ਪਹਿਲਾ ਤਾਂ ਪਰਪਸ ਹੀ ਲਿਖਾਂਗੇ ਵੀ ਕੰਪਲੇਂਟ ਕਰ ਰਹੇ ਹਾਂ। ਕੰਪਲੇਨ ਕਾਹਦੀ ਕਰ ਰਹੇ ਹਾਂ ਵੀ ਜਿਹੜਾ ਸਾਨੂੰ ਸਹੀ ਟ੍ਰੀਟ ਨਹੀਂ ਕੀਤਾ ਗਿਆ, ਟ੍ਰੀਟਮੈਂਟ ਨਹੀਂ ਮਿਲਿਆ। ਦੂਸਰਾ ਬੀਪੀ ਰੀਜ਼ਨ ਦੱਸਣਾ ਹੋਊਗਾ ਕਿ ਤੁਸੀਂ ਕਿਉਂ ਲੈ ਕੇ ਗਏ ਸੀ ਆਪਣੀ ਡਾਟਰ ਨੂੰ, ਉਹ ਵੀ ਤੁਹਾਨੂੰ ਵਿੱਚ ਹੀ ਦਿੱਤਾ ਹੋਇਆ ਵੀ ਉਹਦੇ ਸਟਮਕ ਪੇਨ ਸੀ। ਤੀਸਰਾ, ਹੁਣ ਜੇ ਮੰਨ ਲਓ ਤੁਸੀਂ ਪ੍ਰੈਕਟੀਕਲ ਕਰੋ ਨਾ, ਮੰਨ ਲਓ ਤੁਹਾਡੇ ਡਾਟਰ ਜਾਂ ਸਨ ਨੂੰ ਹਸਪੀਟਲ 'ਚ ਟ੍ਰੀਟਮੈਂਟ ਨਹੀਂ ਕਰਵਾਇਆ ਜਾਂਦਾ ਹਨਾ, ਦੈਨ ਫਿਰ ਰਿਟਰਨ 'ਚ ਆਪਾਂ ਇਹੀ ਚਾਹਾਂਗੇ ਵੀ ਇਸ ਤੇ ਕੋਈ ਨਾ ਕੋਈ ਐਕਸ਼ਨ ਲਿਆ ਜਾਵੇ ਤੇ ਇਸ ਪ੍ਰੋਬਲਮ ਨੂੰ ਸੋਲਵ ਕੀਤਾ ਜਾਵੇ ਵੀ ਨੈਕਸਟ ਸਾਡੇ ਤੋਂ ਬਿਨਾ ਹੋਰ ਵੀ ਇਦਾਂ ਦੀ ਪ੍ਰੋਬਲਮ 'ਚੋਂ ਕੋਈ ਨਿਕਲੇ ਨਾ, ਸਫਰ ਨਾ ਕਰੇ। ਸੋ ਉਹੀ ਉਹਦਾ ਸੁਜੈਸ਼ਨ ਦੇ ਦਿੱਤਾ। ਠੀਕ ਹੈ ਮੈਮ। ਠੀਕ ਹੈ, ਕਈ ਵਾਰ ਇਦਾਂ ਦੀ ਲੈਟਰ ਵੀ ਆ ਜਾਂਦੀ ਹੈ ਜਿਹਦੇ 'ਚ ਆਪਾਂ ਨੂੰ ਬੁਲੇਟ ਪੁਆਇੰਟ ਨਹੀਂ ਦਿੱਤੇ ਹੁੰਦੇ, ਬਟ ਕੁਐਸਚਨ ਸਟੇਟਮੈਂਟ ਤੋਂ ਹੀ ਆਪਾਂ ਨੂੰ ਕਲੀਅਰ ਹੋ ਜਾਂਦਾ ਕਿ ਆਪਾਂ ਲਿਖਣਾ ਕੀ ਹੈ ਇਸ ਦੇ ਵਿੱਚ। ਮੈਂ ਹੁਣੇ ਇੱਕ ਹੋਮਵਰਕ ਦੇ ਲਈ ਲੈਟਰ ਦੇ ਰਹੀ ਹਾਂ ਤੇ ਮੈਨੂੰ ਸਾਰੇ ਸਟੂਡੈਂਟਸ ਨੇ ਅਟੈਂਪਟ ਕਰਕੇ ਭੇਜਣੀ ਹੈ, ਇਹਦਾ ਫਟਾਫਟ ਸਾਰੇ ਸਕਰੀਨਸ਼ਾਟ ਲੈ ਲਓ। ਮੈਂ ਹੁਣੇ ਲੈਟਰ ਦੇ ਰਹੀ ਹਾਂ ਜੋ ਕਿ ਤੁਸੀਂ ਅੱਜ ਮੈਨੂੰ ਸਾਰੇ ਸਟੂਡੈਂਟਸ ਨੇ ਜਿੰਨੇ ਵੀ ਕਲਾਸ ਦੇ ਵਿੱਚ ਜੁਆਇਨ ਨੇ, ਚਾਹੇ ਸਿੰਪਲ ਲੈਂਗੁਏਜ ਦੇ ਵਿੱਚ, ਮੈਂ ਕੰਪਲੇਂਟ ਲੈਟਰ ਹੀ ਦਊਂਗੀ। ਸੋ ਉਹਨੂੰ ਅਟੈਂਪਟ ਕਰਕੇ ਭੇਜਣਾ। ਹਾਂਜੀ ਹੋ ਗਿਆ ਸਕਰੀਨਸ਼ਾਟ। ਯੈਸ यस मैम। ਓਕੇ, ਸੋ ਵੇਟ ਕਰੋ, ਜਸਟ ਮੈਂ ਇੱਕ ਕੁਐਸਚਨ ਸ਼ੇਅਰ ਕਰ ਹਾਂਜੀ ਸਕਰੀਨਸ਼ਾਟ ਲਓ, ਕੰਪਲੇਂਟ ਲੈਟਰ ਹੀ ਦਿੱਤਾ, ਦੇਖਿਓ ਤੁਸੀਂ ਕੀ ਲਿਖ ਸਕਦੇ ਹੋ ਉਹਦੇ ਵਿੱਚ। ਪੀਪਲ ਇਨ ਯੂਰ ਏਰੀਆ ਆਰ ਹੈਵਿੰਗ ਪ੍ਰੋਬਲਮਸ ਵਿਦ देयर ਇੰਟਰਨੈਟ ਕਨੈਕਸ਼ਨ, ਰਾਈਟ ਅ ਲੈਟਰ ਟੂ ਦ ਕੰਪਨੀ ਵਿਚ ਪ੍ਰੋਵਾਈਡਸ ਦ ਕਨੈਕਸ਼ਨ। ਫਾਰਮਲ ਲੈਟਰ ਹੀ ਹੈ। ਡਿਸਕ੍ਰਾਈਬ ਦ ਪ੍ਰੋਬਲਮਸ, explain how it is affecting people and say what the company should do to help। ਸੇਮ ਉਦਾਂ ਹੀ ਸੁਜੈਸ਼ਨ ਦੇਣਾ ਹੈ, मैम ਪਹਿਲਾਂ ਪ੍ਰੋਬਲਮ ਨੂੰ ਦੱਸਣਾ ਹੈ ਕਿੱਦਾਂ ਅਫੈਕਟ ਕਰ ਰਿਹਾ। ਹਾਂਜੀ मैम ये लिखी हुई है। ਨਹੀਂ मैम लिखी है आई थिंक। ਨਹੀਂ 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 ਜਿਹੜੇ ਮੈਂ ਦੀਵਾਲੀ ਦੇ ਟਾਈਮ ਤੇ ਜੋ ਮੌਕ ਟੈਸਟ ਸੀਗਾ ਨਾ ਸੈਟਰਡੇ ਨੂੰ, ਉਦਣ ਆਪਾਂ ਕੀਤਾ ਸੀ ਇਹ ਵਾਲਾ ਇੰਟਰਨੈਟ ਕਨੈਕਸ਼ਨ ਵਾਲਾ। ਸੇਮ ਸੀਗਾ ਬਿਲਕੁਲ। यस मैम सेम सीगा एग्जैक्टली। ਓਕੇ ਜੀ ਓਕੇ, ਵੇਟ ਕਰੋ ਫਿਰ ਜਸਟ। ਮੈਮ ਜਿੱਦਾਂ ਦੀ ਅੱਜ ਕਰਵਾਈ ਹੈ ਕੁਝ ਉਸ ਤਰ੍ਹਾਂ ਦਾ ਦੇ ਦਿਓ ਜਿਹਦੇ ਚ ਬੁਲਟ ਪੁਆਇੰਟ ਨਾ ਹੋਣ। ਹਾਂ ਮੈਂ ਟਰਾਈ ਕਰਦੀ ਹਾਂ ਕਿ ਉਦਾਂ ਦਾ ਕੁਝ ਮਿਲ ਜਾਵੇ। ਬੁਲੇਟ ਪੁਆਇੰਟ ਮੋਸਟਲੀ ਬਾਕੀ ਹੁੰਦੇ ਹੀ ਆ, ਬਹੁਤ ਰੇਅਰ ਚਾਂਸ ਹੈ ਕਿ ਨਾ ਹੋਣ। ਹਾਂ ਤੁਸੀਂ ਆਹ ਵਾਲਾ ਕਰੋ, ਮੈਂ ਬੱਸ ਵਾਲੀ ਦਾ ਫਿਰ ਤੋਂ ਵੈਸੇ ਟਰਾਈ ਬਹੁਤ ਕਰ ਵਾਰੀ ਲਾਂ। ਨਹੀਂ ਨਹੀਂ ਇਹਨੂੰ ਨਹੀਂ, ਹੋਰ ਕਰਵਾਉਂਦੇ ਆ ਲੈਟਰ, ਹੋਰ ਚੇਂਜ ਇਹ ਕੀਤੀ ਹੋਈ। ਯੂ ਮਿਸਡ ਅ ਫਲਾਈਟ ਡਿਊ ਟੂ ਅ ਪ੍ਰੋਬਲਮ ਐਟ ਦਾ 에ਅਰਪੋਰਟ। ਚਲੋ ਇਹਨੂੰ ਕਰਿਓ, ਇਹ ਵੀ ਕਾਫੀ ਇੰਪੋਰਟੈਂਟ ਲੈਟਰ ਹੈ, ਮੈਂ ਸ਼ੇਅਰ ਕਰਦੀ ਹਾਂ। ਫਾਰਮਲ ਵਨ ਹੀ ਹੈ। ਹਾਂਜੀ ਸਕਰੀਨਸ਼ਾਟ ਲਓ ਫਟਾਫਟ ਇਸ ਲੈ
ਇੱਕ ਡਾਊਟ ਸੀ। ਹਾਂਜੀ ਬੱਚੇ ਦੱਸੋ। ਜਿਹੜਾ ਆਪਾਂ ਫਰੈਂਡ ਨੂੰ ਲੈਟਰ ਲਿਖਣਾ ਹੋਵੇ, ਲਾਈਕ ਉਹਨੂੰ ਜਿਹੜਾ ਤੁਸੀਂ ਦਿੱਤਾ ਸੀਗਾ ਕਿ ਥੀਏਟਰ ਨਹੀਂ ਜੁਆਇਨ ਕਰ ਸਕਦਾ ਮਤਲਬ ਮੂਵੀ ਦੇ ਲਈ, ਤੇ ਉਹਦੇ ਲਈ ਗ੍ਰੇਵ ਕੰਸਰਨ ਵਾਲੀ ਲਾਈਨ ਮਤਲਬ ਫਿੱਟ ਬੈਠੂਗੀ ਨਹੀਂ ਫਸਟ? ਨਹੀਂ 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 I'm letting you know, I'm writing to let you know ਕਿ let you know ਕਿ grave concern with grave concern ਜਾਂ ਫਿਰ ਕੀ? ਗ੍ਰੇਵ ਕੰਸਰਨ ਨਹੀਂ ਆ, ਥੀਏਟਰ ਵਾਲੀ ਲੈਟਰ ਕਹਿ ਰਹੇ ਹੋ। ਹਾਂਜੀ ਹਾਂਜੀ। ਨਹੀਂ ਉਹ ਚ ਗ੍ਰੇਵ ਕੰਸਰਨ ਨਹੀਂ ਹੈ, ਜੇ ਤੁਹਾਡਾ ਫਰੈਂਡ ਤੁਹਾਡੇ ਨਾਲ ਨਹੀਂ ਜਾ ਸਕਦਾ ਉਹ ਕੋਈ ਐਡਾ ਇਸ਼ੂ ਨਹੀਂ ਹੈਗਾ। ਓਕੇ, ਉਹ ਚ ਕੀ ਜਾਊਗਾ ਫਿਰ ਏਦਾਂ ਦੀ ਚੀਜ਼ 'ਚ ਜਿੱਦਾਂ ਉਹ ਡਿਸਅਪੁਆਇੰਟ ਕਹਿ ਸਕਦੇ ਹੋ, ਡਿਸਅਪੁਆਇੰਟ ਕਹਿ ਸਕਦੇ ਹੋ, ਬਟ ਗ੍ਰੇਵ ਗੰਭੀਰ ਮੁੱਦਾ ਨਹੀਂ ਆ ਉਹ ਕੋਈ। ਓਕੇ, I'm ਡਿਸਸੈਟਿਸਫਾਈ ਲਿਖ writing this ਸਕਦੇ ਹੋ। letter to let you know with great disappointment. ਹਾਂ ਜਾਂ ਡਿਸਸੈਟਿਸਫਾਈ ਵਿਦ ਯਰ ਓਪੀਨੀਅਨ, ਠੀਕ ਆ, ਏਦਾਂ ਲਿਖ ਸਕਦੇ ਹੋ। ਠੀਕ ਹੈ ਜੀ, ਸੋ ਇਹ ਲੈਟਰ ਹੈਗੀ ਆ। ਇੱਕ ਮਿੰਟ ਜੀ, ਇੱਕ ਮਿੰਟ। You missed a flight due to a problem at the airport. Airport ਤੇ ਕੋਈ ਪ੍ਰੋਬਲਮ ਹੋਈ ਸੀ, ਉਹਦੇ ਕਾਰਨ ਮਿਸਡ ਹੋਈ ਸੀ ਫਲਾਈਟ। Describe what happened that caused you to miss the flight. ਕੀ ਕਾਰਨ ਰਿਹਾ ਜਿਸ ਕਾਰਨ ਤੁਹਾਡੀ ਫਲਾਈਟ ਮਿਸ ਹੋ ਗਈ। Explain how missing your flight affected you. ਜੇ ਹੁਣ ਤੁਹਾਡੀ ਫਲਾਈਟ ਮਿਸ ਹੋਈ ਆ, ਉਹ ਤੁਹਾਨੂੰ ਕਿਸ ਤਰੀਕੇ ਨਾਲ ਅਫੈਕਟ ਕਰੂਗੀ। ਮੈਂ ਆਈਡੀਆ ਨਹੀਂ ਦੇਣਾ ਇਸ ਚ। Make it clear what you would like the airline to do. And ਤੁਸੀਂ 에ਅਰਲਾਈਨ ਤੋਂ ਹੁਣ ਰਿਵਰਟ ਚ ਕੀ ਚਾਹੁੰਦੇ ਹੋ। ਹੁਣ ਤੁਸੀਂ ਦੇਖਣਾ ਕਿ ਤੁਹਾਡੀ ਗਲਤੀ ਕਾਰਨ ਮਿਸ ਹੋਈ ਆ ਜਾਂ ਕੋਈ 에ਅਰਲਾਈਨ ਦੀ ਕੋਈ ਗਲਤੀ ਸੀ। ਹੁਣ ਵੈਸੇ ਲੈਟਰ ਇਸ਼ਾਰਾ ਤਾਂ ਕਰ ਰਿਹਾ ਵੀ ਆਪਾਂ ਲਿਖਣਾ ਕਿਵੇਂ ਆ। ਸੋ ਮੈਂ ਕੋਈ ਹਿੰਟ ਨਹੀਂ ਦੇਣਾ, ਤੁਸੀਂ ਇਹਨੂੰ ਜਸਟ ਟਰਾਈ ਕਰਨਾ ਹੈ, ਤੇ ਕੱਲ ਨੂੰ ਇਹਦਾ ਜਦੋਂ ਆਪਾਂ ਕਲਾਸ ਲਗਾਵਾਂਗੇ ਤੁਹਾਨੂੰ ਇਹਦਾ ਸੈਂਪਲ ਆਨਸਰ ਮੈਂ ਕਰਵਾ ਦੂੰਗੀ। ਪਹਿਲਾਂ ਤੁਹਾਡੇ ਆਈਡੀਆਜ਼, ਕੋਈ ਹੈਲਪ ਨਹੀਂ ਲੈਣੀ, ਸਿਰਫ ਆਪਣਾ ਦਿਮਾਗ ਚਲਾਇਓ, ਠੀਕ ਹੈ, ਵੀ ਕੀ ਆਈਡੀਆ ਤੁਸੀਂ ਇਹ ਚ ਦੇ ਸਕਦੇ ਹੋ। ਬਹੁਤ ਵਧੀਆ ਲੈਟਰ ਆ ਔਰ ਬਹੁਤ ਇੰਪੋਰਟੈਂਟ ਵੀ ਆ। ਤੁਸੀਂ ਪਹਿਲਾਂ ਸੋਚੋ ਵੀ ਤੁਹਾਡੀ ਫਲਾਈਟ ਕਿਸ ਕਾਰਨ ਮਿਸ ਹੋਈ 에ਅਰਪੋਰਟ ਤੇ, ਠੀਕ ਹੈ, ਕੀ ਹੋਇਆ ਏਦਾਂ ਦਾ, ਤੇ ਉਹ ਫਲਾਈਟ ਜੇ ਮਿਸ ਹੋ ਗਿਆ ਤੁਹਾਨੂੰ ਕਿੱਦਾਂ ਅਫੈਕਟ ਕਰੂਗੀ। ਲਾਸਟ ਤੇ ਤੁਸੀਂ ਕੀ ਚਾਹੁੰਦੇ 에ਅਰਲਾਈਨ ਤੁਹਾਨੂੰ ਰਿਵਰਟ ਚ ਕੀ ਕਰਕੇ ਦੇਵੇ। ਸੋ ਇਹਨੂੰ ਅਟੈਂਪਟ ਕਰ ਲਿਓ ਜਸਟ, ਐਂਡ ਮੇਕ ਸ਼ੋਰ ਸਾਰੇ ਸਟੂਡੈਂਟਸ ਨੇ ਮੈਨੂੰ ਇਹ ਲੈਟਰ ਲਿਖ ਕੇ ਭੇਜਣੀ ਆ। GT ਸਟੂਡੈਂਟਸ ਵਾਲੇ ਅੱਧੇ ਲੈਟਰ ਲਿਖ ਕੇ ਭੇਜਦੇ, ਅੱਧੇ ਨਹੀਂ ਭੇਜਦੇ। ਜਿੰਨਾ ਵੀ ਤੁਹਾਡੇ ਤੋਂ ਲਿਖ ਹੋਇਆ, ਚਾਹੇ ਕਿਸੇ ਤੋਂ ਇੱਕ ਪੈਰਾਗ੍ਰਾਫ ਬਣਿਆ, ਉਹ ਵੀ ਬਣਾ ਕੇ ਭੇਜਿਓ, ਠੀਕ ਹੈ, ਛੱਡਣੀ ਨਹੀਂ ਹੈਗੀ ਇਹ ਲੈਟਰ। ਸੋ ਇਹ ਲੈਟਰ ਕਰ ਲਓ। ਮੈਂ ਵੀ ਇਹਦਾ ਇੱਕ ਵਾਰੀ ਸਕਰੀਨਸ਼ਾਟ ਲੈ ਲੈਣੀ ਆ, ਫਿਰ ਇਹਦਾ ਤੁਹਾਨੂੰ ਸੈਂਪਲ ਆਨਸਰ ਕੱਲ ਸ਼ੋ ਕਰ ਦਿੱਤਾ ਜਾਊਗਾ। ਠੀਕ ਹੈ ਜੀ, ਸੋ ਹੁਣ ਆਪਾਂ ਕਰਦੇ ਹਾਂ ਸਟਾਰਟ ਤੁਹਾਡੀ ਰੀਡਿੰਗ ਕੀਤੀ ਹੈ ਕੱਲ ਵਾਲੀ। ਸੈਕਿੰਡ ਕਿਹਾ ਸੀ ਮੈਂ ਕਰਨ ਨੂੰ, ਸੈਕਿੰਡ ਦੇ ਕੁਝ ਕੁਐਸਚਨਸ ਰਹਿੰਦੇ ਸੀਗੇ ਆਈ ਥਿੰਕ। ਹਾਂ ਮੈਂ ਸੈਕਿੰਡ ਰੀਡਿੰਗ ਹੀ ਕਿਹਾ ਸੀਗਾ। ਮੈਂ ਕਿਹਾ ਸੀ ਵੀ ਫਿਰ ਆਪਾਂ ਫੋਰਥ ਸਟਾਰਟ ਕਰ ਲਾਂਗੇ। ਸੋ ਸੈਕਿੰਡ ਰੀਡਿੰਗ ਕਰਦੇ ਹਾਂ ਪਹਿਲਾਂ ਇੱਕ ਵਾਰੀ ਡਿਸਕਸ। ਉਹਦੇ ਮਿਡਲ ਵਾਲੇ ਕੁਐਸਚਨ ਰਹਿ ਗਏ ਸੀਗੇ। ਟਰੂ ਫਾਲਸ ਤਾਂ ਤੁਸੀਂ ਕਰ ਹੀ ਲਏ ਸੀਗੇ। 17 ਆਈ ਥਿੰਕ ਹੋ ਗਏ ਸੀ। ਹਾਂ 14 to 17 ਆਪਾਂ ਕੱਲ ਕਲਾਸ ਕਰ ਲਏ ਸੀਗੇ ਰੀਡਿੰਗ ਨੰਬਰ 2 ਦੇ। ਹੁਣ 18 ਤੋਂ ਚੈੱਕ ਕਰਨੇ ਸੀਗੇ। ਜਸਟ ਮੈਂ ਕਿਹਾ ਸੀ 18 to 27 ਅਟੈਂਪਟ ਕਰ ਲਿਓ। ਸੋ ਮੈਂ ਸਕਰੀਨ ਸ਼ੇਅਰ ਕਰਦੀ ਹਾਂ। ਵੈਸਲੇ ਸਕੂਲ ਆਫ ਇੰਗਲਿਸ਼, ਇਹ ਵਾਲੀ ਸੀ ਰੀਡਿੰਗ। ਇਹ ਵਾਲਾ ਪੈਸੇਜ ਰਹਿੰਦਾ ਸੀ ਸੈਕਿੰਡ ਰੀਡਿੰਗ ਦਾ। ਸੋ ਇੱਕ ਵਾਰੀ ਆਪਾਂ ਆਨਸਰਸ ਚੈੱਕ ਕਰਵਾ ਦਿੰਦੇ ਹਾਂ ਜੀ। ਰੀਡਿੰਗ ਨੰਬਰ 2 ਹੈ ਐਂਡ ਪੇਜ ਨੰਬਰ ਆਈ ਥਿੰਕ 9 ਹੈ ਤੁਹਾਡੀ ਉਸ ਚੋਂ PDF ਚੋਂ। ਸੋ ਇਹਦੇ ਆਨਸਰਸ ਚੈੱਕ ਕਰ ਲੈਂਦੇ ਆ। 7:30 ਤੇ 18 ਆਨਸਰ ਚੈੱਕ ਕਰਨਾ ਸੀ। 18 ਆਨਸਰ ਦੇਖੋ ਜੀ ਕੀ ਆ। ਦੇਖੋ 18 ਆਨਸਰ ਇਜ਼ 7:30।
ਕਹਿੰਦੇ what time does the school open on Wednesday mornings? So Wednesday morning ਨੂੰ ਕਿੰਨੇ ਵਜੇ ਖੁੱਲੇਗਾ? 7:30. Next ਹੈ where are the computer booking rules? Where place ਦੱਸਣੀ ਸੀ, so answer ਸੀਗਾ computer room ਜਾਂ ਫਿਰ the computer room. ਕੰਪਿਊਟਰ ਰੂਮ ਜਾਂ ਫਿਰ ਦਾ ਕੰਪਿਊਟਰ ਰੂਮ, ਦੋਨਾਂ ਚੋਂ ਕੋਈ ਵੀ ਇੱਕ ਆਂਸਰ ਲਗਾਇਆ, ਦੋਨੋਂ ਹੀ ਕਰੈਕਟ ਨੇ। ਅਗਰ ਦਾ ਲਗਾਇਆ ਤਾਂ ਵੀ ਠੀਕ ਹੈ, ਨਹੀਂ ਲਗਾਇਆ ਤਾਂ ਵੀ ਠੀਕ ਹੈ। Where are the computer booking rules? So answer ਵੀ ਕੰਪਿਊਟਰ ਰੂਮ ਹੀ ਸੀਗਾ। Next ਹੈ what is the minimum deposit to book a place on a course? Minimum deposit ਕਿੰਨੀ ਦੇਣੀ ਪਈ ਸੀ? ਆ ਦੇਖੋ ਲਾਸਟ ਤੇ ਹੀ ਸੀ 10%। ਕਹਿੰਦੇ will secure a reservation. ਸੋ ਕਹਿੰਦੇ ਵੀ ਤੁਹਾਡੀ ਰਿਜ਼ਰਵੇਸ਼ਨ ਨੂੰ ਕੀ ਕਰ ਦੂਗੀ? ਡਿਕਲੇਅਰ ਕਰ ਦੂਗੀ ਜੇ ਤੁਸੀਂ 10% ਦਿੰਦੇ ਹੋ। ਸੋ ਆਨਸਰ ਵੀ ਕੀ ਆਉਣਾ ਸੀ? 10%। ਇਹਨਾਂ ਤਿੰਨਾਂ ਕੁਐਸਚਨਸ ਕਿਸੇ ਵੀ ਸਟੂਡੈਂਟ ਦਾ ਕੋਈ ਡਾਊਟ ਆ ਤਾਂ ਦੱਸੋ ਜੀ। ਮੈਮ ਜਿੱਦਾਂ ਇਹਨਾਂ ਨੇ ਮਾਰਨਿੰਗ ਆਲਰੇਡੀ ਮੈਂਸ਼ਨ ਕੀਤਾ ਹੋਇਆ ਤਾਂ ਆਪਾਂ 7:30 AM ਅਗਰ ਲਿਖ ਦਿੰਦੇ ਆ ਤਾਂ ਫਿਰ ਮੈਮ ਉਹ ਰੋਂਗ ਜਾਊਗਾ? ਨਹੀਂ ਰੋਂਗ ਨਹੀਂ ਹੋਊਗਾ, ਉਹ ਵੀ ਸਹੀ ਜਾਊਗਾ ਜੀ। ਵੈਸੇ ਟਰਾਈ ਕਰਿਆ ਕਰੋ, ਜੇ ਆਪਾਂ ਨੂੰ ਮਾਰਨਿੰਗ ਦਿੱਤਾ ਹੋਇਆ ਤਾਂ ਤੁਸੀਂ ਨਾ ਲਗਾਓ, ਠੀਕ ਹੈ। ਫਿਰ AM ਜਾਂ PM ਨਾ ਲਗਾਇਆ ਕਰੋ ਜੇ ਆਲਰੇਡੀ ਆਪਾਂ ਨੂੰ ਮੈਂਸ਼ਨ ਆ ਮਾਰਨਿੰਗ ਜਾਂ ਈਵਨਿੰਗ। ਫਸਟ ਪ੍ਰੈਫਰੈਂਸ ਇਹੀ ਰੱਖਿਆ ਕਰੋ ਕਿ ਆਪਾਂ ਨਹੀਂ ਲਗਾਉਣਾ। ਹੁਣ ਨੈਕਸਟ ਤੇ ਆ ਜਾਓ ਜੀ 21 to 24 ਟਰੂ ਫਾਲਸ ਸੀਗੇ ਇਹ। 21 question ਕਹਿੰਦੇ 10 minutes is the maximum available length for an appointment. So answer ਕੀ ਸੀਗਾ? ਨੀਚੇ ਪਹਿਲੀ ਲਾਈਨ 'ਚ ਆਂਸਰ ਕਲੀਅਰ ਸੀ, ਆਂਸਰ is false। ਕਹਿੰਦੇ longer period ਵੀ allocate ਕੀਤੇ ਜਾਂਦੇ ਆ ਰਿਕੁਐਸਟ ਤੇ, ਪਰ ਉਹ ਕਹਿੰਦੇ ਵੀ ਨਹੀਂ 10 ਮਿੰਟ ਹੀ ਮੈਕਸਿਮਮ ਨੇ। ਸੋ ਕੰਟਰਾਡਿਕਸ਼ਨ ਹੋ ਗਈ ਸੀ ਪਹਿਲੀ ਲਾਈਨ ਚੋਂ ਹੀ। 22 ਵੀ ਆਂਸਰ false ਹੈ ਜੀ। 23 ਆਂਸਰ true ਹੈ and 24th ਆਂਸਰ false ਹੈ। ਕੋਈ ਡਾਊਟ ਹੈ ਇਹਨਾਂ ਦੇ ਵਿੱਚੋਂ? ਦੱਸੋ ਜੀ। 23 ਮੈਮ ਡਾਊਟ ਹੈ ਮੈਮ, ਨੋਟ 22 and 23 ਚ ਡਾਊਟ ਹੈ। 22 ਦੇਖਦੇ ਹਾਂ ਜੀ, ਦੋਨੇ ਦੇਖ ਲੈਂਦੇ ਹਾਂ ਆਪਾਂ। 22 false ਹੈ। ਕਹਿੰਦੇ if you have had an x-ray, call the surgery no earlier than 1 week following the date of x-ray for the result. ਸੋ ਕਹਿੰਦੇ ਸਰਜਰੀ ਨੂੰ no earlier than 1 ਹਫ਼ਤੇ ਤੋਂ ਪਹਿਲਾਂ ਕਾਲ ਨਹੀਂ ਕਰਨੀ, 1 week following the date of x-ray for the result। ਜੇ ਤੁਹਾਡੇ ਕੋਲ ਐਕਸਰੇ ਹੈਗਾ ਉਹ ਤੋਂ ਪਹਿਲਾਂ ਉਹ ਕਹਿ ਰਹੇ ਵੀ 1 ਹਫ਼ਤੇ ਤੋਂ ਪਹਿਲਾਂ ਤੁਹਾਨੂੰ ਕਾਲ ਨਹੀਂ ਕਰਨੀ। ਸੋ ਆਪਾਂ ਦੇਖਦੇ ਹਾਂ ਜੀ, ਉਹਨਾਂ ਨੇ 1 week ਕਿਹਾ ਹੋਇਆ ਸੀਗਾ। ਇੱਥੇ ਐਕਸਰੇ ਦੀ ਗੱਲ ਆ ਦੇਖੋ ਲਾਸਟ ਤੇ ਕਹਿੰਦੇ results if you are asked to phone for result please ring between ਇੰਨਾ ਤੋਂ ਇੰਨਾ please allow at least 3 working days for the results to be available. X-ray results take 2 weeks to arrive back at the surgery. So ਇਹਨਾਂ ਨੇ ਤੁਹਾਨੂੰ ਕੀ ਕਿਹਾ ਸੀਗਾ? ਕਹਿੰਦੇ 1 week no earlier than 1 week। ਉਹਨਾਂ ਨੇ ਕੀ ਕਹਿਤਾ? 3 days ਹੀ ਕਹਿਤਾ। no earlier than 1 ਹਫ਼ਤਾ, ਉਹ ਕਹਿੰਦੇ 3 ਦਿਨਾਂ ਦੇ ਵਿੱਚ ਹੀ। ਸੋ ਇਹ ਕੀ ਹੋ ਗਈ? ਕੰਟਰਾਡਿਕਸ਼ਨ, ਆਂਸਰ ਫਾਲਸ ਹੋ ਗਿਆ। ਤੇ ਹੁਣ ਨੈਕਸਟ 23 ਚ ਦੱਸੋ ਕੀ ਡਾਊਟ ਹੈ? ਕਹਿੰਦੇ you cannot order a repeat prescription over the phone। ਰਿਪੀਟ ਮਤਲਬ ਤੁਹਾਨੂੰ ਪਹਿਲਾਂ ਹੀ ਡਾਕਟਰ ਨੇ ਜੋ ਕੋਈ ਪ੍ਰਿਸਕ੍ਰਿਪਸ਼ਨ ਦਿੱਤੀ ਸੀ, ਪ੍ਰਿਸਕ੍ਰਾਈਬ ਕੀਤਾ ਸੀ, ਉਹਨੂੰ ਕਹਿੰਦੇ ਤੁਸੀਂ ਫੋਨ ਤੇ ਆਰਡਰ ਨਹੀਂ ਕਰ ਸਕਦੇ। ਹਾਂਜੀ मैं नॉट गिवन लिखना ਸੀ ਮੈਂ ਇਹਦਾ। ਨਹੀਂ ਮੈਨੂੰ ਨਹੀਂ ਲੱਗਦਾ, ਫਿਰ ਮਿਲੂਗੀ, ਨਹੀਂ ਹੈਗੀ ਸ਼ਾਇਦ। We do not accept telephone request। ਦੇਖੋ ਜੀ ਉਹਨਾਂ ਨੇ ਕੁਐਸਚਨ ਦਿੱਤਾ ਸੀਗਾ 23, ਧਿਆਨ ਨਾਲ ਦੇਖੋ। ਕਹਿੰਦੇ ਕੀ ਆ? you cannot order a repeat prescription over the phone। ਤੁਸੀਂ ਨਹੀਂ ਕਰ ਸਕਦੇ। ਉਹਨਾਂ ਨੇ ਵੀ ਇਹੀ ਕਿਹਾ ਸੀ we do not accept telephone request for repeat prescription। ਠੀਕ ਹੈ, ਪਤਾ ਨਹੀਂ ਮੈਮ ਮੈਂ ਕਿਉਂ ਗਲਤ ਕਰ ਦਿੰਦੀ ਹਾਂ। ਨੋਟ ਗਿਵਨ ਮੈਨੂੰ ਹਮੇਸ਼ਾ ਟਰੂ ਟਰੂ ਲੱਗਦਾ ਹੈ, ਹੈ। ਟਰੂ ਹੀ ਆ। ਉਹਨਾਂ ਨੇ ਵੀ ਇਹੀ ਸੇਮ ਥਿੰਗ ਕਹੀ ਸੀ। ਕਹਿੰਦੇ ਤੁਸੀਂ ਰਿਪੀਟ ਪ੍ਰਿਸਕ੍ਰਿਪਸ਼ਨ ਨੂੰ ਫੋਨ ਤੇ ਨਹੀਂ ਉਹ ਕਰ ਸਕਦੇ। ਉਹਨਾਂ ਨੇ ਕੀ ਕਹਿ ਦਿੱਤਾ? ਕਹਿੰਦੇ we do not accept, ਅਸੀਂ accept ਨਹੀਂ ਕਰਾਂਗੇ, ਵੀ ਨਹੀਂ ਕਰ ਸਕਦੇ। ਇਹਦਾ ਮਤਲਬ ਵੀ ਸੇਮ ਹੀ ਆ ਗਿਆ ਵੀ ਟੈਲੀਫੋਨ ਤੇ ਇਹ ਚੀਜ਼ ਨਹੀਂ ਕਰ ਸਕਦੇ। ਹਾਂਜੀ ਠੀਕ ਹੈ ਜੀ। ਸੋ ਨੈਕਸਟ ਆਂਸਰਸ ਚੈੱਕ ਕਰਦੇ ਆ।
क्वेश्चन नंबर 25, 26 एंड 27 तीनों ही आंसर बहुत इजी सीगे। 25 आंसर आएगा मेडिसिन या फिर डिटेल्स ऑफ मेडिसिन, दोनों ही आंसर ठीक सी। कहने व्हेन अ प्रिस्क्रिप्शन इज गिवन द सर्जरी विल आल्सो प्रोवाइड अ डॉक्यूमेंट डिटेलिंग योर की डिटेल किया जाऊगा तो इन्फॉर्मेशन। सो मेडिसिन या डिटेल्स ऑफ मेडिसिन, डिटेलिंग ऑलरेडी लग गया सो आप इथे मेडिसिन ही लिखांगे। मैम मैं ऑल मेडिसिन्स लिखे नहीं ਜਾਂ ਤਾਂ ਸਿਰਫ ਮੈਡੀਸਿਨ ਆਊਗਾ ਜਾਂ ਡਿਟੇਲਸ ਆਫ ਮੈਡੀਸਿਨ ਆਊਗਾ, ਆਲ ਨਹੀਂ ਆਊਗਾ। ਸਾਰੀਆਂ ਮੈਡੀਸਿਨਸ ਦੀ ਆਪਾਂ ਨੂੰ ਡਿਟੇਲ ਨਹੀਂ ਦੇ ਸਕਦੇ, ਸਿਰਫ ਮੈਡੀਸਿਨ ਹੀ ਆਉਣਾ ਸੀ ਆਨਸਰ। ਨੈਕਸਟ ਹੈ 26 ਕਾਲ ਕਿਸ ਨੂੰ ਕਰਨੀ ਹੈ? ਹਾਂਜੀ ਐਮਰਜੈਂਸੀ ਮੋਬਾਈਲ ਫੋਨ। 27 answer area of practice ਕਹਿੰਦੇ only patients who live in the area of practice can register at the Wesley Central Surgery। ਸੋ ਜਿਹੜੇ ਏਰੀਆ ਆਫ ਪ੍ਰੈਕਟਿਸ ਚ ਰਹਿੰਦੇ ਨੇ ਉਹੀ ਕਰ ਸਕਦੇ ਨੇ। ਹਾਂਜੀ ਮੈਮ ਇਹ ਮਤਲਬ ਪ੍ਰੈਕਟਿਸ ਏਰੀਆ ਤਾਂ ਦੱਸਿਆ ਸੀ, ਏਰੀਆ ਆਫ ਪ੍ਰੈਕਟਿਸ ਨਹੀਂ ਸੀ ਪਤਾ ਲੱਗਿਆ। ਹਾਂਜੀ ਮੈਂ ਵੀ ਪ੍ਰੈਕਟਿਸ ਏਰੀਆ ਲਿਖਿਆ। ਪ੍ਰੈਕਟਿਸ ਏਰੀਆ ਵੀ ਠੀਕ ਹੈ ਜੀ, ਕਿਉਂਕਿ ਉਹਨਾਂ ਨੇ ਇੱਧਰ ਤੁਹਾਨੂੰ ਪ੍ਰੈਕਟਿਸ ਏਰੀਆ ਹੀ ਦਿੱਤਾ ਹੋਇਆ ਸੀਗਾ। ਲਿਵ ਇਨ ਦਾ ਪ੍ਰੈਕਟਿਸ ਏਰੀਆ ਠੀਕ ਹੈ। ਮੈਮ ਜਿਵੇਂ ਆਪਣੇ ਅਕੋਰਡਿੰਗ ਵਿੱਚ ਚੇਂਜ ਕਰ ਦਿੰਦੇ ਆਂਸਰ, ਫਿਰ ਮੈਮ ਉਹ ਸਾਨੂੰ ਤਾਂ ਪਤਾ ਨਹੀਂ ਲੱਗਦੇ ਹੈਗੇ ਕਿੱਦਾਂ ਹੁੰਦੇ ਆ। ਬੱਚੇ ਉਹ 40 ਚੋਂ ਸਿਰਫ ਇੱਕ ਕੁਐਸਚਨ ਹੋਏਗਾ, ਏਦਾਂ ਉਹਦੇ ਲਈ ਆਪਾਂ ਨੂੰ ਰਿਸਕ ਲੈਣ ਦੀ ਜਾਂ ਆਪਾਂ ਨੂੰ ਇੰਨਾ ਵਰੀ ਹੋਣ ਦੀ ਜ਼ਰੂਰਤ ਨਹੀਂ ਆ। ਜੇ ਹੋਇਆ ਤਾਂ 40 ਚੋਂ ਇੱਕ ਕੁਐਸਚਨ ਹੋਏਗਾ, ਅਦਰਵਾਈਜ਼ ਹੁਣ ਇੱਥੇ ਏਰੀਆ ਪ੍ਰੈਕਟਿਸ ਏਰੀਆ ਵੀ ਠੀਕ ਹੈ ਜੀ ਬਿਲਕੁਲ Yes. ਠੀਕ ਨੇ ਜੀ। ਕੁਐਸਚਨ 26 ਦਾ ਆਨਸਰ ਕੀ ਸੀ? 26 ਦਾ ਆਨਸਰ ਮੈਮ 26 ਹੈ ਜੀ ਤੁਹਾਡਾ ਆਨਸਰ ਐਮਰਜੈਂਸੀ ਮੋਬਾਈਲ ਫੋਨ। ਕਾਲ ਕਿਸ ਤੇ ਕਰ ਸਕਦੇ ਹੋ? ਐਮਰਜੈਂਸੀ ਮੋਬਾਈਲ ਫੋਨ ਦੇ ਉੱਤੇ। ਓਕੇ ਮੈਮ। ਠੀਕ ਹੈ ਆ ਫਸਟ ਲਾਈਨ ਚ ਹੀ ਸੀ ਐਮਰਜੈਂਸੀ ਕਾਲਸ ਦੀ। ਕਹਿੰਦੇ ਰਿੰਗ, ਇੱਧਰ ਕਾਲ ਕਿਹਾ ਇੱਧਰ ਰਿੰਗ ਕਿਹਾ, ਰਿੰਗ ਦਾ ਐਮਰਜੈਂਸੀ ਮੋਬਾਈਲ। ਠੀਕ ਹੈ ਜੀ। ਸੋ ਹੁਣ ਆਪਾਂ ਚੱਲਦੇ ਹਾਂ ਰੀਡਿੰਗ ਨੰਬਰ 4 ਦੇ ਉੱਤੇ। ਮੇਰੇ ਅਕੋਰਡਿੰਗ 3 ਰੀਡਿੰਗਸ ਟੋਟਲੀ ਕੰਪਲੀਟ ਹੋ ਚੁੱਕੀਆਂ ਨੇ ਵਿਦ ਦ ਡਿਸਕਸ਼ਨਸ। ਠੀਕ ਹੈ ਜੀ। ਮੈਮ ਮੈਨੂੰ ਆਨਸਰ ਦੱਸ ਦਿਓ ਇੱਕ ਵਾਰੀ, ਫਸਟ ਤੋਂ ਲੈ ਕੇ ਮੇਰੀ 17 ਤੱਕ ਵੀ ਨਹੀਂ ਤੇ ਇਹ ਡਨ ਕੀਤੀ ਹੋਈ ਹੈ ਮੈਂ 40 ਤੱਕ। ਕਿਹੜੀ ਵਾਲੀ ਜੀ? ਇਹੀ ਸੈਕਿੰਡ ਵਾਲੀ। ਕਰ ਬਸ ਦਿੰਦੇ ਕੱਲੇ ਹਾਂ ਆਨਸਰ ਦੱਸ ਦਿਓ। ਆਨਸਰਸ ਮੈਂ ਤੁਹਾਨੂੰ ਆਹ ਵਾਲੇ 4th ਰੀਡਿੰਗ ਆਪਾਂ ਸਟਾਰਟ ਕਰ ਲਈਏ। ਮੈਂ ਸ਼ੇਅਰ ਹੀ ਇੱਥੇ ਸਕਰੀਨ ਤੇ ਹੀ ਸ਼ੇਅਰ ਕਰ ਦੂੰ, ਜਿਹੜਿਆਂ ਨੇ ਨਹੀਂ ਹੋਰਾਂ ਨੇ ਵੀ ਨਹੀਂ ਅਟੈਂਪਟ ਕੀਤੀ ਤਾਂ ਉਹ ਵੀ ਚੈੱਕ ਕਰ ਲੈਣਗੇ। ਠੀਕ ਹੈ ਵੇਟ ਬਹੁਤ। ਐਕਸਕਿਊਜ਼ ਮੀ ਮੈਮ, ਹਾਂਜੀ ਮੈਮ ਮੇਰੇ ਲਈ ਰੀਡਿੰਗ ਨਹੀਂ ਹੈਗੀ। ਨੇਮ ਜੀ? ਮੈਮ ਅਮਨ। ਅਮਨ ਕਿੱਥੋਂ ਤੁਸੀਂ? ਮੇਰਾ ਨੰਬਰ ਹੈਗਾ ਤੁਹਾਡੇ ਕੋਲ 98 ਵਾਲਾ, ਹਾਂਜੀ। ਮੈਸੇਜ ਕਰਿਓ। ਕੈਨੇਡਾ ਤੋਂ? ਨਹੀਂ ਮੈਮ ਸੰਗਰੂਰ। ਸੰਗਰੂਰ। ਇੱਕ ਵਾਰੀ ਮੈਸੇਜ ਕਰ ਦਿਓ ਮੈਨੂੰ। ਓਕੇ ਜੀ ਓਕੇ ਠੀਕ ਹੈ ਮੈਂ ਭੇਜਦੀ ਹਾਂ ਤੁਹਾਨੂੰ। ਨਹੀਂ ਜੀ ਓਕੇ ਸਟੂਡੈਂਟਸ ਤੁਸੀਂ ਇਹ ਵਾਲੀ ਰੀਡਿੰਗ ਦੇਖੋ। ਹੁਣ ਇਹਦੇ ਵਿੱਚ 2 ਟਾਈਪ ਆਫ ਕੁਐਸਚਨ ਨੇ। ਇਹਦਾ ਆਪਾਂ 3rd ਪੈਸੇਜ ਸਟਾਰਟ ਕਰ ਦਿੰਦੇ ਹਾਂ ਜਿੰਨੇ ਕਿ ਵੀ ਆਪਾਂ ਤੋਂ ਅਟੈਂਪਟ ਹੋਏ। ਦੇਖੋ ਰੀਡਿੰਗ ਨੰਬਰ 4 4th ਨੰਬਰ ਰੀਡਿੰਗ ਦੇ ਵਿੱਚ ਸਾਲਟ ਵਾਟਰ ਕ੍ਰੋਕੋਡਾਈਲਸ ਆਫ ਆਸਟ੍ਰੇਲੀਆ। ਹਾਂਜੀ ਮੈਮ ਇਹ ਜੀਟੀ ਦੀ ਹੈ? ਹਾਂਜੀ ਬੱਚੇ। ਮੈਂ ਮੈਮ ਅਕੈਡਮਿਕ ਤੋਂ। ਬੱਚੇ ਤੁਹਾਡੀ ਕਲਾਸ 10 ਵਜੇ ਸਟਾਰਟ ਹੁੰਦੀ ਹੈ। ਓਕੇ ਓਕੇ ਠੀਕ ਹੈ ਤੁਸੀਂ 10 ਵਜੇ ਹੀ ਜੁਆਇਨ ਕਰਨਾ ਹੈ ਕਲਾਸ। ਤੁਹਾਡੀ 10 ਵਜੇ ਜੁਆਇਨ ਹੁੰਦੀ ਤਾਂ ਹੀ ਤੁਸੀਂ ਕਿਹਾ ਵੀ ਰੀਡਿੰਗ ਨਹੀਂ ਹੈਗੀ ਇਹ ਵਾਲੀ। ਮੈਮ ਮੈਂ ਕੱਲ ਵਾਲੀ ਉਹ ਵਾਲੀ ਵੀ ਨਹੀਂ ਸੀ, ਮੈਂ ਉਹ ਕਲਾਸ ਲਾਈ ਸੀ। ਉਹ ਤੁਹਾਨੂੰ ਮਿਲ ਜੂਗੀ ਜੀ। ਤੁਹਾਡੀ ਕਲਾਸ 10 ਵਜੇ ਹੀ ਸਟਾਰਟ ਹੋਇਆ ਕਰਦੀ ਆ। ਠੀਕ ਹੈ ਓਕੇ। ਸੋ ਦੇਖੋ ਜੀ ਹੁਣ ਕੀ ਦਿੱਤਾ ਹੋਇਆ ਸਾਲਟ ਵਾਟਰ ਕ੍ਰੋਕੋਡਾਈਲਸ ਆਫ ਆਸਟ੍ਰੇਲੀਆ। ਸੋ ਇਹਦੇ ਵਿੱਚ ਕੀ ਦਿੱਤਾ ਹੋਇਆ ਤੁਹਾਨੂੰ?
ਲਿਸਟ ਆਫ ਹੈਡਿੰਗਸ ਦਿੱਤੇ ਹੋਏ ਨੇ, ਠੀਕ ਹੈ ਵੀ ਇਹ ਪੈਰਾਗ੍ਰਾਫ ਦਾ ਜਿਵੇਂ ਉਹਨਾਂ ਨੇ ਕਹਿਤਾ 6th ਹੈਡਿੰਗ ਹੈ, 6th ਤਾਂ ਆਪਾਂ ਇੱਥੋਂ ਕੱਟ ਹੀ ਦੇਵਾਂਗੇ। ਹੁਣ ਆਪਾਂ ਨੇ ਆਹ ਵਾਲਿਆਂ ਦੇ ਹੈਡਿੰਗਸ ਵੀ ਲਗਾਉਣੇ ਆ, ਇਹਦੇ ਲਈ ਆਪਾਂ ਨੇ ਮੈਂ ਤੁਹਾਨੂੰ ਫਰਸਟ ਸਟੈਪ ਕੀ ਦੱਸਿਆ ਹੈ ਕਿ ਸਾਰੇ ਹੈਡਿੰਗਸ ਇੱਕ ਵਾਰੀ ਰੀਡ ਕਰ ਲਓ। ਦੈਨ ਉਸ ਤੋਂ ਬਾਅਦ ਆਪਣੇ ਕੋਲ ਸੈਕੰਡ ਟਾਈਪ ਆਫ ਕੁਐਸਚਨ ਨੇ ਫਿਲਅਪ ਦਿੱਤੀਆਂ ਹੋਈਆਂ ਨੇ। ਹੁਣ ਜਿਹੜੇ ਫਿਲਅਪਸ ਦੇ ਆਨਸਰ ਨੇ ਉਹ ਕਿੱਦਾਂ ਲਗਾਉਣੇ ਨੇ, E, F and G ਉਹਨਾਂ ਨੇ ਤੁਹਾਨੂੰ ਸੌਖਾ ਕਰਤਾ, ਮਤਲਬ ਕਿ ਤੁਸੀਂ E, F, G ਤੇ ਆ ਕੇ ਨਾਲੇ ਤਾਂ ਇਹਨਾਂ ਦੇ ਹੈਡਿੰਗ ਫਾਈਂਡ ਆਊਟ ਕਰ ਦੇਣੇ ਆ ਤੇ ਨਾਲੇ ਇਹਦੇ ਵਿੱਚੋਂ ਹੀ ਕਹਿੰਦੇ ਤੁਹਾਡੀਆਂ ਫਿਲਅਪਸ ਲੱਭਣਗੀਆਂ। ਜਿਵੇਂ ਹੁਣ ਉਹਨਾਂ ਨੇ ਐਗਜ਼ਾਮਪਲ ਦਿੱਤੀ ਹੈ, ਕਹਿੰਦੇ ਵੈਲਿਊ ਆਫ ਸਾਲਟ ਵਾਟਰ ਕ੍ਰੋਕੋਡਾਈਲ ਲੈਡ ਟੂ ਅ ਮੈਸਿਵ, ਉਹਨਾਂ ਨੇ ਇੱਥੇ ਆਲਰੇਡੀ ਵਰਡ ਦਿੱਤਾ ਹਾਈਟਸ ਆਨਸਰ ਹੈ। ਹੁਣ ਅਗਲਾ ਕੁਐਸਚਨ ਪੁੱਛਿਆ ਗਿਆ ਹੈ, ਕਹਿੰਦੇ ਕੀ ਆ ਅ ਮੈਸਿਵ ਇਨਕਰੀਜ਼ ਇਨ ਡੈਸ਼ ਆਫਟਰ ਦਾ ਸੈਕੰਡ ਵਰਲਡ ਵਾਰ। ਮੈਸਿਵ ਹੁੰਦਾ ਬਹੁਤ ਹਿਊਜ ਇਨਕਰੀਜ਼ ਹੋਣਾ, ਸੋ ਕਿਸ ਚੀਜ਼ 'ਚ ਇਨਕਰੀਜ਼ ਹੋਇਆ, ਠੀਕ ਹੈ ਆਫਟਰ ਦਾ ਸੈਕੰਡ ਵਰਲਡ ਵਾਰ, ਤੁਸੀਂ ਉਹ ਚੀਜ਼ ਇੱਥੇ ਮੈਂਸ਼ਨ ਕਰਨੀ ਹੈ, ਬਟ ਉਹ ਮੈਂਸ਼ਨ ਕਰਨੀ ਹੈ E, F and G। ਮਤਲਬ ਕਿ ਇਹ ਤੋਂ ਪਹਿਲਾਂ ਤਾਂ ਆਪਾਂ E, F, G ਫਿਲਅਪਸ ਦਾ ਧਿਆਨ ਰੱਖਣ ਦੀ ਜ਼ਰੂਰਤ ਨਹੀਂ ਆ, ਆਪਾਂ ਰੀਡ ਕਰਦੇ ਹਾਂ B ਪੈਰਾਗ੍ਰਾਫ। ਹੁਣ B ਪੈਰਾਗ੍ਰਾਫ ਮੈਂ ਦੱਸ ਦਿੰਦੀ ਹਾਂ ਇੱਕ ਵਾਰੀ, ਉਹਦਾ ਹੈਡਿੰਗ ਆਪਾਂ ਚੂਜ਼ ਕਰਦੇ ਹਾਂ, ਪਹਿਲਾਂ ਇੱਕ ਵਾਰੀ ਹੈਡਿੰਗਸ ਰੀਡ ਕਰਦੇ ਹਾਂ, ਫਟਾਫਟ ਹੈਡਿੰਗਸ ਰੀਡ ਕਰੋ ਐਂਡ ਕਿਸੇ ਦਾ ਕੋਈ ਮੀਨਿੰਗ ਨਹੀਂ ਪਤਾ ਲੱਗਦਾ ਦੈਨ ਮੈਨੂੰ ਦੱਸੋ। ਫਸਟ ਹੈਡਿੰਗ ਕੀ ਦਿੱਤਾ ਹੋਇਆ, ਤੁਹਾਨੂੰ ਦਿੱਤਾ ਹੋਇਆ ਕਹਿੰਦੇ ਕ੍ਰੋਕੋਡਾਈਲ ਐਕਸਪਲੋਇਟੇਸ਼ਨ ਇਨ ਆਸਟ੍ਰੇਲੀਆਜ਼ ਨਾਰਥ। ਐਕਸਪਲੋਇਟੇਸ਼ਨ ਦਾ ਮਤਲਬ ਇਹ ਹੁੰਦਾ ਵੀ ਘਟਨਾ ਆਸਟ੍ਰੇਲੀਆ ਦੇ ਵਿੱਚ ਨਾਰਥ ਸਾਈਡ 'ਚ, ਕ੍ਰੋਕੋਡਾਈਲ ਅਟੈਕਸ, ਹੈਬਿਟੈਟ ਉਹਨਾਂ ਦੇ ਰਹਿਣ ਦੀ ਜਗ੍ਹਾ ਨੂੰ ਕਿਹਾ ਜਾਂਦਾ ਹੈ, ਫਾਰਮਿੰਗ ਦੀ ਗੱਲ ਹੋ ਰਹੀ ਆ, ਬਿਗੇਸਟ ਰੈਪਟਾਈਲ ਇਨ ਦਾ ਵਰਲਡ। ਨੈਕਸਟ ਹੈ ਫੀਅਰਸਮ ਬੀਸਟ, ਇਹ ਤਾਂ ਆਲਰੇਡੀ ਹੋ ਹੀ ਚੁੱਕਿਆ, ਇਹਦੇ ਬਾਰੇ ਤਾਂ ਆਪਾਂ ਸੋਚਣਾ ਹੀ ਨਹੀਂ 6th ਬਾਰੇ। 7th ਹੈ ਕ੍ਰੋਕੋਡਾਈਲਸ ਐਂਡ ਟੂਰਿਜ਼ਮ, ਟੂਰਿਜ਼ਮ ਦੀ ਗੱਲ ਕੀਤੀ ਗਈ ਆ। ਨੈਕਸਟ ਹੈ ਜੀ ਤੁਹਾਨੂੰ ਦਿੱਤਾ ਹੋਇਆ ਬਰੀਡਿੰਗ ਦੀ ਗੱਲ ਕੀਤੀ ਹੈ, ਬਰੀਡਿੰਗ ਦਾ ਮਤਲਬ ਜਦੋਂ ਉਹਨਾਂ ਦੀ ਪੋਪੂਲੇਸ਼ਨ ਇਨਕਰੀਜ਼ ਹੁੰਦੀ ਆ, ਫੀਡਿੰਗ ਉਹਨਾਂ ਦੇ ਫੂਡ ਦਾ ਲਾਈਕ ਦੱਸਿਆ ਹੋਇਆ ਵੀ ਕੀ ਖਾਂਦੇ ਨੇ, ਡੇਂਜਰਸ ਫॉर ਯੰਗ ਕ੍ਰੋਕੋਡਾਈਲਸ। ਨੈਕਸਟ ਹੈ ਸਟਾਕਸ ਰਿਕਵਰੀ, ਠੀਕ ਹੈ। ਹੁਣ ਆਪਾਂ ਨੇ ਇਕੱਲਾ B ਪੈਰਾਗ੍ਰਾਫ ਰੀਡ ਕਰਨਾ ਹੈ ਤੇ B ਪੈਰਾਗ੍ਰਾਫ ਦਾ ਆਪਾਂ ਨੇ ਹੈਡਿੰਗ ਚੂਜ਼ ਕਰ ਦੇਣਾ। ਸੋ ਫਟਾਫਟ B ਪੈਰਾਗ੍ਰਾਫ, ਹਾਂਜੀ ਫੀਅਰਸਮ ਬੀਸਟ ਕੀ ਹੁੰਦਾ ਕੀ ਮੈਮ? ਡਰ ਦੇ ਲਈ ਯੂਜ਼ ਕੀਤਾ ਹੋਇਆ ਜੀ, ਫੀਅਰਸਮ ਬੀਸਟ ਲਾਈਕ ਉਹਨਾਂ ਨੇ ਉਹਦੇ ਲਈ ਯੂਜ਼ ਕੀਤਾ ਹੋਇਆ ਡਰ ਦੇ ਲਈ, ਫੀਅਰ ਤੋਂ ਹੀ ਵਰਡ ਬਣਿਆ ਹੋਇਆ। ਸੋ ਦੇਖੋ ਜੀ B ਪੈਰਾਗ੍ਰਾਫ ਨੂੰ ਰੀਡ ਕਰੋ। The salt water crocodiles are native to many estuarine Indo-Pacific regions and for this reason they are often known as estuarine crocodiles। ਇਹ name ਆ ਉਹਨਾਂ ਦਾ। They range from China all the way through Australia and up into Indian Ocean। The salt water crocodile is found along Australia northern coast and up to 200 kilometer inland। As the name suggests, these crocodiles are mainly found in estuaries where tidal rivers meet the sea। This watery habitat is often mangrove line। They can also be sometimes found in the open sea or inland in freshwater swamps and billabongs। So saltwater crocs are crocodiles ने लिखा उन्होंने are usually found though in backish waters where the sea water meets the fresh water। ਜੇ ਹੁਣ ਆਪਾਂ ਨੇ ਇਹਦੇ ਵਿੱਚੋਂ ਇੱਕ ਹੈਡਿੰਗ ਚੂਜ਼ ਕਰਨਾ ਹੈ ਤਾਂ ਆਪਾਂ ਇਹ ਨਹੀਂ ਦੇਖਿਆ ਕਿ crocodile ਇਹੀ ਚੀਜ਼ ਮੈਂਸ਼ਨ ਹੋਈ ਨਾ, ਕਹਿੰਦੇ crocodile ਕਿੱਥੇ ਰਹਿੰਦੇ ਆ, ਉਹਨਾਂ ਨੇ ਆ ਚੀਜ਼ ਦੱਸੀ ਚਾਈਨਾ ਆਸਟ੍ਰੇਲੀਆ, ਫਿਰ ਉਹ ਕਹਿੰਦੇ ਵੀ ਪਾਣੀ ਦੇ ਵਿੱਚ ਆਹ ਸਾਈਡ ਤੇ ਰਹਿੰਦੇ ਆ, ਰਿਵਰ 'ਚ ਰਹਿੰਦੇ ਆ, ਫਿਰ ਉਹ ਆ ਚੀਜ਼ ਉਹਨਾਂ ਦਾ ਹੈਬਿਟੈਟ ਦੱਸਿਆ ਗਿਆ, ਸਾਰੀ ਹੀ ਰਹਿਣ ਦੀ ਜਗ੍ਹਾ ਹੈਬਿਟੈਟ ਹੁੰਦਾ ਉਹਨਾਂ ਦੇ ਰਹਿਣ ਬਾਰੇ ਗੱਲ ਕੀਤਾ ਗਿਆ ਹੋਵੇ ਵੀ ਉਹ ਕਿਹੜੇ ਵਾਟਰ 'ਚ ਰਹਿੰਦੇ ਆ, ਬੈਕਿਸ਼ ਵਾਟਰ 'ਚ ਰਹਿੰਦੇ ਆ। ਸੋ ਆਪਣਾ ਹੈਡਿੰਗ ਕੀ ਚੂਜ਼ ਹੋ ਜਾਊਗਾ ਹੈਬਿਟੈਟ, ਕਿਉਂਕਿ ਉਹਨਾਂ ਨੇ ਹੈਬਿਟੈਟ ਦੀ ਹੀ ਗੱਲ ਕੀਤੀ ਸੀ। ਹੁਣ ਇਸੇ ਤਰ੍ਹਾਂ ਅਗਰ C ਪੈਰਾਗ੍ਰਾਫ ਨੂੰ ਤੁਸੀਂ ਰੀਡ ਕਰਦੇ ਹੋ, ਤੁਸੀਂ ਦੱਸਣਾ ਹੁਣ ਮੈਨੂੰ C ਪੈਰਾਗ੍ਰਾਫ ਦਾ ਤੁਸੀਂ ਹੈਡਿੰਗ ਕੀ ਦੱਸੋਗੇ। ਸਾਰੇ ਸਟੂਡੈਂਟ ਕੋਲ 1.5 ਮਿੰਟ ਦਾ ਟਾਈਮ ਆ, ਇਹਦੀ ਪਹਿਲੀਆਂ 2 ਲਾਈਨਾਂ ਰੀਡ ਕਰੋ, ਇਹ 'ਚ ਕੁਝ ਵਰਡਸ ਨੇ ਜੋ ਤੁਹਾਨੂੰ ਕਲੀਅਰ ਕਰ ਦੇਣਗੇ ਤੁਹਾਡੇ ਆਨਸਰ ਨੂੰ, ਐਂਡ ਲਾਸਟ ਲਾਈਨ ਵੀ ਬਿਲਕੁਲ ਕਲੀਅਰ ਕਰ ਦੂਗੀ ਤੁਹਾਡੇ ਆਨਸਰ ਨੂੰ। ਸੋ ਫਟਾਫਟ ਰੀਡ ਕਰੋ ਤੇ ਮੈਨੂੰ ਦੱਸੋ ਵੀ ਕਿਸ ਗੱਲ ਬਾਰੇ ਲਾਈਕ ਕਿਸ ਆਪਾਂ ਨੂੰ ਇਨਫੋਰਮੇਸ਼ਨ ਦਿੱਤੀ ਗਈ ਆ।
ਹਾਂਜੀ ਦੱਸੋ, ਕੌਣ ਦੱਸੇਗਾ ਆਂਸਰ ਕੀ ਹੋਏਗਾ ਸੀ ਦਾ? ਫੀਡਿੰਗ ਮੈਮ। 9 मैम। ਫੀਡਿੰਗ, ਹਾਂਜੀ Reading, ma'am. ਬਿਲकुल ਆਂਸਰ ਇਜ਼ ਫੀਡਿੰਗ। ਕਿਉਂ ਫੀਡਿੰਗ ਕਿਉਂ ਹੋਇਆ? ਪਹਿਲੀ ਲਾਈਨ ਨੇ ਕਲੀਅਰ ਕਰਤਾ, ਕਹਿੰਦੇ ਕੀਆ ਹੰਟ ਬਾਈ ਵੇਟਿੰਗ ਕਲੋਜ਼ ਟੂ ਦਾ ਵਾਟਰ ਐਜ, ਕਿਨਾਰੇ ਤੇ ਕਹਿੰਦੇ ਉਹ ਵੇਟ ਕਰਦੇ ਐਂਡ ਪਾਉਂਸ ਅਪਨ देयर ਵਿਕਟਿਮਸ ਇਨ ਦਾ ਬਲਿੰਕ ਆਫ ਐਨ ਆਈ, ਅੱਖ ਝਪਕਦੇ ਹੀ ਕਹਿੰਦੇ ਆਪਣੇ ਮਤਲਬ ਕਿ ਸ਼ਿਕਾਰ ਨੂੰ ਕਹਿੰਦੇ ਉਹ ਫੜ ਲੈਂਦੇ ਆ, ਪਾਉਂਸ ਹਮਲਾ ਕਰਦੇ ਨੇ। ਦਾ ਯੂਜ਼ਲ ਪ੍ਰੇ ਕੀ ਹੁੰਦਾ? ਸ਼ਿਕਾਰ, ਠੀਕ ਹੈ। ਕਹਿੰਦੇ of younger crocs is smaller animals such as fishes, crustaceans, ਸੋ ਇਹ ਉਹਨਾਂ ਨੇ ਦੱਸ ਹੀ ਦਿੱਤਾ ਵੀ ਇਹ ਉਹ ਚੀਜ਼ ਖਾਂਦੇ ਆ। ਲਾਸਟ ਤੇ ਵੀ ਉਹਨੇ ਫਿਰ ਇਹੀ ਦੱਸਿਆ ਸੀਗਾ, ਡੈਡ ਐਨੀਮਲਸ ਨੂੰ ਵੀ ਕਹਿੰਦੇ ਉਹ ਖਾ ਲੈਂਦੇ ਆ ਜਦੋਂ ਉਹ ਭੁੱਖੇ ਹੋਣ। ਸੋ ਇਹ ਫੀਡਿੰਗ ਦੀ ਗੱਲ ਹੋ ਰਹੀ ਹੈ ਵੀ ਉਹ ਕੀ ਖਾਂਦੇ ਨੇ, ਠੀਕ ਹੈ, ਫੀਡ ਕੀ ਲੈਂਦੇ ਨੇ। ਸੋ ਇਸੇ ਤਰ੍ਹਾਂ ਡੀ ਪੈਰਾਗ੍ਰਾਫ ਨੂੰ ਰੀਡ ਕਰੋ, ਆਂਸਰ ਦੱਸੋ। ਬਹੁਤ ਕਲੀਅਰ ਹੈ ਵੀ ਪਹਿਲੀਆਂ ਦੋ ਲਾਈਨਾਂ ਚੋਂ ਹੀ। ਹੈਚਿੰਗ ਦੀ ਗੱਲ ਕੀਤੀ ਹੋਈ ਹੈ, ਐਗਸ ਦੀ ਗੱਲ ਕੀਤੀ ਹੋਈ ਆ, Breeding, ਸੋ ma'am। ਇਹ ਬਰੀਡਿੰਗ ਆਂਸਰ ਆਏਗਾ ਬਿਲਕੁਲ। ਸੋ ਇਹਨਾਂ ਨੇ ਇੱਥੇ ਮੇਲ ਫੀਮੇਲਸ ਦੀ ਗੱਲ ਕੀਤੀ ਹੋਈ ਹੈ, ਸਾਰੇ ਐਗ ਟੁੱਟਦਾ ਹੈ, ਸਾਰਾ ਇਨਫੋਰਮੇਸ਼ਨ ਦਿੱਤੀ ਹੈ, ਇਹ ਆਂਸਰ ਆਏਗਾ ਜੀ 8th। ਹੁਣ ਅੱਗੇ ਆਪਾਂ ਗੱਲ ਕਰਨੀ ਹੈ ਨਾਲ ਹੀ ਇਸ ਦੇ, ਕਹਿੰਦੇ ਮੈਸਿਵ ਇਨਕਰੀਜ਼, ਕਿਉਂਕਿ ਉਹਨਾਂ ਨੇ ਕਿਹਾ ਸੀ EFG ਤੇ ਜਾ ਕੇ ਆਪਾਂ ਨੇ ਦੋਨਾਂ ਤੇ ਫੋਕਸ ਕਰਨਾ ਵੀ ਹੈਡਿੰਗ ਕੀ ਆਊਗਾ ਪਲੱਸ ਕੁਐਸਚਨ ਦਾ ਆਂਸਰ ਕੀ ਆਊਗਾ। ਕੀ ਕਹਿ ਰਿਹਾ ਹੁਣ ਪਹਿਲੀ ਲਾਈਨ ਚ, ਕਹਿੰਦੇ ਇਨ ਦਾ ਪੋਸਟ ਵਰਲਡ ਵਾਰ 2 era many northern pioneers hunted the saltwater crocodile for its skin. Hunters combed the rivers and their tributaries indiscriminately shooting the saltwater and freshwater crocodiles. ਫਿਰ ਉਹਨਾਂ ਨੇ ਇੱਥੇ ਕਲੀਅਰ ਕਰ ਦਿੱਤਾ ਪਹਿਲਾਂ ਹੀ, ਕਹਿੰਦੇ ਵਰਲਡ ਵਾਰ 2 era many northern pioneers hunted the saltwater crocodile for its skin. ਸੋ ਆਪਣਾ ਕੁਐਸਚਨ ਕੀ ਕਹਿ ਰਿਹਾ ਇੱਧਰ? ਆਪਣਾ ਕੁਐਸਚਨ ਕਹਿ ਰਿਹਾ ਕਹਿੰਦੇ ਮੈਸਿਵ ਇਨਕਰੀਜ਼ ਇਨ ਆਫਟਰ ਦਾ ਸੈਕੰਡ ਵਰਲਡ ਵਾਰ, ਹੰਟ ਕਰਦੇ ਸੀ, ਹੰਟਿੰਗ ਦੀ ਹੀ ਗੱਲ ਕੀਤੀ ਹੈ। ਸੋ ਆਪਾਂ ਜੇ ਹੰਟ ਦੀ ਗੱਲ ਕੀਤੀ ਹੈ ਸੋ ਆਪਾਂ ਆਂਸਰ ਕੀ ਕਰੀਏ, ਇਸ ਚੋਂ ਚੂਜ਼ ਕਰਨਾ ਹੈ। ਹੰਟ ਦੇ ਨਾਲ ਹੁਣ ਆਪਣਾ ਕਿਹੜਾ ਆਂਸਰ ਹੋ ਸਕਦਾ? ਹੰਟਿੰਗ। ਸੋ ਇਧਰੋਂ ਆਪਾਂ ਨੇ ਚੂਜ਼ ਕਰ ਦੇਣਾ, ਇੱਥੇ ਕੀ ਲਗਾ ਦੇਣਾ? ਆਂਸਰ ਇਜ਼ ਹੰਟਿੰਗ। ਹੁਣ ਇੱਕ ਗੱਲ ਦਾ ਹੋਰ ਧਿਆਨ ਰੱਖੋ, ਇੱਥੇ ABC ਕੁਝ ਵੀ ਨਹੀਂ ਲੱਗਿਆ ਹੋਇਆ। ਕਈ ਵਾਰ ਨਾ ਤੁਹਾਨੂੰ ਆਂਸਰ ਤਾਂ ਵੀ ਤੁਸੀਂ ਸਹੀ ਚੂਜ਼ ਕਰਕੇ ਵੀ ਗਲਤ ਕਰ ਦਿੰਦੇ ਹੋ। ਜੇ ਇੱਥੇ ABC ਲੱਗਿਆ ਹੁੰਦਾ ਫਿਰ ਉਹ ਇੱਥੇ ਕੀ ਲਿਖਦੇ? ਲੈਟਰਸ ਚੂਜ਼ ਕਰਨੇ ਆ, ਫਿਰ ਆਪਾਂ ਸਿਰਫ ਆਂਸਰ ABC ਲਗਾਉਂਦੇ। ਐਂਡ ਉਹਨਾਂ ਨੇ ਇੱਕ ਚੀਜ਼ ਆਪਾਂ ਨੂੰ ਇੱਥੇ ਕਲੀਅਰ ਨਹੀਂ ਕੀਤੀ ਹੋਈ ਵੀ ABC ਨਹੀਂ ਦਿੱਤਾ ਤਾਂ ਆਪਾਂ ਇੱਥੋਂ ਵਰਡ ਚੱਕ ਕੇ ਇੱਥੇ ਲਗਾ ਦਾਂਗੇ। ਉਹਨੇ ਹੰਟਿੰਗ ਹੀ ਕਿਹਾ ਵੀ ਵੱਧ ਗਈ ਸੀ, ਸੋ ਹੰਟਿੰਗ। ਅਗਲੀ ਲਾਈਨ ਕੀ ਕਹਿ ਰਹੀ ਹੈ? ਕਹਿੰਦੇ ਫਾਈਨਲੀ ਦਾ ਲੋਕਲ ਸਟੇਟ ਗਵਰਨਮੈਂਟ ਅਰੈਸਟਡ ਦਾ ਡੈਸ਼, ਫਿਰ ਉਸ ਤੋਂ ਬਾਅਦ ਕਹਿੰਦੇ ਅਰੈਸਟਡ ਦਾ ਡੈਸ਼ ਇਨ ਨੰਬਰਸ। ਕੀ ਹੋ ਗਿਆ ਨੰਬਰਸ ਦੇ ਵਿੱਚ? ਕੋਈ ਜਾਂ ਤਾਂ ਇਨਕਰੀਜ਼ ਹੋਇਆ, ਠੀਕ ਹੈ, ਜਾਂ ਫਿਰ ਡਿਕਰੀਜ਼ ਹੋਇਆ। ਹੁਣ ਦੋ ਹੀ ਵਰਡ ਨੇ, ਜਾਂ ਤਾਂ ਰਾਈਜ਼ ਹੋਇਆ ਜਾਂ ਡਿਕਲਾਈਨ ਹੋਇਆ। ਇੱਥੋਂ ਵੀ ਆਪਾਂ ਨੂੰ ਹਿੰਟ ਮਿਲ ਜਾਂਦਾ, ਜਾਂ ਤਾਂ ਆਂਸਰ ਰਾਈਜ਼ ਆਏਗਾ ਜਾਂ ਡਿਕਲਾਈਨ ਆਏਗਾ। ਹੁਣ ਅੱਗੇ ਹੀ ਆਪਾਂ ਰੀਡ ਕਰਦੇ ਹਾਂ, ਨਾਲੇ ਆਪਣਾ ਈ ਪੈਰਾਗ੍ਰਾਫ ਦਾ ਆਪਾਂ ਨੂੰ ਹੈਡਿੰਗ ਪਤਾ ਲੱਗ ਜਾਊਗਾ। ਫਿਰ ਉਹ ਕੀ ਕਹਿ ਰਹੇ ਨੇ? ਕਹਿੰਦੇ it estimated 2,70,000 saltwater crocodile hides plus 200 to 300 freshwater crocodile hides were exported in the 15 years prior to 1972. The days of hunting slowly died as the hunters recognized that they had shot their way out of the market. Slowly died, ਘਟ ਰਹੀ ਸੀਗੀ, ਮਤਲਬ ਕਿ ਕਹਿੰਦੇ there were so few crocodiles ਹੀ ਰਹਿ ਗਏ ਸੀਗੇ, hunters couldn't make a living. ਸੋ ਇੱਥੋਂ ਆਪਾਂ ਨੂੰ ਆਂਸਰ ਕਿਹੜਾ ਕਲੀਅਰ ਹੋ ਰਿਹਾ? ਰਾਈਸ। ਜਾਂ ਤਾਂ ਆਂਸਰ ਆਊਗਾ ਜੀ, ਹਾਂਜੀ ਹੈਡਿੰਗ ਲਗਾਉਣਾ। ਇੱਥੋਂ ਆਪਾਂ ਨੂੰ ਹੈਡਿੰਗ ਵੀ ਕਲੀਅਰ ਹੋ ਰਿਹਾ। 32 ਦਾ ਕੀ ਆ ਜਾਊਗਾ? ਫਸਟ। ਕਹਿੰਦੇ ਉਹ ਕੀ ਹੋ ਰਿਹਾ? ਉਹਨਾਂ ਦੀ ਗਿਣਤੀ ਘਟ ਰਹੀ ਹੈ। ਐਕਸਪਲੋਇਟੇਸ਼ਨ ਦਾ ਮਤਲਬ ਇਹ ਹੁੰਦਾ ਵੀ ਘਟ ਜਾਣਾ, ਠੀਕ ਹੈ। ਇੱਥੋਂ ਹੀ ਆਪਣੀ ਫਿਲਅਪ ਵੀ ਕਲੀਅਰ ਹੋ ਰਹੀ ਆ। ਫਿਰ ਕੀ ਆ ਜਾਊਗਾ ਜੀ? ਡਿਕਲਾਈਨ। ਰਾਈਸ ਤਾਂ ਹੋਇਆ ਨਹੀਂ, ਆਂਸਰ ਕੀ ਆ ਜਾਊਗਾ? ਗਿਣਤੀ ਘਟ ਰਹੀ ਹੈ, ਡਿਕਲਾਈਨ। ਮਤਲਬ ਕਿ ਆਪਾਂ ਨੇ ਇੱਥੇ ਸਿਨੋਨਿਮਸ ਦੇਖਣੇ ਹੁੰਦੇ ਆ। ਦੋ ਆਂਸਰਸ ਕਲੀਅਰ ਹੋ ਰਿਹਾ। ਹੁਣ ਅਗਲਾ ਕੁਐਸਚਨ ਕਹਿੰਦੇ with the 10 year stocks of crocodile almost entirely recovered in spite of worries that the dash human. ਸੋ ਕਿਹੜੇ ਕੀ ਦੱਸ ਰਹੇ ਨੇ? ਹਿਊਮਨਸ ਬਾਰੇ, ਠੀਕ ਹੈ। ਹੁਣ ਹਿਊਮਨ ਦੀ ਗਿਣਤੀ ਬਾਰੇ ਵੀ ਗੱਲ ਹੋ ਸਕਦੀ ਹੈ ਵੀ ਵੱਧ ਰਹੇ ਸੀਗੇ, ਰਾਈਜ਼ ਵੀ ਹੋ ਸਕਦਾ ਹੈ, ਐਕਸਪੈਂਡਿੰਗ ਵੀ ਹੋ ਸਕਦਾ ਹੈ, ਠੀਕ ਹੈ, ਜਾਂ ਫਿਰ ਥ੍ਰੈਟਨਿੰਗ, ਉਹਨਾਂ ਨੂੰ ਡਰ ਹੋ ਸਕਦਾ ਹੈ, ਠੀਕ ਹੈ। ਲਿਵਿੰਗ ਨਹੀਂ ਇੱਥੇ ਕੋਈ ਉਹ ਹੋ ਰਹੀ ਇਨਫੋਰਮੇਸ਼ਨ। ਸੋ ਦੇਖਦੇ ਹਾਂ ਜੀ ਅੱਗੇ ਉਹਨਾਂ ਨੇ ਕੀ ਕਿਹਾ, ਜਿੱਥੋਂ ਆਪਾਂ ਨੇ ਲਾਈਨ ਛੱਡੀ ਆ ਉੱਥੋਂ ਹੀ ਰੀਡ ਕਰਦੇ ਹਾਂ।
ਫਿਰ ਉਹਨਾਂ ਨੇ ਕਿਹਾ ਹੋਇਆ ਜੀ ਹੰਟਰਸ ਤੋਂ ਬਾਅਦ ਅਨਸਸਟੇਨੇਬਲ ਹਾਰਵੈਸਟ ਵਾਸ ਬ੍ਰੌਟ ਟੂ ਅ ਹਾਲਟ ਮਤਲਬ ਕਿ ਸਟਾਪ ਆਸਟ੍ਰੇਲੀਅਨ ਗਵਰਨਮੈਂਟ ਅੱਗੇ ਉਹਨਾਂ ਨੇ ਗ੍ਰਾਂਟਡ ਦੀ ਗੱਲ ਕੀਤੀ ਪ੍ਰੋਟੈਕਸ਼ਨ ਇਨਫੋਰਮੇਸ਼ਨ ਅੱਗੇ ਨਹੀਂ ਸੀ ਹੁਣ ਐਫ ਤੇ ਮੂਵ ਕਰਦੇ ਆ ਕਹਿੰਦੇ ਓਵਰ ਦਾ ਨੈਕਸਟ ਡਿਕੇਡ the crocodile population made a remarkable comeback protection plus a nucleus of very but healthy breeding stock deep in inaccessible breeding grounds led to a crocodile revival. In the late 17th, crocodile sightings became more common after several well-publicized crocodile attacks. Fears that a growing crocodile population would interfere with and inhibit a growing human population led to more proactive form of ਕੀ ਕਹਿ ਰਹੇ ਨੇ growing word use ਕੀਤਾ ਹੈ ਜੇ ਇੱਥੇ growing ਕੀਤਾ ਤਾਂ ਫਿਲਅਪ ਆਪਣੀ clear ਹੋ ਰਹੀ ਹੈ ਉਹ ਬਾਅਦ ਚ ਦੇਖਦੇ ਹਾਂ ਹੁਣ ਆਪਾਂ full read ਕਰਦੇ ਹਾਂ ਕਹਿੰਦੇ major public education campaign was undertaken to prevent people's action once again threatening one of the northern tertiary most valuable natural resources ਜੇ ਹੁਣ ਆਪਾਂ ਨੇ F ਦਾ heading choose ਕਰਨਾ ਹੈ F ਦੇ ਵਿੱਚ ਇੱਕੋ ਹੀ word ਦਿੱਤਾ ਗਿਆ ਹੈ ਸਾਰੀ ਹੀ ਕਿਸ ਚੀਜ਼ ਦੀ ਦਿੱਤੀ ਹੋਈ ਹੈ ਰਿਕਵਰੀ ਦਿੱਤੀ ਹੋਈ ਹੈ ਰਿਵਾਈਵਲ ਦਾ ਮਤਲਬ ਵੀ ਕੀ ਹੁੰਦਾ ਦੁਬਾਰਾ ਤੋਂ ਠੀਕ ਹੈ ਸਟਾਕ ਦਾ ਮਤਲਬ ਕੀ ਹੋ ਗਿਆ ਸਟਾਕ ਦੀ ਕੀ ਹੋ ਰਹੀ ਹੈ ਦੁਬਾਰਾ ਤੋਂ ਰਿਕਵਰੀ ਹੋ ਰਹੀ ਹੈ ਕਿਉਂਕਿ ਉਹਨਾਂ ਨੇ ਇੱਥੇ ਪਹਿਲੀ ਲਾਈਨ 'ਚ ਹੀ ਦੱਸਤਾ ਸੀ ਕਹਿੰਦੇ ਕਮ ਬੈਕ ਮਤਲਬ ਕਿ ਕਿਸੇ ਚੀਜ਼ ਦੀ ਰਿਕਵਰੀ ਕੀਤੀ ਜਾ ਰਹੀ ਸੀ ਰਿਕਵਰੀ ਕਿਸ ਦੀ ਕੀਤੀ ਜਾ ਰਹੀ ਸੀ ਸਟਾਕ ਦੀ ਸੋ ਆਪਣਾ ਆਨਸਰ ਕੀ ਆ ਜਾਊਗਾ ਜੀ ਇਹਦਾ ਜਿਹੜਾ ਹੈਡਿੰਗ ਲਗਾਉਣਾ ਹੈ ਉਹ ਆਏਗਾ 11 ਜੇ ਤੁਸੀਂ ਫਿਲਅਪ ਨੂੰ ਧਿਆਨ ਨਾਲ ਦੋ ਕਹਿੰਦੇ ਕੀ ਵੱਧ ਰਹੀ ਸੀ ਉਹਨਾਂ ਦੀ ਗਿਣਤੀ ਹੁਣ ਰਾਈਜ਼ ਹਿਊਮਨ ਤਾਂ ਇੱਥੇ ਆਪਾਂ ਕਹੀਏ ਵੀ ਗ੍ਰਾਮੈਟਿਕਲੀ ਸਹੀ ਨਹੀਂ ਆ ਸੋ ਗਰੋਇੰਗ ਸੀਗਾ ਆਈਐਨਜੀ ਦੇ ਨਾਲ ਇੱਥੇ ਕੀ ਹੈ ਜੀ ਐਕਸਪੈਂਡਿੰਗ ਸੋ ਆਪਾਂ ਆਨਸਰ ਕੀ ਲਗਾ ਦਾਂਗੇ ਐਕਸਪੈਂਡਿੰਗ ਇਸੇ ਤਰ੍ਹਾਂ ਜਿਹੜੇ ਹੁਣ ਰੈਸਟ ਆਫ ਦਾ ਕੁਐਸਚਨਸ ਰਹਿ ਗਏ ਉਹਨਾਂ ਨੂੰ ਤੁਸੀਂ ਖੁਦ ਅਟੈਂਪਟ ਕਰੋ ਕੁਝ ਵੀ ਨਹੀਂ ਆ ਤੁਹਾਡੇ ਕੋਲ ਸਿਰਫ ਇੱਕ ਆਹ ਵਾਲਾ ਪੈਰਾਗ੍ਰਾਫ ਰਹਿ ਗਿਆ ਜਿਹਦੇ ਵਿੱਚੋਂ ਤੁਹਾਨੂੰ ਅਗਲੀਆਂ ਫਿਲਅਪਸ ਕਲੀਅਰ ਹੋ ਜਾਣਗੀਆਂ 37 ਤੱਕ ਤਾਂ ਆਪਾਂ ਕਰ ਹੀ ਲਈਆਂ ਰਹਿ ਗਈਆਂ 3 ਫਿਲਅਪਸ 38 ਰਹਿ ਗਈ 39 ਰਹਿ ਗਈ ਐਂਡ 40th ਰਹਿ ਗਈ ਤੇ ਇੱਕ ਹੈਡਿੰਗ ਰਹਿ ਗਿਆ ਸੋ ਉਹ ਹੈਡਿੰਗ ਵੀ ਤੁਹਾਨੂੰ ਮਿਲ ਜਾਏਗਾ ਠੀਕ ਹੈ ਸੋ ਫਟਾਫਟ ਪਹਿਲਾਂ ਹੈਡਿੰਗ ਦੱਸੋ ਲਾਸਟ ਦਾ ਹੈਡਿੰਗ ਹੀ ਚੂਜ਼ ਕਰੋਗੇ ਜਿਹੜੇ 2-3 ਮਿੰਟ ਹੈਗੇ ਆ ਉਹ ਚ ਮੈਨੂੰ ਰੀਡ ਕਰਕੇ ਦੱਸੋ ਕਿ ਇਹਦਾ ਹੈਡਿੰਗ ਕੀ ਲਗਾ ਸਕਦੇ ਹੋ ਤੇ ਜਿਹੜੇ ਬਾਕੀ ਹੁਣ ਇਹਦੇ ਪਹਿਲੇ ਕੁਐਸਚਨ ਰਹਿ ਗਏ ਉਹ ਤੁਹਾਡਾ ਹੋਮਵਰਕ ਹੈ ਰੀਡਿੰਗ ਨੰਬਰ 4 ਫਟਾਫਟ ਹੈਡਿੰਗ ਦੱਸੋ ਫਿਰ ਮੈਂ ਆਨਸਰ ਸ਼ੇਅਰ ਕਰਨੇ ਆ ਸੈਕਿੰਡ ਨੰਬਰ ਟੈਸਟ ਦੇ ਜਿਹੜੇ ਸਟੂਡੈਂਟ ਨੇ ਰੀਡਿੰਗ ਅਟੈਂਪਟ ਕੀਤੀ ਹੋਈ ਆ ਸੈਕਿੰਡ ਨੰਬਰ ਮੈਂ ਨਹੀਂ ਸੀਗੀ ਕਲਾਸ ਅਟੈਂਪਟ ਕੀਤੀ ਉਹ ਚੈੱਕ ਕਰ ਲਓ ਫਿਰ ਆਪਣੇ ਮੈਨੂੰ ਹੈਡਿੰਗ ਦੱਸ ਦਿਓ ਹਾਂਜੀ ਦੱਸੋ ਹੈਡਿੰਗ ਹੋ ਜਾਣਾ ਚਾਹੀਦਾ ਇੰਨੇ ਟਾਈਮ 'ਚ ਤਾਂ crocodile farming ਮੈਮ ਹਾਂਜੀ ਮੜਾ ਹੈਡਿੰਗ ਦਿਖਾਓ ਮੈਨੂੰ ਕਿਹੜੇ ਇੱਕ ਮਿੰਟ ਬੇਟਾ ਹਾਂਜੀ ਫਾਰਮਿੰਗ ਹੀ ਆਏਗਾ ਆਨਸਰ farming, ਕ੍ਰੋਕੋਡਾਈਲ ਫਾਰਮਿੰਗ ਦੀ ਹੀ ਗੱਲ ਕੀਤੀ ਗਈ ਹੈ ਠੀਕ ਹੈ ਜੀ ਸੋ ਇਹਦੇ ਵਿੱਚ ਹੁਣ ਜਿਹੜੇ ਫਿਲਅਪਸ ਰਹਿ ਗਏ ਉਹ ਤੁਸੀਂ ਖੁਦ ਅਟੈਂਪਟ ਕਰ ਲਿਓ ਤੇ ਰੀਡਿੰਗ ਨੰਬਰ 2 ਦੇ ਮੈਂ ਆਨਸਰਸ ਤੁਹਾਨੂੰ ਸ਼ੇਅਰ ਕਰ ਦਿੰਨੀ ਆ ਫੁੱਲ ਰੀਡਿੰਗ ਦੇ ਰੀਡਿੰਗ ਨੰਬਰ 2 ਜਿਹੜੇ ਵੀ ਸਟੂਡੈਂਟਸ ਨੇ ਆਨਸਰਸ ਨਹੀਂ ਚੈੱਕ ਕੀਤੇ ਉਹ ਸਕਰੀਨ ਤੇ ਮੈਂ ਸ਼ੇਅਰ ਕਰੂੰਗੀ ਉਹ ਚੈੱਕ ਕਰ ਲਿਓ ਆਪਣੇ
ਤੇ ਲੈਟਰ ਤੁਹਾਨੂੰ ਹੋਮਵਰਕ ਦਿੱਤੀ ਆ, ਰੀਡਿੰਗ ਵੀ ਸਾਰਿਆਂ ਨੇ ਅਟੈਂਪਟ ਕਰਨੀ ਆ। ਟਾਈਮ ਚੋਂ ਟਾਈਮ ਕੱਢਿਆ ਕਰੋ, ਇਹ ਨਾ ਕਿਹਾ ਕਰੋ ਸਾਨੂੰ ਟਾਈਮ ਨਹੀਂ ਲੱਗਿਆ। ਸਾਰੇ ਸਟੂਡੈਂਟ ਘੱਟ ਅਟੈਂਪਟ ਕਰ ਲਿਆ ਕਰੋ, ਭਾਵੇਂ ਜੇ ਤੁਹਾਨੂੰ 20 ਕੁਐਸਚਨ ਦਿੱਤੇ ਗਏ ਐਟਲੀਸਟ 10 ਅਟੈਂਪਟ ਕਰ ਲਿਆ ਕਰੋ, ਬਟ ਅਟੈਂਪਟ ਕਰ ਲਿਆ ਕਰੋ, ਫੇਰ ਹੀ ਹੈਬਿਟ ਬਣੂਗੀ ਤੁਹਾਨੂੰ। ਠੀਕ ਹੈ, ਸੋ ਮੈਂ ਆ ਰੀਡਿੰਗ ਦੇ ਆਨਸਰ ਸ਼ੇਅਰ ਕਰਦੀ ਹਾਂ 1 ਸੈਕਿੰਡ। ਆ ਲਓ ਜੀ ਆਨਸਰਸ ਚੈੱਕ ਕਰੋ ਜਿਹੜੇ ਰੀਡਿੰਗ ਨੰਬਰ 2 ਦੇ ਕਹਿ ਰਹੇ ਸੀਗੇ। 1 to 13 ਕੁਐਸਚਨ ਸ਼ੇਅਰ ਕੀਤੇ ਆ। मैम गुड मॉर्निंग जी।
ਗੱਲ ਸੁਣੀਓ। Microphone stop your video. म्यूट क्यों हो गया यार? लेकिन नासी मैडम आंसर देनी थी। कोई आके नहीं जा रहा।
ਹਾਂਜੀ ਸਟੂडेंट्स ਦੇਖੋ ਹੁਣ ਆਪਾਂ ਟਾਸਕ 2 ਕਰ ਰਹੇ ਹਾਂ ਠੀਕ ਹੈ ਕੱਲ ਐਸੇ ਬਿਲਕੁਲ ਆਪਾਂ ਸੈਂਪਲ ਕੀਤਾ ਸੀ ਅੱਜ ਟਰਾਈ ਕਰਾਂਗੇ ਕਿ ਤੁਸੀਂ ਕਰੋ ਇਸ ਐਸੇ ਨੂੰ ਐਸੇ ਬਹੁਤ ਕਾਫੀ ਆਪਾਂ ਕਹਿ ਦਈਏ ਸਮਝਣ ਵਾਲਾ ਹੈ ਕਹਿੰਦੇ some people feel that private lives of celebrities should not be openly shared by the media ਕੁਝ ਲੋਕ ਕੀ ਫੀਲ ਕਰਦੇ ਆ ਵੀ ਜਿਹੜੀ ਪਰਸਨਲ ਲਾਈਫ ਹੁੰਦੀ ਹੈ ਸੈਲੀਬ੍ਰਿਟੀਜ਼ ਪਹਿਲਾਂ ਦੱਸੋ ਕੌਣ ਹੁੰਦੇ ਆ ਜਿਹੜੇ ਫੇਮਸ ਪਰਸਨ ਹੁੰਦੇ ਆ ਸੈਲੀਬ੍ਰਿਟੀਜ਼ ਹੁੰਦੇ ਆ ਫਿਲਮ ਸਟਾਰ ਸਪੋਰਟਸ ਪਰਸਨ ਮਤਲਬ ਕਿ ਜਿਹੜੇ ਫੇਮਸ ਗੁੱਡ ਮਾਰਨਿੰਗ ਜਿਹੜੇ ਫੇਮਸ ਪਰਸਨ ਨੇ ਉਹਨਾਂ ਨੂੰ ਆਪਾਂ ਸੈਲੀਬ੍ਰਿਟੀਜ਼ ਕਹਿੰਦੇ ਆ ਠੀਕ ਹੈ ਜੀ ਸੋ ਕਹਿੰਦੇ ਉਹਨਾਂ ਦੀ ਜਿਹੜੀ ਪਰਸਨਲ ਲਾਈਫ ਆ ਉਹਨਾਂ ਨੂੰ ਕਹਿੰਦੇ ਓਪਨਲੀ ਸ਼ੇਅਰ ਨਹੀਂ ਕੀਤਾ ਜਾਣਾ ਚਾਹੀਦਾ ਸ਼ੁੱਡ ਲੱਗਿਆ ਹੈ ਕਿਸ ਦੇ ਥਰੂ ਮੀਡੀਆ ਦੇ ਥਰੂ ਕੁਐਸਚਨ ਸਟੇਟਮੈਂਟ ਦੁਬਾਰਾ ਸਮਝ ਲਓ ਕਹਿੰਦੇ ਕੁਝ ਲੋਕ ਇਹ ਫੀਲ ਕਰਦੇ ਆ ਕਿ ਜਿਹੜੀ ਪਰਸਨਲ ਲਾਈਫ ਹੁੰਦੀ ਹੈ ਸੈਲੀਬ੍ਰਿਟੀਜ਼ ਦੀ ਸੈਲੀਬ੍ਰਿਟੀਜ਼ ਕੌਣ ਹੁੰਦੇ ਆ ਜਿਹੜੇ ਬਹੁਤ ਜ਼ਿਆਦਾ ਰਿਨਾਊਂਡ ਪੀਪਲ ਹੁੰਦੇ ਆ ਫੇਮਸ ਪੀਪਲ ਹੁੰਦੇ ਆ ਕਹਿੰਦੇ ਉਹਨਾਂ ਦੀ ਲਾਈਫ ਨੂੰ ਮੀਡੀਆ ਦੇ ਥਰੂ ਸ਼ੇਅਰ ਨਹੀਂ ਕੀਤਾ ਜਾਣਾ ਚਾਹੀਦਾ ਓਪਨਲੀ ਵੀ ਉਹਨਾਂ ਦੀ ਲਾਈਫ ਬਾਰੇ ਨਹੀਂ ਦੱਸਣਾ ਚਾਹੀਦਾ ਮੀਡੀਆ ਨੂੰ ਤੁਸੀਂ ਇਸ ਐਸੇ ਨਾਲ ਕਿਸ ਹੱਦ ਤੱਕ ਐਗਰੀ ਹੋ ਤੇ ਡਿਸਐਗਰੀ ਹੋ ਟੂ ਵਾਟ ਐਕਸਟੈਂਟ ਵਾਲਾ ਟੌਪਿਕ ਆ ਅੱਜ ਆਪਣੇ ਕੋਲ ਟੂ ਵਾਟ ਐਕਸਟੈਂਟ ਦਾ ਮਤਲਬ ਕੀ ਹੁੰਦਾ ਮੈਂ ਤੁਹਾਨੂੰ ਇੱਕ ਵਾਰੀ ਸਾਰੀਆਂ ਇੰਟਰੋ ਕਵਰ ਕਰਵਾਈਆਂ ਸੀ ਸੋ ਇਹਦਾ ਪੈਟਰਨ ਅੱਜ ਆਪਣੇ ਐਸੇ ਦਾ ਕੀ ਰਹਿਣਾ ਚਾਹੀਦਾ 70-30 ਮਤਲਬ ਕਿ ਜਿਸ ਸਾਈਡ ਮੈਂ ਹੈਗੀ ਆ ਪਹਿਲਾ ਪੈਰਾਗ੍ਰਾਫ ਤਾਂ ਮੇਰਾ ਉਹੀ ਸੇਮ ਹੀ ਬਣੂਗਾ ਜੀ ਇੰਟਰੋਡਕਸ਼ਨ ਦਾ ਉਹੀ ਪੈਰਾਫਰੇਜ਼ਿੰਗ ਤੇ ਥੀਸਿਸ ਲਾਈਨ ਠੀਕ ਹੈ ਤੇ ਜਿਹੜਾ ਮੇਰਾ BP1 ਬਣੂਗਾ ਉਹ ਜਾਂ ਤਾਂ ਮੈਂ ਬਣਾਉਂਗੀ ਜਿਸ ਸਾਈਡ ਮੈਂ ਨਹੀਂ ਆ ਫॉर ਐਗਜ਼ਾਮਪਲ ਮੈਂ ਇਹਦੇ ਵਿੱਚ ਕਹਿਣੀ ਆ ਕਿ ਮੈਂ 70% ਇਹ ਲਿਖੂੰਗੀ ਮੈਂ ਐਗਰੀ ਕਰਦੀ ਆ ਵੀ ਕਿਸੇ ਵੀ ਪਰਸਨ ਦੀ ਜਿਹੜੀ ਪਰਸਨਲ ਲਾਈਫ ਆ ਉਹਨੂੰ ਦਿਖਾਉਣਾ ਨਹੀਂ ਚਾਹੀਦਾ ਹਨਾ ਫਿਰ ਮੈਂ ਕੀ ਕਰੂੰਗੀ ਦੋ ਪੈਰਾਗ੍ਰਾਫ ਐਗਰੀ ਦੇ ਬਣਾਉਂਗੀ BP1 ਐਂਡ BP2 ਜਾਂ ਮੈਂ ਪਹਿਲਾ ਪੈਰਾਗ੍ਰਾਫ ਡਿਸਐਗਰੀ ਦਾ ਬਣਾ ਦੂੰਗੀ ਤੇ ਅਗਲੇ ਦੋ ਪੈਰਾਗ੍ਰਾਫ ਮੈਂ ਕੀ ਬਣਾ ਦੂੰਗੀ ਐਗਰੀ ਤੇ ਉਹ ਮੇਰੀ ਮਰਜ਼ੀ ਆ ਮਤਲਬ ਕਿ ਦੋ ਪੈਰਾਗ੍ਰਾਫ ਇੱਕ ਸਾਈਡ ਬਣਨਗੇ ਜਿਸ ਸਾਈਡ ਆਪਾਂ ਸੋਚਦੇ ਆ ਜੇ ਮੈਂ ਸੋਚਦੀ ਆ ਕਿ ਐਗਰੀ ਆ ਤਾਂ ਮੇਰੇ ਪੁਆਇੰਟਸ ਐਗਰੀ ਦੀ ਹੀ ਸਾਈਡ ਬਣਨਗੇ ਜੇ ਮੈਂ ਸੋਚਦੀ ਆ ਕਿ ਨਹੀਂ ਡਿਸਐਗਰੀ ਆ ਵੀ ਦਿਖਾਉਣੀ ਚਾਹੀਦੀ ਆ ਉਹਨਾਂ ਦੀ ਲਾਈਫ ਓਪਨਲੀ ਮੀਡੀਆ ਨੂੰ ਤਾਂ ਮੈਂ ਡਿਸਐਗਰੀ ਤੇ ਦੋ ਪੈਰਾਗ੍ਰਾਫ ਬਣਾਉਂਗੀ ਤੇ ਇੱਕ ਪੈਰਾਗ੍ਰਾਫ ਮੇਰਾ ਬਣੇਗਾ ਇੱਕ ਸਾਈਡ ਤੇ ਸੋ ਮਤਲਬ ਵੀ ਦੋ ਪੁਆਇੰਟ ਆਪਾਂ ਜਿਸ ਸਾਈਡ ਆਪਾਂ ਸੋਚਦੇ ਆ ਹੁਣ ਤੁਸੀਂ ਮੈਨੂੰ ਸਾਰੇ ਆਪਣੇ ਆਪਣੇ ਪਹਿਲਾਂ ਪੁਆਇੰਟਸ ਦਿਓ ਕਿ ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ ਤੁਹਾਨੂੰ ਕੀ ਲੱਗਦਾ ਕਿ ਮੀਡੀਆ ਨੂੰ ਸੈਲੀਬ੍ਰਿਟੀਜ਼ ਦੀ ਜਿਹੜੀ ਲਾਈਫ ਆ ਮੈਂ ਜਿਹਨੂੰ ਪੁੱਛੂੰਗੀ ਉਹੀ ਆਨਸਰ ਕਰਿਓ ਅਦਰਵਾਈਜ਼ ਤੁਸੀਂ ਸਾਰਾ ਹੌਜ ਪੌਜ ਕਰੋਗੇ ਮੈਨੂੰ ਪਤਾ एक्सक्यूज मैम ਹਾਂਜੀ मैम कल मैं 3 टाइम मैसेज किया सी दूसरे नंबर ते कि मैंने रिकॉर्डेड लेक्चर दे दो बट कोई रिस्पांस नहीं आया मेरी शिफ्ट मॉर्निंग दी सी आज भी मैं 11 बजे चले जाना मिल जाएगा ਨੇਮ ਦੱਸੋ ਜੀ ਕਾਲ ਕਰ ਲਓ ਜੀ ਮੈਮ ਮੇਰੀ ਨੰਬਰ ਤੇ ਹੁਣੇ मैम सोनिका ਸੋਨਿਕਾ ਕਾਲ ਕਰ ਲਓ ਤੁਸੀਂ 814 ਵਾਲੇ ਨੰਬਰ ਤੇ ਹੁਣੇ ਭੇਜਿਆ ओके ਹੋਊਗਾ ਇੱਕ ਵਾਰੀ ਚੈੱਕ ਕਰਨਾ ਨਹੀਂ ਕਈ ਵਾਰ ਆਉਂਦਾ ਹੁੰਦਾ ਸੋ ਇੱਕ ਵਾਰੀ ਕਾਲ ਕਰ ਲਓ ਤੁਹਾਨੂੰ ਮਿਲ ਜਾਏਗਾ ਠੀਕ ਹੈ ओके मैम थैंक यू मैम ਐਕਸਕਿਊਜ਼ ਮੀ ਮੈਮ ਤੁਸੀਂ ਚੱਲ ਜਾਓ ਹਾਂਜੀ ਦੱਸੋ ਮੈਮ ਮੈਂ ਮਲਕੀ ਕੱਲ ਫਸਟ ਡੇ ਕਲਾਸ ਨਹੀਂ ਲਾਈ ਸੀ ਮੈਂ ਜਮਾ ਫਰੈਸ਼ਰ ਆ ਹਾਂਜੀ ਤੇ ਮੈਮ ਮੈਨੂੰ ਸਮਝਾ ਦਿਓ ਵੀ ਮਲਕੀ ਆ ਪੈਟਰਨ ਜਿਵੇਂ ਤੁਸੀਂ 70-30 ਲਿਖਿਆ ਹਨਾ ਬੱਚੇ ਸਾਰਾ ਹੀ ਸਮਝਾਵਾਂਗੇ ਐਸੇ ਸਾਰਾ ਸਮਝਾਇਆ ਜਾਊਗਾ ਜਸਟ ਆਪਾਂ ਪਹਿਲਾਂ ਇੱਕ ਦੂਜੇ ਤੋਂ ਪੁਆਇੰਟਸ ਬੱਚਿਆਂ ਦੀ ਸੋਚ ਪੁੱਛਾਂਗੇ ਸਿਰਫ ਇਹ ਵੀ ਤੁਸੀਂ ਕੀ ਸੋਚਦੇ ਹੋ ਤੁਸੀਂ ਦੱਸ ਦਿਓ ਚਲੋ ਤੁਸੀਂ ਕੀ ਸੋਚਦੇ ਹੋ ਵੀ ਮੀਡੀਆ ਨੂੰ ਜਿਹੜੇ ਬਹੁਤ ਫੇਮਸ ਪੀਪਲ ਹੁੰਦੇ ਆ ਉਹਨਾਂ ਦੀ ਲਾਈਫ ਲਾਈਕ ਸ਼ੇਅਰ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਜਸਟ ਮੇਰਾ ਹਾਲੇ ਫਿਲਹਾਲ ਤਾਂ ਇਹੀ ਕੁਐਸਚਨ ਆ ਪੈਟਰਨ ਤੇ ਤਾਂ ਆਪਾਂ ਬਾਅਦ ਚ ਜਾਵਾਂਗੇ ਮੈਂ ਜਸਟ ਇਹ ਪੁੱਛ ਰਹੀ ਮੈਮ ਹਾਂ ਵੈਸੇ ਤਾਂ ਕਰਨੀ ਚਾਹੀਦੀ ਹੈਗੀ ਓਕੇ ਕਿਉਂ ਮੈਮ ਅਗਰ ਕਰਨੀ ਉਹ ਸ਼ੇਅਰ ਚਾਹੀਦੀ ਆ ਕਰਨਗੇ ਮੈਮ ਸ਼ੇਅਰ ਕਰਨਗੇ ਤਾਂ ਉਹਦੇ ਨਾਲ ਜਿਹੜੇ ਪਬਲਿਕ ਦੂਜੇ ਲੋਕ ਆ ਉਹਨਾਂ ਦੀ ਨੌਲੇਜ ਵਧੂਗੀ ਕਾਫੀ ਸਾਰੀਆਂ ਸਕਿੱਲਸ ਉਹ ਇੰਪਰੂਵ ਕਰਨਗੇ ਮੈਮ ਅਗਰ ਇਹਦਾ ਐਗਰੀ ਦਾ ਬਣਾਈ ਆਪਾਂ ਜੇ ਉਹ ਸ਼ੇਅਰ ਨਹੀਂ ਕਰਨਗੇ ਸ਼ੇਅਰ ਕਰਨਗੇ ਤਾਂ ਕ੍ਰਾਈਮ ਵੀ ਕਿਤੇ ਨਾ ਕਿਤੇ ਵਧੂਗਾ ਮੈਨੂੰ ਇਹ ਮੈਮ ਦੱਸੋ ਐਵੇਂ ਗਗਨਦੀਪ ਜਿਵੇਂ ਕਈ ਲੋਕ ਗਗਨਦੀਪ ਹੁੰਦੇ ਨੇ ਦੱਸੋ ਓਕੇ ਓਕੇ ਵੇਟ ਗਗਨਦੀਪ ਤੁਸੀਂ ਦੱਸੋ ਕਿ ਤੁਸੀਂ ਕਿਸ ਸਾਈਡ ਹੋ ਤੁਹਾਨੂੰ ਕੀ ਲੱਗਦਾ ਕਿ ਜ਼ਿਆਦਾ ਸ਼ੇਅਰ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਇੱਕ ਵਿਊ ਪੁਆਇੰਟ ਮੈਮ ਦਿਓ ਨਹੀਂ ਇਹ ਸ਼ੇਅਰ ਨਹੀਂ ਕਰਨੀ ਚਾਹੀਦੀ ਨਹੀਂ ਸ਼ੇਅਰ ਕਰਨੀ ਚਾਹੀਦੀ ਮਤਲਬ ਕਿ ਤੁਸੀਂ 2 ਪੁਆਇੰਟ ਇਹ ਲਿਖੋਗੇ ਵੀ ਨਹੀਂ ਸ਼ੇਅਰ ਕਰਨੀ ਚਾਹੀਦੀ 2 ਪੁਆਇੰਟ ਡਿਸਐਗਰੀ ਦੇ ਲਿਖੋਗੇ 1 ਪੁਆਇੰਟ ਐਗਰੀ ਦਾ ਲਿਖੋਗੇ ਯੈਸ ਮੈਮ
ਹਨਾ, ਇਹੀ ਕਹਿ ਰਹੇ ਹੋ? ਯੈਸ ਮੈਮ। ਓਕੇ, ਹੁਣ ਮਨਦੀਪ ਤੁਸੀਂ ਦੱਸੋ ਜੀ, ਮਨਦੀਪ ਕੌਰ। ਮੈਮ ਕਰਨੀ ਚਾਹੀਦੀ ਆ। ਓਕੇ, ਸ਼ੇਅਰ ਕਰਨੀ ਚਾਹੀਦੀ ਹੈ ਤੁਸੀਂ ਹੈਲੋ ਕਹਿ ਰਹੇ ਮੈਮ। ਹੋ। ਹਾਂਜੀ, ਹਾਂਜੀ ਕਿਉਂ ਸ਼ੇਅਰ ਕਰਨੀ ਚਾਹੀਦੀ ਹੈ ਜੀ? ਦੈਨ ਫਿਰ ਉਹ ਦੱਸੋ। ਮੈਮ ਜਿਵੇਂ ਕਈ ਬੱਚੇ ਹੁੰਦੇ ਨੇਗੇ ਹਨਾ, ਕਈ ਮਤਲਬ ਲੋਕ ਹੁੰਦੇ ਨੇ ਜਿਵੇਂ ਉਹਨਾਂ 'ਚ ਟੈਲੈਂਟ ਤਾਂ ਬਹੁਤ ਹੁੰਦਾ ਗਾ, ਬਟ ਉਹਨਾਂ ਨੂੰ ਦੇਖ ਕੇ ਉਹ ਮਤਲਬ ਜਾਗਰੂਕ ਹੋ ਸਕਦੇ ਨੇਗੇ। ਹੂੰ ਜਿਵੇਂ ਕਈ ਸਿੰਗਿੰਗ ਵਗੈਰਾ ਰੱਖਦੇ ਨੇ, ਕਈ ਵਾਲੀਬਾਲ ਵਗੈਰਾ ਖੇਡਦੇ ਨੇ, ਜਿਵੇਂ ਵਿਰਾਟ ਕੋਹਲੀ ਹੈ, ਜੇ ਉਹਨਾਂ ਨੂੰ ਦੇਖ ਕੇ ਇਨਫਲੂਐਂਸ ਹੋਣਗੇ ਪਲੇਅਰਸ, ਤਾਂ ਹੋਰ ਵੀ ਜ਼ਿਆਦਾ ਮਤਲਬ ਉਹਨਾਂ 'ਚ ਟੈਲੈਂਟ ਹੋਊਗਾ ਵੀ ਅਸੀਂ ਵੀ ਖੇਡੀਏ, ਵੀ ਉਹ ਕਿੰਨਾ ਹੱਦ ਤੱਕ ਗੱਲ ਮਤਲਬ ਤੇ ਫਿਰ ਪ੍ਰਾਈਵੇਟ ਵਧੀਆ ਲਾਈਫ ਹੈਗੇ ਦੀ ਨੇ, ਫੇਮਸ ਨੇ, ਵੀ ਅਸੀਂ ਵੀ ਹੋ ਸਕਦੇ ਹਾਂ, ਉਹ ਨਹੀਂ, ਮਿਹਨਤ ਉਹਨਾਂ ਨੇ ਕਰਨ। ਪਰਸਨਲ ਲਾਈਫ ਕਿਹਾ ਜੀ। ਮੈਮ ਓਕੇ ਮੈਮ। ਮੈਮ ਹਾਂਜੀ ਉਹ ਪਰਸਨਲ ਵੀ ਕਰਨੀ ਲਾਈਫ, ਚਾਹੀਦੀ। ਮੈਮ ਪ੍ਰਾਈਵੇਟ ਲਾਈਫ। ਮੈਮ ਐਕਸਕਿਊਜ਼ ਉਹਦੇ ਵਿੱਚ ਹਾਂਜੀ, ਏਦਾਂ ਕਹਿ ਸਕਦੇ ਵੀ ਮੈਮ ਕੈਨ ਆਈ ਪਰਸਨਲ ਲਾਈਫ ਸਪੀਕ? ਜਦੋਂ ਸ਼ੇਅਰ ਕਰਾਂਗੇ ਤੇ ਉਹਨਾਂ ਦਾ ਮਤਲਬ ਸਟਾਰਟਿੰਗ ਰੂਟੀਨ ਕਿੱਦਾਂ ਹੁੰਦੀ ਹੈ, ਉਹਦੇ ਤੋਂ ਉਹਨਾਂ ਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਜਿਹੜੇ ਮਤਲਬ ਸੈਲੀਬ੍ਰਿਟੀ ਹੁੰਦੀ ਆ ਮੋਸਟਲੀ ਉਹ ਮਤਲਬ ਜਦੋਂ ਮਾਰਨਿੰਗ ਉੱਠਦੇ ਐਕਸਰਸਾਈਜ਼ ਕਰਦੇ ਆ, ਉਹਨਾਂ ਦੀਆਂ ਮਤਲਬ ਜੋ ਹੈਬਿਟ ਹੁੰਦੀਆਂ ਉਹ ਕਾਫੀ ਵਧੀਆ ਹੁੰਦੀਆਂ। ਹੂੰ ਮੈਮ ਇਦਾਂ ਵੀ ਕਹਿ ਸਕਦੇ ਵੀ ਉਹਨਾਂ ਦੇ ਲਾਈਫ ਸਟਾਈਲ ਬਾਰੇ ਪਤਾ ਲੱਗ ਸਕਦਾ ਵੀ ਹਨਾ ਹਾਂਜੀ ਉਹ ਕਿਵੇਂ ਰਹਿੰਦੇ ਨੇ। ਆਪਾਂ ਮੈਮ ਇਹਦੇ ਐਵੇਂ ਕਹਿ ਵਿੱਚ ਏਦਾਂ ਹੀ ਮੈਮ ਕਹਾਂਗੇ ਜੀ, ਇਹਦੇ ਆਪਾਂ ਚ ਐਗਰੀ ਹੈਲੋ ਕਰਾਂਗੇ ਕਿ ਮੈਮ, ਨਹੀਂ ਕਰਨੀ ਹੈਲੋ ਮੈਮ, ਚਾਹੀਦੀ। ਸੁਣੋ ਜੀ, ਸੁਣੋ, ਪੁਆਇੰਟ ਸੁਣੋ ਪਹਿਲਾਂ। ਮੈਮ ਇਹਦੇ ਆਪਾਂ ਚ ਇਹਦੇ ਐਗਰੀ, ਵਿੱਚ, ਹੈਲੋ ਮੈਮ, ਹਾਂਜੀ ਦੱਸੋ। ਮੈਮ ਇਹਦੇ ਦੋਹੋਂ ਚ ਜੇ ਆਪਾਂ ਵਰਕਿੰਗ ਐਗਰੀ ਵਗੈਰਾ ਕਰਦੇ ਹੋਵਾਂਗੇ, ਨੇ ਇਹਦੇ ਫਿਰ ਚ ਆਪਾਂ ਇਹੀ ਕਹਿ ਚਿਲਡਰਨ ਸਕਦੇ ਨੂੰ ਹਾਂ ਉਹਨਾਂ ਤੋਂ ਕਿ ਮਤਲਬ ਆਪਾਂ ਬੈਡ ਉਹਨਾਂ ਇੰਪੈਕਟ ਦੀ ਪੈਂਦਾ। ਜਿਹੜੀ ਪ੍ਰਾਈਵੇਟ ਲਾਈਫ ਆ ਉਹ ਨਹੀਂ ਐਕਸਪੋਜ਼ ਕਰਨੀ ਚਾਹੀਦੀ, ਤਾਂ ਜੋ ਉਹਨਾਂ ਦੀ ਜਿਹੜੀ ਪ੍ਰਾਈਵੇਸੀ ਆ ਉਹ ਖਤਮ ਹੋ ਜਾਂਦੀ ਹੈ, ਜਿਹਦੇ ਕਰਕੇ ਉਹਨਾਂ ਦੀ ਜਿਵੇਂ ਪਰਸਨਲ ਰਿਲੇਸ਼ਨਸ਼ਿਪਸ ਨੇ, ਜਾਂ ਉਹਨਾਂ ਦੀ ਫੈਮਿਲੀ ਆ, ਜਾਂ ਉਹਨਾਂ ਦੀ ਲਾਈਫ 'ਚ ਕੋਈ ਵੀ ਇਸ਼ੂ ਚੱਲ ਰਿਹਾ, ਜਿਹਦੇ ਕਰਕੇ ਉਹਨਾਂ ਦੇ ਕਰੀਅਰ ਨੂੰ ਵੀ ਕਾਫੀ ਟਾਈਪ ਦੀਆਂ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਨੇ। ਤੇ ਦੂਜਾ ਪੁਆਇੰਟ ਇਹ ਹੋ ਜਾਊਗਾ ਕਿ ਜਿਹੜੇ ਮੀਡੀਆ ਹਾਊਸਸ ਨੇ ਸਿਰਫ ਆਪਣੇ ਪ੍ਰੋਫਿਟ ਲਈ ਜਿਹੜੀ ਉਹਨਾਂ ਦੀ ਪ੍ਰਾਈਵੇਟ ਲਾਈਫ ਆ ਜਾਂ ਪਰਸਨਲ ਲਾਈਫ ਕੋਈ ਵੀ ਉਹਨਾਂ ਦੇ ਹੈਗਾ ਆ, ਉਹਨੂੰ ਐਕਸਪੋਜ਼ ਕਰਕੇ ਸਿਰਫ ਆਪਣਾ ਪ੍ਰੋਫਿਟ ਮੋਟਿਵ ਸੋਚ ਰਹੇ ਨੇ, ਕਿ ਉਹ ਵੀ ਇੱਕ ਟਾਈਪ ਦੇ ਹਿਊਮਨ ਬੀਇੰਗਸ ਨੇ, ਜਿਹੜੀ ਕੋਈ ਵੀ ਫੇਮਸ ਪਰਸਨ ਨੇ, ਉਹਨਾਂ ਦੇ ਵੀ ਇਕੁਅਲ ਰਾਈਟ ਨੇ ਨਾਰਮਲ ਹਿਊਮਨਸ ਦੀ ਤਰ੍ਹਾਂ, ਤਾਂ ਉਹਨਾਂ ਦੀ ਲਾਈਫ ਆਪਾਂ ਨੂੰ ਨਹੀਂ ਐਕਸਪੋਜ਼ ਕਰਨੀ ਚਾਹੀਦੀ। ਸੋ ਇਹਦੇ ਨਾਲ ਆਪਾਂ ਐਗਰੀ ਹੋਵਾਂਗੇ ਮੈਮ। ਮੈਮ ਪਰਸਨਲ ਹੂੰ ਲਾਈਫ ਐਕਸਪੋਜ਼ ਨਹੀਂ ਕਰਨੀ ਚਾਹੀਦੀ, ਬਟ ਜੋ ਉਹਨਾਂ ਦੀ ਪਬਲਿਕਲੀ ਸਭ ਕੁਝ ਉਹਨਾਂ ਦਾ ਉਹ ਪਤਾ ਹੋਣਾ ਚਾਹੀਦਾ, ਬਟ ਮੈਮ ਪ੍ਰਾਈਵੇਟ ਲੋਕ ਉਹਨਾਂ ਦੀ ਲਾਈਫ ਮਿਸਯੂਜ਼ ਕਰਦੇ ਆ ਉਹਨਾਂ ਨੂੰ, ਜੇ ਉਹ ਪਰਸਨਲ ਲਾਈਫ ਜਦੋਂ ਸ਼ੇਅਰ ਹੁੰਦੀ ਹੈ ਮੈਮ ਉਹਨਾਂ ਦੀ। ਇਹਦੇ 'ਚ ਆਪਾਂ ਉਹ ਤਾਂ ਜਿਹੜੇ ਪਰਸਨੈਲਿਟੀਜ਼ ਹੈਗੀਆਂ ਨੇ ਉਹਨਾਂ ਦਾ ਪਬਲਿਕਲੀ ਹੈਗਾ ਹੀ ਆ, ਜੋ ਵੀ ਅਕਾਊਂਟਸ ਵਗੈਰਾ ਹੈਗੇ ਨੇ ਉਹ ਤਾਂ ਸਭ ਨੂੰ ਪਤਾ ਹੀ ਵੀ ਇਹਨਾਂ ਦੀ ਰੂਟੀਨ ਕੀ ਹੈ, ਜੋ ਕੁਝ ਵੀ ਆ ਸਾਰੇ ਪੁਆਇੰਟਸ ਪਹਿਲਾਂ ਹੀ ਹੈਗੇ ਆ ਉਹਦੇ 'ਚ। ਬਟ ਜੇ ਪ੍ਰਾਈਵੇਟ ਦਾ ਆਪਾਂ ਲੈ ਕੇ ਚੱਲਾਂਗੇ ਤਾਂ ਉਹ 'ਚ ਮੇਨਲੀ ਇਹੀ ਆਏਗਾ ਕਿ ਉਹਨਾਂ ਦੀ ਜਿਹੜੀ ਪਰਸਨਲ ਰਿਲੇਸ਼ਨਸ਼ਿਪ ਨੇ, ਜਾਂ ਉਹਨਾਂ ਦੇ ਕੋਈ ਵੀ ਇਸ਼ੂਜ਼ ਨੇ ਪਰਸਨਲ ਨੇ, ਉਹ ਐਕਸਪੋਜ਼ ਨਹੀਂ ਕਰਨੇ ਚਾਹੀਦੇ ਹੈਗੇ ਉਹਨਾਂ ਨੂੰ, ਮੀਡੀਆ ਨੂੰ। ਹੂੰ ਮੈਮ ਹਾਂਜੀ ਉਹਨਾਂ ਦੇ ਵੀ ਇਮੋਸ਼ਨ ਤੇ ਫੀਲਿੰਗ ਹੁੰਦੇ ਨੇ, ਤੇ ਮੀਡੀਆ ਆਪਣੀ TRP ਵਧਾਉਣ ਹਾਂਜੀ, ਵਾਸਤੇ। ਸੇਮ ਉਹੀ ਵੀ ਹਿਊਮਨ ਬੀਇੰਗਸ ਨੇ, ਉਹਨਾਂ ਦੇ ਵੀ ਸੇਮ ਰਾਈਟਸ ਨੇ ਨਾਰਮਲ ਲੋਕਾਂ ਦੀ ਤਰ੍ਹਾਂ, ਵੀ ਉਹਨਾਂ ਦੀ ਪਰਸਨਲ ਲਾਈਫ ਨੂੰ ਪਰਸਨਲੀ ਰਹਿਣ ਦੇਣਾ ਚਾਹੀਦਾ ਗਾ। ਹਾਂਜੀ ਬਿਲਕੁਲ, ਦੇਖੋ ਧਿਆਨ ਨਾਲ ਸਮਝੋ ਹੁਣ ਇਸ ਟੌਪਿਕ ਨੂੰ। ਇਸ ਟੌਪਿਕ ਦੇ ਵਿੱਚ ਇਸ ਨਾਲ ਆਪਾਂ ਲਾਰਜਲੀ ਐਗਰੀ ਹੀ ਹੋਵਾਂਗੇ। ਆਪਾਂ ਨੂੰ ਪੁੱਛਿਆ ਗਿਆ ਹੈ, ਕਹਿੰਦੇ ਤੁਸੀਂ ਕਿਸ ਹੱਦ ਤੱਕ ਐਗਰੀ ਹੋ ਕਿ ਲੋਕਾਂ ਦੀ ਜਿਹੜੀ ਪਰਸਨਲ ਲਾਈਫ ਹੈ, ਫੇਮਸ ਲੋਕਾਂ ਦੀ ਪਰਸਨਲ ਲਾਈਫ ਨੂੰ ਸ਼ੇਅਰ ਨਹੀਂ ਕਰਨਾ ਚਾਹੀਦਾ, ਤਾਂ ਆਪਾਂ ਵੀ ਇਹਦੇ ਨਾਲ ਸਹਿਮਤ ਹੀ ਹੋਵਾਂਗੇ। ਆਪਾਂ ਕਹਾਂਗੇ, ਹੁਣ ਆਪਾਂ ਕਹੀਏ ਕਿ ਆਪਣੀ ਪਰਸਨਲ ਲਾਈਫ ਨੂੰ ਮੀਡੀਆ ਸ਼ੇਅਰ ਕਰ ਦੇਵੇ, ਸਾਰਾ ਕੁਝ ਦਿਖਾ ਦੇਵੇ, ਆਪਾਂ ਵੀ ਨਹੀਂ ਚਾਹੁੰਦੇ। ਸੋ ਸੇਮ ਐਜ਼ ਆਪਾਂ ਇਹੀ ਕਹਾਂਗੇ ਕਿ ਪਰਸਨਲ ਲਾਈਫ ਹੈ ਜਿਹੜੀ, ਪ੍ਰਾਈਵੇਟ ਲਾਈਫ ਹੈ, ਚਾਹੇ ਕੋਈ ਫੇਮਸ ਪਰਸਨੈਲਿਟੀ ਹੈ, ਚਾਹੇ ਕੋਈ ਵੀ ਸਿੰਗਲ ਪਰਸਨ ਆ, ਉਹਨੂੰ ਮੀਡੀਆ ਨੂੰ ਕੋਈ ਹੱਕ ਨਹੀਂ ਹੈਗਾ ਕਿ ਉਹਦੀ ਪਰਸਨਲ ਲਾਈਫ ਨੂੰ ਸ਼ੇਅਰ ਕਰੇ। ਸੋ ਇਹਦੇ ਵਿੱਚ ਹੁਣ ਆਪਾਂ ਐਗਰੀ ਵਾਲੇ ਤਾਂ ਬਣਾਵਾਂਗੇ 2 ਪੁਆਇੰਟਸ, ਠੀਕ ਹੈ। ਐਗਰੀ ਵਾਲੇ ਬਣ ਜਾਣਗੇ 2 ਪੈਰਾਗ੍ਰਾਫ, BP2 ਵੀ ਬਣਾ ਦਾਂਗੇ, BP3 ਵੀ ਬਣਾ ਦਾਂਗੇ ਐਗਰੀ ਵਾਲਾ। ਤੇ ਪਹਿਲਾਂ ਆਪਾਂ BP ਬਣਾ ਦਾਂਗੇ ਜਿਸ ਸਾਈਡ ਆਪਾਂ ਨਹੀਂ ਹੈਗੇ ਡਿਸਐਗਰੀ, ਕਿਉਂਕਿ ਇਹਦੇ ਵਿੱਚ ਤੁਹਾਨੂੰ ਮੈਂ ਉੱਪਰ ਰੇਸ਼ੋ ਦੱਸੀ ਹੈ ਕਿ ਆਪਾਂ 70-30 ਲਿਖਣਾ ਹੈ। 70-30 ਦਾ ਮਤਲਬ ਇਹ ਹੁੰਦਾ ਜਿਸ ਸਾਈਡ ਤਾਂ ਆਪਾਂ ਹੈਗੇ ਆ ਉਹਦੇ 2 ਪੈਰਾਗ੍ਰਾਫ, ਚਾਹੇ ਮੈਂ ਪਹਿਲਾਂ 2 ਪੈਰਾਗ੍ਰਾਫ ਐਗਰੀ ਦੇ ਬਣਾ ਦਾਂ, ਠੀਕ ਹੈ। ਹੁਣ ਇਹ ਕੁਐਸਚਨ ਦੁਬਾਰਾ ਨਾ ਪੁੱਛੋ ਵੀ ਅਸੀਂ ਪਹਿਲਾਂ ਐਗਰੀ ਦੇ ਬਣਾ ਦਈਏ ਬਾਅਦ ਚ ਡਿਸਐਗਰੀ, ਮੈਂ ਨਾਲ ਹੀ ਦੱਸਦਾ। ਚਾਹੇ ਤੁਸੀਂ ਪਹਿਲਾਂ ਇਹ 2 ਐਗਰੀ ਦੇ ਬਣਾ ਦਿਓ, ਤੀਜਾ ਡਿਸਐਗਰੀ ਦਾ ਬਣਾ ਦਿਓ, ਚਾਹੇ ਪਹਿਲਾਂ ਡਿਸਐਗਰੀ ਦਾ ਬਣਾ ਦਿਓ, ਬਾਅਦ ਚ ਐਗਰੀ ਦੇ ਬਣਾ ਦਿਓ। ਹੁਣ ਆਪਾਂ ਨੇ ਇਸੇ ਗੱਲ ਨਾਲ ਐਗਰੀ ਕੀਤਾ ਵੀ ਉਹਨਾਂ ਦੀ ਲਾਈਫ ਕਿਉਂ ਨਹੀਂ ਸ਼ੇਅਰ ਕਰਨੀ ਚਾਹੀਦੀ ਮੀਡੀਆ ਨੂੰ, ਉਹਦੇ ਆਪਾਂ ਰੀਜ਼ਨ ਦੇ ਦਾਂਗੇ BP2 ਚ ਵੀ, BP3 ਚ ਵੀ। ਡਿਸਐਗਰੀ ਵਾਲੇ ਚ ਇਹ ਦੱਸ ਦਾਂਗੇ ਕਿ ਕਿਉਂ ਸ਼ੇਅਰ ਕਰਨੀ ਚਾਹੀਦੀ ਹੈ।
ਸੋ ਇਹਦੇ ਨਾਲ ਕੀ ਹੈ ਕਿ ਕਈ ਲੋਕਾਂ ਨੂੰ ਹੈਲਪ ਹੋ ਜਾਏਗੀ, ਉਹ ਵਾਲਾ ਪੁਆਇੰਟ ਨੂੰ ਐਕਸਪਲੇਨ ਕਰ ਦਾਂਗੇ। ਤੇ ਇੰਟਰੋਡਕਸ਼ਨ ਦੇ ਵਿੱਚ ਵੀ ਆਪਾਂ ਆਪਣੀ ਥੀਸਿਸ ਲਾਈਨ ਦੇ ਵਿੱਚ ਕੀ ਦੱਸਾਂਗੇ ਕਿ ਇਸ ਐਸੇ ਨਾਲ ਅਸੀਂ ਲਾਰਜਲੀ ਕੀ ਹੋ ਰਹੇ ਹਾਂ, ਐਗਰੀ ਹੋ ਰਹੇ ਹਾਂ, ਸਹਿਮਤ ਹੋ ਰਹੇ ਹਾਂ। ਸੋ ਆਪਾਂ ਨੇ ਇੰਟਰੋਡਕਸ਼ਨ ਦੇ ਵਿੱਚ ਕੀ ਬਣਾਉਣਾ ਹੈ, ਪੈਰਾਫਰੇਜ਼ ਕਰਾਂਗੇ, ਪੈਰਾਫਰੇਜ਼ ਤੋਂ ਬਾਅਦ ਜਸਟ ਥੀਸਿਸ ਲਾਈਨ ਬਣਾਵਾਂਗੇ। ਹਾਂਜੀ ਮੈਮ ਹੁਣ ਦੱਸੋ। ਤੁਸੀਂ ਕੱਲ ਸੇਮ ਐਸੇ ਕਰਵਾਇਆ ਸੀ ਨਾ, ਟੂ ਵਾਟ ਐਕਸਟੈਂਟ ਡੂ ਯੂ ਐਗਰੀ ਔਰ ਡਿਸਐਗਰੀ? ਨਹੀਂ, ਕੱਲ ਸਿਰਫ ਅਗਰੀ ਡਿਸਐਗਰੀ ਸੀਗਾ ਜੀ। ਓਕੇ, ਠੀਕ ਹੈ। ਠੀਕ ਹੈ, ਕੱਲ ਸਿਰਫ ਸਟੇਟਮੈਂਟ ਡੂ ਯੂ ਅਗਰੀ ਔਰ ਡਿਸਐਗਰੀ ਦੀ ਸੀਗੀ। ਹੁਣ ਦੇਖੋ ਸਮਝੋ ਇਹਨੂੰ। ਹੁਣ ਇਹਦੇ ਵਿੱਚ ਮੈਂ ਕੀ ਕਿਹਾ ਕਿ ਆਪਾਂ ਉਸ ਸਾਈਡ ਹੈ, ਜਿਸ ਸਾਈਡ ਆਪਾਂ ਸੋਚਦੇ ਹਾਂ, ਜੇ ਮੈਂ ਇਹਦੇ ਨਾਲ ਸਹਿਮਤ ਹੋ ਗਈ ਤਾਂ ਮੈਂ ਐਗਰੀ ਦੇ ਦੋ, ਜੇ ਮੈਂ ਇੱਥੇ ਸਟੇਟਮੈਂਟ ਕੋਈ ਹੋਰ ਹੁੰਦੀ, ਡਿਸਐਗਰੀ ਸਾਈਡ ਹੁੰਦੀ ਤਾਂ ਮੈਂ ਡਿਸਐਗਰੀ ਦੇ 2 ਪੈਰਾਗ੍ਰਾਫ ਬਣਾਉਂਦੀ। ਠੀਕ ਹੈ, ਹੁਣ ਇਹ ਮੇਰੀ ਮਰਜ਼ੀ ਆ ਵੀ ਚਾਹੇ ਪਹਿਲਾਂ ਇੱਕ ਪੈਰਾਗ੍ਰਾਫ ਉਹਦਾ ਬਣਾ ਦਾਂ ਜਿਸ ਸਾਈਡ ਮੈਂ ਨਹੀਂ ਆ, ਕਿਉਂਕਿ ਮੈਂ ਇੰਟਰੋ ਚ ਕਲੀਅਰ ਕਰ ਦੇਣਾ ਵੀ ਮੈਂ ਲਾਰਜ ਐਕਸਟੈਂਟ ਇਹਦੇ ਨਾਲ ਐਗਰੀ ਆ, ਤਾਂ 2 ਚਾਹੇ ਬਾਅਦ ਚ ਬਣਾ ਦਾਂ, ਪਰ ਐਗਜ਼ਾਮੀਨਰ ਨੂੰ ਮੇਰੀ ਥੀਸਿਸ ਲਾਈਨ ਤੋਂ ਇਹ ਚੀਜ਼ ਕਲੀਅਰ ਹੋ ਹੀ ਜਾਣੀ ਹੈ। ਸੋ ਇਹਦੀ ਇੰਟਰੋਡਕਸ਼ਨ ਹੁਣ ਆਪਾਂ ਕਿਵੇਂ ਬਣਾ ਸਕਦੇ ਹਾਂ। ਇੰਟਰੋਡਕਸ਼ਨ ਉਹਨਾਂ ਨੇ ਕਿਹਾ some people feel that private lives of celebrities should not be openly shared by the media। ਕਹਿੰਦੇ ਵੀ ਕੀ ਆ, ਮੀਡੀਆ ਦੇ ਥਰੂ ਸ਼ੇਅਰ ਨਹੀਂ ਕੀਤੀ ਜਾਣੀ ਚਾਹੀਦੀ। ਸੋ ਆਪਾਂ ਇੱਕ ਪਹਿਲਾਂ ਸਟਾਰਟਿੰਗ ਕਰ ਦਿੰਦੇ ਆ। ਇੱਕ ਕਹਿੰਦੇ ਆਪਾਂ ਏਦਾਂ ਲਿਖ ਸਕਦੇ ਨੇ ਵੀ ਲੋਕਾਂ ਦੀ ਜਿਹੜੀ ਪਰਸਨੈਲਿਟੀਡ ਪੀਪਲ ਨੇ ਜਾਂ ਪਰਸਨੈਲਿਟੀਜ਼ ਨੇ ਬਹੁਤ ਜ਼ਿਆਦਾ ਫੇਮਸ, ਉਹਨਾਂ ਦੀ ਜਿਹੜੀ ਪਰਸਨਲ ਲਾਈਫ ਕਹਿੰਦੇ ਕੀ ਹੈ, ਇੱਕ ਕਾਮਨ ਬਣ ਚੁੱਕੀ ਆ, ਜੋ ਕਿ ਮੀਡੀਆ ਕੀ ਹੈ ਸ਼ੇਅਰ ਕਰ ਰਿਹਾ ਨਾ, ਉਹਨਾਂ ਦੀ ਨਿਊਜ਼ ਦੇ ਵਿੱਚ ਚਰਚਾ ਰਹਿੰਦੀ ਆ ਵੀ ਆਹ ਸੈਲੀਬ੍ਰਿਟੀ ਨੇ, ਉਹ ਗਲਤ ਹੀ ਦੱਸਦੇ ਹੁੰਦੇ ਆ, ਰੀਅਲ ਚ ਏਦਾਂ ਨਹੀਂ ਹੁੰਦਾ, ਉਹ ਵਧਾ ਚੜਾ ਕੇ ਦੱਸ ਦਿੰਦੇ ਹੁੰਦੇ ਆ ਕਿ ਇਹ ਸੈਲੀਬ੍ਰਿਟੀ ਨੇ ਇਹ ਕਰ ਦਿੱਤਾ, ਇਹਨੇ ਵਿਆਹ ਕਰਾ ਲਿਆ, ਇਹਦਾ ਡਾਈਵੋਰਸ ਹੋ ਗਿਆ, ਦਿਸ। ਸੋ ਆਪਾਂ ਇਹ ਪਹਿਲੀ ਲਾਈਨ ਇਹੀ ਬਣਾਵਾਂਗੇ, sharing news regarding personal lives of celebrities has become common, ਬਹੁਤ ਜ਼ਿਆਦਾ ਕਾਮਨ ਹੋ ਚੁੱਕਿਆ ਹੈ ਬਾय ਮੀਡੀਆ। ਮੀਡੀਆ ਏਦਾਂ ਦਾ ਕੁਛ ਨਾ ਕੁਛ ਕਹਿੰਦੇ ਸ਼ੇਅਰ ਕਰਦਾ ਹੀ ਰਹਿੰਦਾ ਹੈ। ਤੇ ਉਸ ਤੋਂ ਬਾਅਦ ਹੀ ਹੁਣ ਆਹ ਵਾਲੀ ਕੁਐਸਚਨ ਸਟੇਟਮੈਂਟ ਨੂੰ ਪੈਰਾਫਰੇਜ਼ ਕਰਕੇ ਲਿਖਣਾ, ਇਹਨੂੰ ਆਪਣੀ ਵਰਡਿੰਗ ਚ ਲਿਖਣਾ। ਕਹਿੰਦੇ ਕੁਝ ਲੋਕ ਇਹ ਫੀਲ ਕਰਦੇ ਕਿ ਉਹਨਾਂ ਦੀ ਪ੍ਰਾਈਵੇਟ ਲਾਈਫ ਨੂੰ ਸ਼ੇਅਰ ਨਹੀਂ ਕੀਤਾ ਜਾਣਾ ਚਾਹੀਦਾ। ਸੋ ਆਪਾਂ ਕੀ ਲਿਖਾਂਗੇ, ਇੱਥੇ ਪੀਪਲ ਲਿਖਿਆ, ਆਪਾਂ ਇੱਥੇ ਇਹੀ ਲਿਖਾਂਗੇ ਸਮ ਨੂੰ ਸਮ ਹੀ ਰਹਿਣ ਦੇਣਾ, ਉਹਨੂੰ ਚੇਂਜ ਨਹੀਂ ਕਰਨਾ। ਠੀਕ ਹੈ, ਐਂਡ ਸਮ ਪੀਪਲ ਦੀ ਜਗ੍ਹਾ ਆਪਾਂ ਕੀ ਲਿਖ ਸਕਦੇ ਹਾਂ, ਇੰਡੀਵਿਜੂਅਲਸ। ਪੀਪਲ ਨੂੰ ਇੰਡੀਵਿਜੂਅਲਸ ਵੀ ਬੋਲਦੇ ਆ। ਇੰਡੀਵਿਜੂਅਲਸ ਕੱਲ ਹੀ ਮੈਂ ਵਰਡ ਦੱਸੇ ਸੀ, ਥਿੰਕ ਨੂੰ ਕੀ ਕਹਿ ਸਕਦੇ ਆ, ਪੌਂਡਰ, ਬਲੀਵ, ਥਿੰਕ, ਜਾਂ ਫਿਰ ਤੁਸੀਂ ਕੰਸੀਡਰ ਵਰਡ ਵੀ ਕਹਿ ਸਕਦੇ ਹੋ। ਸਮ ਪੀਪਲ ਜਾਂ ਇੰਡੀਵਿਜੂਅਲਸ ਕੀ ਕੰਸੀਡਰ ਕਰਦੇ ਆ, that it should ਲੱਗਿਆ ਹੈ, ਚਾਹੇ ਤਾਂ should ਲਗਾ ਦੋ, ਚਾਹੇ ought word use ਕਰਨਾ ਚਾਹੁੰਦੇ ਹੋ ought, should replace ਕਰਦਾ ਹੈ ought, तो चाहे ਇੱਥੇ should ਹੀ ਰਹਿਣ ਦੋ, ਚਾਹੇ ought to ਲਗਾਉਣਾ ਚਾਹੁੰਦੇ ਹੋ ought to ਲਗਾ ਦੋ। ਕਹਿੰਦੇ should not be done। ਕੁਝ ਲੋਕ ਕਹਿੰਦੇ ਵੀ ਏਦਾਂ ਦਾ ਨਹੀਂ ਹੋਣਾ ਚਾਹੀਦਾ, should not be done। ਸੋ ਜੇ ਮੈਂ ਇੱਥੇ be ਨਾ ਲਗਾਉਂਦੀ ਤਾਂ ਇੱਥੇ ਫਸਟ ਫਾਰਮ ਲੱਗਦੀ। ਇਹ ਰੂਲ ਨੂੰ ਵੀ ਸਮਝੋ, ਤੁਸੀਂ ਇੱਥੇ ਸਾਰੇ ਸਟੂਡੈਂਟ ਮਾਰ ਖਾਣੇ ਹੁੰਦੇ ਆ। ਜੇ ਤਾਂ ਤੁਸੀਂ should ਲਗਾਉਣਾ ਹੈ, should ਦੇ ਨਾਲ ਤਾਂ ਲੱਗੇਗੀ ਸਿਰਫ be1। ਜਦੋਂ ਮੈਂ should ਦੇ ਨਾਲ be ਲਗਾ ਦਿੱਤਾ, ਠੀਕ ਹੈ, ਪੈਸਿਵ ਚ ਇਹਨੂੰ ਉਹ ਕਰਤਾ, ਤਾਂ ਕੀ ਲੱਗੇਗੀ V3, ਵਰਬ ਦੀ ਥਰਡ। ਇਹ ਗਲਤੀਆਂ ਨਹੀਂ ਹੋਣੀਆਂ ਚਾਹੀਦੀਆਂ, ਇਹ ਕਾਮਨ ਮਿਸਟੇਕ ਹੁੰਦੀਆਂ ਤੁਹਾਡੀ ਰਾਈਟਿੰਗ ਦੇ ਵਿੱਚ। ਹਾਂਜੀ ਮੈਮ ਤੁਸੀਂ ਕਿਹਾ ਵੀ ਸਮ ਨੂੰ ਆਪਾਂ ਚੇਂਜ ਨਹੀਂ ਕਰਨਾ, ਮੈਮ ਉਹਨੂੰ ਕਾਹਤੋਂ ਨਹੀਂ ਕਰਨਾ ਹੈਗਾ ਵੈਸੇ? ਬੱਚੇ ਸਮ ਦਾ ਕੋਈ ਸੁਟੇਬਲ ਵਰਡ ਹੈ ਨਹੀਂ, ਆਪਾਂ ਸਮ ਨੂੰ ਸਮ ਹੀ ਤਾਂ ਰੱਖਿਆ। ਸਰਟਨ ਵੀ ਇਹਦੇ ਲਈ ਪ੍ਰੋਪਰ ਇੱਕ ਵਰਡ ਨਹੀਂ ਆ, ਸੋ ਸਮ ਹੀ, ਫਿਊ ਤਾਂ ਬਹੁਤ ਘੱਟ ਹੋ ਗਿਆ, ਸਮ ਹੁੰਦਾ ਕੁਝ। ਮੈਮ ਮੈਜੋਰਿਟੀ, ਅੱਛਾ ਮੈਜੋਰਿਟੀ ਜ਼ਿਆਦਾ ਫਿਰ ਹੋ ਗਿਆ। ਠੀਕ ਹੈ, ਸੋ ਇਸ ਕਰਕੇ ਆਪਾਂ ਸਮ ਨੂੰ ਚੇਂਜ ਨਹੀਂ ਕੀਤਾ, ਆਪਾਂ ਜਿਹੜੇ ਵਰਡਸ ਬਾਕੀ ਚੇਂਜ ਹੁੰਦੇ ਸੀ ਉਹਨਾਂ ਨੂੰ ਚੇਂਜ ਕਰਤਾ। ਹੁਣ ਮੇਰੀ ਕੁਐਸਚਨ ਸਟੇਟਮੈਂਟ ਵੀ ਹੋ ਗਈ, ਮੇਰੀ ਜਨਰਲ ਸਟੇਟਮੈਂਟ ਵੀ ਹੋ ਗਈ। ਜਨਰਲ ਸਟੇਟਮੈਂਟ ਉਹ ਲਿਖਣੀ ਹੁੰਦੀ ਹੈ ਜਿਹੜਾ ਇੱਕ ਓਵਰਵਿਊ ਦੇਣਾ ਹੋਵੇ ਵੀ ਅੱਜ ਕੱਲ ਮੀਡੀਆ ਇਦਾਂ ਦਾ ਕਰ ਰਿਹਾ। ਠੀਕ ਹੈ, ਉਸ ਤੋਂ ਬਾਅਦ ਇਹਨੂੰ ਪੈਰਾਫਰੇਜ਼ ਕਰਤਾ। ਹੁਣ ਉਹ ਤੋਂ ਬਾਅਦ ਅਗਲਾ ਕੁਐਸਚਨ ਪੁੱਛਿਆ, ਕਹਿੰਦੇ ਤੁਸੀਂ ਇਸ ਨਾਲ ਕਿਸ ਹੱਦ ਤੱਕ ਐਗਰੀ ਹੋ ਜਾਂ ਡਿਸਐਗਰੀ ਹੋ। ਫਿਰ ਦੈਨ ਮੈਂ ਇੱਥੇ ਇਹ ਸਟੇਟਮੈਂਟ ਦੇਣੀ ਆ ਵੀ ਮੈਂ ਇਹਦੇ ਨਾਲ ਐਗਰੀ ਕਰਦੀ ਹਾਂ ਟੂ ਲਾਰਜ ਐਕਸਟੈਂਟ, ਜਾਂ ਮੈਂ ਇਹ ਲਿਖ ਦੂੰਗੀ ਮੈਂ ਲਾਰਜਲੀ ਅਗਰੀ ਕਰਦੀ ਹਾਂ ਡਿਊ ਟੂ ਸਮ ਰੀਜ਼ਨ ਵਿਚ ਆਈ ਵਿਲ ਐਲੈਬੋਰੇਟ ਇਨ ਦਾ ਫੋਰਥਕਮਿੰਗ ਪੈਰਾਗ੍ਰਾਫ। ਸੋ ਜਾਂ ਤਾਂ ਇਦਾਂ ਲਿਖ ਦੂੰਗੀ I agree with
the statement to large extent, या डायरेक्टली ही लिख दूंगी आई लार्जली एग्री विद दिस स्टेटमेंट। क्यों? ठीक है, लार्ज एक्सटेंट ड्यू टू सम रीजन या वेरियस रीजंस, कुछ कारणा करके कहंदे रीजंस विच आई विल इलैबोरेट भी कह सकते हो, ठीक है, या डिस्कस भी कह सकते हो। हाँ जी, ਹੁਣ ਨਾ ਇਹ ਚੀਜ਼ ਹੀ ਬੜੀ ਧਿਆਨ ਨਾਲ ਸਮਝੋ, ਮੈਂ ਅਗੇਨ ਦੱਸ ਰਹੀ ਹਾਂ ਵੀ ਆਹ ਲਾਈਨ ਨੇ ਤੁਹਾਡਾ ਸਾਰਾ ਐਸੇ ਪਲਾਨ ਕਰਤਾ। ਇਹਦਾ ਮਤਲਬ ਇਹ ਹੈ ਚਾਹੇ ਤੁਸੀਂ ਪਹਿਲਾਂ ਕੋਈ ਮਰਜ਼ੀ ਪੈਰਾਗ੍ਰਾਫ ਬਣਾ ਦੋ, ਚਾਹੇ ਮੈਂ ਪਹਿਲਾਂ ਐਗਰੀ ਦਾ ਬਣਾ ਦਾਂ ਇੱਕ, ਚਾਹੇ ਮੈਂ ਬਾਅਦ ਚ 2 ਡਿਸਐਗਰੀ ਦੇ ਬਣਾ ਦਾਂ, ਚਾਹੇ ਮੈਂ ਪਹਿਲਾਂ 2 ਐਗਰੀ ਦੇ ਬਣਾ ਦਾਂ, 1 ਡਿਸਐਗਰੀ ਦਾ ਬਾਅਦ ਚ ਬਣਾ ਦਾਂ, ਮਤਲਬ ਕਿ ਮੈਂ ਇੱਥੇ ਆਲਰੇਡੀ ਲਿਖਤਾ ਵੀ ਮੈਂ ਐਗਰੀ ਹੀ ਕਰ ਰਹੀ ਹਾਂ ਸਭ ਤੋਂ ਜ਼ਿਆਦਾ। ਤਾਂ ਇੱਥੋਂ ਪਤਾ ਲੱਗੂਗਾ ਐਗਜ਼ਾਮੀਨਰ ਨੂੰ, ਇੱਥੋਂ ਇਹ ਚੀਜ਼ ਕਲੀਅਰ ਹੋਗੀ ਵੀ ਇਹਦੇ ਵਿੱਚ ਤੁਸੀਂ ਜ਼ਿਆਦਾ ਜਿਹੜਾ ਐਸੇ ਹੈ ਉਹ ਤੁਸੀਂ ਐਗਰੀ ਸਾਈਡ ਤੇ ਹੀ ਲਿਖਣ ਜਾ ਰਹੇ ਹੋ। ਜਿੱਥੇ ਔਰ ਆ ਗਿਆ ਬਿਲਕੁਲ ਉੱਥੇ ਇੱਕ ਸਾਈਡ ਲਿਖਣਾ ਹੁੰਦਾ, ਠੀਕ ਹੈ। ਸੋ ਇਸ ਲਾਈਨ ਨੇ ਤੈਅ ਕਰਤਾ ਆਪਣਾ ਸਾਰਾ ਐਸੇ। ਬਟ ਜੇ ਇਹ ਚੀਜ਼ ਇੱਥੇ ਤੁਸੀਂ ਏਦਾਂ ਲਿਖਤਾ ਵੀ ਮੈਂ ਤਾਂ ਐਗਰੀ ਕਰਦੀ ਹਾਂ ਲਾਰਜਲੀ, ਲਾਰਜ ਕਿਹਾ ਨਾ, ਤੇ ਅੱਗੇ ਤੁਸੀਂ ਡਿਸਐਗਰੀ ਦੇ 2 ਪੈਰਾਗ੍ਰਾਫ ਬਣਾਈ ਜਾਂਦੇ ਹੋ, ਫਿਰ ਤੁਸੀਂ ਇਹ ਕੁਐਸਚਨ ਹੀ ਨਹੀਂ ਸਮਝ ਪਾਏ, ਮਤਲਬ ਕਿ ਤੁਹਾਨੂੰ ਪਤਾ ਹੀ ਨਹੀਂ ਹੈ, ਬਸ ਤੁਸੀਂ ਉਹੀ ਲਿਖੀ ਜਾਂਦੇ ਹੋ। ਮੇਰੇ ਇੱਥੇ ਲਿਖਣ ਦਾ ਇਹ ਮਤਲਬ ਹੈ ਵੀ ਮੈਂ ਜ਼ਿਆਦਾ ਐਗਰੀ ਸਾਈਡ ਲਿਖੂੰਗੀ, ਉਹ ਚਾਹੇ ਮੈਂ ਬਾਅਦ ਚ ਲਿਖਦਾ ਚਾਹੇ ਪਹਿਲਾਂ ਲਿਖਦਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਠੀਕ ਹੈ ਜੀ। ਹੁਣ ਇਹ ਤਾਂ ਮੇਰੀ ਇੰਟਰੋ ਬਣ ਗਈ, ਜਿਹੜੀ ਸਟਾਰਟਿੰਗ ਆ, ਬਿਲਕੁਲ ਕੁਝ ਵੀ ਨਹੀਂ ਆਪਣੇ ਵੱਲੋਂ ਕੀਤਾ, ਜੋ ਦਿੱਤਾ ਹੋਇਆ ਸੀ ਉਹਨੂੰ ਜਸਟ ਆਪਣੀ ਵਰਡਿੰਗ ਚ ਲਿਖਤਾ। ਤੇ ਥੀਸਿਸ ਲਾਈਨ ਇਹਦੇ ਵਿੱਚ ਚੇਂਜ ਹੁੰਦੀ ਰਹੂਗੀ, ਜੇ ਤੁਸੀਂ ਡਿਸਐਗਰੀ ਹੋ ਜ਼ਿਆਦਾ ਤਾਂ ਇੱਧਰ ਡਿਸਐਗਰੀ ਵਰਡ ਆ ਜਾਊਗਾ, ਜੇ ਤੁਸੀਂ ਐਗਰੀ ਹੋ ਤਾਂ ਐਗਰੀ ਹੀ ਰਹੂਗਾ। मैम अगर ਤਾਂ डिसएग्री ਤਾਂ ਫਿਰ ਲਾਰਜਲੀ डिसएग्री ਆਏਗਾ। ਹਾਂਜੀ ਬਿਲकुल। ਤੇ ਮੈਮ ਅਗਰ ਆਪਾਂ ਬਿਲकुल ਪੂਰਾ ਐਗਰੀ ਹੈ ਤਾਂ ਕੰਪਲੀਟਲੀ ਐਗਰੀ ਆਏਗਾ। ਕੰਪਲੀਟਲੀ ਐਗਰੀ ਆਊਗਾ। ਤੇ ਮੈਮ ਅਗਰ ਪੂਰਾ ਹੀ डिसएग्री ਹੈ ਤਾਂ ਕੰਪਲੀਟਲੀ डिसएग्री। ਹਾਂਜੀ, ਚਾਹੇ ਸਿਰਫ डिसएग्री ਲਿਖ ਦੋ, ਫਿਰ ਲਾਰਜ ਵਗੈਰਾ ਕੁਝ ਲਿਖਣ ਦੀ ਜ਼ਰੂਰਤ ਨਹੀਂ ਹੈ। ਹਾਂਜੀ, ਕਿਹੜੀ ਲਾਈਨ ਐਕਸਪਲੇਨ ਕਰਦੀ ਹੈ ਜੀ? ਮੈਮ ਜਿਹੜੀ ਉਹ ਹੋਲ ਹਾਰਟਲੀ ਵਾਲੀ ਲਿਖਵਾਈ ਸੀ ਕਿ ਆਈ ਹੋਲ ਹਾਰਟਲੀ ਐਗਰੀ ਵਿਦ, ਉਹ ਵੀ ਠੀਕ ਹੈ ਜੀ, ਬਿਲਕੁਲ ਠੀਕ ਆ। ਉਹ ਆਈ ਹੋਲ ਹਾਰਟedly ਐਗਰੀ ਵਿਦ ਦਿਸ, ਉਹ ਪੂਰੇ ਵਾਲੇ ਚ ਲਿਖਣੀ ਹੈ ਜੀ, ਜਦੋਂ ਇੱਕ ਸਾਈਡ ਹੋ ਤੁਸੀਂ। ਯੈਸ ਮੈਮ। ਠੀਕ ਹੈ, ਜਦੋਂ ਇੱਕ ਸਾਈਡ ਹੀ ਦੇ ਰਹੇ ਹੋ, ਜਦੋਂ ਤੁਹਾਨੂੰ ਇੱਥੇ ਆ ਚੀਜ਼ ਨਹੀਂ ਪੁੱਛੀ ਗਈ, ਜਦੋਂ ਸਿਰਫ ਆਹੀ ਕੁਐਸਚਨ ਪੁੱਛਿਆ ਗਿਆ ਡੂ ਯੂ ਐਗਰੀ অর ਡਿਸਐਗਰੀ। ਯੈਸ ਮੈਮ। ਠੀਕ ਹੈ ਜੀ। ਹੁਣ ਇੰਟਰੋ ਸਾਰਿਆਂ ਨੂੰ ਕਲੀਅਰ ਹੋ ਗਈ? ਕਿਸੇ ਸਟੂਡੈਂਟ ਨੂੰ ਕੋਈ ਵੀ ਡਾਊਟ ਹੋਵੇ ਦੱਸੋ। ਮੈਮ ਮੈਂ ਇਦਾਂ ਕਹਿ ਰਹੀ ਸੀ ਕਿ ਆਪਾਂ 2 ਪੁਆਇੰਟਸ ਲਿਖ ਸਕਦੇ ਹਾਂ ਜਿਹੜੇ ਆਪਾਂ ਨਾਲ ਐਗਰੀ ਤੇ ਦੂਜੇ ਚ ਆਪਾਂ ਇੱਕ ਪੁਆਇੰਟ ਐਕਸਪਲੇਨ ਕਰ ਵਿੱਚ ਇੰਸਟੈਡ ਆਫ 3 ਬਣਾਉਣ ਦੀ ਜਗ੍ਹਾ। ਹਾਂਜੀ ਲਿਖ ਸਕਦੇ ਹੋ, ਇੱਕ ਬੀਪੀ ਚ ਵੀ ਲਿਖ ਸਕਦੇ ਹੋ, ਪਰ ਫਿਰ ਉਹਦੇ ਨਾਲ ਇੱਕ ਦੀ ਲੈਂਥ ਜ਼ਿਆਦਾ ਵੱਡੀ ਹੋ ਜਾਊਗੀ, ਇੱਕ ਦੀ ਘੱਟ ਜਾਊਗੀ। ਇਸ ਕਰਕੇ ਇਹ ਹੈ ਕਿ ਤੁਸੀਂ 3 ਪੈਰਾਗ੍ਰਾਫ ਹੀ ਬਣਾ ਦੋ ਤਾਂ ਜ਼ਿਆਦਾ ਵਧੀਆ। ਓਕੇ ਮੈਮ ਓਕੇ। ਠੀਕ ਹੈ ਜੀ, ਹੁਣ ਦੇਖੋ ਧਿਆਨ ਨਾਲ, ਹੁਣ ਇਹਦੀ ਆਪਾਂ ਸਟਾਰਟਿੰਗ ਕਰਾਂਗੇ। ਮੈਂ ਸੋਚ ਰਹੀ ਹਾਂ ਕਿ ਮੈਂ ਪਹਿਲਾਂ ਇੱਕ ਪੈਰਾਗ੍ਰਾਫ ਡਿਸਐਗਰੀ ਦਾ ਬਣਾ ਦਾਂ ਜਿਸ ਸਾਈਡ ਮੈਂ ਨਹੀਂ ਆ, ਇੱਕ ਪੁਆਇੰਟ ਲਿਖਦਾ। ਹੁਣ ਜੇ ਮੈਂ ਇੱਕ ਪੁਆਇੰਟ ਲਿਖਣਾ ਤਾਂ ਮੈਂ ਉਹਦੀ ਸਟਾਰਟਿੰਗ ਕਿਵੇਂ ਕਰਨੀ ਆ? ਉਹਦੀ ਮੈਂ ਸਟਾਰਟਿੰਗ ਸੇਮ, ਕੋਈ ਪ੍ਰੋਸੈਸ ਨਹੀਂ ਆਪਾਂ ਚੇਂਜ ਕਰਦੇ, ਉਵੇਂ ਹੀ ਕਰਾਂਗੇ ਵਿਦ ਆ ਵਿਊ ਟੂ ਡਿਸਕਸ। ਠੀਕ ਹੈ, ਇਹ ਇੱਕ ਕਨੈਕਟਰ ਹੈ, ਚਾਹੇ ਤੁਸੀਂ ਟੂ ਕਮੈਂਟਸ ਵਿਦ ਲਗਾਉਣਾ ਚਾਹੁੰਦੇ ਹੋ ਉਹ ਵੀ ਲਗਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਠੀਕ ਹੈ, ਵਿਦ ਦਾ ਵਿਊ ਟੂ ਡਿਸਕਸ ਹਾਊ ਇਟ ਇਜ਼ ਹੈਲਪਫੁਲ। ਹੁਣ ਮੈਂ ਇਹੀ ਕਹੂੰਗੀ ਨਾ ਵੀ ਕਿਉਂ ਸ਼ੇਅਰ ਕਰਨੀ ਚਾਹੀਦੀ ਹੈ, ਕਿਉਂਕਿ ਮੈਂ ਡਿਸਐਗਰੀ ਦਾ ਇੱਕ ਪੁਆਇੰਟ ਦੇਣਾ। ਕਹਿੰਦੇ ਹਾਊ ਇਟ ਇਜ਼ ਹੈਲਪਫੁਲ ਫॉर youth when news about private lives
famous ਜਾਂ popular personalities ਲਿਖ ਸਕਦੇ ਹੋ are shared ਐਕਸਕਿਊਜ਼ ਮੀ ਮੈਮ ਹਮ ਮੈਮ ਤੁਸੀਂ ਲਿਖਣਾ ਜੇ ਜਾਂ ਅਸੀਂ ਮੈਂ ਬੱਚੇ ਸਿਰਫ ਸਟਾਰਟਿੰਗ ਦੱਸੂਗੀ ਠੀਕ ਹੈ ਬਾਕੀ ਓਕੇ ਮੈਮ ਤੁਸੀਂ ਖੁਦ ਹੀ ਲਿਖਣਾ ਹੋਊਗਾ ਮੈਂ ਸਮਝਾ ਦੂੰਗੀ ਸਾਰਾ ਮੈਂ ਜਸਟ ਸਟਾਰਟਿੰਗ ਲਾਈਨਸ ਦੱਸੂਗੀ ਬਾਕੀ ਫਿਰ ਤੁਹਾਨੂੰ ਟਾਈਮ ਦੇ ਦਿੱਤਾ ਜਾਊਗਾ ਕਹਿੰਦੇ ਓਕੇ ਆਪਾਂ ਸਟਾਰਟ ਕਿਵੇਂ ਕਰਨਾ ਮੈਂ ਕੀ ਕਿਹਾ ਕਿ ਮੈਂ ਇੱਕ ਪੁਆਇੰਟ ਡਿਸਐਗਰੀ ਦਾ ਲਿਖਣਾ ਜੇ ਮੈਂ ਇੱਕ ਪੁਆਇੰਟ ਡਿਸਐਗਰੀ ਦਾ ਲਿਖਣਾ ਤਾਂ ਮੈਂ ਕੀ ਸਟਾਰਟ ਕਰਤਾ ਵਿਦ ਦਾ ਵਿਊ ਟੂ ਡਿਸਕਸ ਹਾਊ ਇਟ ਇਜ਼ ਹੈਲਪਫੁਲ ਫॉर ਯੂਥ ਵੈਨ ਨਿਊਜ਼ ਅਬਾਊਟ ਪ੍ਰਾਈਵੇਟ ਲਾਈਵਸ ਆਫ ਫੇਮਸ ਪਰਸਨੈਲਿਟੀਜ਼ ਆਰ ਸ਼ੇਅਰਡ ਬਾਈ ਨਿਊਜ਼ ਚੈਨਲ ਸੋ ਇਹਦੇ ਵਿੱਚ ਤੁਸੀਂ ਕਹਿ ਦੋਗੇ the prominent reason ਕੀ ਹੈ ਕਹਿੰਦੇ it helps people especially youngsters in some effective ways ਕਿਵੇਂ ਕਰੂਗਾ ਕਹਿੰਦੇ imitating each other ਜਾਂ copying each other is becoming common ਠੀਕ ਹੈ ਅੱਜ ਕੱਲ ਕਹਿੰਦੇ ਇੱਕ ਦੂਜੇ ਨੂੰ ਕਾਪੀ ਕਰਨਾ easy ਹੋ ਚੁੱਕਿਆ ਸੋ ਕਹਿੰਦੇ most of the young adult ਕੀ ਨੇ get influenced easily from celebrities ਬਹੁਤ ਜਲਦੀ ਇਨਫਲੂਐਂਸ ਹੋ ਜਾਂਦੇ ਨੇ ਸੋ ਕਹਿੰਦੇ ਉਹ ਉਹਨਾਂ ਤੋਂ ਮੋਟੀਵੇਟ ਹੋਣਗੇ ਠੀਕ ਹੈ ਉਹਨਾਂ ਦੀਆਂ ਸਕਸੈਸ ਨੂੰ ਕਾਪੀ ਕਰਨਾ ਚਾਹਣਗੇ ਹਾਰਡ ਵਰਕ ਨੂੰ ਕਾਪੀ ਕਰਨਗੇ ਅਗਰ ਉਹਨਾਂ ਦੀ ਪਰਸਨਲ ਲਾਈਫ ਨੂੰ ਸ਼ੇਅਰ ਕੀਤਾ ਜਾਂਦਾ ਹੈ ਸੋ ਆਪਾਂ 30% ਦੇ ਵਿੱਚ ਇਹ ਇਨਫੋਰਮੇਸ਼ਨ ਦੇ ਦੇਣੀ ਹੈ ਕਿ ਕੀ ਨੇ ਜਿਵੇਂ ਅੱਜ ਕੱਲ ਯੰਗ ਅਡਲਟਸ ਕੀ ਕਰਦੇ ਨੇ ਗੈਟ ਇਨਫਲੂਐਂਸਡ ਈਜ਼ੀਲੀ ਕਿਹਨਾਂ ਤੋਂ ਹੋ ਜਾਂਦੇ ਨੇ ਸੈਲੀਬ੍ਰਿਟੀਜ਼ ਤੋਂ ਸੋ ਕਹਿੰਦੇ ਜਿਹੜੇ ਕਿ ਉਹਨਾਂ ਦੇ ਰੋਲ ਮਾਡਲਸ ਹੁੰਦੇ ਨੇ ਇਫ ਪ੍ਰਾਈਵੇਟ ਲਾਈਵਸ ਆਫ ਸੈਲੀਬ੍ਰਿਟੀਜ਼ ਆਰ ਡਿਸਪਲੇ ਬਾਈ ਬ੍ਰੌਡਕਾਸਟਿੰਗ ਪਲੇਟਫਾਰਮਸ ਦੈਨ ਇਟ ਅਸਿਸਟ ਯੂਥ ਇਨ ਵੇਰੀਅਸ ਮੈਥਡਸ ਸੋ ਜੇ ਕਹਿੰਦੇ ਵੀ ਬ੍ਰੌਡਕਾਸਟ ਕੀਤਾ ਜਾਂਦਾ ਉਹਨਾਂ ਦੀਆਂ ਪਰਸਨਲ ਲਾਈਫs ਨੂੰ ਵੀ ਜੇ ਉਹ ਕਿਸੇ ਨੂੰ ਰੋਲ ਮਾਡਲ ਮੰਨਦੇ ਆ ਦੈਨ ਉਹ ਕੀ ਕਰਨਗੇ ਉਹਨੂੰ ਵੀ ਕਾਪੀ ਕਰਨ ਦੀ ਜ਼ਰੂਰਤ ਕਰਨਗੇ ਦੇ ਨੋ ਅਬਾਊਟ ਦਾ ਹਾਰਡ ਵਰਕ ਆਫ ਫੇਮਸ ਪੀਪਲ which have great success in the world ਹਨਾ ਸੋ ਸਿਰਫ 30% ਆਪਾਂ ਦੱਸ ਦਾਂਗੇ ਕਹਿੰਦੇ ਵੀ ਅੱਜ ਕੱਲ ਕੀ ਨੇ ਬਹੁਤ ਸਾਰੇ ਜਿਹੜੇ ਯੰਗਸਟਰਸ ਨੇ ਰੋਲ ਮਾਡਲ ਮੰਨਦੇ ਨੇ ਜੇ ਉਹ ਰੋਲ ਮਾਡਲ ਦੀ ਲਾਈਫ ਉਹਨਾਂ ਨੂੰ ਸ਼ੇਅਰ ਕੀਤੀ ਜਾਊਗੀ ਦੈਨ ਉਹ ਵੀ ਟਰਾਈ ਕਰਨਗੇ ਉਹਨਾਂ ਤੋਂ ਇਨਸਪਾਇਰ ਹੋਣਗੇ ਮੋਟੀਵੇਟ ਹੋਣਗੇ ਦੈਨ ਉਹਦੇ ਲਈ ਉਹ ਜੇ ਏਦਾਂ ਉਹਨਾਂ ਨੂੰ ਕਾਪੀ ਕਰਨਗੇ ਤਾਂ ਉਹਨਾਂ ਦੇ ਲਈ ਕੀ ਹੋਏਗਾ ਫਰੂਟਫੁਲ ਹੋਏਗਾ ਠੀਕ ਹੈ ਜੀ ਸੋ ਇੱਕ 30% ਦਾ ਸਿਰਫ A ਪੁਆਇੰਟ ਤੁਸੀਂ ਦੇਣਾ ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਪੈਰਾਗ੍ਰਾਫ ਹੁਣ ਸਟਾਰਟ ਕਰਾਂਗੇ ਕਿਉਂਕਿ ਅਗਲੇ ਦੋਨੇ ਜਿਹੜੇ ਪੈਰਾਗ੍ਰਾਫ ਬਣਨੇ ਆ ਉਹ ਤਾਂ ਇਸੇ ਦੇ ਬਣਨੇ ਨਾ ਵੀ ਆਪਾਂ ਨੇ ਡਿਸਐਗਰੀ ਵੀ ਨਹੀਂ ਸ਼ੇਅਰ ਕਰਨੀ ਚਾਹੀਦੀ ਸੋ ਆਪਾਂ ਸਟਾਰਟ ਕਰਾਂਗੇ ਹਾਊਐਵਰ ਔਨ ਦਾ ਅਦਰ ਹੈਂਡ ਕਹਿੰਦੇ ਡਿਸਪਾਈਟ ਦਾ ਪੋਟੈਂਸ਼ੀਅਲ ਯੋਗ ਬੈਨੀਫਿਟਸ ਤੋਂ ਇਲਾਵਾ ਇਟ ਇਜ਼ ਇੰਪੈਰੇਟਿਵ ਇਹ ਵੀ ਕਹਿੰਦੇ ਜ਼ਰੂਰੀ ਹੈ ਇੰਪੈਰੇਟਿਵ ਦਾ ਮਤਲਬ ਹੁੰਦਾ ਜ਼ਰੂਰੀ ਇੰਪੋਰਟੈਂਟ ਹੈ ਕਹਿੰਦੇ ਟੂ ਅਵੋਇਡ ਵੀ ਉਹਨਾਂ ਦੀ ਲਾਈਫ ਨੂੰ ਐਕਸੈਸਿਵ ਕਹਿੰਦੇ ਉਹ ਨਾ ਦਿਖਾਇਆ ਜਾਵੇ ਐਕਸੈਸਿਵ ਡਿਸਪਲੇ ਵੀ ਜ਼ਿਆਦਾ ਡਿਸਪਲੇ ਨਾ ਕੀਤਾ ਜਾਵੇ ਉਹਨਾਂ ਦੇ ਇੰਟਰਪਰਸਨਲ ਜਿਹੜੀਆਂ ਲਾਈਕ ਕੋਈ ਵੀ ਪਰਸਨਲ ਐਕਟੀਵਿਟੀਜ਼ ਹੁੰਦੀਆਂ ਨੇ ਉਹਨਾਂ ਨੂੰ ਇੰਟਰਪਰਸਨਲ ਹੈਪਨਿੰਗਸ of renowned individuals ਠੀਕ ਹੈ ਜੀ ਇੱਥੋਂ ਸਟਾਰਟਿੰਗ ਕਰੋਗੇ ਤੁਸੀਂ ਦੂਸਰੇ ਬੀਪੀ ਦੀ ਕਿਉਂ ਉਹਨੂੰ ਅਗਲਾ ਪਹਿਲਾ ਹੀ ਪੁਆਇੰਟ ਦੇ ਦੋਗੇ ਡਿਊ ਟੂ ਕਾਦੇ ਕਾਰਨ ਉਹ ਤੁਸੀਂ ਦੇ ਸਕਦੇ ਹੋ ਡਿਊ ਟੂ ਦਾ ਰਿਸਕ ਆਫ ਕਾਜ਼ਿੰਗ ਡਿਪਰੈਸ਼ਨ ਵੀ ਜੇ ਉਹਨਾਂ ਦੀ ਲਾਈਫ ਨੂੰ ਸ਼ੇਅਰ ਕੀਤਾ ਜਾਊਗਾ ਤਾਂ ਉਹਨਾਂ ਨੂੰ ਡਿਪਰੈਸ਼ਨ ਹੋ ਜਾਊਗਾ ਫਿਰ ਉਹਨੂੰ ਅੱਗੇ ਐਕਸਪਲੇਨ ਕਰ ਦਿਓ ਵੀ ਕਿਸੇ ਨੂੰ ਹੱਕ ਨਹੀਂ ਹੈਗਾ ਉਹਨਾਂ ਦੀ ਪ੍ਰਾਈਵੇਸੀ ਸ਼ੋਅ ਕਰਨ ਦਾ ਠੀਕ ਹੈ ਜੇ ਉਹ ਇਹ ਕਹਿੰਦੇ ਜੇ ਪ੍ਰਾਈਵੇਸੀ ਨਹੀਂ ਸ਼ੇਅਰ ਕਰ ਇਹਦੇ ਨਾਲ ਸਟ੍ਰੈਸ ਹੋ ਸਕਦਾ ਠੀਕ ਹੈ ਕਈ ਵਾਰੀ ਪ੍ਰਾਈਵੇਟ ਮੈਟਰਸ ਕਹਿੰਦੇ ਟੈਲੀਵਿਜ਼ਨ ਤੇ ਅਗਰ ਸ਼ੋਅ ਕੀਤੇ ਜਾਣ ਤਾਂ ਉਹਨਾਂ ਦੀਆਂ ਬੌਂਡਿੰਗਸ ਖਰਾਬ ਹੋ ਸਕਦੀਆਂ ਉਹਨਾਂ ਦੇ ਰਿਲੇਸ਼ਨਸ਼ਿਪਸ ਤੇ ਇਫੈਕਟ ਪੈ ਸਕਦਾ ਹੈ ਸੋ ਇਹਦਾ ਰਿਜ਼ਲਟ ਕੀ ਨਿਕਲਦਾ ਹੈ ਕਹਿੰਦੇ ਉਹਨਾਂ ਨੂੰ ਆਈਸੋਲੇਸ਼ਨ ਹੋ ਜਾਂਦੀ ਹੈ ਸਟ੍ਰੈਸ ਹੋ ਜਾਂਦੀ ਹੈ ਜਿਹੜਾ ਕਿ ਬਹੁਤ ਜ਼ਿਆਦਾ ਨੈਗੇਟਿਵ ਰਿਜ਼ਲਟ ਪੈਂਦਾ ਇੱਕ ਅਨਡਿਜ਼ਾਇਰੇਬਲ ਰਿਜ਼ਲਟ ਨਿਕਲੇਗਾ ਤੇ ਇਸ ਤੋਂ ਬਾਅਦ ਫਿਰ ਤੁਸੀਂ ਫੇਰ ਸਟਾਰਟਿੰਗ ਕਰਨੀ ਹੈ ਜੀ ਅਗਲੇ ਪੈਰਾਗ੍ਰਾਫ ਦੀ ਉਹ ਤੁਸੀਂ ਕਿਵੇਂ ਕਰੋਗੇ ਅਗਲੇ ਪੈਰਾਗ੍ਰਾਫ ਕਿਉਂਕਿ ਇਹਦਾ ਹੀ ਹੁਣ ਅੱਗੇ ਰੀਜ਼ਨ ਦੇਣਾ ਤਾਂ ਕੋਈ ਅੱਗੇ ਆਪਾਂ ਨੇ ਇਹੀ ਸਟਾਰਟ ਕਰ ਦੇਣਾ ਵੀ ਇਹਦਾ ਅਨਦਰ ਰੀਜ਼ਨ ਕੀ ਆ ਅਨਦਰ ਰੀਜ਼ਨ ਇਜ਼ ਦੈਟ ਹਾਂਜੀ ਮੈਮ ਇਹਦੇ ਵਿੱਚ ਐਗਜ਼ਾਮਪਲ ਐਡ ਕਰ ਸਕਦੇ ਹਾਂ ਜਿਵੇਂ ਹਨਾ ਕਰਨੋਜ਼ਲੇ ਬਾਰੇ ਮਤਲਬ ਫੇਮਸ ਉਹ ਐਕਟੀਵਿਟੀ ਸੀ ਜਿਹੜਾ ਮਤਲਬ ਉਹਦੇ ਬਾਰੇ ਨਿਊਜ਼ ਹੋਈ ਸੀਗੀ ਕਹਿ ਸਕਦੇ ਹੋ ਜੀ ਕਹਿ ਸਕਦੇ ਹੋ ਤੁਸੀਂ ਐਗਜ਼ਾਮਪਲ ਦੇ ਸਕਦੇ ਹੋ ਮੈਮ ਜਿਵੇਂ ਮੈਮ ਸੋਨੂੰ ਸੂਦ ਹੈ ਮੈਮ ਮਤਲਬ ਕਿ ਮੈਮ ਉਹ ਚੈਰਿਟੀਜ਼ ਚਲਾਉਂਦਾ ਬਹੁਤ ਸਾਰੀਆਂ ਤੇ ਮੈਮ ਮਤਲਬ ਕਿ ਲੋਕ ਇਨਫਲੂਐਂਸ ਹੁੰਦੇ ਉਹ ਤੋਂ ਮਤਲਬ ਕਿ ਬਹੁਤ ਵਧੀਆ ਕੰਮ ਕਰ ਰਹੇ ਆ ਉਹ ਤਾਂ ਫਿਰ ਪੋਜ਼ਿਟਿਵ ਸਾਈਡ ਹੋ ਗਿਆ ਨਾ
ਨਹੀਂ ਮੈਮ ਨੈਗੇਟਿਵ ਚ ਕਹਿ ਰਹੇ ਹਾਂ ਕਿਉਂਕਿ ਉਦੋਂ ਮਤਲਬ ਵਾਇਰਲ ਨਹੀਂ ਹੋਈ ਸੀ ਉਹਦੀ ਵੀਡੀਓ ਵੀ ਹਨਾ ਡਿਵੋਰਸ ਵਗੈਰਾ ਦੀ ਫਿਰ ਉਹ ਕਿੰਨਾ ਜ਼ਿਆਦਾ ਹਾਂ ਮਤਲਬ ਹਾਂ ਉਹ ਤੁਸੀਂ ਦੱਸ ਸਕਦੇ ਹੋ ਵੀ ਉਹਨਾਂ ਦੇ ਰਿਲੇਸ਼ਨਸ਼ਿਪ ਤੇ ਇਫੈਕਟ ਪੈਂਦਾ ਠੀਕ ਹੈ ਤੇ ਕਨਕਲੂਜਨ ਦੇ ਵਿੱਚ ਆਪਾਂ ਆਲਦੋ ਦੇ ਨਾਲ ਉਹ ਲਾਈਨ ਬਣਾ ਦੇਣੀ ਆ ਵੀ ਇਵਨ ਦੋ ਸ਼ੋਇੰਗ ਪ੍ਰਾਈਵੇਟ ਲਾਈਵਸ ਆਫ ਸੈਲੀਬ੍ਰਿਟੀਜ਼ ਮੇ ਹੈਵ ਬੈਨੀਫਿਟਸ ਫॉर ਯੂਥ ਭਾਵੇਂ ਯੂਥ ਦੇ ਲਈ ਇਹਦਾ ਬੈਨੀਫਿਟ ਯੂਥ ਨੂੰ ਮਿਲੇਗਾ ਪਰ ਕਹਿੰਦੇ ਇਟ ਕ੍ਰੀਏਟਸ ਸੀਵੀਅਰ ਪ੍ਰੋਬਲਮਸ ਫॉर ਐਮੀਨੈਂਟ ਪਰਸਨੈਲਿਟੀਜ਼ ਵਿਚ ਇਜ਼ ਨਾਟ ਫਰੂਟਫੁਲ ਫॉर them ਬਟ ਉਹਨਾਂ ਪਰਸਨੈਲਿਟੀਜ਼ ਦੇ ਲਈ ਕਹਿੰਦੇ ਇਹ ਇੱਕ ਰਿਸਕ ਕ੍ਰੀਏਟ ਕਰੇਗਾ ਸੋ ਕਹਿੰਦੇ ਇਸ ਲਈ ਕੀ ਹੈ ਸ਼ੇਅਰ ਨਹੀਂ ਕਰਨੀਆਂ ਚਾਹੀਦੀਆਂ ਸੋ ਇਸ ਤਰ੍ਹਾਂ ਤੁਸੀਂ ਇਹ ਪੁਆਇੰਟ ਦੇਣਾ ਕ੍ਰਾਈਮ ਦਾ ਪੁਆਇੰਟ ਬੱਚੇ ਜੇ ਤਾਂ ਰਿਲੇਟ ਕਰਕੇ ਐਡ ਕਰੋਗੇ ਫਿਰ ਤਾਂ ਸਹੀ ਆ ਗਗਨਦੀਪ ਅਗਰ ਤੁਸੀਂ ਰਿਲੇਟ ਹੀ ਨਾ ਕੀਤਾ ਫਿਰ ਰੋਂਗ ਹੋ ਜਾਊਗਾ ਯੈਸ ਮੈਮ ਇੱਕ ਵਾਰ ਐਕਸਪਲੇਨ ਕਰ ਦਿਓ ਕ੍ਰਾਈਮ ਵਾਲਾ ਆਪਾਂ ਕਿੱਦਾਂ ਪਾ ਸਕਦੇ ਆ ਬੱਚੇ ਕ੍ਰਾਈਮ ਵਾਲਾ ਤੁਸੀਂ ਹੀ ਸੋਚਿਆ ਤੁਸੀਂ ਹੀ ਦੱਸੋ ਮੈਂ ਤਾਂ ਇਹ ਚ ਕ੍ਰਾਈਮ ਵਾਲਾ ਕੋਈ ਓਕੇ ਸੋਚਿਆ ਹੀ ਨਹੀਂ ਠੀਕ ਹੈ ਤੇ ਅਮਨਦੀਪ ਸਟੂਡੈਂਟ ਜਿਹੜੇ ਕਹਿੰਦੇ ਮੈਂ ਨਿਊ ਜੁਆਇਨ ਕੀਤਾ ਬੱਚੇ ਤੁਹਾਡੇ ਕੋਲ ਤੁਸੀਂ ਮੈਨੂੰ ਆਹ ਵਾਲੇ ਨੰਬਰ ਤੇ ਹੁਣੇ ਮੈਸੇਜ ਕਰੋ ਕਿਉਂਕਿ ਤੁਸੀਂ ਇੱਕ ਵਾਰੀ ਹਲੇ ਨਿਊ ਹੈ ਤਾਂ ਤੁਹਾਨੂੰ ਇਹਦਾ ਇੱਕ ਵਾਰੀ ਮੈਂ ਸੈਂਪਲ ਆਨਸਰ ਸ਼ੇਅਰ ਕਰਦੀ ਹਾਂ ਫਿਰ ਤੁਹਾਨੂੰ ਹੌਲੀ ਹੌਲੀ ਹੈਬਿਟ ਬਣ ਜਾਏਗੀ ਯੂਜ਼ ਟੂ ਹੋ ਜਾਓਗੇ ਕਿ ਤੁਸੀਂ ਲਿਖਣਾ ਕਿੱਦਾਂ ਹੁੰਦਾ ਤੁਸੀਂ ਜਸਟ ਇਹਦੀ ਇੰਟਰੋ ਦੁਬਾਰਾ ਟਰਾਈ ਕਰਿਓ ਲਿਖਣ ਦੀ ਆਹ ਵਾਲੇ ਨੰਬਰ ਤੇ ਮੈਨੂੰ ਮੈਸੇਜ ਕਰ ਦਿਓ ਇੱਕ ਵਾਰੀ ਹੁਣੇ 9815232198 ਤੇ ਬਾਕੀ ਸਟੂਡੈਂਟ ਕੋਲ ਟਾਈਮਿੰਗ ਹੈ ਜੀ ਇੰਟਰੋ ਤਾਂ ਤੁਸੀਂ ਲਿਖਣੀ ਨਹੀਂ ਹੈਗੀ ਹੁਣ ਤੇ ਬਾਕੀ ਸਟੂਡੈਂਟਸ ਨੂੰ ਮੈਨੂੰ ਲੱਗਦਾ 30 ਮਿੰਟਸ ਇਨਫ ਨੇ 37 ਹੋ ਚੁੱਕੇ ਨੇ ਤੇ ਬਾਕੀ ਜਿਹੜੇ ਸਟੂਡੈਂਟਸ ਨੇ ਉਹਨਾਂ ਕੋਲ ਹਾਂਜੀ ਮੈਮ ਜਿਹੜਾ ਸੈਕਿੰਡ ਬੀਪੀ ਸ਼ੁਰੂ ਕਰਨਾ ਐਗਰੀ ਵਾਲਾ ਉਹਦੇ ਬਿਗਿਨਿੰਗ ਤੇ ਕੀ ਲਗਾਈਏ ਜਿਵੇਂ ਇਹਦੇ ਤੇ ਹਾਊਐਵਰ ਲਗਾਇਆ ਸੀ ਉਹ ਚ ਦਾ ਅਨਦਰ ਰੀਜ਼ਨ ਇਜ਼ ਦੈਟ ਇੱਕ ਹੋਰ ਕਾਰਨ ਹੀ ਦੱਸਣਾ ਇਹਦਾ ਓਕੇ ਮੈਮ ਠੀਕ ਹੈ ਇੱਕ ਤਾਂ ਡਿਪਰੈਸ਼ਨ ਵਾਲਾ ਪੁਆਇੰਟ ਦੇ ਦੋਗੇ ਦੂਸਰਾ ਇਹ ਕਹਿ ਦੋਗੇ ਵੀ ਜਿਹੜੇ ਮੋਸਟਲੀ ਨਿਊਜ਼ ਚੈਨਲ ਵਾਲੇ ਹੁੰਦੇ ਆ ਮੀਡੀਆ ਵਾਲੇ ਹੁੰਦੇ ਆ ਉਹ ਆਪਣੀ TRP ਨੂੰ ਵਧਾਉਣਾ ਚਾਹੁੰਦੇ ਹੁੰਦੇ ਆ ਵੀ ਆਪਣਾ ਚੈਨਲ ਜ਼ਿਆਦਾ ਵਿਊ ਲੈਣਾ ਚਾਹੁੰਦੇ ਹੁੰਦੇ ਆ ਤਾਂ ਜ਼ਿਆਦਾ ਵਿਊ ਲੈਣ ਦੇ ਲਈ ਉਹ ਫੇਕ ਡੇਟਾ ਕੀ ਕਰ ਦਿੰਦੇ ਆ ਪੋਸਟ ਕਰ ਦਿੰਦੇ ਆ ਠੀਕ ਹੈ ਵੀ ਸੈਲੀਬ੍ਰਿਟੀਜ਼ ਬਾਰੇ ਕੁਝ ਗਲਤ ਸ਼ੋਅ ਕਰ ਦਿੰਦੇ ਆ ਸੋ ਉਹਦੇ ਨਾਲ ਕੀ ਹੁੰਦਾ ਹੈ ਉਹਨਾਂ ਨੂੰ ਲਾਈਕ ਉਹਨਾਂ ਦਾ ਤਾਂ ਮੀਡੀਆ ਦਾ ਤਾਂ ਫਾਇਦਾ ਹੁੰਦਾ ਬਟ ਇਹਦਾ ਜਿਹੜਾ ਇਫੈਕਟ ਹੈ ਉਹ ਵੀ ਕੀ ਕਿਸ ਦੇ ਉੱਤੇ ਪੈਂਦਾ ਜਿਹੜੀਆਂ ਸੈਲੀਬ੍ਰਿਟੀਜ਼ ਨੇ ਉਹਨਾਂ ਦਾ ਜਿਹੜਾ ਨੇਮ ਆਪਾਂ ਕਹਿ ਦਈਏ ਵੀ ਡਾਊਨ ਹੁੰਦੀ ਜਾਂਦੀ ਹੈ ਉਹਦੀ ਰੈਪੂਟੇਸ਼ਨ ਘਟਦੀ ਜਾਂਦੀ ਹੈ ਲੋਕ ਉਹਨਾਂ ਨਾਲ ਹੇਟ ਕਰਨਾ ਸਟਾਰਟ ਕਰ ਦਿੰਦੇ ਆ ਸੋ ਇਹ ਤੁਸੀਂ ਦੱਸ ਸਕਦੇ ਹੋ ਦੂਜਾ ਪੁਆਇੰਟ ਬਾਕੀ ਤੁਸੀਂ ਕੋਈ ਹੋਰ ਦੇਣਾ ਚਾਹੁੰਦੇ ਹੋ ਉਹ ਵੀ ਕੋਈ ਇਸ਼ੂ ਨਹੀਂ ਤੁਸੀਂ ਆਪਣੇ ਵੱਲੋਂ ਸੋਚੋ ਸਿਕਿਉਰਿਟੀ ਬਾਰੇ ਵੀ ਕਹਿ ਸਕਦੇ ਹੈਗੇ ਆ ਹਾਂ ਸਿਕਿਉਰਿਟੀ ਵੀ ਕਹਿ ਸਕਦੇ ਆ ਵੀ ਜੇ ਉਹਨਾਂ ਦੀ ਪਰਸਨਲ ਲਾਈਫ ਸ਼ੇਅਰ ਕਿਉਂ ਨਹੀਂ ਕਰਨੀ ਚਾਹੀਦੀ ਕਿਉਂਕਿ ਉਹਨਾਂ ਨੂੰ ਸਿਕਿਉਰ ਵੀ ਹੋਣੇ ਚਾਹੀਦੇ ਆ ਠੀਕ ਹੈ ਵੀ ਜੇ ਸ਼ੇਅਰ ਕਰ ਦੇਣਗੇ ਵੀ ਸ਼ੋਅ ਕਰੀ ਜਾਣਗੇ ਤਾਂ ਉਹਨਾਂ ਦੀ ਲੈਸ ਸਿਕਿਉਰਿਟੀ ਹੋ ਜਾਂਦੀ ਆ ਇਹ ਵੀ ਠੀਕ ਆ ਠੀਕ ਹੈ ਜੀ ਸੋ ਇਹਨੂੰ ਐਸੇ ਨੂੰ ਹੁਣ ਲਿਖੋ ਫਸਟ ਵੀ ਉਹਦੇ ਵਿੱਚ ਅਸੀਂ ਡਿਸਐਗਰੀ ਦਾ ਪੁਆਇੰਟ ਦੇਣਾ ਨਾ ਹਾਂਜੀ ਬੱਚੇ ਬਿਲਕੁਲ ਓਕੇ ਮੈਮ ਸੋ ਤੁਹਾਡੇ ਕੋਲ 40 ਹੋ ਚੁੱਕੇ ਨੇ 11 10 ਤੱਕ ਦੀ ਟਾਈਮਿੰਗ ਹੈ ਬਾਕੀ ਸਟੂਡੈਂਟਸ ਕੋਲ ਤੇ ਅਮਨਦੀਪ ਤੁਸੀਂ ਜਸਟ ਟਰਾਈ ਕਰੋਗੇ ਅੱਜ ਦੇ ਲਈ ਇਹਦੀ ਇੰਟਰੋਡਕਸ਼ਨ ਟਰਾਈ ਕਰਿਓ ਵੀ ਤੁਸੀਂ ਕਿਵੇਂ ਲਿਖ ਸਕਦੇ ਹੋ ਤੇ ਮੈਂ ਬਾਕੀ ਤੁਹਾਡੇ ਨਾਲ ਆਨਸਰ ਸ਼ੇਅਰ ਕਰਦੀ ਹਾਂ ਜੀ ਓਕੇ 11 10 ਤੱਕ ਦੀ ਟਾਈਮਿੰਗ ਆ ਬਾਕੀ ਸਟੂਡੈਂਟਸ ਕੋਲ
ਮੈਮ ਉੱਪਰ ਨੂੰ ਕਰੂੰਗਾ ਸਟੇਟਮੈਂਟ ਦਾ। मैम स्क्रीन स्क्रॉल करियो।
ਹੈਲੋ ਮੈਮ। ਹਾਂਜੀ ਹੈਲੋ ਦੱਸੋ ਜੀ, ਦੱਸੋ ਮੈਮ, ਦੱਸੋ। ਜਿਹੜਾ TRP ਲਿਖਣਾ ਹੈ ਉਹ ਫੁੱਲ ਫਾਰਮ ਚ ਲਿਖਣਾ ਹੈ? ਨਹੀਂ ਨਹੀਂ ਨਹੀਂ, ਬੋਲਡ ਲੈਟਰ ਕਰ ਦੋ, ਕੈਪੀਟਲ ਲੈਟਰਸ ਕਰ ਦੋ, TRP ਬਸ। ਓਕੇ ਠੀਕ ਹੈ। हेलो मैम। हेलो ਹਾਂਜੀ ਅਵਤੰਸ ਦੱਸੋ। ਮੈਮ, ਇੱਕ ਤਾਂ ਮੈਮ ਉਹਨਾਂ ਦੀ ਲਾਈਫ ਤੇ ਇੱਕ ਆ ਅਸਰ ਪੈਂਦਾ ਸੀ ਕਿ ਮੈਮ ਉਹ ਡਿਪਰੈਸ਼ਨ ਵਗੈਰਾ ਚਲੇ ਜਾਂਦੇ ਆ। ਮੈਮ ਦੂਜਾ ਕਿਹੜਾ ਅਸਰ ਸੀਗਾ? ਦੂਜਾ ਜਾਂ ਤਾਂ ਇਹ ਰੀਜ਼ਨ ਲਿਖ ਸਕਦੇ ਹੋ ਵੀ ਉਹਨਾਂ ਦੀ ਜਿਹੜੀ ਲਾਈਫ ਆ ਘੱਟ ਸਿਕਿਉਰਿਟੀ ਰਹਿ ਜਾਂਦੀ ਆ, ਹਮੇਸ਼ਾ ਉਹਨਾਂ ਨੂੰ ਚਾਂਸਸ ਹੁੰਦੇ ਆ ਹਨਾ ਵੀ ਕੋਈ ਵੀ ਹੈਪਨਿੰਗ ਹੋ ਸਕਦੀ ਆ ਉਹਨਾਂ ਦੇ ਨਾਲ। ਹਾਂ ਹਾਂਜੀ ਜਾਂ ਮੈਮ, ਫਿਰ ਤੁਸੀਂ ਮਤਲਬ ਕੋਈ ਵੀ ਉੱਥੇ ਕਦੋਂ ਵੀ ਅਟੈਕ ਕਰ ਸਕਦਾ ਹੈ ਜਦੋਂ ਉਹਨਾਂ ਨੂੰ ਹਾਂ ਪਤਾ ਹੋਵੇ ਕਿ ਇੱਧਰ ਜਾ ਰਹੇ ਆ, ਇਹ ਇੱਧਰ ਜਾ ਰਹੇ ਆ ਅੱਜ। ਹੂੰ ਹਾਂਜੀ ਮੈਮ। ਠੀਕ ਹੈ। ਠੀਕ ਮੈਮ, ਥੈਂਕ ਯੂ। ਹਾਂਜੀ ਬੱਚੇ ਦੱਸੋ। ਮੈਮ ਹੈਲੋ ਹੈਲੋ ਹਾਂਜੀ ਹਰਪ੍ਰੀਤ ਦੱਸੋ। ਡੈਮੋਨਸਟ੍ਰੇਟ ਵਰਡ ਯੂਜ਼ ਕਰ ਸਕਦੇ ਸ਼ੋ ਕਰਨ ਦੇ ਲਈ, ਜਿੱਦਾਂ ਬ੍ਰੌਡਕਾਸਟ ਹਾਂ ਤੇ ਆ। ਡੈਮੋਨਸਟ੍ਰੇਟਿੰਗ ਯੂਜ਼ ਕਰ ਸਕਦੇ ਹਾਂ, ਸ਼ੋਕੇਸ ਯੂਜ਼ ਕਰ ਸਕਦੇ ਹੋ, ਸ਼ੋਕੇਸਿੰਗ देयर ਲਾਈਫ ਹਨਾ, ਸ਼ੋਇੰਗ ਲਿਖ ਸਕਦੇ ਹੋ, ਸ਼ੇਅਰਿੰਗ ਲਿਖ मैम ਸਕਦੇ ਹੋ। ਹਾਂਜੀ सेम डिस्पाइट लिखा, डिस्पाइट द पोटेंशियल बेनिफिट्स, व्हाट इज द मीनिंग ऑफ डिस्पाइट? ਇਸ ਦੇ ਬਾਵਜੂਦ। ਡਿਸਪਾਈਟ ਦਾ ਮਤਲਬ ਹੁੰਦਾ ਹੈ ਹਾਊਐਵਰ, ਕਹਿੰਦੇ ਦੂਜੀ ਸਾਈਡ ਤੇ ਦੂਜਾ ਪੱਖ ਦੇਖੀਏ, ਡਿਸਪਾਈਟ ਦਾ ਪੋਟੈਂਸ਼ੀਅਲ ਬੈਨੀਫਿਟਸ, ਕਹਿੰਦੇ ਇਹਦੇ ਬੈਨੀਫਿਟਸ ਦੇ ਬਾਵਜੂਦ ਕੀ ਨੇ, ਇਟ ਇੰਪੈਰੇਟਿਵ ਕੀ ਹੈ,
ਕਹਿੰਦੇ ਕਾਫੀ ਜ਼ਿਆਦਾ ਇੰਪੈਰੇਟਿਵ ਆ to avoid the excessive display of interpersonal happenings of renowned individuals, ਪਰ ਕਹਿੰਦੇ ਉਹਨਾਂ ਦੀ ਲਾਈਫ ਨੂੰ ਕਹਿੰਦੇ ਅਵੋਇਡ ਕਰਨਾ ਚਾਹੀਦਾ, ਜ਼ਿਆਦਾ ਸ਼ੋਅ ਨਹੀਂ ਕਰਨਾ ਚਾਹੀਦਾ despite the potential benefits, ਮਤਲਬ ਕਿ ਇਹਦੇ ਫਾਇਦਿਆਂ ਤੋਂ ਇਲਾਵਾ। ਮੈਂ ਫਿਰ ਡਿਊ ਟੂ ਸਿੱਧਾ ਆਪਾਂ ਡਿਪਰੈਸ਼ਨ ਲਿਖ ਸਕਦੇ ਹਾਂ, ਡਿਊ ਟੂ ਡਿਪਰੈਸ਼ਨ ਲਿਖ ਸਕਦੇ ਹਾਂ ਜੀ, causing word ਵੀ use ਲਿਖ ਸਕਦੇ ਹੋ, due to depression ਵੀ ਲਿਖ ਮੈਮ ਸਕਦੇ ਹੋ, ਹੋਰ ਕੀ ਲਿਖ ਸਕਦੇ ਆ? ਟੀਵੀ ਚੈਨਲਸ ਲਿਖ ਸਕਦੇ ਹੋ, ਸੋਸ਼ਲ ਪਲੇਟਫਾਰਮਸ ਕਹਿ ਸਕਦੇ ਇਹਨਾਂ ਨੂੰ, ਸੋਸ਼ਲ ਪਲੇਟਫਾਰਮਸ ਨਹੀਂ ਪ੍ਰੋਪਰਲੀ ਯੂਜ਼ ਹੋਊਗਾ, ਚੈਨਲਸ ਕਹਿ ਸਕਦੇ ਹੋ। ਮੈਮ ਡਿਸਪਲੇ ਨੂੰ ਆਪਾਂ ਟੈਲੀਕਾਸਟ ਵੀ ਕਹਿ ਸਕਦੇ ਆ ਨਾ? ਹਾਂਜੀ ਹਾਂਜੀ ਕਰ ਸਕਦੇ ਹੋ ਜੀ ਵਰਡ ਯੂਜ਼। ਹੈਲੋ ਮੈਮ, ਹਾਂਜੀ ਐਲੀਗੇਸ਼ਨ ਦੇ ਸਪੈਲਿੰਗ ਕੀ ਹੁੰਦੇ ਆ? ALLEGATION। ਓਕੇ ਮੈਮ। ਮੈਮ ਪਰਸਨਲ ਲਾਈਫ ਨੂੰ ਆਪਾਂ ਪਰਸਨਲ ਰਿਲੇਸ਼ਨਸ਼ਿਪ ਵੀ ਬੋਲ ਸਕਦੇ ਆ ਨਾ? ਔਰ ਜੇ ਤੁਸੀਂ ਬੌਂਡਿੰਗ ਵਗੈਰਾ ਵਾਲਾ ਪੁਆਇੰਟ ਦੋਗੇ ਲਿਖ ਸਕਦੇ ਹੋ ਉਸ ਟਾਈਮ ਤੇ, ਪ੍ਰਾਈਵੇਟ ਲਾਈਫ, ਪਰਸਨਲ ਲਾਈਫ, ਪ੍ਰਾਈਵੇਸੀ। ਮੈਮ ਹੈਲੋ। ਹਾਂਜੀ ਹਾਂਜੀ ਦੱਸੋ। ਮੈਮ ਜਿੱਦਾਂ ਮੇਰਾ ਫਰਸਟ ਪੁਆਇੰਟ ਸੀਗਾ ਕਿ ਜਿੱਦਾਂ ਉਹ ਸੀਗਾ ਕਾਜ਼ ਆਫ ਸਟ੍ਰੈਸ ਹੈ ਨਾ, ਤੇ ਮੈਂ ਉਹਨੂੰ ਲਿਖ ਦਿੱਤਾ ਕਿ ਉਹ ਸਟ੍ਰੈਸ ਹੋ ਜਾਂਦਾ, ਉਹਨਾਂ ਦੀ ਪਰਸਨਲ ਲਾਈਫ ਮਤਲਬ ਐਡਵਰਸਲੀ ਇੰਪੈਕਟ ਹੁੰਦੀ ਹੈ, ਏਦਾਂ ਜੋ ਵੀ ਉਹ ਸਾਰਾ ਲਿਖ ਦਿੱਤਾ। ਜਦੋਂ ਸੈਕਿੰਡ ਲਿਖ ਰਹੀ ਹਾਂ TRP ਰੇਟਿੰਗਸ ਚੈਨਲ ਮਤਲਬ ਦੇ ਲਈ ਵਧਾਉਣ ਦੇ ਲਈ ਉਹ ਲੋਕ ਕਰਦੇ ਆ, ਫਿਰ ਉਹ 'ਚ ਵੀ ਤਾਂ ਸੇਮ ਇਨਫੋਰਮੇਸ਼ਨ ਮੈਨੂੰ ਆ ਰਹੀ ਹੈ ਕਿ ਮਤਲਬ ਸੇਮ ਐਕਸਪਲੇਨੇਸ਼ਨ ਆ ਰਹੀ ਹੈ ਮੇਰੀ, ਰਿਪੀਟ ਜਿੱਦਾਂ ਹੋ ਰਹੀ ਕਿ ਉਹ ਲੋਕ ਰਿਊਮਰਸ ਜੇ ਉਹ ਕਰਦੇ ਆ। ਮੈਂ ਫਸਟ 'ਚ ਵੀ ਉਹੀ ਲਿਖਿਆ ਸੀਗਾ, ਤਾਂ ਹੁਣ ਨਹੀਂ ਫਿਰ 'ਚ ਫਸਟ ਸੈਕਿੰਡ ਚ ਚੇਂਜ ਕਰ ਦੋ ਵੀ ਉਹਨਾਂ ਦੀ ਜਿਹੜੀ ਲਾਈਫ ਆ ਹਨਾ, ਵੀ ਉਹ ਤਾਂ ਕਰਦੇ ਆ ਨਿਊਜ਼ ਵਾਲੇ ਵੀ ਆਪਣੀ TRP ਇਨਕਰੀਜ਼ ਕਰਨ ਦੇ ਨਾਲ, ਬਟ ਇਹਦੇ ਨਾਲ ਕੀ ਆ ਨੈਗੇਟਿਵ ਇਫੈਕਟ ਪੈਂਦਾ ਸੈਲੀਬ੍ਰਿਟੀਜ਼ ਦੀ ਲਾਈਫ ਦੇ ਉੱਤੇ। ਉਹ ਸਿਕਿਉਰ ਨਹੀਂ ਹੁੰਦੇ, ਉਹ ਸਿਕਿਉਰ ਨਹੀਂ ਫੀਲ ਕਰਦੇ, ਉਹਨਾਂ ਤੇ ਕੋਈ ਵੀ ਉਹ ਲਾਈਕ ਜਿਹੜੇ ਉਹਨਾਂ ਦੇ ਆਪੋਜ਼ਿਟਸ ਹੁੰਦੇ ਨੇ, ਠੀਕ ਹੈ, ਉਹ ਅਟੈਕ ਕਰ ਸਕਦੇ ਨੇ। ਉਹਨੂੰ ਏਦਾਂ ਚੇਂਜ ਕਰ ਦੋ। ਓਕੇ ਓਕੇ। ਜਸਟ 4 ਮਿੰਟਸ ਰਹਿ ਗਏ ਜੀ ਤੁਹਾਡੇ ਕੋਲ, 6 ਹੋ ਗਏ ਨੇ, ਜਸਟ 5 ਮਿੰਟਸ ਦਾ ਟਾਈਮ ਆ ਤੁਹਾਡੇ ਕੋਲ ਹੋਰ, ਦੈਨ ਉਸ ਤੋਂ ਬਾਅਦ ਤੁਹਾਡੀ ਲਿਸਨਿੰਗ ਪਲੇ ਹੋ ਜਾਏਗੀ। ਅੱਜ ਲਿਸਨਿੰਗ ਬਿਲਕੁਲ ਡਿਟੇਲ ਡਿਸਕਸ਼ਨ ਦੇ ਨਾਲ ਹੀ ਹੋਊਗੀ ਸੈਕਸ਼ਨ ਵਾਈਜ਼। ਮੈਮ ਜਿਵੇਂ ਮੈਮ ਹੁਣ ਇਹਦੇ ਵਿੱਚ ਆਪਾਂ ਐਗਜ਼ਾਮਪਲ ਪਾ ਸਕਦੇ ਆਂਗੇ ਕਿ ਜਿਵੇਂ ਕਿ ਹੁਣ ਸਿੱਧੂ ਮੂਸੇਵਾਲਾ ਸੀ ਮੈਮ, ਮਤਲਬ ਕਿ ਉਹਦਾ ਜ਼ਿਆਦਾਤਰ ਲੋਕਾਂ ਨੂੰ ਪਤਾ ਹੀ ਹੁੰਦਾ ਸੀ ਉਹ ਕਿੱਥੇ ਜਾ ਰਿਹਾ, ਮਤਲਬ ਕਿ ਮੈਮ ਉਹ ਫੇਮਸ ਹੋ ਗਿਆ ਸੀ, ਜਿਹੜੇ ਉਹਨਾਂ ਨੇ ਓਪੋਜੀਸ਼ਨ ਸੀ ਉਹਨਾਂ ਨੇ ਉਹਨੂੰ ਮਾਰਤਾ। ਬਿਲਕੁਲ ਬਹੁਤ ਵਧੀਆ ਐਗਜ਼ਾਮਪਲ ਆ, ਪਾ ਸਕਦੇ ਹੋ।
ਹਾਂਜੀ ਮੈਮ। ਨਾਲੇ ਉਹ ਵਰਲਡ ਵਾਈਡ ਫੇਮਸ ਸੀ, ਸਿਰਫ ਉਹ ਇਹ ਨਹੀਂ ਹੈ ਕਿ ਇੰਡੀਆ 'ਚ ਸੀ ਜਾਂ ਪੰਜਾਬ 'ਚ ਸੀ, ਉਹ ਬਿਲਕੁਲ ਤੁਸੀਂ ਸੈੱਟ ਕਰ ਸਕਦੇ ਸੀ ਐਗਜ਼ਾਮਪਲ। ਹਾਂਜੀ ਮੈਮ।
This is the IELTS listening test. Ma'am, can we listening I am? 20. ਹੈਲੋ ਮੈਮ ਹਾਂਜੀ ਸਟੂਡੈਂਟਸ ਦੱਸੋ। ਮੈਮ 1 ਮਿੰਟ ਰੁਕ ਜਾਓ ਨੰਬਰਿੰਗ ਕਰ ਲੈਣ ਦੋ। ਕਰੋ ਜੀ ਕਰੋ, ਹਲੇ ਸਟਾਰਟ ਨਹੀਂ ਹੁੰਦੀ ਕਿਉਂਕਿ ਹਲੇ ਭੇਜ ਰਹੇ ਆ ਸਟੂਡੈਂਟਸ ਆਨਸਰ। ਜਸਟ 1-2 ਮਿੰਟ ਵੇਟ ਕਰਕੇ ਸਟਾਰਟ ਕਰ ਦਾਂਗੇ। ਟੈਸਟ ਨੰਬਰ 24 ਹੈ ਲਿਸਨਿੰਗ ਦਾ, ਠੀਕ ਹੈ ਜੀ। ਸੋ ਜਲਦੀ ਕਰੋ ਜੀ ਜਲਦੀ, 1-2 ਮਿੰਟ ਹੀ ਨੇ ਤੁਹਾਡੇ ਕੋਲ। 15 ਤੇ ਮੈਂ ਪਲੇ ਕਰ ਦੇਣੀ ਆ, 14 ਹੋ ਚੁੱਕੇ ਨੇ 15 ਤੇ। ਐਂਡ ਇਹਦਾ ਜੇ ਸੈਂਪਲ ਆਨਸਰ ਤੁਹਾਨੂੰ ਚਾਹੀਦਾ ਹੋਗਾ ਲਿਸਨਿੰਗ ਤੋਂ ਬਾਅਦ ਤੁਹਾਨੂੰ ਸਕਰੀਨ ਤੇ ਹੀ ਸ਼ੇਅਰ ਕਰ ਦਿੱਤਾ ਜਾਊਗਾ। ਸੋ ਸੈਂਪਲ ਆਨਸਰ ਦੀ ਤੁਸੀਂ ਪਿਕਚਰ ਕਲਿੱਕ ਕਰ ਸਕਦੇ ਹੋ, ਠੀਕ ਹੈ ਜੀ। Okay, ma'am. हेलो एक्सक्यूज मी मैम। ਹਾਂਜੀ ਦੱਸੋ ਗਗਨਦੀਪ। मैम जब 25 ਨੂੰ ਟਾਸਕ 2 ਆਇਆ ਸੀ ਉਹਦੇ ਵਿੱਚ ਪੁਆਇੰਟ ਡਿਸਕਸ ਕਰਵਾ ਦਿਓ। ਹਾਂਜੀ ਕਰਵਾ ਦਾਂਗੇ ਜੀ, ਕੋਈ ਗੱਲ ਨਹੀਂ, ਠੀਕ ਹੈ। ਲਿਸਨਿੰਗ ਕਰ ਲਓ, ਕਰਵਾ ਦਾਂਗੇ। यस मैम। ਓਕੇ ਜੀ, ਹੁਣ ਤੁਹਾਡੀ ਲਿਸਨਿੰਗ ਸਟਾਰਟ ਹੋਊਗੀ। ਤੁਹਾਡਾ ਟੈਸਟ ਨੰਬਰ ਹੈਗਾ 24। ਤਾਂ ਫਸਟ ਚ ਦੇਖੋ ਹੁਣ ਤੁਹਾਡੇ ਫਸਟ ਚ ਜਿਵੇਂ ਤੁਹਾਨੂੰ ਇਹਦੇ ਕੀ ਦਿੱਤਾ ਗਿਆ ਹੈਗਾ ਟਾਈਮ ਦੇ ਬਾਰੇ, ਤਾਂ ਫਿਲਅਪ ਚ ਕੀ ਆਊਗਾ ਕਿਸੇ ਟਾਈਮ। ਓਕੇ, ਫਸਟ ਚ ਜਿਵੇਂ ਤੁਹਾਡੇ ਟਾਈਮ ਆ ਜਾਊਗਾ। ਸੈਕਿੰਡ ਚ ਦੇਖੋ the list has been forgotten in the, ਕਿਤੇ ਪਲੇਸ ਤੇ ਰੱਖੀ ਗਈ ਹੋਗੀ ਤਾਂ ਇੱਥੇ ਕੋਈ ਪਲੇਸ ਦਾ ਨੇਮ ਆ ਜਾਊਗਾ। where will be kept in dash condition, ਇੱਥੇ ਕੋਈ ਕੰਡੀਸ਼ਨ ਵੀ ਕਿਹੜੀ ਸਥਿਤੀ ਚ ਰੱਖੀ ਗਈ ਆ ਉਹ ਆ ਜਾਊਗਾ, ਤਾਂ ਕਿਸੇ ਸਥਿਤੀ ਦਾ ਨੇਮ ਆ ਜਾਊਗਾ। ਤਾਂ better to have dash bottles of wine, ਇੱਥੇ bottles ਦੀ ਗੱਲ ਕੀਤੀ ਗਈ ਹੈ ਵੀ ਕਿੰਨੀਆਂ bottles ਆਉਣਗੀਆਂ, ਤੇ ਇੱਥੇ bottles ਦਾ ਗਿਣਤੀ ਆ ਜਾਊਗੀ। ਤਾਂ ਫਿਫਥ ਦੇਖੋ ਤੁਹਾਡੀ wine glasses could be borrowed from the student bar in the, ਕਿਤੇ ਪਲੇਸ ਮਤਲਬ ਕਿਤੇ ਪਲੇਸ ਦਾ ਨੇਮ ਆ ਜਾਊਗਾ ਉਰੇ ਵੀ ਫਿਫਥ ਚ ਤੁਹਾਡੇ। ਸਿਕਸਥ ਦੇਖੋ meat for barbecues are well prepared in the big, ਇੱਥੇ ਵੀ ਕਿਸੇ ਚੀਜ਼ ਦਾ ਨੇਮ ਆਊਗਾ ਵੀ ਕਿਹੜੇ ਉਹਦੇ ਚੋਂ ਪ੍ਰਪੇਅਰ ਕੀਤੀਆਂ ਜਾਣਗੀਆਂ। ਸੈਵਨਥ ਤੁਹਾਡੇ ਆ ਜਾਊਗਾ dash could be borrowed from the bar, ਕੀ ਬੋਰੋ ਕੀਤਾ ਜਾਊਗਾ ਬਾਰ ਤੋਂ, ਇੱਥੇ ਕਿਸੇ ਚੀਜ਼ ਦਾ ਨੇਮ ਆ ਜਾਊਗਾ। bread and paper dash can pick from a, ਇੱਕ ਹੋਰ ਚੀਜ਼ ਆ ਜਾਊ, ਇੱਕ ਬ੍ਰੈਡ ਆ ਇੱਕ ਪੇਪਰ, ਇੱਕ ਹੋਰ ਚੀਜ਼ ਆ ਜਾਊਗੀ ਵੀ ਇਹ ਤਿੰਨ ਚੀਜ਼ਾਂ ਕਿੱਥੋਂ ਪਿਕਅਪ ਕੀਤੀਆਂ ਜਾਣਗੀਆਂ। ਫਿਰ ਤੁਹਾਡੇ ਆ ਜਾਊਗੀ ਡੈਸ਼ ਉੱਥੋਂ ਕਿੱਥੋਂ ਕੀਤੀਆਂ ਜਾਣਗੀਆਂ, ਉਹਦਾ ਨੇਮ ਆ ਜਾਊਗਾ ਪਲੇਸ ਦਾ। ਤੇ ਫਿਰ ਲਾਸਟ ਤੁਹਾਡੀ ਫਿਲਅਪ ਹੈਗੀ ਜੀ 10 which will be put in the big,
ਇੱਥੇ ਵੀ ਤੁਹਾਡੇ ਇੱਕ ਚੀਜ਼ ਦਾ ਨੇਮ ਆ ਜਾਊਗਾ। ਠੀਕ ਹੈ ਜੀ। ਹੁਣ ਤੁਹਾਡੀ ਆਡੀਓ ਪਲੇ ਹੋ ਰਹੀ ਆ, ਪਹਿਲਾਂ ਤੁਸੀਂ ਫਰਸਟ ਸੈਕਸ਼ਨ ਕਰੋ, ਇਸ ਤੋਂ ਬਾਅਦ ਤੁਹਾਡਾ ਸੈਕੰਡ ਸੈਕਸ਼ਨ ਸਟਾਰਟ ਕੀਤਾ ਜਾਊਗਾ। ਮੈਮ ਕਰ ਸਟਾਰਟ। You will hear a number of different recordings, and you will have to answer questions on what you hear. There will be time for you to read the instructions and questions, and you will have a chance to check your work. All the recordings will be played once only. The test is in 4 parts. At the end of the test, you will be given 10 minutes to transfer your answers to the answer sheet. Now turn to part 1. Part 1. Listen to the conversation between Fred and Mary, who are talking about a farewell party, and answer questions 1 to 4. Now we shall begin. You should answer the questions as you listen because you will not hear the recording a second time. Listen carefully and answer questions 1 to 5. Mary, thank God you're here. We've a ton of work to do if we're going to get everything ready for tonight. Whose idea was it to have this going away party for Christ anyway? It was your idea, Fred. Remember? Hey, I suggested a small get-together for a few close friends. I didn't mean inviting half the university. Well, it's too late now. We have about 3 hours to get everything under control. Have you got that list of things we need to do? Yeah, it's in my room. Hang on, I'll go get it. Hell, I can't find it. What do you mean you can't find it? I can't find it. What do you think I mean? Damn, I remember I left it in the library. Okay, cool down. We'll manage. I can remember what's on it. Let's check the food and drink situation. Did you arrange the beer? Yeah, Jim said he'd bring 10 cases of cold Budweiser, ice, and a couple of big bins to keep it cold. Says he'll get here around 5. You know Jim. He'll probably turn up drunk around midnight. No problem. I phoned him a few minutes ago. He's at Jenny's place. She's keeping him away from alcohol until he's delivered everything safe and sound. What about the wine? You said you'd look after it. Oh my God, I completely forgot. What's the time? 3:30. Okay, I'll go to the liquor store and sort it out. Will they deliver? No problem. But you'll have to pay up front. I reckon about 60 people will turn up. Allow for half a bottle per person. That makes 30 bottles, half red, half white. What do you think? That should be enough. Better to have too much than too little. Why not make it 40? 25 red and 15 white. As the conversation continues, answer questions 5 to 10. Yeah, I guess most people prefer red. Where's the nearest liquor store? Not far. Go out the front door, turn right. Sorry, left. Take the second street on your right and it's 300 yards down on the left, just before you get to the park. Okay, I'll go in a few minutes. Let's first make a quick list to make sure we haven't forgotten anything.
Glasses, glasses. What about glasses? Sally borrowed 100 beer glasses and 100 wine glasses from the student bar. They're in the cupboard. Should be enough. Yeah, should be. And what about the barbecue? I've got 2 barbecues and plenty of charcoal out the back. And Jane and I spent 3 hours yesterday getting the steaks, chicken legs and sausages ready. They're all in the big fridge. Should taste terrific. Tons of garlic, pepper and soy sauce. No MSG. Sounds good. What about plates and things? Sally has looked after that as well. She's borrowed them from the bar too. They're in the cupboard with the glasses. You know Sally refuses to use throwaway things. Bad for the environment. Good for her. Oh, just remembered. Could you pick up another 20 loaves of French bread and a few packets of paper napkins? No problem. Is there a shop on the way? There's a supermarket just before you get to the liquor store. Can you manage everything, or should I go with you? I'll manage. I've got this huge rucksack. No problem. Damn, just remembered. I'm over my limit on my credit card. Have you got $500 on you? We'll work out who owes who how much later. No problem. I took out $1,000 this morning. Here's 500. Ta. Okay, I'll get going. See you in a while. Ciao. See you. ਓਕੇ ਜੀ 1 to 10 ਦੇ ਆਨਸਰ ਚੈੱਕ ਕਰੋ ਆਪਣੇ। ਫਸਟ ਦਾ ਆਨਸਰ ਤੁਹਾਡਾ ਆਉਣਾ ਸੀਗਾ 3 hours। Yes, ma'am. ਸੈਕਿੰਡ ਦਾ ਆਉਣਾ ਸੀ ਤੁਹਾਡਾ ਲਾਇਬ੍ਰੇਰੀ LIBRARY। ਥਰਡ ਤੁਹਾਡਾ ਆਉਣਾ ਕੋਲਡ। ਫੋਰਥ ਆਊਗਾ ਤੁਹਾਡਾ 40। ਫਿਫਥ ਆਊਗਾ ਤੁਹਾਡਾ ਕਪਬੋਰਡ CUPBOARD ਕਪਬੋਰਡ। ਸਿਕਸਥ ਆਊਗਾ ਤੁਹਾਡਾ ਫ੍ਰਿਜ FRIDGE। ਸੈਵਨਥ ਆਊਗਾ ਤੁਹਾਡਾ ਪਲੇਟਸ PLATES ਪਲੇਟਸ। ਏਟਥ ਆਊਗਾ ਤੁਹਾਡਾ ਨੈਪਕਿਨਸ NAPKINS। ਨਾਈਨਥ ਆਊਗਾ ਤੁਹਾਡਾ ਸੁਪਰਮਾਰਕਟ SUPERMARKET ਸੁਪਰਮਾਰਕਟ। 10th ਆਊਗਾ ਤੁਹਾਡਾ 10 ਰਸਕ 10 ਪਾ ਕੇ RUCKSACK। ठीक है जी। स्पेलिंग बोलियो मैम। 10th यस 10th ਦੇ ਸਪੈਲਿੰਗ ਦੁਬਾਰਾ ਦੇਖੋ। ਪਹਿਲਾਂ 10 ਪਾ ਕੇ ਇਸ ਤੋਂ ਬਾਅਦ ਪਾਓ RUCKSACK। मैम 8 वाला दसियो। ਓਕੇ ਜੀ ਰਕਸੈਕ ਹੁੰਦਾ ਬੈਗ ਹੀ ਹੁੰਦਾ ਆਪਣਾ ਇੱਕ। 8th ਦੇਖੋ ਤੁਹਾਡੇ ਨੈਪਕਿਨ ਹੋਣਾ ਸੀਗਾ NAPKINS। मैम हाँ जी बोलो। मैम 10 इथे नंबर वाला पाना है। हाँ जी नंबर वाला। हाँ जी नंबर वाला 10। ਇੱਕ ਤਾਂ 4th ਕੁਐਸਚਨ ਚ ਪ੍ਰੋਬਲਮ ਆਈ ਹੈ, ਇੱਕ 10th ਚ, ਬਾਕੀ ਸਹੀ ਨੇ ਮੈਮ। ਮੈਮ ਇਹਦੇ ਵਿੱਚ ਜ਼ਿਆਦਾ ਆਈ ਆ 9th ਤੇ 10th ਦੇ ਵਿੱਚ। ਓਕੇ ਤੁਹਾਡੇ ਨਾ ਲਾਸਟ ਵਾਲਾ ਦੇਖੋ ਜਿਹੜਾ 10 ਸੀ ਨਾ ਤੁਹਾਡਾ ਉਹ ਚ 10 ਨਹੀਂ ਆਊਗਾ, ਕੱਲਾ ਰਕਸੈਕ ਆਊਗਾ ਤੁਹਾਡਾ। ਮੈਂ ਸਪੈਲਿੰਗ ਰਿਪੀਟ ਕਰ ਦੇਣਾ 10th ਦੇ। 10th ਤੱਕ ਕਰਨੇ ਆ ਕਿ ਕੱਲਾ 10th ਦਾ ਕਰਨਾ? ਓਕੇ ਜੀ ਮੈਂ ਦੁਬਾਰਾ ਰਿਪੀਟ ਕਰ ਦਿੰਨੀ ਆ। ਫਰਸਟ ਦਾ ਆਊਗਾ 3 hours, ਸੈਕਿੰਡ ਆਊਗਾ ਲਾਇਬ੍ਰੇਰੀ, ਥਰਡ ਆਊਗਾ ਕੋਲਡ, ਫੋਰਥ ਆਊਗਾ 40, ਫਿਫਥ ਆਊਗਾ ਕਪਬੋਰਡ, ਸਿਕਸਥ ਆਊਗਾ ਫ੍ਰਿਜ, ਸੈਵਨਥ ਆਊਗਾ ਪਲੇਟਸ, एट्थ आऊगा नैपकिन्स, नाइन्थ आऊगा सुपरमार्केट,
ਐਂਡ 10th ਆਊਗਾ ਰਕਸੈਕ। ਕਿੱਥੇ ਗਿਆ ਕਿੱਥੇ ਗਿਆ ਮੈਂ ਡਾਊਟ ਕਿਹਾ ਦੱਸੋ ਤੁਹਾਡੇ ਕਿੱਥੇ ਸੀ? ਮੈਮ 9th ਵਾਲਾ ਕੀ ਦੱਸਿਆ ਜੀ? ਸੁਪਰਮਾਰਕਟ। मैम 10 ਰਕਸੈਕ RUCKSACK। ਮੈਮ ਮਾੜੇ ਸਕਰੀਨ ਉੱਪਰ ਕਰਿਓ। ਜਿਹੜੀ ਮੈਮ ਰੋਂਗ ਮੈਮ ਨਹੀਂ ਉਹਦੀ ਉਹਦੇ ਤੁਸੀਂ ਵਿੱਚ ਦੁਬਾਰਾ ਨਾ ਆਡੀਓ ਨੂੰ 1 ਸੁਣਾਉਂਗੇ। ਵਰਡ ਸੀਗਾ ਜੀ ਸੁਪਰਮਾਰਕਟ, ਫਿਰ ਮੈਮ 2 ਵਰਡ ਕਿੱਦਾਂ ਆ ਜਾਣਗੇ ਜੀ? ਸੁਪਰਮਾਰਕਟ ਇਕੱਠਾ ਹੈਗਾ ਜੀ, ਇੱਕ ਹੀ ਹੁੰਦਾ ਹੈ ਵਰਡ। ਠੀਕ ਹੈ। ਮੈਮ ਜਿਹੜੀ ਸਾਡੀ ਰੋਂਗ ਨਹੀਂ ਤੁਸੀਂ ਉਹਦੀ ਡਿਸਕਸ਼ਨ ਨਹੀਂ ਕਰਾਉਂਦੇ। ਕਰਵਾ ਦਿੰਨੇ ਆ ਜੀ। ਓਕੇ, ਕਿਹੜੇ ਕਿਹੜੇ ਕੁਐਸਚਨਸ ਨੇ ਤੁਹਾਡੇ ਜੀ ਚ ਡਾਊਟ ਨੇ ਸਾਨੂੰ? फिफ्थ 10 ਮੈਮ 7 ਓਕੇ 5th to 10 ਆਣਾ ਤੁਹਾਡੇ, ਮੈਨੂੰ ਲੱਗਦਾ। यस मैम ਹਾਂਜੀ ਮੈਮ। ਓਕੇ, ਮੈਂ ਮੈਮ ਇੱਥੋਂ ਮੇਰਾ ਆਡੀਓ ਦੁਬਾਰਾ ਪਲੇ ਕਰਦੀ ਹਾਂ। ਮੈਮ ਮੇਰਾ 4th ਵੀ ਹੈਗਾ। Half red, half white. ਓਕੇ, ਦੁਬਾਰਾ ਆਡੀਓ ਪਲੇ ਹੁੰਦੀ ਹੈ ਤੁਹਾਡੇ ਕੁਐਸਚਨਸ ਤੋਂ। Couple of big bins to keep it cold. Says he'll get here around 5. You know Jim. He'll probably turn up drunk around midnight. No problem. I phoned him a few minutes ago. He's at Jenny's place. She's keeping him away from alcohol until he's delivered everything safe and sound. What about the wine? You said you'd look after it. Oh my God, I completely forgot. What's the time? 3:30. Okay, I'll go to the liquor store and sort it out. Will they deliver? No problem. But you'll have to pay up front. I reckon about 60 people will turn up. Allow for half a bottle per person. That makes 30 bottles. Half red, half white. What do you think? That should be enough. Better to have too much than too little. Why not make it 40? 25 red and... ਆ ਦੇਖੋ, ਹੁਣ ਤੁਹਾਨੂੰ ਕਿਹਾ ਸੀ ਨਾ ਉਹਨਾਂ ਨੇ 40 ਵਾਈਨ। ਹਾਂਜੀ ਮੈਮ। ਯੈਸ ਓਕੇ, ਪਹਿਲਾਂ ਉਹਨਾਂ ਨੇ 30 ਕਿਹਾ ਸੀਗਾ ਵੀ 30 ਬੋਟਲਸ, ਮਤਲਬ ਜਿਹੜੀਆਂ ਹਾਫ ਹੋਰ ਕਿਸੇ ਕਲਰ ਦੀਆਂ ਤੇ ਹਾਫ ਹੋਰ, ਬਟ ਉਹਨਾਂ ਨੇ ਬਾਅਦ ਚ ਕਿਹਾ ਸੀਗਾ ਵੀ 40 ਠੀਕ ਨੇ। ਠੀਕ ਹੈ ਜੀ, ਨੈਕਸਟ ਦੇਖੋ ਤੁਹਾਡਾ। and 15 white. As the conversation continues, answer questions 5 to 10. Minutes to make sure we have... Right, and it's 300 yards. Go out the front door, turn right. Sorry, left. Take the second street on your right, and it's 300 yards down on the left, just before you get to the park. Okay, I'll go in a few minutes. Let's first make a quick list to make sure we haven't forgotten anything. Glasses, glasses. What about glasses? Sally borrowed 100 beer glasses and 100 wine glasses from the student bar. They're in the cupboard. Should be. ਆ ਦੇਖੋ, ਹੁਣ ਇਹਨਾਂ ਨੇ ਕਿਹਾ ਨਾ ਉੱਥੇ ਵੀ ਸਟੂਡੈਂਟ ਬਾਰ ਆ ਤੇ ਉੱਥੇ ਕੀ ਇੱਕ ਕਬੋਰਡ ਆ। ਠੀਕ ਹੈ ਜੀ। ਹਾਂਜੀ ਓਕੇ ਜੀ, ਨੈਕਸਟ ਦੇਖੋ ਮੈਮ ਤੁਹਾਡਾ। 7th ਵਾਲੇ ਦਾ ਕਰਿਓ। ਹਾਂ, ਉਹੀ ਹੋ ਰਿਹਾ ਅੱਗੇ। Enough. Yeah, should be. And what about the barbecue? I've got 2 barbecues and plenty of charcoal out the back. And Jane and I spent 3 hours yesterday getting the steaks, chicken legs and sausages ready. They're all in the big fridge. Should ਆ ਦੇਖੋ 6 ਤੇ ਇਹਨਾਂ ਨੇ ਕਿਹਾ ਵੀ ਉੱਥੇ ਕੀ ਹੈ, ਜਿਹੜੀ ਮਤਲਬ ਮੀਟਸ ਉਹਦੇ ਬਾਰੇ ਬਾਰਬੀਕਿਊ ਵਾਸਤੇ ਕੀ ਹੈ, ਇੱਕ ਵੈਲ ਪ੍ਰੀਪੇਅਰਡ ਕੀ ਆ ਉੱਥੇ, ਇੱਕ ਫ੍ਰਿਜ ਪਿਆ ਗਾ। ਠੀਕ ਹੈ ਜੀ। ਉਹਨਾਂ ਨੇ ਮੂਰੇ ਬਿਗ ਵੀ ਲਾਇਆ ਸੀਗਾ ਫ੍ਰਿਜ ਦੇ, ਤੁਸੀਂ ਉਹ ਮਤਲਬ ਉਹ ਕੀਵਰਡ ਨੋਟ ਕਰ ਸਕਦੇ ਸੀਗੇ ਬਿਗ ਵਾਲਾ। ਹਾਂਜੀ ਮੈਮ।
Tastes Okay, next terrific. देखो. Tons of garlic, pepper, and soy sauce. No MSG. Sounds good. What about plates and things? Sally has looked after that as well. She's borrowed them from the bar too. ਆ ਦੇਖੋ ਉਹਨਾਂ ਨੇ ਪਹਿਲਾਂ ਕਿਹਾ ਸੀ ਵੀ ਪਲੇਟਸ ਦਾ ਕੀ ਕਰਨਾ ਫਿਰ ਉਹ ਕਹਿੰਦੇ ਵੀ ਆਪਾਂ ਬੋਰੋ ਕਰ ਲਾਂਗੇ ਬਾਹਰ ਚੋਂ ਠੀਕ ਹੈ ਜੀ 7th ਸਟਾਊਟ ਸੇ ਜਿਹਦਾ ਕਲੀਅਰ ਹੋ ਗਿਆ Yes, ma'am. Yes, ma'am. ਓਕੇ ਜੀ ਨੈਕਸਟ ਦੇਖੋ They're in the cupboard with the glasses. You know Sally refuses to use throwaway things. Bad for the environment. Good for her. Oh, just remembered. Could you pick up another 20 loaves of French bread and a few packets of paper napkins? ਆ ਦੇਖੋ ਬ੍ਰੈਡ ਐਂਡ ਪੇਪਰ ਨੈਪਕਿਨ ਉਹਨਾਂ ਨੇ ਇਕੱਠਾ ਕਿਹਾਗਾ ਉੱਥੇ ਠੀਕ ਹੈ ਜੀ ਪੇਪਰ ਕੀ ਸੀਗਾ ਇੱਕ ਕੀਵਰਡ ਸੀਗਾ ਤੁਸੀਂ ਇਹਨੂੰ ਨਾਲ ਮਤਲਬ ਲਾ ਕੇ ਤੁਸੀਂ ਨੈਪਕਿਨ ਆਉਣਾ ਸੀ ਇਹਦੇ ਠੀਕ ਹੈ ਕਲੀਅਰ ਹੈ ਜੀ Yes, ma'am. ਓਕੇ ਨੈਕਸਟ ਦੇਖੋ No problem. Is there a shop on the way? There's a supermarket just ਆ ਦੇਖੋ ਉਹਨਾਂ ਨੇ ਕਿਹਾਗਾ ਵੀ ਕਿਤੇ ਕੋਈ ਸ਼ਾਪ ਹੈ ਉਹਨਾਂ ਨੇ ਕਿਹਾਗਾ ਕੋਈ ਪਲੇਸ ਦਾ ਨੇਮ ਲਿਆ ਉਹ ਕਹਿੰਦੇ ਵੀ ਸੁਪਰਮਾਰਕਟ ਹੈਗਾਗਾ ਠੀਕ ਹੈ ਜੀ ਅ ਸੁਪਰਮਾਰਕਟ Okay. ਓਕੇ ਨੈਕਸਟ ਦੇਖੋ ਤੁਹਾਡੀ ਲਾਸਟ ਵਾਲੀ before you get to the liquor store. Can you manage everything or should I go with you? I'll manage. I've got this huge rucksack. ਆ ਦੇਖੋ ਉਹ ਕਹਿੰਦੇ ਵੀ ਸਾਡੇ ਕੋਲੇ ਹਿਊਜ਼ ਕੀ ਹੁੰਦਾਗਾ ਬਿਗ ਠੀਕ ਹੈ ਉਹਦੇ ਕੋਲ ਇੱਕ ਰੈਕਸੈਕ ਹੈ ਠੀਕ ਹੈ ਜੀ Yes, ma'am. ਓਕੇ ਓਕੇ ਨੈਕਸਟ ਸੈਕਸ਼ਨ ਪਲੇ ਹੋਊਗਾ ਹੁਣ Hello, ਤੁਹਾਡਾ ma'am. ਹਾਂਜੀ ਮੈਮ ਇਹ ਕੀ ਹੁੰਦਾ ਮੈਮ ਰਕਸ ਇੱਕ ਬੈਗ ਹੁੰਦਾ ਬੈਗ ਨੂੰ ਕਹਿ ਦਿੰਦੇ ਨੇ ਓਕੇ ਜੀ ਠੀਕ ਹੈ ਮੈਮ ਓਕੇ ਤਾਂ ਤੁਹਾਡਾ ਹੁਣ 11th 'ਚ ਦੇਖੋ ਤੁਹਾਡੀ 11th 'ਚ ਕੀ ਆਊਗਾ ਉਹਨਾਂ ਨੇ ਕਿਹਾਗਾ ਵੀ ਜਿਹੜੇ ਇੰਟਰੋਡਕਟਰੀ ਹੈਗੀ ਉਹ ਕਿਹਦੇ ਦੁਆਰਾ ਹੈਂਡਲ ਕੀਤੀ ਜਾਊਗੀ ਡਿਪਾਰਟਮੈਂਟ ਦੇ ਕਿਹਦੇ ਦੁਆਰਾ ਮਤਲਬ ਡਿਪਾਰਟਮੈਂਟ 'ਚ ਕੌਣ ਹੈ ਜਿਹੜਾ ਨੂੰ ਹੈਂਡਲ ਕਰੂਗਾ ਤਾਂ ਕਿਸੇ ਇਸੇ ਪੋਜੀਸ਼ਨ ਦਾ ਕਿਸੇ ਦਾ ਨੇਮ ਆ ਜਾਊਗਾ ਠੀਕ ਹੈ ਤਾਂ 12 ਦੇਖੋ ਤੁਹਾਡੀ ਐਜ਼ ਅ ਡੀਨ ਹੈਜ਼ ਦ ਡੀਨ ਕੌਣ ਹੁੰਦਾ ਹੈ ਪ੍ਰਿੰਸੀਪਲ ਹੁੰਦਾ ਹੈ ਠੀਕ ਹੈ ਵੀ ਡੀਨ ਨੂੰ ਕੀ ਹੋਇਆ ਵੀ ਡੀਨ ਹੈਜ਼ ਦ ਡੀਨ ਦੀ ਕੋਈ ਮਤਲਬ ਉਹਨੂੰ ਕੋਈ ਡਿਜ਼ੀਜ਼ ਆ ਜਾਂ ਉਹਨੂੰ ਕੋਈ ਪ੍ਰੋਬਲਮ ਆ ਕੋਈ ਚੀਜ਼ ਆ ਉਹਨੂੰ ਹੋਈ ਆ ਤਾਂ ਕਰਕੇ ਠੀਕ ਹੈ The school was first established in ਵੀ ਕਦੋਂ ਸਕੂਲ ਕੀ ਆ ਮਤਲਬ established ਕੀਤਾ ਗਿਆ ਕਦੋਂ ਬਣਾਇਆ ਗਿਆ ਤਾਂ ਇੱਥੇ ਤੁਹਾਡਾ ਈਅਰ ਆ ਜਾਊਗਾ obviously ਠੀਕ ਹੈ ਤਾਂ ਇਸ ਤੋਂ ਬਾਅਦ ਦੇਖੋ ਤੁਹਾਡੀ 14 ਆ ਜਿਹੜੀ ਤੁਹਾਨੂੰ ਐਂਡ ਤੋਂ ਬਾਅਦ ਆ ਨਾ ਤੁਹਾਡੀ ਇਹ ਫਿਲਅਪ 14 ਆ ਗਈ ਸਕੂਲ ਵਾਸ ਲੋਕੇਟਡ ਨੀਅਰ ਮੈਨੀ ਹਾਊਸਸ ਐਂਡ ਇੱਥੇ ਵੀ ਕਿਸੇ ਚੀਜ਼ ਦਾ ਨੇਮ ਮਤਲਬ ਪਲੇਸ ਦਾ ਨੇਮ ਆ ਸਕਦਾ ਜਿਵੇਂ ਹਾਊਸਸ ਹੋ ਗਏ ਤੇ ਇੱਕ ਹੋਰ ਕਿਹੜੀ ਚੀਜ਼ ਆ ਗਈ ਕਿਹੜੀ ਥਿੰਗ ਆ ਗਈ ਜਿਹੜੀ ਕਿ ਇੱਥੇ ਹੈਗੀ ਵੀ ਜਿਹਦੇ ਨੀਅਰ ਕੀ ਆ ਸਕੂਲ ਲੋਕੇਟਡ ਹੈਗਾ ਠੀਕ ਹੈ ਜੀ ਤਾਂ ਫਿਰ 15 ਦੇਖੋ ਤੁਹਾਡੀ ਦਾ ਸਕੂਲ ਬਾਸ redesigned after receiving a big fund from a foreign ਕੀਤੋਂ ਫੰਡ ਮਿਲਿਆ ਉਹਨਾਂ ਨੂੰ ਤਾਂ ਉਰੇ ਕਿਸੇ ਦਾ ਨੇਮ ਆ ਜਾਊਗਾ ਠੀਕ ਹੈ ਜੀ ਹੁਣ ਤੁਹਾਡਾ ਇਹ ਸੈਕਸ਼ਨ ਪਲੇ ਹੋ ਰਿਹਾਗਾ 15 ਤੱਕ No problem. Damn, just remembered. I'm over my limit on my credit card. Have you got $500 on you? We'll work out who owes who how much later. No. You now have 1 minute to check your answers to part 1.
ਮੈਮ ਸਟਾਰਟ ਨਹੀਂ ਕੀਤੀ। ਸਟਾਰਟ ਆ ਜੀ ਤੁਹਾਡਾ ਪੌਜ਼ ਆ Part ਉਰੇ 2. You are going to hear a talk by Richard Thomas, who is the head of the chemistry department of a college. He is going to give a brief introduction of the college, and you must answer questions according to what you hear. Now first look at questions 11 to 15. Good morning, everybody, and welcome to Royal Hospital College. What a beautiful September day you've brought with you. My name is Richard Thomas. I'm the head of the chemistry department, and today it's my pleasure to introduce our wonderful college to you. Normally, the dean, Professor John Thomas, yes, we share the same surname, likes to do this. But unfortunately, he has a bad case of flu, so he's doing the sensible thing and staying in bed. He sends his apologies, but you'll be meeting him soon, so no big problem. I'm sure you are all so excited at the thought of studying here that you have read all about the history of our school. But for those who haven't, I'll give you a brief summary as we walk around. The college was originally founded in, anybody know? Yes, 1694 by William and Mary of Orange. Can you remember your high school history? Right. William of Orange was a Dutch prince, married to King James II's eldest daughter, Mary. 1694, poor Queen Mary died of smallpox the same year. Actually, the school was not a school in those days. It was a hospital for retired sailors of the Royal Navy. And it wasn't here, in the beautiful countryside of East England. It was located in what is now East London, on the banks of the River Thames. Back in those days, it was also in the countryside, but London grew and grew, and by the end of the 19th century, it was surrounded by houses and smoky factories. So, after the Second World War, a New Zealand millionaire named Sir Gifford Reed kindly gave the school £65 million to move to here. He was an architect, and he designed much of the beautiful school that you see today. It opened in 1933, and if you look to your right, there is a statue of Sir Gifford Reed facing that other large statue of Queen Victoria. As the talk is going on, answer the questions 16 to 20. ਓਕੇ ਜੀ ਆਨਸਰ ਚੈੱਕ ਕਰੋ ਤੁਹਾਡੇ 11 ਤੇ 11th ਹੈਗਾ ਤੁਹਾਡਾ ਹੈਡ HEAD ਹੈਡ 12 ਹੈਗਾ ਤੁਹਾਡਾ ਫਲੂ FLU ਫਲੂ 13 ਹੈਗਾ ਤੁਹਾਡਾ 1694 1694 and 14 ਹੈਗਾ ਤੁਹਾਡਾ ਫੈਕਟਰੀਜ਼ FACTORIEC sorry 15 ਹੈਗਾ ਤੁਹਾਡਾ ਮਿਲੀਨੀਅਰ MILLIONAIRE ਮੈਮ ਰਿਪੀਟ ਕਰਿਓ ਇੱਕ ਵਾਰ ਲਾਸਟ ਵਾਲਾ ਹਰੇ ਮਿਲੀਨੀਅਰ ਉਹਦੇ ਸਪੈਲਿੰਗ MILLIONAIRE ਮੈਮ 12 ਦੱਸਿਓ ਮੈਂ ਦੁਬਾਰਾ ਰਿਪੀਟ ਕਰਦੀ ਹਾਂ ਤੁਹਾਡੇ ਕੁਐਸਚਨ ਤੁਹਾਡੇ ਸਾਰੇ ਆਨਸਰ ਹੈਡ HEAD ਹੈਡ 12 ਹੈਗਾ ਤੁਹਾਡਾ ਫਲੂ FLU ਫਲੂ 13 ਹੈਗਾ ਤੁਹਾਡਾ 1694 ਠੀਕ ਹੈ 14 ਹੈਗਾ ਤੁਹਾਡਾ ਫੈਕਟਰੀਜ਼ FACTORIES 15 ਹੈਗਾ ਤੁਹਾਡਾ ਮਿਲੀਨੀਅਰ MILLIONAIRE ਕਿਸੇ ਨੂੰ ਕੋਈ ਡਾਊਟ ਹੈਗਾ ਜੀ ਕਿਤੇ ਮੈਮ 15 ਚਲਾ ਦੋ ਯਾਰ ਉਹ ਸੁਣਿਆ ਹੀ ਨਹੀਂ ਸੀਗਾ ਵੀ ਮੈਮ ਪਤਾ ਮੈਨੂੰ 14 ਚ ਵੀ ਆ
ਓਕੇ ਇਸ ਤੋਂ ਪਹਿਲਾਂ ਕਿਸੇ ਨੂੰ ਡਾਊਟ ਹੈਗਾ ਕੋਈ? ਮੈਮ ਹੁਣ 20 ਤੱਕ ਕੰਪਲੀਟ ਚਲਾ ਦਿਓ, ਫਿਰ ਉਸ ਤੋਂ ਬਾਅਦ ਕਰ ਡਿਸਕਸ਼ਨ ਕਰਾ ਦਿਓ ਜੀ। ਮੈਮ ਹਾਂਜੀ 11 20 ਤੱਕ ਕਰਾ ਦਿਓ। ਨਹੀਂ ਕੋਈ ਨਾ, ਪਹਿਲਾਂ ਤੁਸੀਂ ਇਹਨਾਂ ਦੀ ਕਰੋ, ਫਿਰ ਮੈਂ ਹੁਣ ਇਸ ਤੋਂ ਬਾਅਦ ਚਲਾਉਣੀ ਆ। ਓਕੇ ਫਸਟ ਪਹਿਲਾਂ 11th ਚ ਆ, 14th ਚ ਆ ਤੇ 15th ਚ ਆ, ਠੀਕ ਹੈ ਜੀ। ਹਾਂਜੀ ਓਕੇ ਪਹਿਲਾਂ 11th ਦੇਖੋ ਤੁਹਾਡਾ। Give a brief introduction of the college, and you must answer who is going to give a brief who is the head of the chemistry department of a college according to what you hear. Now first look at questions 11 to 15. You are going to hear a talk by Rich. You are going to hear a talk by Richard Thomas, who is the head of the chemistry department of a college. He is going to give a brief introduction of the college. ਓਕੇ ਇਹਨਾਂ ਨੇ ਕੀ ਕਿਹਾ ਸੀਗਾ? ਡਿਪਾਰਟਮੈਂਟ ਕਿਹੜੇ ਡਿਪਾਰਟਮੈਂਟ ਦੇ ਹੈਡ ਨੇਗੇ? ਉਹ ਕੈਮਿਸਟਰੀ ਡਿਪਾਰਟਮੈਂਟ ਦੇ, ਠੀਕ ਹੈ ਜੀ। ਠੀਕ ਹੈ ਜੀ। ਹੈਡ ਹੀ ਆਣਾ ਸੀ ਨਾ। ਹਾਂ ਡਿਪਾਰਟਮੈਂਟ ਹੈਡ ਆ ਜਾਊਗਾ, ਕਿਉਂਕਿ ਉਹ ਡਿਪਾਰਟਮੈਂਟ ਦੇ ਹੈਡ ਨੇ। ਕੈਮਿਸਟਰੀ ਡਿਪਾਰਟਮੈਂਟ ਨਹੀਂ ਆਊਗਾ, ਡਿਪਾਰਟਮੈਂਟਸ ਹੈਡ, ਠੀਕ ਹੈ। ਦੇਖੋ ਮੈਮ ਡਿਪਾਰਟਮੈਂਟ ਕੈਮਿਸਟਰੀ ਲਿਖਿਆ ਸੀ। ਕੈਮਿਸਟਰੀ ਦੇਖੋ ਆ ਹੀ ਨਹੀਂ ਸਕਦਾ, ਡਿਪਾਰਟਮੈਂਟ ਕੈਮਿਸਟਰੀ ਕਿਵੇਂ ਆਊਗਾ? ਦਾ ਇੰਟਰੋਡਕਟਰੀ ਟਾਕ ਇਜ਼ ਹੈਂਡਲਡ ਬਾਈ ਦ ਡਿਪਾਰਟਮੈਂਟ ਮਤਲਬ ਐਵੇਂ ਆ ਕੈਮਿਸਟਰੀ। ਕਿਹਦੇ ਦੁਆਰਾ ਬਾਈ। ਹਾਂ ਤਾਂ ਡਿਪਾਰਟਮੈਂਟ ਦੇ ਹੈਡ ਨੇ ਜੋ ਉਹਨਾਂ ਦੁਆਰਾ, ਠੀਕ ਹੈ ਜੀ। ਦ ਇੰਟਰੋਡਕਟਰੀ ਟਾਕ ਇਜ਼ ਹੈਂਡਲਡ ਬਾਈ ਡਿਪਾਰਟਮੈਂਟ ਹੈਡ, ਡਿਪਾਰਟਮੈਂਟ ਦੇ ਜੋ ਹੈਡ ਨੇ, ਠੀਕ ਹੈ ਜੀ। ਡਿਪਾਰਟਮੈਂਟ ਦਾ ਨੇਮ ਦੱਸਣ ਉਹਨੇ, ਕੈਮਿਸਟਰੀ ਡਿਪਾਰਟਮੈਂਟ। ਹਾਂ ਉਹ ਤਾਂ ਦੇਖੋ ਨਾਲ ਮੈਚ ਵੀ ਨਹੀਂ ਕਰ ਰਿਹਾ ਵਰਡ ਉੱਥੇ, ਠੀਕ ਹੈ ਜੀ। ਤਾਂ 14 ਦੇਖੋ ਹੁਣ ਤੁਹਾਡੀ। Is Richard Thomas. I'm the head of the chemistry department, and today it's my pleasure to introduce our wonderful college to you. But you'll be meeting. But for those who haven't, I'll give you a brief summary as we walk around. The college was originally founded in, anybody know? Yes, 1694 by William and Mary of Orange. Can you remember your high school history? Right. William of Orange was a Dutch prince married to King James II's eldest daughter, Mary. 1694, poor Queen Mary died of smallpox the same year. Actually, the school was not a school in those days. It was a hospital for retired sailors of the Royal Navy. And it wasn't here, in the beautiful countryside of East England. It was located in what is now East London, on the banks of the River Thames. Back in those days, it was also in the countryside, but London grew and grew, and by the end of the 19th century, it was surrounded by houses and smoky factories. ਠੀਕ ਹੈ ਜੀ, ਪਤਾ ਲੱਗਿਆ ਹੁਣ ਤੁਹਾਨੂੰ 19th ਸੈਂਚੁਰੀ ਦੀ ਗੱਲ ਕੀਤੀ ਗਈ ਸੀ, ਪਹਿਲਾਂ ਉਹ ਤੋਂ ਪਹਿਲਾਂ ਦਾ ਦੱਸਿਆ ਗਿਆ ਸੀਗਾ। ਤਾਂ 19th ਸੈਂਚੁਰੀ ਚ ਕੀ ਹੋਇਆ ਸੀ? ਫਿਰ ਉਹ ਕਾਹਦੇ ਨਾਲ ਮਤਲਬ ਕਿਹਦੇ ਨਾਲ ਕਵਰ ਹੋ ਗਿਆ ਸੀਗਾ? ਹਾਊਸਸ ਤੇ ਫੈਕਟਰੀਜ਼ ਨਾਲ, ਠੀਕ ਹੈ ਜੀ। ਤਾਂ ਨੈਕਸਟ ਦੇਖੋ ਤੁਹਾਡਾ ਹੁਣ। So, after the Second World War, a New Zealand millionaire named Sir Gifford Reed kindly gave the school. ਆ ਦੇਖੋ ਨਿਊਜ਼ੀਲੈਂਡ ਫੋਰਨਰ ਹੋ ਗਿਆ ਨਾ, ਫਿਰ ਉਹ ਨਿਊਜ਼ੀਲੈਂਡ ਤਾਂ ਫੋਰ ਆਪਣੇ ਮਤਲਬ ਬਾਹਰਲਾ ਕੋਈ ਹੋ ਗਿਆ, ਉਹਨਾਂ ਨੂੰ ਫੋਰਨਰ ਕਹਿੰਦੇ ਆ ਆਪਾਂ। ਓਕੇ ਮੈਮ, ਉਹਨਾਂ ਨੇ ਜਾਣੀ ਪਹਿਲਾਂ ਹੀ ਬੋਲਤਾ ਸੀਗਾ। ਹਾਂ ਹਾਂ ਉਹਨਾਂ ਨੇ ਪਹਿਲਾਂ ਹੀ ਬੋਲਤਾ ਸੀਗਾ ਜਦੋਂ, ਠੀਕ ਹੈ ਜੀ। ਤਾਂ ਅੱਧੀ ਗਈ ਪਿੱਛੇ, ਮੈਂ ਕਿਹਾ ਉਹਨਾਂ ਨੇ ਕੁਝ ਬੋਲਿਆ ਹੀ ਨਹੀਂ। ਕੋਈ ਗੱਲ ਕਲੀਅਰ ਨੇ ਹੁਣ ਤੁਹਾਨੂੰ ਸਾਰੇ ਆਨਸਰ? ਯੈਸ ਮੈਮ। ਯੈਸ ਮੈਮ। ਓਕੇ ਤਾਂ 16 ਦੇਖੋ ਹੁਣ ਤੁਹਾਡਾ, ਇਹਦੇ ਵਿੱਚ ਕੀ ਕਿਹਾ ਗਿਆ? ਦ ਸਕੂਲ ਵਾਸ ਚੇਂਜਡ ਇਨਟੂ ਅ ਸਕੂਲ ਫॉर ਬॉयਜ਼ ਓਨਲੀ। ਵੀ ਕਦੋਂ ਚੇਂਜ ਹੋਇਆ ਸੀ ਇਕੱਲੇ ਬॉयਜ਼ ਦੇ ਲਈ? ਤਾਂ ਤੁਸੀਂ ਇਹ ਦੱਸਣਾ ਹੈਗਾ। ਦ ਸਕੂਲ ਵਾਸ ਕੋ ਐਜੂਕੇਸ਼ਨਲ, ਵੀ ਜਦੋਂ ਉਹ ਕਿ ਬॉयਜ਼ ਤੇ ਗਰਲਜ਼ ਦੀ ਦੋਨਾਂ ਲਈ ਹੋ ਗਿਆ ਸੀਗਾ, ਉਦੋਂ ਕਿੰਨੇ ਚ ਹੋਇਆ ਸੀਗਾ? ਪਹਿਲਾਂ ਤੁਸੀਂ ਦੱਸਣਾਗਾ ਵੀ ਆਫਟਰ 1991 ਚ ਹੋਇਆ ਸੀਗਾ, ਜਾਂ ਫਿਰ 1868 ਤੋਂ ਲੈ ਕੇ
1991 ਤੱਕ ਹੋਇਆ ਸੀਗਾ ਜਾਂ ਉਹ ਤੋਂ ਪਹਿਲਾਂ ਹੋਇਆ ਸੀਗਾ, ਠੀਕ ਹੈ। ਫਿਰ 18 ਚ ਤੁਸੀਂ ਦੱਸਣਾਗਾ the school is very well known for its ਕਾਦੇ ਲਈ, ਇਹ ਕਿਹਦੇ ਲਈ ਮਤਲਬ ਸਭ ਤੋਂ well known ਆਗਾ, ਠੀਕ ਹੈ। ਉਹ ਤੁਸੀਂ 3 ਕੈਟਾਗਰੀਜ਼ ਚ ਦੱਸਣਾਗਾ। ਤੇ 19 ਦੇਖੋ ਤੁਹਾਡਾ ਦਾ ਸਕੂਲ ਸਪੋਰਟਸ ਫੈਸਿਲਿਟੀਜ਼ ਆਰ ਓਪਨ, ਵੀ ਸਕੂਲ ਫੈਸਿਲਿਟੀਜ਼ ਨੇ ਜਿਹੜੀਆਂ ਮਤਲਬ ਬੱਚੇ ਖੇਡ ਸਕਦੇ ਨੇ, ਉਹ ਕਦੋਂ ਤੱਕ ਖੇਡ ਸਕਦੇ ਨੇਗੇ, ਤੁਹਾਨੂੰ ਟਾਈਮ ਦਿੱਤਾ ਗਿਆ, ਠੀਕ ਹੈ। 20 ਦੇਖੋ ਤੁਸੀਂ this year the women sports team won, ਵੀ ਮਤਲਬ ਜਿਹੜੀਆਂ ਇਹ ਸਾਲ ਕੀ ਹੈਗਾ ਜਿਹੜੀ ਵਿਮਨ ਸਪੋਰਟਸ ਟੀਮ ਸੀ ਉਹਨਾਂ ਨੇ ਕੀ ਜਿੱਤਿਆ, ਠੀਕ ਹੈ ਜੀ। ਹੁਣ ਤੁਹਾਡੀ ਆਡੀਓ ਪਲੇ ਹੁੰਦੀ ਆ। School £65 million to move to here. He was an architect. He designed. Okay, let's jump back to the 1700s. In the 1780s, the Royal Hospital was changed into a school for the orphans of officers and men of the Royal Navy, and they added the word college to the name. For nearly 100 years, it was coeducational. But in 1868, the Board of Governors decided to make it boys only. Much more boring, don't you think? And it stayed that way right up until 1991, when the school became coeducational again. Okay, and here we are at the school church. Do we have any musicians with us? You? Wonderful. What do you play? Piano and organ. Oh, you'll love it here. Our church has the largest organ in England, and we often have recording companies, the BBC, etc., coming here to record. And our staff and students are more than welcome to play it. In fact, there's a waiting list. It's very popular. In fact, the school is very well known for its choir and orchestra. I sing in the choir, and last summer we toured North America. Great fun. A healthy mind in a healthy body, as the Romans used to say. Which brings us to our gym and swimming pool. Both are open from 6 in the morning till 11 at night, 7 days a week. The gym has everything you need for aerobics, weight training, martial arts, basketball, gymnastics, and even an indoor running track. So there's no excuse for not keeping fit. And of course, we have all the usual team sports: soccer, basketball. Our women's basketball team won the All England Universities Championship this year. Rugby, water polo, no American football. So you see, we are quite a sporty lot here. And we also study sometimes. Here's the main library. I'm afraid we can't go in because it's being redecorated. It's supposed to open again this Wednesday, but it looks to me like it'll be a bit late. And here's the coffee shop. Why don't we stop here for a drink? Agree? Jolly good. ਓਕੇ ਜੀ, ਆਨਸਰ ਦੇਖੋ। 16 ਦਾ ਆਊਗਾ C, 17 ਅਗੇਨ ਆਊਗਾ C, 18 ਆਊਗਾ A, 19 ਆਊਗਾ C, 20 ਆਊਗਾ B। मैम एक मिनट रिपीट करियो। 16 and 17 ਦਾ ਆਊਗਾ C, 18 ਆਊਗਾ A, 19 ਆਊਗਾ ਅਗੇਨ C and 20 ਆਊਗਾ B। ਠੀਕ ਹੈ ਜੀ।
ਡਾਊਟ ਦੱਸੋ, ਇੱਕ ਤਾਂ ਤੁਹਾਨੂੰ 17 ਚ ਹੋਊਗਾ, Yes, ma'am. Yes, ma'am. ਔਰ 16 ਚ ਹੋਊਗਾ, No, ma'am. 16, 17, No, ma'am. 18 ma'am. 18, Yes, 17, 18. Ma'am 18 20 cha, मैम 18. 13, ma'am. ਓਕੇ 17 Ma'am ਐਂਡ 18 16, ਚ 17, 16. Yes, ma'am. ਪਹਿਲੇ ਤਿੰਨ ਪਲੇ ਕਰ ਦਿੰਨੀ ਆ ਮੈਂ ਫਿਰ, ਠੀਕ ਹੈ, ਫਸਟ 3 16 17 ਐਂਡ 18 Our church has the large court. College 1800s. Okay, let's jump back to the 1700s. In the 1780s, the Royal Hospital was changed into a school for the orphans of officers and men of the Royal Navy, and they added the word college to the name. For nearly 100 years, it was coeducational. But in 1868, the Board of Governors decided to make it boys only. ਦੇਖੋ ਹੁਣ ਤੁਹਾਨੂੰ ਪਤਾ ਲੱਗਣਾ ਇਹਨਾਂ ਨੇ ਲਾਈਨ ਕੀ ਸੀ, ਇਨ 1860 18 ਗਵਰਨਮੈਂਟ ਨੇ ਡਿਸਾਈਡ ਕੀਤਾ ਓਨਲੀ ਬॉयਜ਼ ਵਾਸਤੇ ਬਣਾਉਣ ਲਈ। ਫਰਸਟਲੀ ਇਹਨਾਂ ਦਾ ਕੀ ਕਿਹਾ ਸੀ ਇਹਨਾਂ ਨੇ ਵੀ ਜਿਹੜਾ 70 18 ਚ ਆ ਉਹ ਸਿਰਫ ਔਰਫਨ ਵਾਸਤੇ ਬਣਾਇਆ ਗਿਆ ਸੀ ਸਕੂਲ, ਠੀਕ ਹੈ, ਆਫੀਸਰਸ ਦੇ ਲਈ ਜਾਂ, ਠੀਕ ਹੈ ਜੀ। Okay, ma'am. ਓਕੇ ਹੁਣ 17 ਦੇਖੋ, Much more boring, don't you think? And it stayed that way right up until 1991, when the school became coeducational again. ਓਕੇ ਤਾਂ ਪਹਿਲਾਂ ਕੀ ਇਹਨਾਂ ਨੇ ਫਿਰ ਕਿਹਾ ਵੀ ਮਤਲਬ 1868 ਤੋਂ ਪਹਿਲਾਂ ਹੀ ਕੋ ਐਜੂਕੇਸ਼ਨਲ ਹੁੰਦਾ ਸੀਗਾ, ਇਸ ਤੋਂ ਬਾਅਦ ਫਿਰ 1991 ਚ ਇਹਨੂੰ ਫਿਰ ਕੋ ਐਜੂਕੇਸ਼ਨਲ ਬਣਾ ਦਿੱਤਾ ਗਿਆ, ਠੀਕ ਹੈ ਜੀ। ਹਾਂਜੀ ਮੈਮ ਆ ਗਈ ਸਮਝ। ਹਾਂਜੀ ਓਕੇ 18 ਦੇਖੋ ਹੁਣ ਤੁਹਾਡਾ। Okay, and here we are at the school church. Do we have any musicians with us? You? Wonderful. What do you play? Piano and organ. Oh, you'll love it here. Our church has the largest organ in England, and we often have recording companies, the BBC, etc., coming here to record. And our staff and students are more than welcome to play it. In fact, there's a waiting list. It's very popular. In fact, the school is very well known. ਤੁਹਾਨੂੰ ਪਤਾ ਲੱਗ ਗਿਆ ਉਹਨਾਂ ਨੇ ਪਿਆਨਿਸਟ ਤਾਂ ਤੇ ਆਰਗੇਨਿਸਟ ਵਾਲੇ ਪਹਿਲਾਂ ਹੀ ਕੱਟਤਾ ਸੀਗਾ, ਠੀਕ ਹੈ, ਤੇ ਫਿਰ ਫਿਰ ਬਾਅਦ ਚ ਉਹਨਾਂ ਨੇ ਕਿਹਾ ਸੀਗਾ ਵੀ ਸਾਡੇ ਕੋਲ ਕੀ ਮਿਊਜ਼ਿਕ ਇਕਵਿਪਮੈਂਟਸ ਨੇ ਹਨਾ ਜਿਹੜੇ ਬਾਹਰੋਂ ਵੀ ਆਉਂਦੇ ਨੇਗੇ, ਤਾਂ B ਐਂਡ C ਤਾਂ ਪਹਿਲਾਂ ਹੀ ਕੱਟਿਆ ਗਿਆ ਸੀ ਤੁਹਾਡਾ, ਹਾਂਜੀ ਮੈਮ। ਕੱਲਾ ਬਚਿਆ ਸੀਗਾ ਤੁਹਾਡੇ ਕੋਲ A, ਠੀਕ ਹੈ ਜੀ, ਪਤਾ ਲੱਗਿਆ। Yes, ma'am. ਹਾਂਜੀ ਮੈਮ। ਓਕੇ ਠੀਕ ਆ, ਹੁਣ ਨੈਕਸਟ ਦੇਖੋ ਤੁਹਾਡਾ। ਇਹ ਜੋ ਤੁਸੀਂ ਦੱਸਣਾ ਵੀ ਉਹ ਕਾਰੇ ਬਾਰੇ ਇਨਫੋਰਮੇਸ਼ਨ ਦਿੰਦੇ ਨੇਗੇ, ਮਤਲਬ ਰਿਫੈਕਟਰੀ ਆ ਜਿਹੜੀ ਉਹ ਕਾਦੇ ਬਾਰੇ, ਕੈਰੀਅਰ ਐਡਵਾਈਸ ਕਿਵੇਂ ਹੋਊਗੀ ਤੁਹਾਡੀ, ਫਿਟਨੈਸ ਸੈਂਟਰ ਚ ਕੀ ਦੱਸਿਆ ਜਾਂਦਾ ਹੈਗਾ, ਲਾਇਬ੍ਰੇਰੀ ਚ ਕੀ ਹੈਗਾ, ਠੀਕ ਹੈ, ਤੇ ਕੰਪਿਊਟਰਸ ਚ ਕਾਹਦੀ ਇਨਫੋਰਮੇਸ਼ਨ ਆ ਗਈ, ਉਹ ਸਾਰਾ ਕੁਝ ਹੈਗਾ ਤੁਹਾਡਾ ਇਹਦੇ, ਠੀਕ ਹੈ ਜੀ। ਸਟਾਰਟ ਕਰਦੇ ਹਾਂ। Known for its choir and orchestra. I sing in the choir. It'll be a bit late. Of all
Part 3. You will hear a man inquiring about college courses. First, you have some time to look at questions 21 to 25. Now listen carefully and answer questions 21 to 25. Hi, can I help you? I was told to come here because I'd like to talk to someone about taking a management course. Right, I'm one of the tutors, so I should be able to help you. Oh, good. My name's Brian Ardley. I've decided to enrol on a part-time management course. A friend of mine took one last year and recommended it to me. Right. Is there anything I should do before the course, like reading or anything? We prefer to integrate reading with the course, so we don't give out a reading list in advance. But we like people to write a case study describing an organisation they know. I've already done that, as my friends told me you wanted one. But would it be possible to sit in on a teaching session to see what it's like? I haven't been a student for quite a while. Fine. Just let me know which date and I'll arrange it with the tutor. Now, could I ask you about the college facilities, please? Anything in particular? Well, the course is 1 day a week, all day, isn't it? So presumably it's possible to buy food. Yes, the refectory's open all day. Does it cater for special diets? I have some food allergies. Provided you warn the refectory in advance, it won't be a problem. Good. What about facilities for young children? I'd like to bring my daughter here while I'm studying. How old is she? 3. Then she's eligible to join the nursery, which is supervised by a qualified nursery nurse. The waiting list for a place is quite long, though, so you ought to apply now. Okay. I don't know if our careers advice service would be of any interest to you. Yes, it might help me decide how to develop my career after the course. The centre has a lot of reference materials and staff qualified to give guidance on a one-to-one basis. I noticed a fitness centre next to the college. Is that for students? It's open to everyone, but students pay an annual fee that's much less than the general public pay. And presumably the college library stocks newspapers and journals as well as books. Yes, and there's also an audio-visual room for viewing and listening to videos, cassettes and so on. Is there also access to computers? Yes. Your tutor will need to arrange with the technical support team for you to get a password, so ask him or her about it when you start the course. Okay. Before you hear the rest of the conversation, you have some time to look at questions 26 to 30. ਇਹ 21 ਦਾ ਆਨਸਰ ਦੇਖੋ C 22 ਹੈਗਾ E 23 ਹੈਗਾ H 24 ਹੈਗਾ B for ball 25 ਹੈਗਾ G ਡਾਊਟ ਹੈਗਾ ਕਿਸੇ ਨੂੰ ਮੈਮ ਇਸ ਦੇ ਤਾਂ ਸਮਝ ਹੀ ਨਹੀਂ ਲੱਗਿਆ ਇਹਨਾਂ ਨੇ ਹਾਂਜੀ ਕੀ ਮੈਮ ਬੋਲਿਆ ਸੀ M22 and मैम 23 आवाज ही नहीं समझ आ रही। ਕਿਉਂਕਿ ਸਾਰਾ ਸੈਕਸ਼ਨ ਹੀ ਮੈਂ ਦੁਬਾਰਾ ਪਲੇ ਕਰ ਦਿੰਨੀ ਆ ਫਿਰ ਇਹ okay मैम ਓਕੇ Too noisy or round alarms. Possess or supply other deterrents to possess offensive weapons. For example, knives, guns, cans, quite the same as in your own as possible. Remember, may not be quite the same of the following. Your university. You will be entitled to make one telephone call. They received advice from a solicitor. It was a criminal offence. 4. Give your true name and address. A host will probably offer you a drink. Contact claim legal aid to help pay for any ਮੈਮ ਵੌਇਸ ਹਲੇ ਵੀ ਕਲੀਅਰ ਨਹੀਂ put ਹੈਗੀ yourself in trouble with the police. ਨਾਲੇ It ਵਿੱਚ is ਰੁਕ very ਗਏ ਆ important to get professional. आवाज रुक रुक के आ रही है मैम ਇਹ ਨਾ ਆਡੀਓ ਇਸ ਤਰ੍ਹਾਂ ਦੀ ਹੈਗੀ ਜੀ ਇਹ ਆਡੀਓ ਦੀ ਆਵਾਜ਼ ਕਈਆਂ ਦੀ ਨਾ ਲਿਸਨਿੰਗ ਇਸ ਤਰ੍ਹਾਂ ਦੀ ਹੁੰਦੀ ਆ ਮਤਲਬ ਤੁਹਾਨੂੰ ਘੱਟ ਉਹਨਾਂ ਚ ਪਤਾ ਲੱਗਦਾ ਹੁੰਦਾਗਾ ਮੈਮ ਫਿਰ 22 ਪਲੇ ਕਰ ਦੋ
हाँ हाँ वही कर रही हूँ मैं 21 तो लेके advice. Damage your position as an The laws here may not, as Bureau, a local university welfare officer, the students' union at your university, contact someone from your university or from the students' 5. Do not sign any statement until you have received advice from a solicitor. There is always police officers asked to see some form of 1. Don't be aggressive. 2. मैम ये Do कोई और not ऑडियो try to bribe the ਕਿਵੇਂ मैम ये कोई और ऑडियो ਪਹਿਲਾਂ ਵਾਲੀ ਨਹੀਂ ਆ ਮੈਨੂੰ ਵੀ ਇਹੀ ਲੱਗ ਰਿਹਾ ਹਾਂਜੀ ਮੈਮ ਨਹੀਂ ਆ ਇੱਕ ਉਹਨਾਂ ਦਾ ਮਿੰਟ ਐਕਸੈਂਟ ਸੀ ਇਹ ਤੇ ਹੋਰ ਆ ਓਕੇ 25 ਚੱਲ From field trips to the educational police. And 25, so now 25 to 30. 25 to 30. Due to the educational facilities that we have carefully structured, and that their experience... You have some time to look at questions 25 to 30. ਮੈਂ ਤਾਂ ਹੋਰ ਆਪਣੀ 26 Yes, ma'am. Before you hear the rest of the conversation, ਇੱਕ ਮਿੰਟ ਰੁਕੋ ਮੈਮ ਤੁਸੀਂ ਅੱਜ ਲਿਸਨਿੰਗ ਨੂੰ ਰਹਿਣ ਦਿਓ ਫਿਰ ਮੈਮ ਅਸੀਂ ਖੁਦ ਕਰ ਲਾਂਗੇ ਤੁਸੀਂ ਸਪੀਕਿੰਗ ਦਾ ਕਰਵਾ ਦਿਓ ਪਲੀਜ਼ ਨਹੀਂ ਤੁਸੀਂ 24 you ਹੀ ਹੈ have some ਤੁਹਾਡਾ time ਪ੍ਰੈਕਟਿਸ to look at questions 25 to 30. ਇਹ ਤਾਂ ਹੋਰ ਆ ਮੈਮ 25 ਤਾਂ ਆਪਣਾ ਇਹ ਸੈਕਸ਼ਨ ਵਿੱਚ ਕੰਪਲੀਟ ਹੋ ਗਿਆ ਮੈਮ ਹੁਣ 26 ਤੋਂ ਹੋਣਗੇ ਮੈਮ ਤੁਸੀਂ ਐ ਕਰੋ ਜੇ ਚਲਾਉਣੀ ਹੈ ਤਾਂ 26 ਤੋਂ ਹੀ ਚਲਾ ਦਿਓ ਹੁਣ 40 ਤੱਕ ਲਗਾਤਾਰ ਕਿਉਂਕਿ 12 5 ਹੋ ਗਏ ਨੇ ਹਾਂ ਇੱਕ ਮਿੰਟ ਰੁਕੋ Section 2. Section 3. Research. Wow, how impressive. Yes, it is of the utmost importance to our organisation and plantation educational facilities that we have carefully structured. Okay, 25 to 26 down ਤੁਹਾਡੇ sorry okay 26 ਦੇਖੋ ਤੁਹਾਡੀ ਇਹ ਚ ਕੀ ਕਹਿ ਰਿਹਾ ਇਟ ਇਜ਼ ਪੋਸੀਬਲ ਟੂ ਹਾਇਰ ਕਿਹਨੂੰ ਕਰਨਾ ਹੈ ਦੋ ਇਥੇ ਪਰਸਨਸ ਦੇ ਨੇਮ ਆ ਜਾਣਗੇ ਠੀਕ ਹੈ ਜੀ ਫਿਰ ਸਕਿੱਲਸ ਦਾ ਦੱਸਿਆ ਗਿਆ ਤੁਹਾਨੂੰ 28 ਚ ਵੀ ਕਿਹੜੀ ਸਕਿੱਲਸ ਹੈਗੀ ਤੇ 29 ਦੇਖੋ ਤੁਹਾਡਾ ਅਦਰ ਸਬਜੈਕਟ ਇਨਕਲੂਡ ਫਾਈਨਾਂਸ ਇੱਕ ਸਬਜੈਕਟ ਫਾਈਨਾਂਸ ਹੋ ਗਿਆ ਇੱਕ ਸਬਜੈਕਟ ਕੋਈ ਹੋਰ ਹੋਊਗਾ ਠੀਕ ਹੈ ਜੀ ਫਿਰ ਇੱਕ ਹੋਰ ਸਬਜੈਕਟ ਹੈਗਾ ਮੈਂਬਰਸ਼ਿਪ ਕੋਸਟ 50 ਪਾਉਂਡ ਪਰ ਈਅਰ ਠੀਕ ਹੈ ਜੀ ਇਹਦੇ ਚ no more than work ਲਿਖਿਆ ਹੈ Now listen and answer questions 25 to 30. So, what is the particular focus of the organisation and the reports that it provides? I am personally very interested in soil erosion, so I knew that I definitely wanted to focus some of the report on this area. Before I set up the organisation, I looked up information on what areas were currently being researched, and I found that there were already studies into air pollution and water pollution. I obviously wanted to find a unique area to research, and so these were no good. I was tempted to look into the background of overgrazing, but the impacts of forest exploitation are ਮੈਮ ਇਹ ਤਾਂ ਇਨਵਾਇਰਨਮੈਂਟ ਬਾਰੇ ਆਪਾਂ ਤਾਂ ਬਿਜ਼ਨਸ ਬਾਰੇ ਕਰ ਰਹੇ ਹਾਂ ਮੈਮ ਹਾਂਜੀ ਮੈਮ ਅੱਜ ਇਹ ਕੀ ਹੋ ਰਿਹਾ ਮੈਮ ਮੈਮ ਆਪਣਾ 24 ਟੈਸਟ ਹੈ ਹਾਂਜੀ ਬੋਲੋ ਮੈਮ ਆਪਣਾ ਲਿਸਨਿੰਗ ਹੋਰ ਆ ਜੀ ਇਹ ਵਾਲੀ ਹੁਣ ਹਾਂ ਇੱਕ ਮਿੰਟ ਰੁਕੋ ਮੈਂ ਚਲਾ ਰਹੀ ਹਾਂ ਇੱਕ ਮਿੰਟ ਰੁਕੋ ਬਸ ਕਿਹੜਾ
एक मिनट Located in what is now East London on the banks of the River Thames. Great fun. A healthy mind and a... That is the end of part 2. You now have 30 seconds to check. But we like people to write a case study describing an organisation they know, with cassettes and so on. And you can hire laptops to study on their own or... हाँ जी मैम यही है That is the end of part 3. You now have 30 seconds to check your answers to part 3. ओके ਤੁਹਾਡੇ ਰਹਿੰਦੇ 26 ਤੋਂ 30 है ना A lot of computer-based material. Now listen and answer questions 26 to 30. By the way, do you know about our business centre? No, what's that? It's a training resource, a collection of materials for people to study on their own or use in their own organisations. Uh-huh. You mean books and videos? Yes, and manuals for self-study. Plus a lot of computer-based material so people can work through them at their own speed and repeat anything they aren't sure about. And you can hire laptops to use in your own home or workplace, as well as printers that you can take away. Does it have anything that I could use to improve my study skills? I don't have much idea about report writing, and I'm sure I'll need it on the course. Oh yes, there's plenty of useful material. Just ask one of the staff. Does the centre cover all the main areas of business? Yes, topics like finance and of course marketing, that's a popular one. Local managers seem to queue up to borrow the videos. So it isn't just for students then? No, it's for members only, but anyone can join. How much does it cost? £100 a year for a company and £50 for an individual, with no discount for students, I'm afraid. Well, that's very helpful. Well, I think that's all. I'd better go home and fill in the enrolment form. Thanks for all your help. You're welcome. Goodbye. Goodbye. ओके जी 26 ਦਾ ਦੇਖੋ ਤੁਹਾਡਾ ਆਨਸਰ ਸੀਗਾ ਲੈਪਟਾਪਸ 27 ਹੈਗਾ ਤੁਹਾਡਾ ਪ੍ਰਿੰਟਰਸ PRINTERS 28 ਹੈਗਾ ਤੁਹਾਡਾ ਰਿਪੋਰਟ ਰਾਈਟਿੰਗ REPORT WRITING 29 ਹੈਗਾ ਤੁਹਾਡਾ ਮਾਰਕੀਟਿੰਗ MARKETING 30 ਹੈਗਾ ਤੁਹਾਡਾ ਇੰਡੀਵਿਜੂਅਲ INDIVIDUAL ਠੀਕ ਹੈ ਜੀ मैम 29 की है मार्केटिंग चलो MAR मार्केट नेटवर्क मार्केटिंग नहीं आएगा मार्केटिंग ही है ओके मैम 27 मैम प्रिंटर्स हाँ प्रिंटर्स ओके 28 रिपोर्ट राइटिंग हाँ जी रिपोर्ट राइटिंग ओके मैम 30 30 इंडिविजुअल मैं इतने गड्डी लेके आऊंगा मैम इंडिविजुअल तो चाहे इंडिविजुअल कर ला इंडिविजुअल ऐसा आएगा मैम नहीं नहीं कल्ला इंडिविजुअल ओके मैम ठीक है जी डाउट हैगा किसी ਨੂੰ नो मैम नो मैम ओके नेक्स्ट देखो फिर मैम आ म्यूट करवाओ जिन्हों ने माइक ऑन ने ओके 31 देखो ਵੀ ਜਿਹੜਾ ਇਹਨਾਂ ਨੇ ਕੀ ਕਿਹਾ ਪ੍ਰੋਡਿਊਸ ਫਰੋਮ ਦਾ ਏਰੀਆ ਵਾਸ ਯੂਜ਼ਡ ਟੂ ਵੀ ਮਤਲਬ ਜਿਹੜਾ ਏਰੀਆ ਤੋਂ ਪ੍ਰੋਡਿਊਸ ਕੀਤਾ ਜਾਂਦਾ ਤੇ ਕਾਦੇ ਲਈ ਵਰਤਿਆ ਜਾਂਦਾ ਠੀਕ ਹੈ ਜੀ
32 देखो, new technology allow the production of goods made of, किदे तो बनिया होंदियां नेगियां जेड़ियां goods होंदियां ने, ठीक है जी। lack of dash in the east, किस चीज दी कमी आ गई, किस चीज दी lack आ गई, ठीक है जी। 33 34 देखो, construction of facilities for the building of, केड़ी building दे लई, ठीक है जी। agriculture workers came from the other part of, केड़ी side तो, country दी केड़ी side तो agriculture worker आउंदे ने, ठीक है। 36 देखो, marshes were drained to provide land that could be, मतलब ਜਿਹੜੀ land ਆ ਉਹ drain ਕੀਤੀ ਜਾਂਦੀ ਹੈ ਕਾਦੇ ਲਈ ਵੀ ਕੀ ਕੀਤਾ ਜਾ ਸਕੇ ਉਹਦੇ ਤੇ, ਠੀਕ ਹੈ ਜੀ। inhabitants lived in conditions of great dash with very poor sanitation, ਕਿਹੜੀ ਕੰਡੀਸ਼ਨ ਚ ਰਹਿੰਦੇ ਨੇ ਉਹ। 37 ਚ ਤੁਸੀਂ ਇਹ ਦੱਸਣਾ। ਇਸ ਤੋਂ ਬਾਅਦ ਤੁਸੀਂ 3 ਆ ਦੱਸਣੇ ਨੇਗੇ, mention in connection with 20th century housing in east end, connections ਦੱਸਣੇ ਨੇ ਕਿਹੜੇ ਸੀਗੇ 20th century ਸੀਗੀ ਜਿਹੜੀ, ਠੀਕ ਹੈ ਜੀ। ਪਲੇ ਹੁੰਦੀ ਹੈ ਤੁਹਾਡੀ ਆਡੀ। ਮੈਮ ਥੋੜਾ ਜਿਹਾ ਇੱਧਰ ਕਰ ਦਿਓ ਪੇਜ That ਨੂੰ, is ਸ਼ੋ the ਨਹੀਂ ਹੋ end ਰਿਹਾ। of part 3. You now have 30 seconds to check your answers to part 3. Part 4. You will hear a talk on a social history of the East End of London. First, you have some time to look at questions 31 to 40. Now listen carefully and answer questions 31 to 40. In the last few weeks, we've been looking at various aspects of the social history of London. And this morning, we're continuing with a look at life in the area called the East End. I'll start with a brief history of the district and then focus on life in the first half of the 20th century. Back in the 1st to the 4th centuries AD, when the Romans controlled England, London grew into a town of 45,000 people, and what's now the East End, the area by the River Thames and along the road heading north-east from London to the coast, consisted of farmland with crops and livestock, which helped to feed that population. The Romans left in 410, at the beginning of the 5th century, and from then onwards, the country suffered a series of invasions by tribes from present-day Germany and Denmark, the Angles, Saxons and Jutes, many of whom settled in the East End. The technology they introduced meant that metal and leather goods were produced there for the first time. And as the East End was by the river, ships could transport goods between there and foreign markets. In the 11th century, in 1066 to be precise, the Normans conquered England, and during the next few centuries London became one of the most powerful and prosperous cities in Europe. The East End benefited from this, and because there were fewer restrictions there than in the city itself, plenty of newcomers settled there from abroad, bringing their skills as workers, merchants or moneylenders during the next few hundred years. In the 16th century, the first dock was dug, where ships were constructed, eventually making the East End the focus of massive international trade. And in the late 16th century, when much of the rest of England was suffering economically, a lot of agricultural workers came to the East End to look for alternative work.
In the 17th century, the East End was still a series of separate, semi-rural settlements. There was a shortage of accommodation, so marshland was drained and built on to house the large numbers of people now living there. By the 19th century, London was the busiest port in the world, and this became the main source of employment in the East End. Those who could afford to live in more pleasant surroundings moved out, and the area became one where the vast majority of people lived in extreme poverty and suffered from appalling sanitary conditions. That brief outline takes us to the beginning of the 20th century, and now we'll turn to housing. At the beginning of the century, living conditions for the majority of working people in East London were very basic indeed. Houses were crowded closely together and usually very badly built because there was no regulation. But the poor and needy were attracted by the possibility of work, and they had to be housed. It was the availability rather than the condition of the housing that was a major concern for tenants and landlords alike. Few houses had electricity at this time, so other sources of power were used, like coal for the fires which heated perhaps just one room. Of course, the smoke from these contributed a great deal to the air pollution for which London used to be famous. A tiny, damp, unhealthy house like this might well be occupied by 2 full families, possibly including several children, grandparents, aunts and uncles. Now, before I go on to health implications of this way of life, I'll say something about food and nutrition. ओके जी आंसर चेक करो 31 हैगा ਤੁਹਾਡਾ feed FEED 32 हैगा ਤੁਹਾਡਾ leather LEATHER 33 हैगा restrictions RESTRICTION 34 हैगा ਤੁਹਾਡਾ ships SHIPS 35 हैगा इंग्लैंड 36 हैगा built BUILT 37 हैगा poverty POVERTY 38 हैगा जी ਤੁਹਾਡਾ C 39 हैगा ਤੁਹਾਡਾ E and 40 हैगा F 38 to 40 हैगा ਤੁਹਾਡੇ CEF मैम 31 ਤੇ 32 ਦੱਸਿਓ ਕਿਹਾ ਸੀਗੀਆਂ ਐਂਡ ਪਾ ਕੇ ਲਿਖਿਆ ਹੋਇਆ ਗੁੱਡਸ ਮੇਡ ਹਾਂਜੀ ਆਫ ਮੈਮ ਉੱਥੇ ਇੱਕੋ ਹੀ ਆਣੀ ਬਲੈਂਕਸ ਲੈਦਰ ਹੀ ਗੱਲੀ ਹਾਂ ਦੇਖੋ ਆਪਾਂ ਤਾਂ ਇੱਕ ਹੀ ਲਿਖਣੀ ਸੀ 32 ਚ ਬਟ ਉਹਨਾਂ ਆਪਣੇ ਨੂੰ ਕੋਲ ਬਲੈਂਕ ਹਾਂ ਆਪਾਂ ਇੱਕ ਹੀ ਲਿਖਣੀ ਸੀਗੀ ਉੱਥੇ ਓਕੇ ਮੈਮ ਓਕੇ ਮੈਮ 31 ਤੇ 32 ਦਾ ਦੱਸਿਓ 31 हैगा feed FEED 32 हैगा leather LEATHER डाउट हैगा जी किसी ਨੂੰ ਤੈਨੂੰ ਕੋਈ ਡਾਊਟ ਨਹੀਂ नो मैम ओके जी ओके जीटी वाले स्टूडेंट्स लीव कर सकते ने ते एकेडमिक वालियां दी रीडिंग स्टार्ट हो रही है जस्ट 2 मिनट्स मैम ब्रेक नहीं होनी अज ओके ਤੁਹਾਡੇ ਕੋਲ ਹੁਣ 10 ਮਿੰਟ ਦੀ ਬ੍ਰੇਕ ਆ ਗਈ ਮੈਮ ਮਾਰਨਿੰਗ ਦੇ ਵਿੱਚ ਜੀਡੀ ਦੀ ਰੀਡਿੰਗ ਕਿਹੜੀ ਹੋਈ ਸੀ ਕਿ ਮੈਂ ਅਟੈਂਡ ਨਹੀਂ ਕੀਤੀ ਹੈਲੋ ਟੈਸਟ 4 ਸੀਗਾ ਜੀ ਤੁਹਾਡਾ ਓਕੇ ਮੈਮ ਓਕੇ ਜੀ ਓਕੇ ਤੁਹਾਡੇ ਕੋਲ 10 ਮਿੰਟ ਆ ਜੀਟੀ ਵਾਲੇ ਸਟੂਡੈਂਟਸ ਲੀਵ ਕਰ ਜਾਣ ਤੇ ਅਕੈਡਮਿਕ ਵਾਲਿਆਂ ਦੀ ਸਟਾਰਟ ਹੋ ਰਹੀ ਹੈ ਇਸ ਤੋਂ ਬਾਅਦ ਰੀਡਿੰਗ ਬ੍ਰੇਕ ਤੋਂ ਬਾਅਦ
मैम मेरा मैम मॉक टेस्ट नहीं मिला चेक ओके हेलो हेलो मैम हाँ जी बोलो मैम राइटिंग ਦਾ ਸੈਂਪਲ ਆਨਸਰ ਸ਼ੇਅਰ ਕਰਿਓ ਸਕਰੀਨ ਤੇ ਰਾਈਟਿੰਗ ਦੇ यस मैम मैम ने ਹਾਂਜੀ बोलिया ਟਾਸਕ ਰਾਈਟਿੰਗ ਟਾਸਕ ਕਿਹੜਾ 2 हाँ जी वाला मैम ਹਾਂਜੀ ਟਾਸਕ ਵਾਲਾ 2 हाँ जी ਹਾਂਜੀ ਓਕੇ ਮੈਮ ਲੈ ਲਿਆ ਸਕਰੀਨ ਸ਼ਾਟ ਕੰਕਲੂਜਨ ਸ਼ੇਅਰ ਕਰ ਦਿਓ ਪੂਰਾ ਵੇਟ ਮੈਮ ਇਦਾਂ ਹੀ ਰੱਖਿਓ ਲੈ ਲੈਣ ਦੋ ਓਕੇ ਮੈਮ ਡਨ ਲੈ ਲਿਆ ਮੈਮ ਉੱਪਰ ਤੋਂ ਸ਼ੁਰੂ ਉੱਤੋਂ ਤੋਂ ਸ਼ੋ ਕਰਿਓ ਜੀ ਓਕੇ ਡਨ ਮੈਮ ਓਕੇ ਮੈਮ ਬ੍ਰੇਕ ਹੈਗੀ ਕਿ ਨਹੀਂ ਹੈਗੀ ਆ ਜੀ 10 ਮਿੰਟ ਦੀ ਬ੍ਰੇਕ ਆ ਤੁਹਾਡੀ 35 ਤੇ ਸਟਾਰਟ ਹੋਗੀ ਤੁਹਾਡੀ ਰੀਡਿੰਗ ਮੈਮ ਕਿੰਨੇ ਤੇ 35 ਤੇ ਓਕੇ मैम एक बार नीचे करियो ओके मैम
ਓਕੇ ਜੀ, ਰੀਡਿੰਗ ਦੇ ਤੁਸੀਂ ਕਿੰਨੇ ਪੈਸੇਜ ਕੀਤੇ ਆ? ਮੈਮ 2 ਇੱਕ ਫਸਟ ਦਾ ਥਰਡ, ਇੱਕ ਫੋਰਥ ਦਾ ਫਸਟ। ਨਹੀਂ, ਤੁਹਾਨੂੰ ਤਾਂ ਫੋਰਥ ਦਾ ਹੀ ਕਿਹਾ ਗਿਆ ਸੀ ਨਾ ਕਰਨ ਨੂੰ। ਮੈਮ ਇੱਕ ਫਸਟ ਦਾ ਵੀ ਤਾਂ ਰਹਿੰਦਾ ਸੀਗਾ, ਜਿਹੜਾ ਥਰਡ ਰਹਿੰਦਾ ਸੀ ਉਹ ਤੁਸੀਂ ਕਰਨ ਨੂੰ ਹਾਂ ਹਾਂ ਕਹਿਤਾ। ਹਾਂ, ਉਹ ਲਾਸਟ ਵਾਲਾ ਰਹਿੰਦਾ ਸੀਗਾ ਉਹ ਤਾਂ, ਤੇ ਤੁਹਾਨੂੰ ਫੋਰਥ ਫੁੱਲ ਰੀਡਿੰਗ ਕਿਹਾ ਸੀਗਾ। ਮੈਮ ਫੁੱਲ ਕਿਹਾ ਸੀ ਫਸਟ ਵੈਸੇ। ਫੁੱਲ ਹੀ ਕਿਹਾ ਸੀ ਤੁਹਾਨੂੰ। ਮੈਂ ਕੀ ਕੀਤਾ? ਮੈਮ ਫਸਟ ਪੈਸੇਜ ਕੀਤਾ। ਮੈਂ ਵੀ ਜੀ। ਸਭ ਨੇ ਫਸਟ ਪੈਸੇਜ ਕੀਤਾ ਹੈਗਾ ਦਾ? ਯਸ ਮੈਮ। ਫੁੱਲ ਰੀਡਿੰਗ ਕਰੀਏ। ਫੁੱਲ ਕੀ ਹੈ? ਓਕੇ, ਫੁੱਲ ਹੀ ਕਰ, ਮੈਂ ਫੁੱਲ ਹੀ ਕਿਹਾ ਸੀ ਤੁਹਾਨੂੰ ਸਭ ਨੂੰ। ਹਾਂਜੀ ਮੈਮ, ਫੁੱਲੇ ਕੀਤੀ ਹੋਈ ਆ ਫੋਰਥ ਰੀਡਿੰਗ। ਓਕੇ ਜੀ, ਚਲੋ ਸਟਾਰਟ। ਪਹਿਲਾਂ ਆਪਾਂ ਆਹ ਕਰਦੇ ਹਾਂ, ਫਿਰ ਆਪਾਂ ਲਾਸਟ ਤੇ ਉਹ ਕਰਾਂਗੇ। ਓਕੇ, ਫਰਸਟ ਦੇਖੋ, ਇਹ ਚ ਦੇਖੋ ਤੁਹਾਡੇ ਟਰੂ ਫਾਲਸ ਸੀਗੇ ਹਨਾ।
ਤੁਸੀਂ ਦੇਖਣਾ ਸੀ ਕਿ ਥੋੜਾ ਥੋੜਾ ਹੀ ਫਰਕ ਸੀਗਾ ਸਾਰੇ ਕੈਸੇ ਚ। ਇਹ ਚ ਕੀਵਰਡ ਕਿਹੜੇ ਬਣਦੇ ਸੀ ਫਸਟ ਚ ਵੀ ਜਿਹੜੇ ਪੋਲਰ ਵੀਅਰ ਹੁੰਦੇ ਆ ਵੀਅਰ ਹੁੰਦੇ ਨੇ ਪੋਲਰ ਵੀਅਰ ਕੀ ਹੁੰਦੇ ਆ ਇੱਕ ਮਤਲਬ ਕਿਸਮ ਹੁੰਦੀ ਹੈ ਵੀਅਰਸ ਦੀ ਠੀਕ ਹੈ ਜੀ। ਤਾਂ ਵੀ ਉਹ ਕੀ ਤੋਂ ਸਫਰ ਫਰੋਮ ਵੇਰੀਅਸ ਹੈਲਥ ਪ੍ਰੋਬਲਮਸ ਡਿਊ ਟੂ ਅ ਬਿਲਡਅਪ ਆਫ ਫੈਟ ਅੰਡਰ देयर ਸਕਿਨ ਵੀ ਉਹ ਕਾਦੇ ਚੋਂ ਮਤਲਬ ਸਫਰ ਕਾਦੇ ਨਾਲ ਕਰਦੇ ਨੇ ਹੈਲਥ ਪ੍ਰੋਬਲਮਸ ਹੁੰਦੀਆਂ ਨੇ ਉਹਨਾਂ ਨੂੰ ਕਈ ਕਾਦੇ ਕਰਕੇ ਵੀ ਉਹਨਾਂ ਤੇ ਕੀ ਹੈ ਫੈਟ ਹੋ ਜਾਂਦਾ ਗਰੋ ਬਿਲਡਅਪ ਹੋ ਜਾਂਦਾ ਉਹਨਾਂ ਦੀ ਸਕਿਨ ਦੇ ਅੰਦਰ ਠੀਕ ਹੈ। ਤਾਂ ਦੇਖੋ ਇਹਦਾ ਆਨਸਰ ਆਉਣਾ ਸੀਗਾ ਤੁਹਾਡਾ ਪਹਿਲਾਂ ਤੁਹਾਨੂੰ ਆਨਸਰ ਦੱਸ ਦਿੰਦੀ ਹਾਂ ਮੈਂ। ਫਸਟ ਦਾ ਆਨਸਰ ਹੈਗਾ ਤੁਹਾਡਾ ਫਾਲਸ। ਸੈਕਿੰਡ ਹੈਗਾ ਤੁਹਾਡਾ ਅਗੇਨ ਫਾਲਸ। ਥਰਡ ਹੈਗਾ Okay, ਤੁਹਾਡਾ ma'am. not given। Not given. Yes, फोर ma'am. हैगा ਤੁਹਾਡਾ true। True. ਫਿਫਥ ਹੈ again true। ਸਿਕਸਥ ਹੈਗਾ ਤੁਹਾਡਾ false। ਸੈਵਨਥ ਹੈਗਾ true। 8 ਹੈਗਾ ਤੁਹਾਡਾ violent। VIOLENT violent। 9 ਹੈਗਾ ਤੁਹਾਡਾ tool TOOL। 10 ਹੈਗਾ ਤੁਹਾਡਾ meat। 11 ਹੈਗਾ photographer। 12 ਹੈਗਾ game। 13 ਹੈਗਾ frustration। मैम 11 की है 11 ਹੈਗਾ photographer। 12th game। Ma'am, ਓਕੇ 7 ਜੀ ਚ doubt ਦੱਸ ਦਿਓ। ਓਕੇ ਪਹਿਲਾਂ ਤੁਸੀਂ ਦੱਸੋ ਮੈਨੂੰ ਫਰਸਟ ਟੂ 7 ਚੋਂ ਦੱਸੋ ਮੈਨੂੰ ਡਾਊਟ। मैम 13 ਦਾ Only ਦੱਸੋ 7. मैम 6th मैं 13 first ਸੀਗਾ ਤੁਹਾਡਾ ਫਰਸਟ੍ਰੇਸ਼ਨ। मैम सेकंड वाला दसो। ਓਕੇ ਫਰਸਟ ਸੈਕਿੰਡ ਐਂਡ 7 ਹੋਰ ਦੱਸੋ। फोर्थ मैम ਫਰਸਟ ਸੈਕਿੰਡ 4 ਐਂਡ 7। 6 6 3 ਐਂਡ 4 ਚ 3 ਦਾ ਨਾਟ ਗਿਵਨ ਹੈ 4 ਚ ਵੀ ਨਹੀਂ 5 ਚ ਡਾਊਟ ਹੈ ਨਹੀਂ ਕਿਸੇ ਦਾ। ਮੈਮ ਬਸ ਇੰਨਾ ਦੱਸ ਦਿਓ ਜਿਹੜਾ 3 ਵਾਲਾ ਵਾ ਉਹਦੇ 'ਚ ਖਾਲੀ ਮਤਲਬ ਫਸਟ ਰਿਸਰਚਰ ਨਹੀਂ ਸੀ ਤੇ ਨਾਟ ਗਿਵਨ ਲਾਤਾ ਮੈਂ ਵੀ ਨਾਟ ਹਾਂ ਗਿਵਨ ਲਾਇਆ ਤੇ ਮੈਮ ਪੂਰੀ ਬਾਕੀ ਤਾਂ ਲੋਕੇਸ਼ਨ ਮਿਲੀ ਆਪਾਂ ਫਾਲਸ ਵੀ ਤੇ ਲਾ ਸਕਦੇ ਸੀ। ਦੇਖੋ ਉਹਨਾਂ ਨੇ ਕੀ ਕਿਹਾ ਸੀ ਫਸਟ ਰਿਸਰਚ ਆਪਾਂ ਨੂੰ ਕੀ ਪਤਾ ਉਹ ਕਿਹੜੀ ਰਿਸਰਚ ਕੀ ਪਤਾ ਉਹ ਸੈਕੰਡ ਟਾਈਮ ਕੀਤੀ ਗਈ ਹੋਵੇ ਕੀ ਪਤਾ ਉਹ ਲਾਸਟ ਟਾਈਮ ਕੀਤੀ ਗਈ ਹੋਵੇ ਕੁਝ ਵੀ ਹੋ ਸਕਦਾ ਆਪਾਂ ਨੂੰ ਇਨਫੋਰਮੇਸ਼ਨ ਤਾਂ ਦਿੱਤੀ ਨਹੀਂ ਹੈਗੀ। ਫਾਲਸ ਕਿਵੇਂ ਯੈਸ ਆਊਗਾ ਇਹ ਮੈਮ ਜਾਂ ਤਾਂ ਉੱਥੇ ਐਂ ਦਿੱਤਾ ਹੁੰਦਾ ਨਾ ਵੀ ਲਾਸਟ ਰਿਸਰਚ ਸੀ ਉਹਨਾਂ ਦੀ ਸੈਕਿੰਡ ਰਿਸਰਚ ਸੀ ਫਿਰ ਤਾਂ ਦੇਖੋ ਆ ਸਕਦਾ ਸੀਗਾ ਉਹ ਫਾਲਸ ਜਦੋਂ ਆਪਾਂ ਨੂੰ ਪਤਾ ਹੀ ਨਹੀਂਗਾ। ਯੈਸ ਮੈਮ ਠੀਕ ਹੈ ਜੀ। ਮੈਮ ਫਸਟ ਦਾ ਕੀ ਆਊਗਾ। ਫਸਟ ਦਾ ਹੈਗਾ ਸੀਗਾ ਤੁਹਾਡਾ ਫਾਲਸ। ਓਕੇ ਮੈਮ ਓਕੇ ਜੀ ਫਸਟ ਦੇਖੋ ਫਿਰ ਤੁਹਾਡਾ polar bear suffer from various health problems due to build-up of fat under their skin ਮਤਲਬ ਕਿ ਇਹ polar bear ਨੇ ਬਹੁਤ ਸਾਰੀਆਂ health problems ਤੋਂ suffer ਕਰਦੇ ਨੇ ਕਾਦੇ ਕਰਕੇ ਵੀ ਉਹਨਾਂ ਦਾ ਕੀ ਹੈ fat build-up ਹੋ ਜਾਂਦਾ ਉਹਨਾਂ ਦੀ skin ਦੇ ਅੰਡਰ। ਠੀਕ ਹੈ ਜੀ ਇਹ ਤੁਹਾਡਾ ਸੀਗਾ false। ਇਹ ਤੁਹਾਡਾ ਪਿਆ ਸੀਗਾ ਫਸਟ ਪੈਰਾਗ੍ਰਾਫ ਚ ਪਿਆ ਸੀਗਾ ਇੱਥੋਂ ਲੈ ਕੇ ਦੇਖੋ one reason for this they have up to 11 centimeters of fat under
under their skin. Humans with comparative levels of adipose tissue would be considered obese and would be likely to suffer from diabetes and heart disease. Jet polar bear experience no such consequences. ठीक है जी, भी मतलब ਜਿਹੜੇ polar bear ਹੁੰਦੇ ਆ ਉਹਨਾਂ ਨੂੰ ਹਾਲੇ ਤੱਕ ਕੋਈ ਇਹ ਜੀ ਮਤਲਬ ਕੋਈ ਉਹਨਾਂ ਨੂੰ consequences ਨਹੀਂ ਹੋਏ, ਕੋਈ ਇਹ ਜਿਹੀ ਕੋਈ situations ਨਹੀਂ ਬਣੀਆਂ ਉਹਨਾਂ ਨੂੰ ਵੀ ਜਿਹਦੇ ਕਰਕੇ ਕਿ ਉਹਨਾਂ ਨੂੰ obesity ਹੋ ਸਕੇ ਜਾਂ heart problems ਹੋ ਸਕਣ ਜਾਂ ਕੋਈ ਹੋਰ disease ਹੋ ਸਕੇ। ਠੀਕ ਹੈ ਜੀ, ਵੀ ਜਦੋਂ ਆਪਣੀ obese ਹੋ ਜਾਂਦੀ ਹੈ ਹਨਾ, ਜਦੋਂ ਆਪਾਂ fat ਹੋ ਜਾਂਦੀ ਹੈ ਉਹਦੇ ਨਾਲ ਕੀ ਕੀ ਹੋ ਜਾਂਦਾ, ਹਿਊਮਨ ਨੂੰ ਕੀ ਕੀ ਹੋ ਜਾਂਦਾ, ਉਹਨਾਂ ਨੂੰ ਕੀ ਹੋ ਜਾਂਦਾ, ਡਾਇਬੀਟੀਜ਼ ਹੋ ਜਾਂਦੀਆਂ ਨੇਗੀਆਂ, ਹਾਰਟ ਡਿਜ਼ੀਜ਼ਸ ਹੋ ਜਾਂਦੀਆਂ ਨੇ। ਪਰ ਕੀ ਪੋਲਰ ਬੀਅਰ ਨੂੰ ਇਹ ਜਿਹਾ ਹਾਲੇ ਤੱਕ ਕੁਝ ਨਹੀਂ ਹੁੰਦਾ ਜੇ ਉਹਨਾਂ ਦੇ ਅੰਦਰ ਕੋਈ ਫੈਟ ਮਤਲਬ ਜਮਾ ਹੁੰਦੀ ਹੈ। ਠੀਕ ਹੈ ਜੀ, ਪਤਾ ਲੱਗਿਆ? ਹਾਂਜੀ ਮੈਮ। ਯੈਸ ਮੈਮ। ਓਕੇ, ਸੈਕਿੰਡ ਦੇਖੋ, ਦ ਸਟੱਡੀ, ਇੱਕ ਮਿੰਟ ਰੁਕੋ। Okay, the study done by Liu and his colleagues compared different group of polar bears. ਇਹਨਾਂ ਨੇ ਕੀ ਕਿਹਾ ਵੀ ਜਿਹੜੀ ਸਟੱਡੀ ਕੀਤੀ ਗਈ ਆ ਲੀਜ਼ ਤੇ ਇਹਦੇ ਕਲੀਗ ਨੇ ਜਿਹੜੇ ਉਹਨਾਂ ਦੁਆਰਾ, ਠੀਕ ਹੈ, ਉਹ ਅਲੱਗ-ਅਲੱਗ ਗਰੁੱਪਸ ਨੂੰ ਪੋਲਰ ਬੀਅਰ ਦੇ ਜਿਹੜੇ ਅਲੱਗ-ਅਲੱਗ ਗਰੁੱਪਸ ਨੇ ਉਹਨਾਂ ਦੀ ਸਟੱਡੀ ਕੀਤੀ, ਉਹਨਾਂ ਨੇ ਕੰਪੇਅਰ ਕੀਤਾ ਉਹਨਾਂ ਨੇ ਜਿਹੜੇ ਪੋਲਰ ਬੀਅਰ ਦੇ ਅਲੱਗ-ਅਲੱਗ ਗਰੁੱਪ ਨੇ, ਪਰ ਇਹ ਫਾਲਸ ਸੀਗਾ, ਉਹਨਾਂ ਨੇ ਅਲੱਗ-ਅਲੱਗ ਗਰੁੱਪ ਦੇ ਨੂੰ ਕੀਤਾਗਾ। ਇਹਦੀ ਲੋਕੇਸ਼ਨ ਤੁਹਾਡੀ ਪਈ ਆ, ਦੇਖੋ ਉਹੀ ਨੈਕਸਟ ਪੈਰਾਗ੍ਰਾਫ ਚ ਪਈ ਆ। In 2014, ਆ ਦੇਖੋ ਉਹਨਾਂ ਨੇ ਡਿਫਰੈਂਟ ਟਾਈਪ ਦੇ ਨਹੀਂ ਕੀਤੇ ਗਏ, ਉਹਨਾਂ ਦੇ ਜਿਹੜੇ ਮਤਲਬ ਉਹਨਾਂ ਦੇ ਜਿਨ੍ਹਾਂ ਦੇ ਜੈਨੇਟਿਕ ਸੀਗੇ, ਜਿਨ੍ਹਾਂ ਦਾ ਸਟਰਕਚਰ ਉਹਨਾਂ ਪੋਲਰ ਬੀਅਰਸ ਨਾਲ ਮਿਲਦਾ ਸੀਗਾ, ਠੀਕ ਹੈ, ਜਿਹੜੇ ਕਲੋਜ਼ੈਸਟ ਰਿਲੇਟਿਵ ਸੀਗੇ ਉਹਨਾਂ ਦੀ ਹੀ ਕੀਤੀ ਸੀ ਉਹਨਾਂ ਨੇ ਸਟੱਡੀ, ਡਿਫਰੈਂਟ ਟਾਈਪ ਦੇ ਨਾਲ ਨਹੀਂ ਕੀਤੀ ਸੀ। ਠੀਕ ਹੈ ਜੀ, ਯੈਸ ਮੈਮ। ਓਕੇ ਮੈਮ। ਓਕੇ ਮੈਮ। ਓਕੇ ਨੈਕਸਟ ਦੇਖੋ, ਹੁਣ ਤੁਹਾਡਾ ਥਰਡ ਤੁਹਾਡਾ ਨਾਟ ਗਿਵਨ ਹੀ ਸੀਗਾ। ਫੋਰਥ ਦੇਖੋ, polar bears are able to control their levels of bad cholesterol by genetic means। ਵੀ ਜਿਹੜੇ polar bears ਨੇਗੇ ਉਹ ਕੀ ਆ ਆਪਦਾ ਜਿਹੜਾ ਮਤਲਬ bad cholesterol ਹੁੰਦਾ, ਠੀਕ ਹੈ, ਉਹਨਾਂ ਦਾ ਉਹ ਕੰਟਰੋਲ ਕਰ ਸਕਦੇ ਨੇ ਆਪਦੇ ਜੈਨੇਟਿਕਸ ਨਾਲ। ਠੀਕ ਹੈ, ਤਾਂ ਇਹ ਤੁਹਾਡਾ ਆਉਣਾ ਸੀਗਾ ਟਰੂ ਆਉਣਾ ਸੀਗਾ, ਹਾਂ ਉਹ ਕਰ ਸਕਦੇ ਨੇ। ਇਹਦੀ ਲੋਕੇਸ਼ਨ ਦੇਖੋ ਪਈ ਆ ਫੋਰਥ ਦੀ ਉਸੇ ਪੈਰਾਗ੍ਰਾਫ ਚ ਪਈ ਆ, ਨੈਕਸਟ ਲਾਈਨ ਚ ਪਈ ਆ, ਆ ਦੇਖੋ। Lee and his colleague found that polar bears had a gene known as a APOB। ਉਹਨਾਂ ਕੋਲ ਇੱਕ ਜੀਨ ਹੁੰਦਾ, ਮਤਲਬ ਪੋਲਰ ਬੀਅਰਸ ਹੁੰਦੇ ਨੇ ਜਿਹੜੇ, ਉਹਨਾਂ ਚ ਇੱਕ ਜੀਨ ਹੁੰਦਾ ਜਿਹਦਾ ਨੇਮ ਕੀ ਹੈ, APOB ਆ, which reduce the level of low density LDL, a form of bad cholesterol। ਠੀਕ ਹੈ, ਇਹਨੂੰ ਕੋਲੇਸਟ੍ਰੋਲ ਦਾ ਨੇਮ ਆ ਇਹ ਜਿਹੜਾ LDL ਹੈਗਾ, ਠੀਕ ਹੈ, ਇਹ ਕੀ ਹੈਗਾ, ਇਹਨੂੰ ਕੰਟਰੋਲ ਕਰ ਲੈਂਦਾ। ਉਹਨਾਂ ਚ ਇੱਕ ਜੀਨ ਹੁੰਦਾ ਜਿਹੜੇ ਪੋਲਰ ਬੀਅਰਸ ਹੁੰਦੇ ਨੇ, ਠੀਕ ਹੈ, ਤਾਂ ਕਰਕੇ ਕੀ ਆ ਗਿਆ ਸੀ, ਇਹ ਟਰੂ ਆ ਗਿਆ ਸੀਗਾ। ਠੀਕ ਹੈ ਜੀ, ਯੈਸ ਮੈਮ। ਓਕੇ ਮੈਮ। ਓਕੇ ਨੈਕਸਟ ਦੇਖੋ, ਹੁਣ ਤੁਹਾਡਾ ਫਿਫਥ ਦੇਖੋ, ਫਿਫਥ ਕਿਸੇ ਦਾ ਡਾਊਟ ਨਹੀਂ ਸੀ ਹਨਾ। ਸਿਕਸ ਦੇਖੋ, it was found that the bones of female polar bears are weak when they came out of their dens in spring। ਮਤਲਬ ਜਿਹੜੀਆਂ ਫੀਮੇਲਸ ਹੁੰਦੀਆਂ, ਠੀਕ ਹੈ, ਇੱਕ ਮਿੰਟ, okay, देखो, it was found that the bones of female polar bear were weak when they came out of their dens in spring। ਮਤਲਬ ਕਹਿੰਦੇ ਜਿਹੜੀਆਂ ਫੀਮੇਲਸ ਪੋਲਰ ਬੀਅਰ ਹੁੰਦੀਆਂ ਨੇ, ਠੀਕ ਹੈ, ਉਹਨਾਂ ਦੀਆਂ ਜਿਹੜੀਆਂ ਬੋਨਸ ਹੁੰਦੀਆਂ ਨੇਗੀਆਂ ਉਹ ਬਹੁਤ ਜ਼ਿਆਦਾ ਵੀਕ ਹੋ ਜਾਂਦੀਆਂ ਨੇ ਜਦੋਂ ਕਿ ਆਪਦੇ ਡੈਂਸ ਤੋਂ ਬਾਹਰ ਆਉਂਦੇ ਨੇ ਸਪਰਿੰਗ ਚ। ਮਤਲਬ ਜਿਹੜੇ ਉਹਨਾਂ ਦੀ ਕੋਈ ਮਤਲਬ ਉਹ ਹੁੰਦੀ ਆ, ਗੁਫਾ ਵਗੈਰਾ ਹੁੰਦੀ ਹੈ ਜਾਂ ਘੜੇ ਹੁੰਦੇ ਆ, ਠੀਕ ਹੈ, ਉਹਦੇ ਚ ਜਦੋਂ ਬਾਹਰ ਆਉਂਦੇ ਨੇਗੇ, ਤਾਂ ਦੇਖੋ ਇਹ ਆਪਣਾ ਸੀਗਾ, ਇਹ ਵੀ ਇਹ ਫਾਲਸ ਸੀਗਾ ਆਪਣਾ, ਕਿਉਂਕਿ ਉਹ ਵੀਕ ਨਹੀਂ ਹੁੰਦੀਆਂ ਗੀਆਂ। 6 ਦੇਖੋ ਤੁਹਾਡਾ ਪਿਆਗਾ ਆ ਪਿਆ,
ਮੈਮ ਇਹਦੀ ਲਾਸਟ ਲਾਈਨ 'ਚ ਹਾਂ ਇੱਥੋਂ ਲੈ ਕੇ ਸੀਰੀਅਸਲੀ ਫਿਰ ਲਾਸਟ ਲਾਈਨ 'ਚ ਇਹਨਾਂ ਦਿੱਤਾ ਡਿਸਪਾਈਟ ਦਿਸ देयर ਬੋਨਸ ਰਿਮੇਨ ਸਟਰੋਂਗ ਐਂਡ ਡੈਂਸ ਵੀ ਮਤਲਬ ਉਹਨਾਂ ਦੀਆਂ ਭਾਵੇਂ ਕਿੰਨਾ ਟਾਈਮ ਰਹਿੰਦੀਆਂ ਨੇ ਉੱਥੇ ਪਰ ਉਹਨਾਂ ਦੀਆਂ ਜਿਹੜੀਆਂ ਬੋਨਸ ਹੁੰਦੀਆਂ ਨੇ ਉਹ ਵੀਕ ਨਹੀਂ ਹੁੰਦੀਆਂ ਉਵੇਂ ਦੀਆਂ ਉਵੇਂ ਹੀ ਹੁੰਦੀਆਂ ਸਟਰੋਂਗ ਤੇ ਡੈਂਸ ਹੁੰਦੀਆਂ ਨੇ ਠੀਕ ਹੈ ਜੀ ਮੈਮ ਆ ਕਿਸ ਦਾ ਮਾਈਕ ਹੈ ਓਕੇ ਸਮਝ ਲੱਗੀ ਜੀ ਹਾਂਜੀ ਮੈਮ ਓਕੇ 7th ਦੇਖੋ ਹੁਣ The polar wear mechanism for increasing bone density could also be used by people one day. ਮਤਲਬ ਜਿਹੜੀ polar wear ਚ ਮਸ਼ੀਨਿਜ਼ਮ ਹੁੰਦੀ ਆ ਠੀਕ ਹੈ ਆਪਦੀ ਬੋਨ ਡੈਂਸਿਟੀ ਉਹ ਕਰਨ ਵਾਸਤੇ ਇਹ ਆਪਣੇ ਲੋਕਾਂ ਦੁਆਰਾ ਵੀ ਇੱਕ ਦਿਨ ਯੂਜ਼ ਕੀਤੀ ਜਾ ਸਕਦੀ ਹੈ ਠੀਕ ਹੈ ਓਕੇ ਇਹ ਆਉਣਾ ਸੀਗਾ ਤੁਹਾਡਾ ਟਰੂ ਆਉਣਾ ਸੀਗਾ ਇਹ ਵੀ 7th ਦੇਖੋ ਤੁਹਾਡਾ ਉਹ ਵਾਲੇ ਪੈਰਾਗ੍ਰਾਫ ਤੋਂ ਨੈਕਸਟ ਪੈਰਾਗ੍ਰਾਫ ਚ ਪਿਆ ਸੀਗਾ ਇਹ ਇੱਥੇ ਪਿਆਗਾ The mechanism of bone remodeling in polar bear can be understood ਵੀ ਜੇ ਆਪਾਂ ਨੂੰ ਸਮਝ ਆ ਗਿਆ ਵੀ ਉਹ ਕਿਸ ਤਰ੍ਹਾਂ ਦਾ ਉਹ ਕਰਦੇ ਨੇ ਠੀਕ ਹੈ ਉਹਨੂੰ ਕਿਸ ਤਰ੍ਹਾਂ ਵੀ ਬੋਨ ਰਿਮੋਡਲਿੰਗ ਹੁੰਦੀ ਆ ਤਾਂ ਮੈਨੀ ਬੈਡਰਿਡਨ ਹਿਊਮਨਸ ਜਿਹੜੇ ਮਤਲਬ ਹਾਲੇ ਪਏ ਨੇ ਹਨਾ ਬੈਡਸ ਤੇ ਪਏ ਨੇਗੇ ਈਵਨ ਐਸਟਰੋਨੌਟਸ ਕੁਡ ਪੋਟੈਂਸ਼ੀਅਲੀ ਬੈਨੀਫਿਟ ਵੀ ਆਪਾਂ ਨੂੰ ਵੀ ਉਹਦਾ ਕੀ ਆ ਬਹੁਤ ਬੈਨੀਫਿਟ ਹੋ ਸਕਦਾ ਜੇ ਆਪਣੀ ਉਹ ਸਮਝ ਆ ਗਿਆ ਤਾਂ ਫਿਰ ਆਪਾਂ ਵੀ ਕੀ ਹੈ ਫਿਊਚਰ ਚ ਉਹਨੂੰ ਯੂਜ਼ ਕਰ ਸਕਦੇ ਠੀਕ ਹੈ ਜੀ ਹਾਂਜੀ ਮੈਮ ਓਕੇ ਓਕੇ 8 to 13 ਦੱਸੋ ਮੈਨੂੰ ਹੁਣ 9 ਦੱਸ ਦਿਓ ਕਿਹੜੀ 9 ਓਕੇ 9 ਹੋਰ ਦੱਸੋ ਮੈਂਬਰ 12 ਹੋਰ ਦੱਸੋ 12 ਓਕੇ 9 11 and 12 ਹੋਰ ਦੱਸੋ 10 ਤੇ 13 ਓਕੇ ਸਾਰੀਆਂ ਦੱਸ ਦਿੰਦੇ ਮੈਨੂੰ ਲੋਕੇਸ਼ਨ 8 ਮੈਮ ਦੀ ਲੋਕੇਸ਼ਨ ਦੇਖੋ ਪੀਪਲ ਥਿੰਕ ਆਫ ਵੀਅਰਸ ਐਜ਼ ਅਨਇੰਟੈਲੀਜੈਂਟ ਐਂਡ ਵੀ ਜਿਹੜੇ ਲੋਕ ਸੋਚਦੇ ਨੇ ਵੀ ਵੀਅਰ ਕੀ ਹੁੰਦੇ ਨੇਗੇ ਅਨਇੰਟੈਲੀਜੈਂਟ ਹੁੰਦੇ ਨੇ ਤੇ ਇੱਕ ਹੋਰ ਕੀ ਹੁੰਦੇ ਨੇਗੇ ਉਹ ਦੇਖੋ 8 ਤੁਹਾਡੀ ਦੀ ਲੋਕੇਸ਼ਨ ਪਈ ਆ ਮੈਮ ਉੱਥੋਂ ਹੀ ਆ ਨੀਚੇ ਹੀ ਆ ਹਾਂ ਉਹ ਪੈਰਾਗ੍ਰਾਫ ਦੇ ਥੱਲੋਂ ਹੀ ਆ ਗਿਆ ਤੁਹਾਡੇ ਹੀ ਇੱਕ ਮਿੰਟ ਰੁਕੋ ਉਹਨਾਂ ਨੇ ਅਨਇੰਟੈਲੀਜੈਂਟ ਨੂੰ ਮੈਮ ਸਟੂਪਿਡ ਲੈ ਲਿਆ ਸੀ ਮੈਮ ਉੱਥੇ ਨੀਚੇ ਆ ਲਿਖਿਆ ਪਿਆ ਹੋਇਆ ਵਾ ਦੇਖੋ ਆ ਪਿਆ ਵਾਇਲੈਂਟ ਹਾਂ ਇਹਨਾਂ ਨੇ ਉਰੇ ਇਹਨਾਂ ਨੂੰ perceive as stupid ਇਹਨਾਂ ਨੂੰ unintelligent ਨੂੰ ਕਹਿਤਾ ਸੀਗਾ ਠੀਕ ਹੈ in many cases violent ਠੀਕ ਹੈ ਜੀ ਯੈਸ ਮੈਮ 9 ਦੇਖੋ ਹੁਣ ਤੁਹਾਡੀ 9 ਆਉਣੀ ਸੀ ਤੁਹਾਡਾ tool in penology zoo a bear has been using a branch as a ਵੀ ਜਿਹੜੇ bear ਨੇ ਉਹ ਜਿਹੜੀ branch use ਕਰਦੇ ਨੇਗੇ ਉਹ ਕਾਦੇ ਲਈ ਕਰਦੇ ਨੇ ਠੀਕ ਹੈ ਉਹ ਤੁਹਾਡਾ ਆਉਣਾ ਸੀਗਾ tool as a tool ਕਰਦੇ ਨੇ this allowed him to knock down some ਵੀ ਕੀ ਕਰਨ ਦੀ ਉਹ ਕਰਦੀ ਹੈਗੀ ਆਪਿਆ ਤੁਹਾਡਾ ਦੇਖੋ ਜਾ tool tool ਠੀਕ ਹੈ ਜੀ ਓਕੇ ਮੈਮ ਐਂਡ ਨੈਕਸਟ ਦੇਖੋ ਤੁਹਾਡੇ ਨੈਕਸਟ ਆਉਣਾ ਸੀਗਾ ਮੀਟ ਆਉਣਾ ਸੀ ਇਹ ਤੁਹਾਡਾ ਪਿਆ ਪੀਸ ਆਫ ਮੀਟ ਠੀਕ ਹੈ ਜੀ ਕੋਈ ਸੈਂਸ ਹੀ ਨਹੀਂ ਬਣ ਰਹੀ 10th ਦੀ this allowed him to knock down some meat ਮਤਲਬ ਮੈਮ ਹੈਂਗ ਆਊਟ ਲਿਖਿਆ ਹੈ ਉਹਦਾ ਉਲਟਾ ਨਾ ਨੌਕਡਾਊਨ ਕਿਹਾ ਤਾਂ ਹਾਂ ਤੁਹਾਨੂੰ ਨਾ ਮਤਲਬ ਕਿ ਉਹ ਦੇਖੋ ਸਿਨੋਨਿਮਸ ਹੁੰਦੇ ਨੇ ਨਾ ਜਿਹੜੇ ਰੀਡਿੰਗ ਦੀ ਮੈਮ ਕੈਪ ਲਿਖਾ ਦਿਓ ਥੋੜੀ ਅੱਜ ਕੋਈ ਗੱਲ ਨਹੀਂ ਲਿਖਾ ਦਿਆਂਗੇ ਮੈਮ ਲਿਸਟ ਆਫ ਹੈਡਿੰਗਸ ਕਰਾ ਦਿਓ ਉਹਨਾਂ ਚ ਬਹੁਤ ਪ੍ਰੋਬਲਮ ਆਉਂਦੀ ਆ ਹਾਂਜੀ ਕੋਈ ਗੱਲ ਨਹੀਂ ਠੀਕ ਹੈ ਜੀ ਨੈਕਸਟ ਦੇਖੋ ਫਿਰ 11 ਚ ਸੀਗਾ ਤੁਹਾਨੂੰ ਡਾਊਟ ਇਹਦਾ ਹੁਣ ਅਸੀਂ ਫੋਟੋਗ੍ਰਾਫਰ ਪਲੇਟ ਇਹਦੀ ਦੇਖੋ ਪਹਿਲਾਂ ਕੁਐਸਚਨ A wild polar bear work out the method of reaching a platform where a dash was located ਠੀਕ ਹੈ ਵੀ ਮਤਲਬ ਉਹ ਕਿਹੜਾ ਮੈਥਡ ਯੂਜ਼ ਕਰਦਾ ਕਿੱਥੇ ਪਹੁੰਚਣ ਲਈ ਕਿੱਥੇ ਕੀ where a dash located ਵੀ ਕਿੱਥੇ ਕੀ ਹੁੰਦਾ ਹੈਗਾ ਵੀ ਮਤਲਬ polar bear work out a method of reaching ਉਹ ਕੀ ਇੱਕ ਮੈਥਡ ਯੂਜ਼ ਕਰਦਾ ਪਹੁੰਚਣ ਲਈ a platform ਕਿੱਥੇ ਜਿੱਥੇ ਕੀ ਹੁੰਦਾ ਹੈਗਾ ਇੱਕ ਫੋਟੋਗ੍ਰਾਫਰ ਹੁੰਦਾ ਠੀਕ ਹੈ 11th ਦੇਖੋ ਹੁਣ ਤੁਹਾਡਾ ਕਿੱਥੇ ਪਿਆਗਾ
ਉਹੀ ਪੈਰਾਗ੍ਰਾਫ ਚ ਬਿਲਕੁਲ ਥੱਲੇ ਪਿਆਗਾ ਫਿਰ attempt to get to a photographer ਠੀਕ ਹੈ ਜੀ standing on a platform Yes, ma'am. ਠੀਕ ਹੈ ਨੈਕਸਟ ਦੇਖੋ ਫਿਰ ਤੁਹਾਡਾ ਆਉਣਾ ਸੀਗਾ ਗੇਮ ਆ ਪਿਆ ਤੁਹਾਡਾ ਗੇਮ ਪਹਿਲਾ ਗੇਮ ਆਊਗਾ ਤਾਂ ਮੈਮ ਮੈਂ ਨਾ ਉਹ ਲਿਖਤਾ ਸੀਗਾ ਫੋਟੋਗ੍ਰਾਫਰ ਕਾਹਦਾ ਮੈਮ ਇਹਦਾ ਹੀ ਇਹਦਾ ਦੇਖੋ ਇਹਨਾਂ ਨੇ ਕੀ ਕਿਹਾ ਸੀ ਆਬਜੈਕਟਸ ਐਂਡ ਐਕਟੀਵਿਟੀ ਸਿਮਿਲਰ ਟੂ ਐਕਟੀਵਿਟੀ ਦੱਸਣੀ ਸੀ ਆਪਣੀ ਵੀ ਉਹਦੀ ਐਕਟੀਵਿਟੀ ਕਿਹਦੇ ਨਾਲ ਮੈਚ ਕਰਦੀ ਸੀ ਐਕਟੀਵਿਟੀ ਹੁਣ ਮੈਮ ਪਤਾ ਫੋਟੋਗ੍ਰਾਫਰ ਲੋਕੇਸ਼ਨ ਤਾਂ ਨਹੀਂ ਮੈਮ ਲੋਕੇਸ਼ਨ ਤਾਂ ਸਹੀ ਲੱਭ ਜਾਂਦੀ ਆ ਕਈ ਵਾਰੀ ਨਾ ਆਨਸਰ ਗਲਤ ਹੋ ਜਾਂਦਾ ਇੱਥੇ ਤਾਂ ਫੋਟੋਗ੍ਰਾਫਰ ਵੀ ਨਹੀਂ ਹੈਗਾਗਾ ਜਿੱਥੇ ਲੋਕੇਸ਼ਨ ਆ ਓਕੇ ਕੋਈ ਗੱਲ ਨਹੀਂ ਦੇਖੋ ਇਧਰ ਕੀ ਦੇਖਣਾ ਆਪਾਂ ਨਾ ਥੋੜਾ ਤੁਸੀਂ ਮੂਹਰੋਂ ਹਿੰਟ ਦੇਖਿਆ ਕਰੋ ਕੀਵਰਡਸ ਦੇਖਿਆ ਕਰੋ ਆਪਾਂ ਕੀ ਕਿਹਾ ਸੀਗਾ ਵੀ ਜਿਹੜੀ ਉਹਦੇ ਕੋਈ ਆਬਜੈਕਟ ਐਕਟੀਵਿਟੀ ਹੈ ਕਿਹਦੇ ਨਾਲ ਉਹ ਹੁੰਦੀ ਹੈ ਉਹ ਮੈਚ ਕਰਦੀ ਹੈ ਕਿਸੇ ਗੇਮ ਨਾਲ ਠੀਕ ਹੈ ਜੀ ਓਕੇ ਮੈਮ ਠੀਕ ਹੈ ਦੇਖੋ 13 ਆਉਣਾ ਸੀਗਾ ਤੁਹਾਡਾ ਫਰਸਟ੍ਰੇਸ਼ਨ they may make movements suggesting dash if disappointing ਵੀ ਮਤਲਬ ਉਹ ਕਿਸ ਤਰ੍ਹਾਂ ਦੀਆਂ ਮੂਵਮੈਂਟਸ ਕਰਦੇ ਨੇ ਜਦੋਂ ਉਹ ਡਿਸਪੁਆਇੰਟਡ ਹੁੰਦੇ ਨੇਗੇ ਕੀ ਕਰਦੇ ਨੇ ਉਹ ਫਰਸਟ੍ਰੇਟਡ ਹੋ ਜਾਂਦੇ ਨੇ ਠੀਕ ਹੈ ਇਹਦੀ ਤੁਹਾਡੀ ਲੋਕੇਸ਼ਨ ਪਈ ਸੀ ਦੇਖੋ ਆ ਦੇਖੋ ਇਹਦੇ ਵਿੱਚ ਵੀ ਮੈਮ ਉਹਨਾਂ ਨੇ ਸਰਨੇਮਸ ਯੂਜ਼ ਕਰ ਲਏ ਉਹਨਾਂ ਨੇ ਕਿਲ ਵਰਡ ਯੂਜ਼ ਕਰਤਾ ਡਿਸਅਪਾਇੰਟ ਨੂੰ ਮਿਸਡ ਆਊਟ ਕਹਿਤਾ ਠੀਕ ਹੈ ਜੀ ਮੇਰਾ ਮੀਨਿੰਗ ਕੀ ਹੁੰਦਾ 13 ਵਾਲੇ ਦਾ ਜੋ ਦੱਸਿਆ ਤੁਸੀਂ ਫਰਸਟ੍ਰੇਸ਼ਨ ਫਰਸਟ੍ਰੇਟਡ ਹੁਣ ਆਪਾਂ ਤੰਗ ਨਹੀਂ ਹੋ ਜਾਂਦੇ ਕਿਸੇ ਚੀਜ਼ ਤੋਂ ਆਪਾਂ ਫਰਸਟ੍ਰੇਟ ਹੋ ਜਾਂਦੇ ਆ ਬਹੁਤ ਜ਼ਿਆਦਾ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਆਪਾਂ ਕਿਸੇ ਚੀਜ਼ ਤੋਂ ਤੰਗ ਹੋ ਜਾਂਦੇ ਆ ਬਿਲਕੁਲ ਮਤਲਬ ਗੁੱਸੇ ਚ ਆ ਜਾਂਦੇ ਆ ਜਾਂ ਕਹਿ ਦਿੰਦੇ ਆ ਨਾ ਚਿੜਚਿੜੇ ਹੋ ਜਾਂਦੇ ਹੋ ਠੀਕ ਹੈ ਜੀ ਠੀਕ ਹੈ ਓਕੇ ਨੈਕਸਟ ਪੈਸੇਜ ਦੇਖੋ ਹੁਣ ਤੁਹਾਡਾ ਮੈਮ ਸਕੈਨ ਪੈਸੇਜ ਮੈਂ ਅਟੈਂਪਟ ਹੀ ਨਹੀਂ ਕੀਤਾ ਮੈਂ 1 ਹੀ ਕੀਤਾ ਸੀ ਕੋਈ ਗੱਲ ਨਹੀਂ ਡਿਸਕਸ਼ਨ ਕਰ ਲਾਂਗੇ ਤੁਸੀਂ ਕਿਹੜਾ ਸੁਣ ਲਿਓ ਫਿਰ ਤੁਸੀਂ ਕਰ ਲਿਓ ਠੀਕ ਹੈ ਬਾਅਦ ਚ ਆਪਦਾ ਓਕੇ ਮੈਮ ਓਕੇ 14 ਦਾ ਦੇਖੋ ਆਉਣਾ ਤੁਹਾਡਾ 4 15 ਆਊਗਾ ਤੁਹਾਡਾ 7 16 ਆਊਗਾ ਤੁਹਾਡਾ 2 17 ਆਊਗਾ ਤੁਹਾਡਾ 5 18 ਆਊਗਾ ਤੁਹਾਡਾ 1 19 ਆਊਗਾ 8 20 ਆਊਗਾ 6 ਪਤਾ ਲੱਗਿਆ ਜੀ ਯੈਸ ਮੈਮ ਓਕੇ 21 ਦੇਖੋ ਸਿਟੀ ਮੈਮ ਇੱਕ ਵਾਰੀ 14 ਤੋਂ 20 ਰਿਪੀਟ ਕਰ ਦਿਓ ਪਲੀਜ਼ ਕੋਈ ਗੱਲ ਨਹੀਂ 14 ਦੇਖੋ 14 ਹੈਗਾ 4 15 ਹੈਗਾ ਗਾ 7 16 ਹੈਗਾ 2 17 ਹੈਗਾ 5 18 ਹੈਗਾ 1 19 ਹੈਗਾ 8 and 20 ਹੈਗਾ 6 21 ਦੇਖੋ ਸਿਟੀ 22 priest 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 23 ਹੈਗਾ trench TRENCH and 24 ਹੈਗਾ location and 25 and 26 ਹੈਗਾ ਤੁਹਾਡੇ B and D B for ball and D for dog ਠੀਕ ਹੈ ਜੀ ਹੁਣ ਮੈਨੂੰ ਦੱਸੋ
14 to 20 ਚ ਕਿਸੇ ਨੂੰ ਡਾਊਟ ਹੋਵੇ। ਮੈਮ ਲਿਸਟ ਆਫ ਹੈਡਿੰਗ ਸਾਰੀਆਂ ਕਰਾ ਦਿਓ ਪਲੀਜ਼। ਹਾਂਜੀ ਕੋਈ ਦੇਖੋ 14 ਚ ਕੀ ਆਉਣਾ ਸੀਗਾ ਤੁਹਾਡਾ 4 a single a single certainty among others less defined facts ਮਤਲਬ ਜਿਹੜੀ ਇਕੱਲੀ ਇੱਕ ਮਤਲਬ ਜਿਹੜੀ ਸ਼ੋਰਿਟੀ ਬਣੀ ਹੋਈ ਹੈ ਸਾਰਿਆਂ ਚ ਉਹ ਘੱਟ ਡਿਫਾਈਨਡ ਕੀਤੀ ਗਈ ਹੈ ਉਹਦੇ ਇੰਨੇ ਫੈਕਟਸ ਹੈ ਨਹੀਂਗੇ। ਠੀਕ ਹੈ ਜੀ ਜਿਹੜੀ ਸਾਰਿਆਂ ਚ ਆਪਣੇ ਚ ਮੌਜੂਦ ਹੈਗੀ ਤਾਂ ਇਹ ਤੁਹਾਡਾ ਆਉਣਾ ਸੀਗਾ ਪਹਿਲੇ ਪੈਰਾਗ੍ਰਾਫ ਚ ਆਉਣਾ ਸੀਗਾ ਵੀ ਮਤਲਬ ਜਿਹੜੀ ਸ਼ੁਰੂ ਤੋਂ ਲੈ ਕੇ ਇੱਕ ਚੀਜ਼ ਬਣੀ ਹੋਈ ਆ ਹਨਾ ਕੋਈ ਕਿਸੇ ਦਾ ਕਿਹਾ ਗਿਆ ਕੋਈ ਚੀਜ਼ ਹੈਗੀ ਆਈ ਹਨਾ ਤਾਂ ਉਹਦੇ ਕੀ ਆ ਇੰਨੇ ਫੈਕਟ ਨਹੀਂ ਹੈਗੇ ਉਹ ਗੱਲ ਕਹੀ ਪਿੱਛੇ ਵੀ ਮਤਲਬ ਉਹ ਘੱਟ ਫੈਕਟਸ ਆ ਘੱਟ ਡਿਫਾਈਨ ਕੀਤੀ ਗਈ ਆ ਉਹ ਤਾਂ ਫਰਸਟ ਦੇਖੋ however there is no question that as far as okay sorry ਇੱਥੋਂ ਨਹੀਂ ਆਊਗਾ ਇੱਥੋਂ ਆਊਗਾ the evolution of pyramid ਕੀ ਹੁੰਦੇ ਨੇਗੇ pyramids ਕੀ ਹੁੰਦੇ ਨੇਗੇ ਮਾਰੂਥਲਾਂ ਚ ਨਹੀਂ ਬਣੇ ਹੁੰਦੇ ਉਹ ਮਤਲਬ ਐ ਤਿਕੋਨੇ ਜੇ ਬਣੇ ਹੁੰਦੇ ਨੇ ਉਹ ਮਾਰੂਥਲ ਆਪਣੇ ਨੇ ਇਧਰ ਮਾਰੂਥਲਾਂ ਚ ਨਹੀਂ ਇਜਿਪਟ ਸਾਈਡ ਬਣੇ ਹੋਏ ਨੇ ਜਿਹੜੇ ਉਹ ਟ੍ਰਾਇੰਗਲ ਵਾਲੀ ਸਾਈਡ ਟ੍ਰਾਇੰਗਲ ਵਾਂਗੂ ਉਹਨਾਂ ਨੂੰ ਕਹਿੰਦੇ ਨੇ ਠੀਕ ਹੈ ਜੀ ਤਾਂ ਇਹਨਾਂ ਨੇ ਕੀ ਕਿਹਾਗਾ the evolution of pyramid form has been written and argued about for centuries ਮਤਲਬ ਉਹ ਲਿਖੀ ਗਈ ਹੈ ਤੇ ਉਹਦੇ argue ਕੀਤੇ ਗਏ ਆ centuries so however there is no question that as far as Egypt is concerned it began with the monument to one king designed by one brilliant architect ਠੀਕ ਹੈ ਵੀ ਮਤਲਬ ਜਿਹੜੀ ਹੁਣ ਤੱਕ ਮਤਲਬ ਜਿਹੜੇ ਆਪਣੇ ਪਿੱਛੋਂ ਲਿਖੇ ਗਏ ਨੇ ਠੀਕ ਹੈ ਵੀ ਮਤਲਬ ਹੁਣ ਤੱਕ ਜਿਹੜੀ ਕੋਈ ਵੀ ਉਹ ਚੀਜ਼ ਲਿਖੀ ਗਈ ਆ ਹਨਾ ਜਿਹੜੀ ਪਹਿਲਾਂ ਪੈਰਾਮਿਡ ਬਾਰੇ ਲਿਖੀ ਗਈ ਆ ਹਨਾ ਵੀ ਉਹ ਕਿਵੇਂ ਬਣੇ ਆਗੇ ਹਨਾ ਤੇ ਇਹਦੇ ਸੈਂਚੁਰੀਜ਼ ਤੋਂ ਲੈ ਕੇ ਆਰਗਿਊਡ ਹੀ ਚੱਲੇ ਆਉਂਦੇ ਨੇ ਵੀ ਉਹ ਕਿਵੇਂ ਉਹ ਹੋਏ ਨੇ ਪਰ ਇੱਥੇ ਕੀ ਕਹਿੰਦੇ however there is no question that as far as Egypt is concerned ਠੀਕ ਹੈ ਪਰ ਇੱਥੇ ਕਹਿੰਦੇ ਕੋਈ ਕੁਐਸਚਨ ਨਹੀਂ ਹੈਗਾਗਾ ਇਜਿਪਟ ਦੇ ਕੰਸਰਨ ਬਾਰੇ ਇਜਿਪਟ ਬਾਰੇ ਵੀ ਮਤਲਬ ਜਿਹੜੇ ਰਿਟਨ ਨੇ ਕੋਈ ਚੀਜ਼ ਲਿਖੀ ਹੋਈ ਹੈ ਜਿਨ੍ਹਾਂ ਨੇ ਪਹਿਲਾਂ ਤੋਂ ਉਹ ਲਿਖੀ ਤਾਂ ਹੋਈ ਆ ਆਪਣੇ ਸਾਰਿਆਂ ਦੇ ਵਿੱਚ ਮੌਜੂਦ ਆ ਪਰ ਉਹ ਕੀ ਹੈਗਾ ਪੂਰੀ ਤਰ੍ਹਾਂ ਹੋਣੀ ਹੋਈ ਹੈਗੀ ਮਤਲਬ ਉਹਦੇ ਪੂਰੀ ਤਰ੍ਹਾਂ ਡਿਫਾਈਨ ਨਹੀਂ ਕੀਤਾ ਗਿਆ ਉਹਨੂੰ ਠੀਕ ਹੈ ਜੀ ਪਤਾ ਲੱਗ ਗਿਆ ਤੁਹਾਨੂੰ ਹੁਣ ਯੈਸ ਮੈਮ ਠੀਕ ਹੈ ਬੀ ਦੇਖੋ ਹੁਣ ਤੁਹਾਡਾ ਬੀ ਦਾ ਆਉਣਾ ਸੀਗਾ 7 an incredible experience despite the few remains ਵੀ ਮਤਲਬ ਐਕਸਪੀਰੀਅੰਸ ਬਹੁਤ ਜ਼ਿਆਦਾ ਵਧੀਆ ਸੀ ਉਹਨਾਂ ਦਾ ਚਾਹੇ ਕੁਝ ਕੁ ਰਿਮੇਨਸ ਬਾਕੀ ਸੀਗੇ ਮਤਲਬ ਕੁਝ ਕੁ ਸੀਗੇ ਜਿਹੜੇ ਨਹੀਂ ਹੈਗਾ sorry an idea for changing the design of burial structures ਵੀ ਮਤਲਬ ਜਿਹੜੇ ਦਫਨਾਉਣ ਵਾਲੇ ਉਹ ਹੁੰਦੇ ਆ ਨਾ ਦਫਨਾਉਣ ਦਾ ਤਰੀਕਾ ਹਨਾ ਸਟਰਕਚਰਸ ਨੇ ਜਿਹੜੀਆਂ ਉਹ ਆਈਡੀਆ ਕਿਵੇਂ ਆਇਆ ਚੇਂਜ ਕੀਤਾ ਠੀਕ ਹੈ ਤਾਂ ਦੇਖੋ ਇਹ ਤੁਹਾਡਾ ਬੀ ਚ ਪਹਿਲੇ ਹੀ ਲਾਈਨ ਚ ਗੱਲ ਕੀਤੀ ਗਈ ਸੀ Djoser was the first king of third dynasty of Egypt the first to build in stone prior to Djoser's reign ਹੁੰਦਾ ਰੂਲ ਟੌਮਸ ਹੁੰਦੀਆਂ ਨੇਗੀਆਂ ਕਵਰਾਂ ਕਹਿ ਦਿੰਦੇ ਆ ਠੀਕ ਹੈ were rectangular movements made of dried clay brick which covered underground passages where a deceased person was buried ਠੀਕ ਹੈ ਇਹਨਾਂ ਨੇ ਚੇਂਜ ਕੀਤਾ ਸੀ ਉਹਨਾਂ ਨੇ ਕੀ ਕੀਤਾ ਸੀ ਜਿਹੜੀਆਂ ਕਵਰਾਂ ਸੀਗੀਆਂ ਇੱਕ ਰੈਕਟੈਂਗੂਲਰ ਮੂਵਮੈਂਟ ਚ ਉਹ ਕਰਤੀਆਂ ਸੀਗੀਆਂ ਜੇ ਕੀ ਤੋਂ ਬਣਾਈਆਂ ਗਈਆਂ ਸੀ ਉਹ ਡਰਾਈਡ ਕਲੇ ਬ੍ਰਿਕ ਤੋਂ ਬਣਾਈਆਂ ਗਈਆਂ ਸੀਗੀਆਂ ਠੀਕ ਹੈ ਜੀ ਇਹਨਾਂ ਨੇ ਚੇਂਜ ਕੀਤਾ ਸੀਗਾ ਜਿਹੜਾ ਦਫਨਾਉਣ ਦਾ ਨਵਾਂ ਤਰੀਕਾ ਠੀਕ ਹੈ ਜੀ ਯੈਸ ਮੈਮ ਕਿਸੇ ਨੂੰ ਨਾ ਸਮਝ ਲੱਗੀ ਹੋਵੇ ਲੱਗ ਗਈ ਮੈਂ ਓਕੇ ਨੈਕਸਟ ਦੇਖੋ ਫਿਰ ਸੀ ਦਾ ਆਉਣਾ ਸੀਗਾ ਤੁਹਾਡਾ 2 ਸੀ ਦੇਖੋ
a difficult task for those involved, मतलब ਇਹ ਕੰਮ ਬਹੁਤ ਔਖਾ ਸੀ ਜਿਹੜੇ ਕਿ ਕੰਮ ਕਰ ਰਹੇ ਸੀ, ਜਿਹੜੇ ਉਹ ਕੰਮ 'ਚ ਮੌਜੂਦ ਸੀ, ਸ਼ਾਮਿਲ ਸੀ। ਠੀਕ ਹੈ, ਇਹ ਤੁਹਾਡਾ ਆਉਣਾ ਸੀਗਾ ਸੀ ਦਾ। ਇਹ 'ਚ ਦੇਖੋ ਤਿੰਨ ਚੀਜ਼ਾਂ ਬਣਦੀਆਂ ਨੇਗੀਆਂ ਤੁਹਾਡੀਆਂ। ਫਰਸਟਲੀ ਦੇਖੋ, it is known that the building process went through many different stages, ਵੀ ਜਿਹੜਾ ਬਿਲਡਿੰਗ ਬਣਾਈ ਗਈ ਸੀ ਉਹ, ਠੀਕ ਹੈ, ਪੀਰਾਮਿਡਸ ਬਣਾਏ ਗਏ ਸੀਗੇ, ਉਹ ਅਲੱਗ-ਅਲੱਗ ਸਟੇजेस ਤੋਂ ਹੋ ਕੇ ਗਏ ਸੀਗੇ। ਠੀਕ ਹੈ, ਤਾਂ ਦੇਖੋ देखो, which is especially clear in construction of the pyramid in center of complex, ਜਿਹੜਾ ਉਹਨਾਂ ਦਾ ਸੈਂਟਰ ਸੀਗਾ, ਜਿਹੜਾ ਉਹ ਬਹੁਤ ਕੰਪਲੈਕਸ ਸੀਗਾ, ਉਹਨੂੰ ਬਣਾਉਣਾ ਹੀ ਬਹੁਤ ਔਖਾ ਸੀਗਾ। ਠੀਕ ਹੈ, ਫਿਰ ਦੇਖੋ ਲਾਸਟ ਤੇ the weight of enormous mass was challenge for builders who placed stones at inward incline in order to prevent the monument breaking up, ਵੀ ਮਤਲਬ ਇਹ ਵੀ ਕਿੰਨਾ ਡਿਫਿਕਲਟ ਟਾਸਕ ਸੀਗਾ, ਜਿਹੜਾ ਬਹੁਤ ਸਾਰੇ ਇਨੋਰਮਸ ਹੁੰਦਾ, ਬਹੁਤ ਜ਼ਿਆਦਾ ਹਨਾ, ਜਿਹੜਾ ਮਾਸ ਸੀਗਾ ਉਹਨੂੰ ਜਿਹੜੇ ਬਿਲਡਿੰਗ ਬਣਾ ਰਹੇ ਸੀ ਹਨਾ, ਠੀਕ ਹੈ, ਉਹਨਾਂ ਵਾਸਤੇ ਉਹਨੂੰ ਖਿੱਚ ਕੇ ਲਿਆਉਣਾ। ਠੀਕ ਹੈ, ਇਨਵਰਡ ਹੁੰਦਾਗਾ ਝੁਕਾਓ, ਉਹ ਸੌਰੀ ਅੰਦਰ ਨੂੰ ਉਹਨਾਂ ਦਾ ਝੁਕਾਅ ਨਾਲ ਉਹਨੂੰ ਲੈ ਕੇ ਆਉਣਾ, ਸਾਰੀਆਂ ਉਹਨਾਂ ਨੂੰ ਜਿਹੜੇ ਮਾਸ ਸੀਗਾ, ਠੀਕ ਹੈ, ਉਹਨਾਂ ਦੀ ਬੋਡੀਜ਼ ਦਾ ਕਹਿ ਸਕਦੇ ਨਾ, ਜਿਹੜੀਆਂ ਬਹੁਤ ਸਾਰੀਆਂ ਬੋਡੀਜ਼ ਜਿੱਥੇ ਉਹਨਾਂ ਦੀਆਂ ਹੱਡੀਆਂ ਪਈਆਂ ਹੁੰਦੀਆਂ ਨਾ, ਉਹਨਾਂ ਨੂੰ ਕਹਿ ਦਿੰਦੇ ਨੇਗੇ, ਉਹਨਾਂ ਨੂੰ ਵਿੱਚ ਲਿਆਉਣਾ ਕਾਹਦੇ ਤੋਂ ਬਚਾਉਣ ਲਈ, ਵੀ ਜਿਹੜੀ ਉਹਨਾਂ ਨੇ ਮੋਨੂਮੈਂਟ ਬਣਾਇਆ ਹੈਗਾ ਵੀ ਉਹ ਕਿਤੇ ਬ੍ਰੇਕਿੰਗ ਅਪ ਨਾ ਹੋ ਜੇ। ਠੀਕ ਹੈ ਜੀ, ਇਹਨਾਂ ਨੇ ਆਪਾਂ ਨੂੰ ਕੀ ਕਿਹਾ ਸੀ, ਡਿਫਿਕਲਟ ਟਾਸਕ ਫॉर ਦੋਜ਼ ਇਨਵੋਲਵਡ, ਫਿਰ ਇਹ ਉਹਨਾਂ ਲਈ ਔਖਾ ਹੀ ਹੋਇਆ ਨਾ ਟਾਸਕ, ਜਿਹੜੇ ਬਣਾ ਰਹੇ ਸੀ ਉਹਨਾਂ ਨੂੰ, ਜਿਹੜੇ ਉਹਦੇ ਵਿੱਚ ਮੌਜੂਦ ਸੀ, ਕੰਮ ਕਰ ਰਹੇ ਸੀਗੇ। ਠੀਕ ਹੈ ਜੀ, ਓਕੇ, ਨੈਕਸਟ ਦੇਖੋ ਫਿਰ 4 ਦਾ ਆਉਣਾ ਸੀ ਤੁਹਾਡਾ 5 ਆਪਾਂ ਨੂੰ ਕੀ ਦਿੱਤਾ ਪਿਆ ਹੈਗਾ, ਐਨ ਓਵਰਵਿਊ ਆਫ ਐਕਸਟਰਨਲ ਬਿਲਡਿੰਗਸ ਐਂਡ ਏਰੀਆਜ਼, ਆਪਾਂ ਨੂੰ ਕੀ ਹੈ ਇਹਦੇ ਵਿੱਚ ਓਵਰਵਿਊ ਦਿੱਤਾ ਗਿਆ, ਜਿਹੜੀ ਉਹਦੀਆਂ ਬਾਹਰਲੀਆਂ ਬਿਲਡਿੰਗਸ ਤੇ ਏਰੀਆ ਸੀਗਾ ਸਾਰਾ ਉਹਦਾ ਦੱਸਿਆ ਗਿਆ ਹੈਗਾ ਡੀ ਚ, ਆਪਾਂ ਨੂੰ ਸਾਰਾ ਕੁਛ ਇਹਦੇ ਚ ਸੇਮ ਦੱਸਿਆ ਹੋਇਆ ਸੀਗਾ ਵੀ ਉਹਦੇ ਕੀ ਸੀਗਾ। ਠੀਕ ਹੈ, ਉਹਦਾ ਸਾਈਜ਼ ਕੀ ਸੀ, ਬਾਹਰੋਂ ਕਿਵੇਂ ਸੀ, ਬਿਲਡਿੰਗ ਕਿਵੇਂ ਸੀ, ਇੱਥੋਂ ਸਾਰਾ ਲੱਗ ਗਈ ਸੀ ਇਹ ਕਹਿਣਾ। ਦੇਖੋ the complex in which it was built was size of city in ancient Egypt and include a temple, courtyards, shrinks and living quarter for priests, ਉੱਥੇ priest ਰਹਿੰਦੇ ਸੀ, accommodation ਸੀ ਉਹਨਾਂ ਵਾਸਤੇ। it covered a region of 60 hectares, ਉਹਨਾਂ ਨੇ ਕਿੰਨਾ ਘੇਰਾ, ਕਿੰਨਾ ਏਰੀਆ ਕਵਰ ਕੀਤਾ ਹੋਇਆ ਸੀਗਾ, 16 hectares। ਠੀਕ ਹੈ, was surrounding by a wall 10.5 meter high, the wall had 3 false doors। ਠੀਕ ਹੈ, ਇਹ ਚ ਸਾਰਾ ਆਪਾਂ ਨੂੰ ਸਾਰਾ ਉਹੀ ਦੱਸਿਆ ਹੋਇਆ ਨਾ, ਇਹ ਸਿੰਪਲ ਸੀਗਾ, ਤੁਹਾਨੂੰ ਲੱਭਣਾ ਚਾਹੀਦਾ ਸੀ ਇਹ। ਠੀਕ ਹੈ, ਇਹ ਚ ਕਿਉਂਕਿ ਸਾਰਾ ਆਪਾਂ ਨੂੰ ਉਹਦਾ ਉਹੀ ਦੱਸਿਆ ਗਿਆ ਹੈਗਾ ਵੀ ਕਿਵੇਂ ਬਿਲਡਿੰਗ ਸੀ, ਕਿਵੇਂ ਉਹਦਾ ਏਰੀਆ ਸੀਗਾ। ਠੀਕ ਹੈ ਜੀ, ਹਾਂਜੀ ਮੈਮ ਕਲੀਅਰ ਹੈ ਜੀ। ਓਕੇ, ਈ ਦੇਖੋ ਫਿਰ, ਈ ਦਾ ਹੋਣਾ ਸੀ ਤੁਹਾਡਾ ਫਰਸਟ, the area and artifacts within the pyramid itself, ਜਿਹੜੇ artifacts ਹੁੰਦੇ ਨੇਗੇ ਇਹ ਕੀ ਹੁੰਦੇ ਨੇਗੇ, object made by human being, ਜਿਹੜੀਆਂ ਚੀਜ਼ਾਂ ਹਿਊਮਨ ਦੁਆਰਾ ਬਣਾਈਆਂ ਜਾਂਦੀਆਂ, ਜਿਵੇਂ ਕੋਈ ਕਲਾ ਕਹਿ ਸਕਦੇ ਆ ਨਾ, ਕੋਈ ਕਲਾਕਾਰੀ ਕਰਨਾ। ਠੀਕ ਹੈ, ਉਵੇਂ ਵੀ ਜਿਹੜੀਆਂ ਆਪਣੇ ਆਪ ਹੀ ਉਹਦੇ ਵਿੱਚ ਪਿਰਾਮਿਡ ਚ ਹੈਗੀਆਂ ਸੀਗੀਆਂ। ਤਾਂ ਇਹ ਦੇਖੋ ਤੁਹਾਡਾ ਈ ਦਾ ਕਿਵੇਂ ਕਿੱਥੋਂ ਆਊਗਾ ਹਨਾ, ਈ ਦਾ ਦੇਖੋ ਤੁਹਾਡਾ ਆਊਗਾ ਇੱਥੋਂ ਲੈ ਕੇ, ਇੱਥੋਂ ਦੇਖ ਲਓ ਤੁਸੀਂ, one of the most mysterious discoveries found inside the pyramid was a large number of stone vessels। ਠੀਕ ਹੈ, ਕਿੰਨਾ ਮਤਲਬ ਉਹਦੇ ਵਿੱਚ ਇੱਕ ਮਿਸਟੀਰੀਅਸ ਹੁੰਦਾ, ਰਹੱਸਮਈ, ਠੀਕ ਹੈ, ਵੀ ਚੀਜ਼ਾਂ ਲੱਭੀਆਂ ਉੱਥੋਂ ਕੀ ਸੀਗਾ ਉੱਥੇ, ਵੀ ਲਾਰਜ ਨੰਬਰ ਚ ਉੱਥੇ ਕੀ ਸੀ, ਸਟੋਨ ਵੈਸਲ ਸੀਗਾ, over 40,000 of these vessels of various form and shapes were discovered in storerooms of the pyramids underground passengers। ਠੀਕ ਹੈ ਜੀ, ਕਿੰਨੀਆਂ ਹੀ ਫਾਰਮਸ, ਕਿੰਨੇ ਸ਼ੇਪਸ ਸੀਗੀਆਂ ਜਿਹੜੀਆਂ ਲੱਭੀਆਂ ਸੀਗੀਆਂ ਉੱਥੇ ਉਹਦੇ ਵਿੱਚ। ਠੀਕ ਹੈ ਜੀ, ਯੈਸ ਮੈਮ। ਓਕੇ ਜੀ, ਨੈਕਸਟ ਦੇਖੋ ਫਿਰ ਤੁਹਾਡਾ ਐਫ, ਐਫ ਦਾ ਹੋਣਾ ਸੀ ਤੁਹਾਡਾ 8, an incredible experience despite the few remains, ਉਹਨਾਂ ਦਾ ਐਕਸਪੀਰੀਅੰਸ ਸੀਗਾ ਬਹੁਤ ਜ਼ਿਆਦਾ ਵਧੀਆ ਸੀਗਾ, ਭਾਵੇਂ ਕਿ ਕੁਛ ਹੀ ਰਹਿ ਚੁੱਕੀਆਂ ਸੀਗੀਆਂ ਹਨਾ। ਤਾਂ ਦੇਖੋ ਇਹਦੇ ਵਿੱਚ ਕੀ ਆਉਣਾ ਸੀਗਾ ਤੁਹਾਡਾ, ਇਹ ਆਉਣਾ ਸੀ ਇੱਥੋਂ, ਇੱਥੋਂ ਲੈ ਕੇ
ਹੁਣ ਤਾਂ ਤੁਸੀਂ ਇੱਥੋਂ ਕਰ ਸਕਦੇ ਸੀਗੇ archaeologists found were small number of his valuable overlooked by the thieves ਹਨਾ ਜਿਹੜੀਆਂ ਕਿ thieves ਦੁਆਰਾ ਲੱਭੀਆਂ ਨਹੀਂ ਗਈਆਂ ਸੀ ਉਹਨਾਂ ਨੂੰ ਥਿਆਈਆਂ ਸੀਗੀਆਂ ਕੁਝ ਕੁ valuable ਚੀਜ਼ਾਂ ਜਿਹੜੀਆਂ ਕਿ thieves ਦੇ ਹਾਲੇ ਨੀਹਾਂ ਨਹੀਂ ਪਈਆਂ ਸੀਗੀਆਂ ਠੀਕ ਹੈ there was enough left throughout the pyramid and its complex. However, to astonish and amaze the archaeologists who excavated it, ਵੀ ਮਤਲਬ ਜਿਨ੍ਹਾਂ ਨੇ ਖੁਦਾਈ ਕੀਤੀ ਸੀ ਇਹਦੀ ਉਹ ਕੀ shocked ਹੋ ਗਏ ਸੀ amaze ਹੋ ਗਏ ਸੀ ਬਿਲਕੁਲ ਹੈਰਾਨ ਹੋ ਗਏ ਸੀ ਉਹ ਚੀਜ਼ਾਂ ਨੂੰ ਦੇਖ ਕੇ ਠੀਕ ਹੈ ਜੀ ਭਾਵੇਂ ਕਿ ਕੁਝ ਕੁ ਚੀਜ਼ਾਂ ਰਹਿੰਦੀਆਂ ਸੀ ਪਰ ਉਹਨਾਂ ਦਾ ਐਕਸਪੀਰੀਅੰਸ ਕੀ ਸੀਗਾ ਬਹੁਤ ਵਧੀਆ ਸੀਗਾ ਕਿਉਂਕਿ ਉਹਨਾਂ ਨੂੰ ਕਈ ਚੀਜ਼ਾਂ ਇਹੋ ਜਿਹੀਆਂ ਦਿਖੀਆਂ ਜਿਹੜੀਆਂ ਉਹਨਾਂ ਨੂੰ ਹੈਰਾਨ ਕਰ ਦੇਣ ਵਾਲੀਆਂ ਸੀ ਉਹਨਾਂ ਨੂੰ ਅਮੇਜ਼ ਕਰ ਦੇਣ ਵਾਲੀਆਂ ਸੀਗੀਆਂ ਠੀਕ ਹੈ ਜੀ ਓਕੇ ਨੈਕਸਟ ਦੇਖੋ ਫਿਰ ਤੁਹਾਡਾ 20 ਦਾ ਆਉਣਾ ਸੀ ਜੀ ਪੈਰਾਗ੍ਰਾਫ ਦਾ ਆਉਣਾ ਸੀ ਤੁਹਾਡਾ 6 pyramid design that other copied ਮਤਲਬ ਜਿਹੜਾ ਇੱਕ ਪੈਰਾਮਿਡ ਸੀ ਜਿਨ੍ਹਾਂ ਨੂੰ ਹੋਰਾਂ ਨੇ ਵੀ ਕਾਪੀ ਕੀਤਾ ਸੀਗਾ ਜੀ ਚ ਤੁਹਾਡੇ ਇਹ ਆਉਣਾ ਸੀ ਜੀ ਦੇਖੋ ਲਾਸਟ ਲਾਈਨ ਜੀ ਤੇ ਤੁਹਾਨੂੰ ਦਿੱਤਾ ਪਿਆ the step pyramid was revolutionary advance in architecture and became the archetype which all the other great pyramid builders of Egypt would follow. ਹਾਂਜੀ ਮੈਮ ਇਹ ਤਾਂ ਕਲੀਅਰ ਹੀ ਸੀ ਹਾਂਜੀ ਓਕੇ ਓਕੇ ਨੈਕਸਟ ਦੇਖੋ ਫਿਰ ਹੁਣ 21 to 24 ਕਿਸੇ ਨੂੰ ਡਾਊਟ ਹੋਵੇ ਹੁਣ ਮੈਮ ਇਹ ਕਰਿਆ ਨਹੀਂ ਹੈਗਾ ਓਕੇ 21 ਦੇਖੋ ਫਿਰ 21 ਚ ਕੀ ਆਊਗਾ ਤੁਹਾਡਾ ਓਕੇ ਇੱਥੋਂ ਹੀ ਲੱਗ ਜਾਓ ਹਾਂ the complex that includes the step pyramid and its surroundings is considered to be as big as the Egyptians ਵੀ ਮਤਲਬ ਜਿਹੜੀਆਂ ਕੰਪਲੈਕਸ that include step pyramid ਇਹ pyramid ਦੀ ਇੱਕ ਮਤਲਬ ਵੈਰਾਈਟੀ ਕਹਿ ਸਕਦੇ ਨਾ ਟਾਈਪ ਕਹਿ ਸਕਦੇ ਆ and its surrounding is considered to be as big ਵੀ ਮਤਲਬ ਜਿਹੜੀਆਂ ਸਰਾਊਂਡਿੰਗਸ ਨੇ ਦੀਆਂ ਕਾਹਦੀ ਮਤਲਬ ਕੰਸੀਡਰ ਕੀਤੀਆਂ ਜਾਂਦੀਆਂ ਨੇ ਮਤਲਬ ਬਹੁਤ ਵੱਡੀਆਂ ਮੰਨੀਆਂ ਜਾਂਦੀਆਂ ਨੇ ਕਾਸ ਦੀ ਤਰ੍ਹਾਂ ਇਜਿਪਸ਼ੀਅਨਸ ਡੈਸ਼ ਸਿਟੀ ਆਫ ਦਾ ਪਾਸਟ ਮਤਲਬ ਇੰਨੀਆਂ ਵੱਡੀਆਂ ਮੰਨੀਆਂ ਜਾਂਦੀਆਂ ਨੇ ਜਿਵੇਂ ਕਿ ਇਜਿਪਸ਼ੀਅਨ ਦੀ ਜਿਹੜੀ ਸਿਟੀ ਹੁੰਦੀ ਸੀ ਉਹਦੇ ਜਿੰਨੀਆਂ ਠੀਕ ਹੈ ਤਾਂ ਸਿਟੀ ਤੁਹਾਡਾ ਪਿਆ ਸੀਗਾ ਦੇਖੋ 21 ਹੈਗਾ ਸੀਗਾ ਤੁਹਾਡਾ ਓਕੇ ਡੀ ਪੈਰਾਗ੍ਰਾਫ ਚ ਸੀਗਾ ਸੈਕੰਡ ਲਾਈਨ ਚ ਸੀਗਾ ਤੁਹਾਡਾ ਇਹ ਆ ਦੇਖੋ the complex in which it was built by the size of city in ancient Egypt ਮਤਲਬ ਜਿਵੇਂ ਜਿਹੜੇ ਕੰਪਲੈਕਸ ਤੇ ਬਿਲਟ ਕੀਤੀ ਗਈ ਸੀ ਉਹ ਪਹਿਲਾਂ ਕੀ ਸਾਈਜ਼ ਕਿੰਨਾ ਸੀਗਾ ਉਹਦਾ ਕਿਹਦੇ ਸਾਈਜ਼ ਦੀ ਬਿਲਟ ਕੀਤੀ ਗਈ ਸੀ ਇਹ ਇੱਕ ਐਂਸ਼ੀਅੰਟ ਇਜਿਪਟ ਦੀ ਤਰ੍ਹਾਂ ਠੀਕ ਹੈ ਜੀ ਯੈਸ ਮੈਮ ਓਕੇ ਨੈਕਸਟ ਦੇਖੋ ਫਿਰ ਹੁਣ next देखो हाँ the area outside the pyramid include accommodation that was occupied by accommodation ਮੈਂ ਤੁਹਾਨੂੰ ਦੇਖੋ ਹੁਣੇ ਜੀ ਦੱਸ ਕੇ ਹਟੀ ਸੀ ਹਨਾ ਤਾਂ ਜਿਹੜੀ ਉਹ accommodation ਸੀ ਉਹ ਕਿਹਦੇ ਦੁਆਰਾ ਕਿਹਨੂੰ ਦਿੱਤੀ ਗਈ ਜਾਂ ਕਹਿ ਦਿੰਦੇ ਆ ਜਾਂ ਕਿਹਦੇ ਦੁਆਰਾ ਉਹ accommodation ਤੇ ਕਬਜ਼ਾ ਕਰ ਲਿਆ ਗਿਆ ਹਨਾ ਜਿਹੜੀ ਪੈਰਾਮਿਡ ਦੇ ਬਾਹਰ ਆਊਟਸਾਈਡ ਇੱਕ accommodation ਸੀਗੀ ਠੀਕ ਹੈ ਉਹ ਤੇ ਕਿਹਦੇ ਦੁਆਰਾ ਕਬਜ਼ਾ ਕਰ ਲਿਆ along with many other buildings and features ਠੀਕ ਹੈ ਉਹਦੇ ਨਾਲ ਨਾਲ ਜਿਹੜੀਆਂ ਹੋਰ ਬਿਲਡਿੰਗ ਸੀਗੀਆਂ ਤੇ ਜਿਹੜੀਆਂ ਹੋਰ ਫੀਚਰਸ ਸੀਗੀਆਂ ਉਹਨਾਂ ਤੇ ਤਾਂ ਦੇਖੋ ਇਹ ਤੁਹਾਡਾ ਆਉਣਾ ਸੀਗਾ ਉਹੀ ਡੀ ਪੈਰਾਗ੍ਰਾਫ ਚ ਸ਼ਾਇਦ ਉੱਥੇ ਹੈਗਾ ਹਾਂ ਡੀ ਪੈਰਾਗ੍ਰਾਫ ਚ ਤੁਹਾਡਾ ਨੈਕਸਟ ਲਾਈਨ ਚ ਹੈਗਾ ਆ ਦੇਖੋ ਇਹਨਾਂ ਨੇ ਕੀ ਕਿਹਾਗਾ shrinks and living quarter for the priest ਆਪਾਂ accommodation ਕਿਹਨੂੰ ਕਹਿੰਦੇ ਆ ਜਿੱਥੇ ਆਪਾਂ ਰਹਿੰਦੇ ਆ ਹਨਾ ਉਹਨੂੰ ਫਿਰ living quarter ਵੀ ਤਾਂ ਉਹੀ ਹੋ ਗਿਆ ਨਾ ਤਾਂ ਫਿਰ ਕੀ ਹੋ ਗਿਆ living quarter ਚ ਕੌਣ ਰਿਹਾ priest ਰਿਹਾ ਠੀਕ ਹੈ ਜੀ ਇਹਦੇ ਦੁਆਰਾ ਮਤਲਬ ਉਹ ਕਿਹਦਾ ਮਤਲਬ ਆ ਇਹਦਾ ਮੀਨਿੰਗ ਕੀ ਪ੍ਰੀਸਟ ਆਪਾਂ ਉਹਨੂੰ ਨੀ ਕਹਿ ਦਿੰਦੇ ਹੁੰਦੇ ਉਹ ਹੁੰਦੇ ਆ ਜਿਹੜੇ ਚਰਚ ਚ ਹੁੰਦੇ ਨੇਗੇ ਮੈਮ ਮੀਨਸ ਜਿਹੜੇ ਚਰਚ ਚ ਪ੍ਰੇ ਕਰਦੇ ਨੇ ਮੈਮ ਹਾਂ ਉਹਨਾਂ ਨੂੰ ਓਕੇ ਮੈਮ ਪੰਡਿਤ ਹੋ ਗਏ ਜਿਵੇਂ ਹਾਂ ਪੰਡਿਤ ਕਹਿ ਮਤਲਬ ਜਿਹੜੇ ਉਹ ਕਰਦੇ ਨੇ ਉਹਨਾਂ ਨੂੰ ਪੰਡਿਤ ਨੂੰ ਕਹਿ ਦਿੰਦੇ ਨੇਗੇ
Yes, ma'am. ਹਾਂ ਓਕੇ ਨੈਕਸਟ ਦੇਖੋ ਫਿਰ ਹੁਣ 23 ਦੇਖੋ in addition a long dash encircle the ball ਮਤਲਬ ਇੱਕ ਲੰਮੀ ਚੀਜ਼ ਜਿਹਨੇ ਕੀ ਕਰ ਰੱਖਿਆ ਸੀ encircle ਘੇਰਾ ਪਾ ਰੱਖਿਆ ਸੀਗਾ ਬਾਲ ਨੂੰ ਠੀਕ ਹੈ ਤਾਂ ਉਹ ਕੀ ਚੀਜ਼ ਸੀਗੀ ਉਹ ਸੀ ਇੱਕ ਟ੍ਰੈਂਚ ਕੀ ਹੁੰਦੀ ਹੈਗੀ ਖਾਈ ਠੀਕ ਹੈ ਹਾਂਜੀ ਮੈਮ ਓਕੇ ਟ੍ਰੈਂਚ ਦੇਖੋ ਤੁਹਾਡਾ ਅੱਗੇ ਹੀ ਆ ਗਿਆ ਨੈਕਸਟ ਡੀਜ ਇਹ ਤੁਹਾਡਾ ਪਿਆਗਾ ਟ੍ਰੈਂਚ ਮੈਮ ਡੀਜੀ ਹੈ ਕਿ ਈਜੀ ਨਹੀਂ ਨਹੀਂ ਉਹ ਡੀ ਉਹ ਸੌਰੀ ਈ ਆ ਗਿਆ ਨਾ ਇਹ ਪਹਿਲਾਂ ਸੌਰੀ ਓਕੇ ਡੀ ਦੇਖੋ ਆ ਪਿਆ the fast door and trench देखो were incorporated into complex and discourage unwanted visitors ठीक है जी ਯੈਸ ਮੈਮ ਦੇਖੋ ਇਹਨਾਂ ਨੇ ਪਹਿਲਾਂ ਵੀ ਕਿਹਾ ਹੋਇਆ ਨਾ ਤੁਹਾਨੂੰ ਇੱਥੇ ਇਹਨਾਂ ਨੇ ਫਾਲਸ ਡੋਰਸ ਕਹਿਤਾ ਉੱਥੇ ਐਂਟਰੈਂਸ ਕਿਹਾ ਹੋਇਆ ਸੀ ਫਾਲਸ ਆ ਦੇਖੋ ਰੇ ਹਾਂ a number of false entrants were built into this in addition ਇੱਕ ਪਹਿਲਾਂ ਤਾਂ ਇਕੱਲੇ ਫਾਲਸ ਸੈਂਟਰਸ ਵੀ ਤਾਂ ਕਿ ਵਿਜ਼ਿਟਰਸ ਜ਼ਿਆਦਾ ਉਹਨਾਂ ਚ ਆ ਨਾ ਸਕਣ ਹਨਾ ਤੇ ਇੱਕ ਹੋਰ ਕੀ ਨਾਲ ਇੱਕ ਹੋਰ ਕੀ ਚੀਜ਼ ਸੀਗੀ ਤੇ ਇੱਕ ਲੰਮੀ ਖਾਈ ਟ੍ਰੈਂਚ ਠੀਕ ਹੈ ਮਤਲਬ ਲੌਂਗ ਟ੍ਰੈਂਚ ਹੋ ਗਈ ਠੀਕ ਹੈ ਜੀ ਓਕੇ ਨੈਕਸਟ ਦੇਖੋ ਫਿਰ ਹੁਣ ਤੁਹਾਡੀ 24 ਦੇਖੋ 24 ਆਉਣੀ ਸੀ ਤੁਹਾਡੀ ਲੋਕੇਸ਼ਨ ਵੀ ਤੁਹਾਡੀ ਉੱਥੇ ਹੀ ਪਈ ਹੈਗੀ ਕਹਿੰਦਾ ਸੀ ਇਹ 24 ਉਹਦੇ ਥੱਲੇ ਪਈ ਆ ਆਪ ਇਹ ਦੇਖੋ ਠੀਕ ਹੈ ਜੀ ਓਕੇ 25 ਐਂਡ 26 ਚ ਕਿਸੇ ਨੂੰ ਪ੍ਰੋਬਲਮ ਹੈ 25 ਐਂਡ 26 ਕਿਸੇ ਦਾ ਡਾਊਟ ਹੈ ਹਾਂਜੀ ਮੈਮ ਦੱਸ ਦਿਓ ਜੀ ਓਕੇ ਮੈਮ 25 ਮੇਰੀ ਦੇਖੋ ਇਹਦਾ ਰੀਡਿੰਗ ਹੁਣ ਜਿਹੜਾ ਨਹੀਂ ਕਰੀ ਉਹ ਦੁਬਾਰਾ ਕਰ ਲਈਏ ਅੱਜ ਹਾਂ ਤੁਸੀਂ ਕਰ ਲਿਓ ਅੱਜ ਦੁਬਾਰਾ there is a disagreement concerning the length of his reign ਦੇਖੋ ਕੀ ਹੁੰਦਾਗਾ ਰੂਲ ਠੀਕ ਹੈ ਵੀ ਉੱਥੇ ਇੱਕ ਡਿਸਐਗਰੀਮੈਂਟ ਸੀਗਾ ਜਿਹੜੇ ਕਿ ਉਹਨਾਂ ਦੇ ਮਤਲਬ ਰੂਲ ਕਿੰਨਾ ਟਾਈਮ ਉਹਦੇ ਮਤਲਬ ਰੂਲ ਦੀ ਲੈਂਥ ਦੇ ਬਾਰੇ ਕੀ ਆ ਉਹ ਡਿਸਐਗਰੀਮੈਂਟ ਸੀਗਾ ਤਾਂ ਇਹ ਤੁਹਾਡੀ ਲੋਕੇਸ਼ਨ ਪਈ ਆ ਇਹਦੀ ਲੋਕੇਸ਼ਨ ਦੇਖੋ 25 ਦੀ ਬੀ ਮੈਮ ਪੈਰਾਗ੍ਰਾਫ ਚ ਦੇਖੋ 25 25 ਤੇ 26 ਅਗਰ ਆਪਾਂ ਜਿੱਦਾਂ ਉਦਾਂ ਲਿਖ ਲਈਏ ਉੱਪਰ ਥੱਲੇ ਤੇ ਆਪਣੇ ਗਲਤ ਹੋ ਜਾਣਗੇ ਐਨੀ ਆਰਡਰ ਤੇ ਨਹੀਂ ਆਉਂਦੇ ਇਹ ਵਾਲੇ ਇਦਾਂ ਦੇ ਕੁਐਸਚਨ ਇਹਨਾਂ ਨੇ ਦੇਖੋ ਤੁਹਾਨੂੰ ਦਿੱਤਾ ਹੋਊਗਾ ਦਿੱਤਾ ਮੈਮ ਜਿੱਦਾਂ ਹੈਡਿੰਗ ਪਾਈ ਹੋਊਗੀ ਉੱਤੇ ਹਾਂ ਇਹਨਾਂ ਐਨੀ ਆਰਡਰ ਲਿਖ ਸਕਦੇ ਹੋ ਤੁਸੀਂ ਇਹ ਨੈਨੀ ਆਰਡਰ ਵਾਲੀ ਹੁੰਦੇ ਆ ਤੁਹਾਡਾ ਬੀ ਦੇਖੋ ਹੁਣ ਉਹਨਾਂ ਨੇ ਕੀ ਕਿਹਾ ਸੀ ਵੀ ਉੱਥੇ ਇੱਕ ਡਿਸਐਗਰੀਮੈਂਟ ਸੀਗਾ ਕਾਦੇ ਬਾਰੇ ਸੀਗਾ ਵੀ ਜਿਹੜੇ ਉਹਦੀ ਰੇਨ ਹੁੰਦਾ ਰੂਲ ਸੀਗਾ ਵੀ ਉਹਦੀ ਲੈਂਥ ਕਿੰਨੀ ਸੀਗੀ ਠੀਕ ਹੈ ਉਹਦੇ ਬਾਰੇ ਥੋੜਾ ਜਿਹਾ ਉਹ ਸੀਗਾ ਤਾਂ ਇੱਧਰ ਦੇਖੋ ਡਿਜ਼ੋਜ਼ਰ ਕੀ ਸੀਗਾ ਉਹ ਇੱਕ ਮਤਲਬ ਕਿੰਗ ਸੀਗਾ ਥੌਟ ਟੂ ਹੈਵ ਰੇਨ ਫॉर 90 ਈਅਰ ਉਹਨੂੰ ਲੱਗਦਾ ਸੀ ਵੀ ਉਹਨੇ 90 ਇਅਰਸ ਰੂਲ ਕੀਤਾ ਠੀਕ ਹੈ ਬਟ ਸਮ ਹਿਸਟੋਰੀਅਨਸ ਐਂਡ scholars attribute a such longer time for his rule ਉਹ ਕਹਿੰਦੇ ਵੀ ਕੁਝ ਹਿਸਟੋਰੀਅਨਸ ਨੇ ਤੇ ਕੁਝ scholars ਨੇ ਕੀ ਕੀਤਾ ਉਹ ਕਹਿੰਦੇ ਵੀ ਉਹਦਾ ਟਾਈਮ ਜ਼ਿਆਦਾ ਸੀਗਾ ਠੀਕ ਹੈ ਉਹ 90 ਤੋਂ ਵੀ ਜ਼ਿਆਦਾ ਸੀਗਾ owing to a number of size and number of monuments he built ਜਿਹੜੇ ਉਹਨੇ ਵੀ ਮਤਲਬ ਮਨੂਮੈਂਟਸ ਹੁੰਦੇ ਨੇ ਵੀ ਕੋਈ ਥਾਵਾਂ ਠੀਕ ਹੈ ਇਤਿਹਾਸਕ ਥਾਵਾਂ ਕੀ ਉਹਨੇ ਬਣਾਈਆਂ ਸੀਗੀਆਂ ਉਹਨਾਂ ਨੂੰ ਦੇਖ ਕੇ ਲੱਗਦਾ ਉਹਨਾਂ ਨੂੰ ਠੀਕ ਹੈ ਵੀ ਉਹਨਾਂ ਨੇ ਇਹ ਤੋਂ ਵੀ ਜ਼ਿਆਦਾ ਰੂਲ ਕੀਤਾ ਜਾਂ ਰਾਜ ਕੀਤਾ ਕਹਿ ਸਕਦੇ ਆ ਠੀਕ ਹੈ ਪਰ ਉਹਨੂੰ ਡਿਜ਼ੋਜ਼ਰ ਸੀਗਾ ਉਹਨੂੰ ਆਇਆ ਸੀਗਾ ਵੀ ਮੈਂ 90 ਇਅਰਸ ਕੀਤਾ ਉਹਦੀ ਪਰ ਉਹ ਉਹਨਾਂ ਨੂੰ ਜਿਹੜੇ ਕੁਝ ਹਿਸਟੋਰੀਅਨ ਸੀਗੇ ਉਹਨਾਂ ਨੂੰ ਲੱਗਦਾ ਸੀ ਵੀ ਉਹਨੇ ਇਹ ਤੋਂ ਵੀ ਵੱਧ ਕੀਤਾ ਹੋਵੇ ਠੀਕ ਹੈ ਜੀ ਹਾਂਜੀ ਤਾਂ ਮੈਮ ਕਰਕੇ ਇੱਕ ਡਿਸਐਗਰੀਮੈਂਟ ਸੀਗਾ ਓਕੇ ਨੈਕਸਟ ਦੇਖੋ ਫਿਰ ਡੀ ਆਉਣਾ ਸੀਗਾ ਉਹਦਾ
डी की सीगा अपना A few of his possessions were still in his tomb when archaeologists found it। भी मतलब कुछ हले भी कुछ चीजां कुछ things ਸੀਗੀਆਂ ਉਹਦੇ ਕਵਰ 'ਚ ਜਦੋਂ archaeologist ਨੇ found ਕੀਤਾ। ਠੀਕ ਹੈ ਤਾਂ ਦੇਖੋ ਇਹ ਵੀ ਤੁਹਾਡਾ ਪਿਆਗਾ 26 ਤੁਹਾਡਾ F ਪੈਰਾਗ੍ਰਾਫ 'ਚ ਪਿਆਗਾ। ਆ ਦੇਖੋ all archaeologists found were a small number of his valuable overlooked by thieves। मतलब ਉਹਨਾਂ ਨੂੰ ਕੁਝ valuable things ਮਿਲੀਆਂ overlooked ਹੁੰਦਾ ਵੀ ਨਜ਼ਰਅੰਦਾਜ਼ ਹੋ ਗਈਆਂ ਜਿਹੜੀਆਂ ਕੁਝ ਕੁ thieves ਤੋਂ thieves ਮਤਲਬ ਚੋਰਾਂ ਤੋਂ ਠੀਕ ਹੈ ਜਿਹੜੀਆਂ ਕਿ ਬਚੀਆਂ ਰਹਿ ਗਈਆਂ ਉਹਨਾਂ ਨੂੰ ਉੱਥੇ ਮਿਲੀਆਂ ਸੀਗੀਆਂ। ਠੀਕ ਹੈ ਜੀ possessions ਉਹੀ ਹੋ ਗਏ things ਹੋ ਗਈਆਂ ਉਹਦੀ ਜਿਹੜੀ ਉਹਨੂੰ ਉਹਦੇ ਨਾਲ ਰਿਲੇਟ ਕਰਦੀਆਂ ਸੀਗੀਆਂ। ਠੀਕ ਹੈ ਜੀ ठीक है ਕਲੀਅਰ ਹੈ मैम। ਸਭ ਨੂੰ ਪੈਸੇਜ ਜੇ ਕਿਸੇ हाँ ਦੇ जी ਕੋਈ मैम। ਡਾਊਟ ਹੈ ਤਾਂ ਦੱਸੋ। नो मैम। ਓਕੇ ਜੀ ਫਿਰ ਚਲੋ ਨੈਕਸਟ ਪੈਰਾਗ੍ਰਾਫ ਦੇਖੋ ਹੁਣ। ਇਹ ਚ ਆਪਾਂ ਨੂੰ ਐਮਸੀਕਿਊ ਤੇ ਐਮਸੀਕਿਊ ਸੀਗੇ। ਦੇਖੋ ਐਮਸੀਕਿਊ ਮੈਂ ਤੁਹਾਨੂੰ ਕਿਹਾ ਸੀਗਾ ਵੀ ਤੁਸੀਂ ਕ੍ਰਾਸ ਲਾ ਕੇ ਕਰਿਆ ਕਰੋ। ਪਹਿਲਾਂ ਉਧਰ ਲੋਕੇਸ਼ਨ ਦੇਖ ਕੇ ਆਇਆ ਕਰੋ ਵੀ ਉੱਥੇ ਕੀ ਲਿਖਿਆ ਫਿਰ ਫਸਟ ਤੋਂ ਲੱਗ ਜਾਇਆ ਕਰੋ। ਜਿਵੇਂ ਫਸਟ ਦੇਖ ਲਿਆ ਇਹ ਵੀ ਆ ਮੈਚ ਕਰ ਰਿਹਾਗਾ ਅਦਰਵਾਈਜ਼ ਜੇ ਨਹੀਂ ਕਰ ਰਿਹਾ ਤਾਂ ਉਸਨੇ ਕੀ ਆ ਕ੍ਰਾਸ ਲਾ ਦਿਓ। ਠੀਕ ਹੈ ਫਿਰ ਨੈਕਸਟ ਦੇਖੋ ਵੀ ਤੁਹਾਨੂੰ ਉਹ ਮੈਚ ਕਰ ਰਿਹਾ ਜੇ ਅੱਧੀ ਇਨਫੋਰਮੇਸ਼ਨ ਦਿੱਤੀ ਅੱਧੀ ਨਹੀਂ ਦਿੱਤੀ ਤਾਂ ਉਹਨੂੰ ਕਿਹਾ ਇੱਕ ਟਾਈਮਲੀ ਰੱਖ ਲਓ। ਠੀਕ ਹੈ ਫਿਰ ਨੈਕਸਟ ਦੇਖੋ ਉਹ ਵੀ ਨਹੀਂ ਮੈਚ ਕਰੂਗਾ ਫਿਰ ਤੁਹਾਡਾ ਇੱਕ ਜਿਹੜਾ ਲਾਸਟ ਬਚੂਗਾ ਉਹ ਤੁਹਾਡਾ ਬਿਲਕੁਲ ਮੈਚ ਕਰ ਰਿਹਾ ਹੋਊਗਾ ਤੇ ਤੁਸੀਂ ਉਹਦੀ ਬਸ ਥੋੜੀ ਇਨਫੋਰਮੇਸ਼ਨ ਉਹ ਪਿਛਲੇ ਨਾਲ ਮਿਲਾ ਕੇ ਦੇਖਣੀ ਜਿਹੜਾ ਕਿ ਅੱਧੀ ਇਨਫੋਰਮੇਸ਼ਨ ਦਿੱਤੀ ਹੋਈ ਹੈ। ਠੀਕ ਹੈ ਜਿਹਦੇ ਚ ਉਹਨਾਂ ਮਿਲਾ ਕੇ ਦੇਖਣੇ ਫਿਰ ਇੱਕ ਤੁਹਾਡਾ ਬਿਲਕੁਲ ਸਹੀ ਨਿਕਲਿਆ ਹੋਊਗਾ ਜੋ ਤੁਸੀਂ ਦੇਖੋਗੇ। ਠੀਕ ਹੈ ਜਦੋਂ ਆਪਾਂ ਸਾਰੇ ਐਂ ਦੇਖਣ ਲੱਗ ਜਾਂਦੇ ਆ ਫਿਰ ਕੀ ਆਪਣੇ ਸਹੀ ਨਹੀਂ ਹੁੰਦੇ ਉਹ ਆਪਾਂ ਉਲਝ ਜਾਂਦੇ ਉਹਨਾਂ ਚ। ਤੁਸੀਂ ਕੀ ਆ ਬਿਲਕੁਲ A ਤੋਂ ਲੱਗ ਜਾ ਕਰੋ ਦੇਖਣ ਜਿਹੜਾ ਤੁਹਾਨੂੰ ਸਹੀ ਲੱਗਿਆ ਕਰੂਗਾ ਫਿਰ ਉਹ ਲਾਸਟ ਤੇ ਬਚਿਆ ਕਰੂਗਾ। ਠੀਕ ਹੈ ਜੀ ਓਕੇ ਫਸਟ ਦੇਖੋ ਇਹ ਕੀ ਕਹਿੰਦੇ ਵੀ ਆਪਾਂ ਨੂੰ ਫਸਟ ਪੈਰਾਗ੍ਰਾਫ ਚ ਕੀ ਦੱਸਿਆ ਗਿਆ ਹੈਗਾ ਤਾਂ ਇਹਦਾ ਤੁਹਾਨੂੰ ਪਹਿਲਾਂ ਮੈਂ ਆਨਸਰ ਦਿਲਵਾ ਦੇਣੇ ਨੇ। 27 ਦਾ ਆਊਗਾ ਤੁਹਾਡਾ B ਐਂਡ 28 ਦਾ ਆਊਗਾ ਤੁਹਾਡਾ D ਫॉर ਡੌਗ। 29 ਆਊਗਾ ਤੁਹਾਡਾ C। 30 ਦਾ ਆਊਗਾ D। 31 ਆਊਗਾ ਤੁਹਾਡਾ G। 32 ਆਊਗਾ ਤੁਹਾਡਾ E ਐਂਡ 33 ਆਊਗਾ ਤੁਹਾਡਾ C। 34 ਆਊਗਾ ਤੁਹਾਡਾ F। ਮੈਮ 32 ਹਾਂਜੀ ਦਾ ਕੀ ਆਊਗਾ 32 ਦਾ ਦੀ ਆਊਗਾ ਤੁਹਾਡਾ 32 E ਆਊਗਾ ਤੁਹਾਡਾ। ਫਿਰ 31 ਦਾ ਮੈਮ 31 ਦਾ ਜੀ ਤੁਹਾਡਾ ਆਊਗਾ G। ਓਕੇ ਮੈਮ 34 ਦੇਖੋ F। 35 ਹੈ ਜੀ ਤੁਹਾਡਾ B ਫॉर ਬॉल। 36 ਹੈ ਜੀ ਤੁਹਾਡਾ A। 37 ਹੈ ਜੀ ਤੁਹਾਡਾ C। 38 ਹੈ ਜੀ ਤੁਹਾਡਾ A। 39 ਹੈ ਜੀ ਤੁਹਾਡਾ B ਐਂਡ 40 ਹੈ ਜੀ ਤੁਹਾਡਾ C। ਮੈਮ 37 ਕੀ ਬੋਲੇ ਆ 37 C। ਓਕੇ ਮੈਮ मैम ਓਕੇ 20 ਜੀ 30 तक बोले हो ਕਿੱਥੋਂ ਜੀ 27 to 30 ਓਕੇ 27 ਦੇਖੋ 27 ਸੀ ਤੁਹਾਡਾ B ਫॉर बॉल। 28 ਹੈ B ਸੌਰੀ D। 28 ਦਾ D ਫॉर डॉग। 29 C and 30 again D for dog। ਕਲੀਅਰ ਹੈ ਜੀ ਸਭ ਨੂੰ यस मैम ਓਕੇ ਜੀ ਹੁਣ हाँ ਮੈਨੂੰ जी 27 ਤੋਂ ਲੈ ਕੇ 30 ਤੱਕ ਪ੍ਰੋਬਲਮਸ ਦੱਸੋ। ਇੱਕ ਨਾ ਤੁਹਾਡਾ ਦੇਖੋ ਆਹ ਵਾਲਾ ਇੱਥੇ ਆਫਟਰ ਦਿੱਤਾ ਹੋਇਆ ਸੀ ਨਾ ਤੁਹਾਨੂੰ ਹਨਾ ਯੈਸ ਮੈਮ ਇੱਥੇ ਆਫਟਰ ਨਹੀਂ ਆਉਣਾ ਸੀਗਾ ਇੱਥੇ ਅਲਟਰ ਆਉਣਾ ਸੀਗਾ ALTER ਚੇਂਜ ਹੁੰਦਾ ਜਿਹਦਾ ਮਤਲਬ। ਠੀਕ ਹੈ
ਓਕੇ ਮੈਮ ਓਕੇ ਤਾਂ ਮੈਨੂੰ ਦੱਸੋ ਹੁਣ 27 to 30 ਤੱਕ ਡਾਊਟ ਦੱਸੋ ਮੈਨੂੰ 28 ਮੈਮ 28 ਇਸ ਤੋਂ ਬਾਅਦ 30 ਵੀ ਦੱਸ ਦਿਓ ਮੈਮ 30 27 27 ਓਕੇ ਜੀ ਸਾਰੇ ਹੋ ਜਾਣਗੇ ਓਕੇ ਫਸਟ ਪੈਰਾਗ੍ਰਾਫ ਚ ਆਪਾਂ ਨੂੰ ਕੀ ਕਿਹਾ ਗਿਆ ਇਹਦੇ ਚ ਫਸਟ ਪੈਰਾਗ੍ਰਾਫ ਦੇਖੋ ਹੁਣ ਇਹਨਾਂ ਨੇ ਕੀ ਕਿਹਾਗਾ ਦੇਖੋ the extent to which AI will alter after ਦੀ ਥਾਂ ਤੇ alter ਕਰਵਾਤਾ ਸੋਨੂੰ the nature of work that people do ਇਹ ਕਹਿੰਦੇ ਵੀ ਕਿਸ ਹੱਦ ਤੱਕ ਹੀ AI ਚੇਂਜ ਕਰ ਦੂਗਾ ਨੇਚਰ ਕੰਮ ਕਰਨ ਦਾ ਤਰੀਕਾ ਲੋਕਾਂ ਦਾ ਕੰਮ ਕਰਨ ਦਾ ਤਰੀਕਾ ਚੇਂਜ ਕਰ ਦੂਗਾ ਠੀਕ ਹੈ ਤਾਂ ਦੇਖੋ ਇਹ ਕਿੱਥੋਂ ਆਉਣਾ ਸੀ ਤੁਹਾਡਾ ਇੱਥੋਂ ਫਸਟ ਲਾਈਨ ਤੋਂ ਹੀ ਆ ਜਾਊਗਾ ਇਹ ਕੀ ਕਹਿੰਦੇ ਵੀ ਇਹ ਕੀ ਕਰ ਲੈਣਗੇ according to leading business consultancy 3 to 40% of global workforce will need to switch to a different occupation within next to 10 and 50 years ਮਤਲਬ ਜਿਹੜੇ ਹੁਣ ਬਿਜ਼ਨਸ ਮਤਲਬ ਉਹਨਾਂ ਨੇ ਦੱਸਿਆ ਹੈਗਾ ਜਿਹੜੇ ਬਿਜ਼ਨਸ ਦੇ ਸਲਾਹਕਾਰ ਹੁੰਦੇ ਨੇ ਵੀ ਜਿਹੜੇ ਗਲੋਬਲ ਵਰਕਫੋਰਸ ਨੇ ਠੀਕ ਹੈ ਉਹਨਾਂ ਨੂੰ ਲੋੜ ਹੋਊਗੀ ਆਪਦਾ occupation ਹੁੰਦਾ ਕੰਮ ਠੀਕ ਹੈ ਵਰਕ ਚੇਂਜ ਕਰਨ ਦੀ next 10 ਜਾਂ 15 years ਚ ਠੀਕ ਹੈ and all workers will need to adapt as their occupations evolve alongside increasingly capable machines ਮਤਲਬ ਜਿਹੜੀ ਉਹਨਾਂ ਨੂੰ ਵੀ ਕੀ ਆ ਅਡੈਪਟ ਕਰਨ ਦੀ ਲੋੜ ਹੋਊਗੀ ਜਿਹੜਾ ਕੰਮ ਕੀ ਹੈਗਾ ਮਸ਼ੀਨਸ ਨਾਲ ਹੋ ਰਿਹਾ ਹੋਊਗਾ ਠੀਕ ਹੈ ਜੀ ਆਟੋਮੇਸ਼ਨ ਆ ਜਾਊਗੀ ਓਕੇ ਮੈਮ ਓਕੇ ਜੀ ਨੈਕਸਟ ਦੇਖੋ 28 28 ਦਾ ਤੁਹਾਡਾ ਕਿਹੜਾ ਹੋਣਾ ਸੀਗਾ according to the second paragraph what is Stella Piccidi's view of knowledge economy ਇਹਦਾ ਹੋਣਾ ਸੀ ਤੁਹਾਡਾ D it is the key factor driving current developments in workspace ਮੇਲ ਕੀ ਕਹਿੰਦੇ ਆ ਵੀ ਇਹ ਕੀ ਫੈਕਟਰ ਆ ਜਿਹੜਾ ਕਿ ਜਿਹੜੀਆਂ ਕਰੰਟ ਡਿਵੈਲਪਮੈਂਟਸ ਚੱਲ ਰਹੀਆਂ ਨੇ ਠੀਕ ਹੈ ਉਹ ਕੀ ਆ ਵਰਕ ਸਪੇਸ 'ਚ ਲਿਆਂਦੀਆਂ ਜਾਣਗੀਆਂ ਠੀਕ ਹੈ ਇਹਨਾਂ ਦਾ ਕਹਿਣ ਦਾ ਮਤਲਬ ਇਹ ਸੀਗਾ ਵੀ ਇਹਦੇ ਨਾਲ ਕੀ ਆ ਆਪਾਂ ਕੀ ਹੈਗੀਆਂ ਜਿਹੜੀਆਂ ਡਿਵੈਲਪਮੈਂਟਸ ਹੋ ਰਹੀਆਂ ਨੇ ਉਹ ਆਪਾਂ ਵਰਕ ਸਪੇਸ 'ਚ ਲੈ ਆਵਾਂਗੇ ਤਾਂ ਇਹ ਦੇਖੋ ਸੈਕਿੰਡ ਪੈਰਾਗ੍ਰਾਫ ਦੇਖੋ ਤੁਹਾਡਾ ਹੁਣ ਇਹਨਾਂ ਨੇ ਕਿੱਥੇ ਗਿਆ ਇੱਥੋਂ ਲੈ ਕੇ ਆ ਜਾਊਗਾ ਸਟਾਰਟਿੰਗ ਤੋਂ ਆ ਦੇਖੋ ਇਹਨਾਂ ਨੇ ਕੀ ਕਿਹਾਗਾ ਵੀ ਮਤਲਬ ਜਿਹੜੇ ਮੋਸਟ ਫੰਡਾਮੈਂਟਲ ਚੇਂजेस ਆਰ ਹੈਪਨਿੰਗ ਐਜ਼ ਅ ਰਿਜ਼ਲਟ ਆਫ algorithmification of jobs are dependent on data rather than on production ਮਤਲਬ ਜਿਹੜਾ ਸਾਰਾ ਕੀ ਹੈਗਾ ਡਾਟਾ ਹੈਗਾ ਜਿਹੜਾ ਠੀਕ ਹੈ ਉਹ ਕੀ ਹੈਗਾ ਵੀ ਚੇਂजेस ਹੋਣ ਲੱਗ ਜਾਣਗੇ ਠੀਕ ਹੈ ਕਾਦੇ ਚ AI ਚ ਐਲਗੋਰਿਜ਼ਮ ਹੁੰਦਾ ਇਹਨੂੰ AI ਕਹਿੰਦੇ ਹੁੰਦੇ ਨੇਗੇ of jobs that are dependent on data ਜਿਹੜੀਆਂ ਜੌਬਸ ਨੇ ਉਹਨਾਂ ਦੀਆਂ ਉਹ ਡਾਟਾ ਤੇ ਡਿਪੈਂਡ ਕਰਨ ਦੀ ਬਜਾਏ ਕਿਹਦੇ ਤੇ ਕਰਨਗੀਆਂ ਪ੍ਰੋਡਕਸ਼ਨ ਤੇ ਕਰਨਗੀਆਂ ਸੋ ਕਾਲਡ ਨੌਲੇਜ ਇਕਨੋਮੀ ਠੀਕ ਹੈ ਜੀ ਮੈਮ ਰਿਪੀਟ ਕਰਿਓ ਜੀ ਦੁਬਾਰਾ ਤੋਂ ਜਿਹੜੀ ਸਟੈਲਾ ਪਚੀਦੀ ਸੀਗੀ ਠੀਕ ਹੈ ਉਹਨਾਂ ਨੇ ਕੀ ਕਿਹਾ ਸੀਗਾ ਵੀ ਜਿਹੜੇ ਸਮ ਆਫ ਦੀ ਮੋਸਟ ਫੰਡਾਮੈਂਟਲ ਚੇਂजेस ਆਰ ਹੈਪਨਿੰਗ ਵੀ ਮਤਲਬ ਜਿਹੜੇ ਕਾਮਨ ਜਿਹੜੇ ਹੋਣ ਵਾਲੇ ਨੇ ਚੇਂजेस ਠੀਕ ਹੈ ਤਾਂ ਕੀ ਆ ਉਹ ਰਿਜ਼ਲਟ ਕੀ ਆਊਗਾ ਉਹਨਾਂ ਦਾ ਵੀ ਜਿਹੜੀਆਂ AI ਦੀਆਂ ਜੌਬਸ ਨੇਗੀਆਂ ਠੀਕ ਹੈ ਉਹ ਕਾਦੇ ਤੇ ਡਿਪੈਂਡ ਕਰਨਗੀਆਂ ਡਾਟਾ ਤੇ ਡਿਪੈਂਡ ਕਰਨਗੀਆਂ ਕਾਦੇ ਤੋਂ ਪ੍ਰੋਡਕਸ਼ਨ ਨੂੰ ਛੱਡ ਮਤਲਬ ਪ੍ਰੋਡਕਸ਼ਨ ਦੀ ਬਜਾਏ ਕਾਦੇ ਤੇ ਕਰਨਗੀਆਂ ਉਹ ਡਾਟਾ ਤੇ ਡਿਪੈਂਡੈਂਟ ਹੋਣਗੀਆਂ ਜੌਬਸ ਠੀਕ ਹੈ ਓਕੇ ਜੀ ਮੈਮ ਠੀਕ ਹੈ ਹਾਂਜੀ ਓਕੇ ਜੀ ਮੈਮ ਹਾਂਜੀ ਮੈਮ ਤੁਸੀਂ ਹੋਮਵਰਕ ਚ ਕਿਹੜਾ ਪੈਸੇਜ ਦੇਣਾ ਕਾਦੇ ਚੋਂ ਕਲਾਸ ਲੀਵ ਕਰਨ ਮੈਮ ਹੋਮਵਰਕ ਪੁੱਛਣਾ ਸੀ ਰੀਡਿੰਗ ਦਾ ਕਲਾਸ ਲੀਵ ਕਰਨੀ ਸੀ ਕੰਮ ਸੀ
ਹੋਮਵਰਕ ਕੱਲ ਤੁਸੀਂ ਨੈਕਸਟ ਕਰਕੇ ਲਿਆਉਣਾ ਟੈਸਟ 5। ਓਕੇ ਮੈਮ ਥੈਂਕ ਯੂ। ਓਕੇ ਨੈਕਸਟ ਦੇਖੋ ਹੁਣ 29 what did Prasidi observe at telecommunications company? ਉਹਨੇ ਕੀ observe ਕੀਤਾ ਸੀਗਾ ਟੈਲੀਕਮਿਊਨੀਕੇਸ਼ਨ ਕੰਪਨੀ ਚ? ਤਾਂ ਦੇਖੋ ਇਹਦਾ ਤੁਹਾਡਾ ਆਨਸਰ ਸੀਗਾ C, staff making sure that AI produce the result that they want। ਮਤਲਬ ਜਿਹੜਾ ਸਟਾਫ ਯਕੀਨੀ ਬਣਾ ਰਿਹਾ ਸੀ, ਮੇਕਿੰਗ ਸ਼ੋਰ ਕਰ ਰਿਹਾ ਸੀਗਾ, ਠੀਕ ਹੈ, ਵੀ ਜਿਹੜਾ AI ਕੀ ਆ ਉਹੀ ਰਿਜ਼ਲਟ ਬਣਾ ਰਿਹਾ, ਪ੍ਰੋਡਿਊਸ ਕਰ ਰਿਹਾ ਜਿਹੜੇ ਕਿ ਉਹਨਾਂ ਨੂੰ ਚਾਹੀਦੇ ਨੇਗੇ, ਠੀਕ ਹੈ ਜੀ। ਤਾਂ ਇਹ ਦੇਖੋ ਹੁਣ ਤੁਹਾਡਾ ਕਿੱਥੇ ਪਿਆਗਾ 29 ਦੀ ਲੋਕੇਸ਼ਨ ਦੇਖੋ ਤੁਸੀਂ ਆਪਦੀ। ਆ ਦੇਖੋ ਇੱਧਰ okay। Chidi and his colleagues even observe people developing strategies to make the algorithm work to their own advantages। ਮਤਲਬ ਜਿਹੜੀਆਂ ਉਹ ਡਿਵੈਲਪ ਕਰ ਰਹੇ ਸੀ ਮਤਲਬ ਜਿਹੜੇ ਪਜੀਦੀ ਤੇ ਕਲੀਗ ਸੀ even observed people ਮਤਲਬ ਉਹਨਾਂ ਨੇ observe ਕੀਤਾ ਵੀ ਜਿਹੜੇ ਲੋਕ ਨੇਗੇ, ਠੀਕ ਹੈ, ਉਹ ਕੀ ਹੈ ਡਿਵੈਲਪ ਕਰ ਰਹੇ ਨੇ strategies to make the AI work to their own advantages। ਵੀ ਜਿਹੜਾ AI ਕੀ ਆ ਉਹ ਆਪਦਾ ਵਰਕ ਕਰੇ ਆਪਦੀਆਂ own advantages ਤੇ, ਠੀਕ ਹੈ ਜੀ। We are seeing cases where worker feed the AI with false data to reach their target। ਮਤਲਬ ਕੀ ਆ ਅਸੀਂ ਵੀ ਉਹ ਕਹਿੰਦੇ ਦੇਖ ਰਹੇ ਸੀਗੇ ਵੀ ਜਿਹੜੇ ਕੀ ਆ ਕੁਝ ਵਰਕਰ ਆਏ ਕਰ ਰਹੇ ਸੀ ਵੀ ਜਿਹੜੇ AI ਨੂੰ ਕੀ ਆ false data ਦੇ ਰਹੇ ਸੀਗੇ, ਠੀਕ ਹੈ, ਵੀ ਉਹਨਾਂ ਦੇ ਟਾਰਗੇਟਸ ਨੂੰ ਅਚੀਵ ਕਰਨ ਲਈ, ਠੀਕ ਹੈ ਜੀ। 29 ਦਾ ਉੱਪਰੋਂ ਨਹੀਂ ਆਉਣਾ ਆਨਸਰ ਜਿੱਥੇ ਦੇਵੇ ਟੈਲੀਕਾਮਸ ਵਾਲਾ ਆ 29 ਟੈਲੀਕਮਿਊਨਿਕ 29 ਹੀ ਕਰਵਾ ਰਹੀ ਹਾਂ ਮੈਂ ਤੁਹਾਨੂੰ। ਹਾਂਜੀ ਮੈਮ ਵੀ ਇਹਦਾ ਉੱਪਰੋਂ ਨਹੀਂ ਆਉਣਾ ਸੀਗਾ ਕਿੱਥੋਂ? ਐਨਦਰ ਇਸ਼ੂ ਵਾਲੇ ਪੈਰੇ ਚੋਂ ਉਹਦੀ ਸੈਕੰਡ ਲਾਈਨ ਚੋਂ। ਇੱਕ ਮਿੰਟ ਰੁਕੋ। ਜਿੱਥੇ ਮੈਮ ਨਹੀਂ ਲਿਖਿਆ ਨਹੀਂ ਇਹ ਸਾਰਾ ਪੈਰਾ ਉਹਦੇ ਨਾਲ ਹੀ ਰਿਲੇਟਡ ਆ, ਦੇਖੋ ਇਹ ਥੱਲੋਂ ਹੀ ਆਉਣਾ ਸੀਗਾ। ਆਪਾਂ ਐਂ ਦੱਸਣਾ ਨਾ ਵੀ ਉਹ ਕਿਵੇਂ ਉਹਨਾਂ ਨੇ ਓਬਜ਼ਰਵ ਕੀ ਕੀਤਾ, ਓਬਜ਼ਰਵ ਵਾਲੀ ਗੱਲ ਉਹਨਾਂ ਨੇ ਇੱਧਰ ਕਹੀ ਹੋਈ ਆ ਉਹਦੀ, ਉੱਥੇ ਕੋਈ ਗੱਲ ਨਹੀਂ ਕਹੀ ਗਈ ਹੋਈ, ਠੀਕ ਹੈ ਜੀ। ਓਕੇ 30 ਦੇਖੋ ਹੁਣ ਤੁਹਾਡਾ in his recently published research Ivan MC ਗੋਲ ਨੇ ਇਹਨਾਂ ਨੇ ਕੀ ਕਿਹਾ ਗਿਆ ਡੀ ਦੇਖੋ ਵੀ ਮਤਲਬ ਜਿਹੜੀ illustrate how changes in job market can be successfully handled। ਵੀ ਜਿਹੜੇ ਹੁਣ ਜੌਬਸ ਚ ਮਤਲਬ ਜੌਬ ਮਾਰਕੀਟ ਚ ਚੇਂਜ ਹੋ ਰਹੇ ਆ ਹਨਾ, ਉਹ ਕੀ ਆ ਸਕਸੈਸਫੁਲੀ ਹੈਂਡਲਡ ਕੀਤੇ ਜਾ ਸਕਦੇ ਆ, ਠੀਕ ਹੈ। ਤਾਂ ਦੇਖੋ ਇਹਦਾ ਤੁਹਾਡਾ 30 ਦਾ ਪਿਆ ਸੀਗਾ ਜਮਾ ਲਾਸਟ ਥਰਡ ਪੈਰਾਗ੍ਰਾਫ ਚ ਪਿਆ ਤੁਹਾਡਾ ਇਹ ਮੈਮ ਐਂਡ ਤੇ ਬਟ ਸੋਸ਼ਲ ਪਾਲਿਸੀਜ਼ ਕੈਨ ਟੈਕਲ ਉੱਥੇ ਹੀ ਪਿਆ ਤੁਹਾਡਾ ਆ ਦੇਖੋ ਆ ਪਿਆ। It is a law that restricts the supply of capital to the job market and not be advent of new technologies that cause unemployment। ਠੀਕ ਹੈ ਜੀ, ਵੀ ਮਤਲਬ ਕੀ ਹੈ ਇਹ ਰੋਕ ਲਾਉਂਦੀ ਹੈ ਕਾਹਦੇ ਤੇ ਉਸ ਮਤਲਬ ਸਪਲਾਈ ਆਫ ਕੈਪੀਟਲ ਟੂ ਜੌਬ ਮਾਰਕੀਟ ਐਂਡ ਨਾਟ ਵੀ ਐਡਵੈਂਟ ਹੁੰਦਾਗਾ ਵੀ ਐਡਵੈਂਟ ਹੁੰਦਾ ਵੀ ਕੁਛ ਚੀਜ਼ ਦਾ ਸਮਥਿੰਗ ਅਰਾਈਵਲ ਜਦੋਂ ਕੋਈ ਚੀਜ਼ ਆ ਰਹੀ ਹੋਵੇ ਹਨਾ,
ਤਾਂ not ਵੀ advent of new technology that causes unemployment ਉਹਨੇ ਕੀ ਕੀਤਾ ਵੀ ਕੀ ਆ restrictions ਲਾਉਂਦੀ ਹੈਗੀਆਂ ਵੀ ਜਿਹੜੀ ਕੀ ਆ ਜੌਬ ਮਾਰਕੀਟ 'ਚ ਸਪਲਾਈ ਹੁੰਦੀ ਹੈ ਕੈਪੀਟਲ ਦੀ ਹੁੰਦੀ ਹੈ ਤੇ ਜਿਹੜੀਆਂ ਨਵੀਆਂ ਟੈਕਨੋਲੋਜੀਜ਼ ਆਉਂਦੀਆਂ ਨੇਗੀਆਂ ਉਹ ਵੀ ਨਹੀਂ ਆਉਣ ਦਿੰਦੀ ਉਹ ਤੇ ਵੀ restrictions ਲਾਉਂਦੀ ਹੈ ਤਾਂ ਕਿ ਉਹਨਾਂ ਕਰਕੇ ਅਨਇੰਪਲੋਇਮੈਂਟ ਨਾ ਹੋਵੇ ਠੀਕ ਹੈ ਜੀ ਓਕੇ ਮੈਮ ਓਕੇ ਜੀ ਇਸ ਤਰ੍ਹਾਂ ਤਾਂ ਪਤਾ ਲੱਗਦਾ ਵਾ ਵੀ ਜਿਹੜੀਆਂ ਆਉਣ ਵਾਲੀਆਂ ਆਪਣੀ ਮਤਲਬ ਕੋਈ ਵੀ ਉਹ ਹੈਗੀਆਂ ਚੇਂਜਸ ਨੇਗੇ ਉਹਨਾਂ ਨੂੰ ਕੀ ਆ ਜੌਬ ਮਾਰਕੀਟ 'ਚ ਵੀ ਮਤਲਬ ਜਿਹੜੇ ਚੇਂਜਸ ਆਉਣਗੇ ਉਹਨਾਂ ਨੂੰ ਸਕਸੈਸਫੁਲੀ ਹੈਂਡਲ ਕੀਤਾ ਜਾ ਸਕਦਾ ਇਸ ਤਰ੍ਹਾਂ ਠੀਕ ਹੈ ਕਿਉਂਕਿ ਉਹਨਾਂ ਨੇ ਕੀ ਆ ਰਿਸਟ੍ਰਿਕਸ਼ਨਸ ਲਗਾਤੀਆਂ ਕੈਪੀਟਲ ਤੇ ਲਾਤੀਆਂ ਜਿਹੜੀਆਂ ਜੌਬ ਮਾਰਕੀਟ 'ਚ ਆ ਰਹੀ ਆ ਤੇ ਕੀ ਆ ਜਿਹੜੀਆਂ ਨਵੀਆਂ ਟੈਕਨੋਲੋਜੀਸ ਆ ਰਹੀਆਂ ਨੇ ਜਿਹੜੀਆਂ ਕੀ ਆ ਅਨਇੰਪਲੋਇਮੈਂਟ ਪੈਦਾ ਕਰਦੀਆਂ ਨੇ ਕਾਜ਼ਸ ਹੁੰਦੀਆਂ ਨੇ ਉਹਦੇ ਲਈ ਤਾਂ ਕਿ ਉਹਨਾਂ ਤੇ ਲਾ ਕੇ ਉਹਨਾਂ ਤੇ ਰਿਸਟ੍ਰਿਕਸ਼ਨਸ ਲਗਾ ਕੇ ਕੀ ਆ ਆਪਾਂ ਕੀ ਉਹਨੂੰ ਸਕਸੈਸਫੁਲੀ ਹੈਂਡਲ ਕਰ ਸਕਦੇ ਹਾਂ ਜੀ ਠੀਕ ਹੈ ਜੀ ਓਕੇ ਜੀ 31 ਦੇਖੋ ਹੁਣ ਤੁਹਾਡਾ 31 ਆਉਣਾ ਸੀ ਤੁਹਾਡਾ ਜੀ ਇਹ ਤੁਹਾਨੂੰ ਸਿਨੋਨੀਮਸ ਲੱਭਣੇ ਪੈਣੇ ਸੀਗੇ ਜੀ ਦੇਖੋ ਇਹਨਾਂ ਨੇ ਕੀ ਕਿਹਾ ਗਿਆ ਜੀ ਚ Stella Chidi of Cambridge Judge Business School has been focusing on the algorithmication of jobs which really not on production but on ਵੀ ਜਿਹੜੀਆਂ ਕੀ ਆ ਰੈਲੀ ਹੁੰਦਾਗਾ ਰਿਲਾਈ ਹੁੰਦਾਗਾ ਕਿਸੇ ਚੀਜ਼ ਤੇ ਡਿਪੈਂਡ ਹੋਣਾ ਠੀਕ ਹੈ ਅਭੀ ਜਿਹੜੀਆਂ ਕੀ ਆ ਪ੍ਰੋਡਕਸ਼ਨ ਤੇ ਰਿਲਾਈ ਨਹੀਂ ਕਰਦੀਆਂ ਬਟ ਕੀਤੇ ਰਿਲਾਈ ਕਰਦੀਆਂ ਉਹ ਇਨਫੋਰਮੇਸ਼ਨ ਤੇ ਕਰਦੀਆਂ ਜੀ ਦੇਖੋ ਤੁਹਾਡਾ ਇਨਫੋਰਮੇਸ਼ਨ ਨੂੰ ਆਪਾਂ ਹੋਰ ਕੀ ਕਹਿ ਸਕਦੇ ਹਾਂਗੇ ਡਾਟਾ ਕਹਿ ਸਕਦੇ ਹਾਂ ਨਾ ਆਪਾਂ ਮੈਮ ਡਾਟਾ ਹਾਂ ਹਾਂ ਡਾਟਾ ਕਹਿ ਸਕਦੇ ਹਾਂ ਨਾ ਤਾਂ ਦੇਖੋ ਇਹ ਕਿੱਥੇ ਪਿਆ ਸੀਗਾ ਤੁਹਾਡਾ 30 ਕਿਹੜੀ ਸੀ ਤੁਹਾਡੀ ਇਹ 31 ਫਿਰ ਦੇਖੋ ਤੁਹਾਡੀ ਇੱਧਰ ਸੈਕਿੰਡ ਪੈਰਾਗ੍ਰਾਫ ਚ ਪਈ ਆ ਇਹ ਤੁਹਾਡੀ data rather than on production ਹਾਂ ਦੇਖੋ ਜੀ ਡਿਪੈਂਡੈਂਟ ਔਨ ਡਾਟਾ ਰੈਦਰ ਦੈਨ ਔਨ ਪ੍ਰੋਡਕਸ਼ਨ ਉਹਨਾਂ ਨੇ ਵੀ ਉਧਰ ਆਈ ਕਿਹਾ ਸੀ ਇਹਨਾਂ ਨੇ ਦੇਖੋ ਉਲਟ ਕਰਕੇ ਪਾ ਦੇਣਾ ਉਹਨਾਂ ਨੇ ਕਿਹਾ ਸੀਗਾ ਵੀ ਪ੍ਰੋਡਕਸ਼ਨ ਤੇ ਉਹ ਕਰਨ ਦੀ ਬਜਾਏ ਉਹ ਕਾਦੇ ਤੇ ਡਿਪੈਂਡੈਂਟ ਨੇਗੇ ਡਾਟਾ ਤੇ ਫਿਰ ਇਹਨਾਂ ਨੇ ਇੱਧਰ ਐਵੇਂ ਸਿੱਧਾ ਹੀ ਲਿਖਤਾ ਇਹਨਾਂ ਨੇ ਵੀ ਡਿਪੈਂਡੈਂਟ ਔਨ ਡਾਟਾ ਰੈਦਰ ਦੈਨ ਔਨ ਪ੍ਰੋਡਕਸ਼ਨ ਵੀ ਡਾਟਾ ਤੇ ਉਹ ਕਰਦੀਆਂ ਨੇ ਉਹ ਰਹਿੰਦੀਆਂ ਨੇਗੀਆਂ ਪ੍ਰੋਡਕਸ਼ਨ ਦੀ ਬਜਾਏ ਠੀਕ ਹੈ ਜੀ ਕੀ ਆਨਸਰ ਆਉਂਗਾ ਮੈਂ ਤਾਂ ਇਹਦਾ ਆਊਗਾ ਜੀ ਡਾਟਾ ਇਨਫੋਰਮੇਸ਼ਨ ਆ ਜਾਊਗਾ ਉਹਦਾ ਸਿਨੋਨੀਅਮ ਠੀਕ ਓਕੇ ਨੈਕਸਟ ਦੇਖੋ ਹੁਣ ਤੁਹਾਡਾ while mounting ਇੱਕ ਮਿੰਟ ਰੁਕੋ okay while promoting a telecommunication company Pachidi observed a growing dash on recommendation made by AI ਉਹਨੇ ਕੀ observe ਕੀਤਾ ਵੀ ਕੀ grow ਹੋ ਰਿਹਾ ਹੈਗਾ ਹਨਾ growing ਕੀ ਹੋ ਰਿਹਾ ਹੈਗਾ ਤਾਂ ਇਹ ਤਾਂ ਤੁਹਾਡਾ ਆਉਣਾ ਸੀਗਾ E ਕੀ ਆ ਤੁਹਾਡਾ ਰਿਲਾਇੰਸ ਡਿਪੈਂਡੈਂਸੀ ਡਿਪੈਂਡ ਕਹਿ ਸਕਦੇ ਆਪਾਂ ਰੈਲੀ ਨੂੰ ਕਹਿ ਰਿਲਾਈ ਦਾ ਹੁੰਦਾ ਮਤਲਬ ਹੀ ਰਿਲਾਈ ਦਾ ਹੁੰਦਾ ਕਿਸੇ ਤੇ ਡਿਪੈਂਡੈਂਟ ਹੋਣਾ ਠੀਕ ਹੈ ਤਾਂ ਦੇਖੋ ਇਹਦਾ ਤੁਹਾਡਾ ਆਨਸਰ ਪਿਆਗਾ ਉਸੇ ਇਹਦਾ ਅੱਛਾ ਨਹੀਂ ਹੈਗਾਗਾ ਇਹ ਤੁਹਾਡਾ ਪਿਆਗਾ ਅਨਦਰ ਇਸ਼ੂ ਵਾਲੇ ਪੈਰਾ ਚਾਹੀਏ ਤੁਹਾਡਾ ਆ ਰਿਹਾ ਇੱਧਰ ਹਾਂ ਓਕੇ ਉਧਰ ਰਿਲਾਇੰਸ ਆ ਨਾ ਰਿਲਾਇੰਸ ਹੁੰਦਾ ਕਿਸੇ ਚੀਜ਼ ਤੇ ਨਿਰਭਰ ਰਹਿਣਾ ਤੇ ਆਪਣੇ ਇੱਧਰ ਵੀ ਕੀ ਹੈ ਇਹਨਾਂ ਨੇ ਕਰ ਦਿੱਤਾ ਗਿਆ ਗਾ ਡਿਪੈਂਡੈਂਟ ਇੱਧਰ ਇਹਦਾ ਸਿਨੋਨੀਅਮ ਪਿਆਗਾ ਤੁਹਾਨੂੰ ਇੱਕ ਮਿੰਟ ਰੁਕੋ ਮੈਂ ਦੇਖ ਕੇ ਦੱਸਦੀ ਹਾਂ ਮੈਮ ਆ ਬੀਕਮ ਆਈ ਵੈਨ ਯਸ ਮੈਮ ਇਹਦੇ ਥੱਲੇ ਆ ਪਿਆ ਦੇਖੋ ਹਾਂ ਠੀਕ ਹੈ to become dependent on these instructions ਠੀਕ ਹੈ ਜੀ ਯਸ ਮੈਮ ਓਕੇ ਨੈਕਸਟ ਦੇਖੋ ਹੁਣ ਤੁਹਾਡਾ ਆਪਾਂ ਨੂੰ ਉਹਨਾਂ ਦੇ ਸਿਨੋਨੀਅਮ ਨਹੀਂ ਪਤਾ ਹੁੰਦੇ ਉਦੋਂ ਮੇ ਇਹ ਗਲਤ ਹੋ ਜਾਂਦੇ ਬਹੁਤ ਜ਼ਿਆਦਾ ਫਿਰ ਉਹ ਆ ਉਹੀ ਫਿਰ ਗੱਲ ਆ ਨਾ ਵੀ ਤੁਹਾਡੇ ਕੋਲ ਵੋਕੈਬ ਤੁਹਾਨੂੰ ਸਿਨੋਨੀਅਮਸ ਆਉਣੇ ਜ਼ਰੂਰੀ ਨੇਗੇ ਦੇਖੋ ਫੇਰ ਹੀ ਇਹ ਚ ਕੋਈ ਆਪਾਂ ਹੁਣ ਆਏ ਤਾਂ ਹੈ ਨਹੀਂ ਵੀ ਕੋਈ ਟ੍ਰਿਕ ਲਾ ਸਕਦੇ ਹਨਾ ਫਿਰ ਇਹ ਚ ਤੁਹਾਨੂੰ ਸਿਨੋਨੀਅਮ ਹੀ ਆਉਣੇ ਪੈਣਗੇ ਠੀਕ ਹੈ ਜੀ ਓਕੇ 33 ਦੇਖੋ 33 ਦਾ ਹੋਣਾ ਸੀ ਤੁਹਾਡਾ ਸੀ ਤੁਹਾਡੀ ਫਿਲਅਪ ਸੀਗੀ ਇਹਦੇ ਚ ਇੰਟਿਊਸ਼ਨ ਹੁੰਦਾ ਕਿਸੇ ਚੀਜ਼ ਦਾ ਜਦੋਂ ਆਪਾਂ ਨੂੰ ਮਤਲਬ ਆਪਾਂ ਨੂੰ ਐਕਸਪੀਰੀਅੰਸ ਹੁੰਦਾ ਕਿਸੇ ਚੀਜ਼ ਦਾ ਅਨੁਭਵ ਹੁੰਦਾ ਠੀਕ ਹੈ ਆ ਪਿਆ ਇੰਟਿਊਸ਼ਨ
ਠੀਕ ਹੈ ਜੀ। ਤਾਂ ਆਪਾਂ ਇਹਨੂੰ ਹੋਰ ਕੀ ਕਹਿ ਸਕਦੇ ਆਂਗੇ, ਇੰਟਿਊਸ਼ਨ ਨੂੰ ਆਪਾਂ ਕਹਿ ਸਕਦੇ ਹਾਂ ਇਨਸਟਿੰਕਟ, ਜਦੋਂ ਆਪਣੇ ਕੋਲੇ ਕੋਈ ਵੇ ਹੁੰਦਾ ਕਿਸੇ ਚੀਜ਼ ਨਾਲ ਡੀਲ ਕਰਨ ਦਾ, ਹਨਾ। ਆਪਣਾ ਐਕਸਪੀਰੀਅੰਸ ਵੀ ਤਾਂ ਉਹੀ ਹੁੰਦਾ ਨਾ, ਵੀ ਜਦੋਂ ਆਪਾਂ ਕਿਸੇ ਚੀਜ਼ ਨਾਲ ਡੀਲ ਕਰਨਾ ਸਿੱਖ ਜਾਂਦੇ ਆਂਗੇ, ਹਨਾ। ਐਕਸਪੀਰੀਅੰਸ ਆਪਾਂ ਉਹੀ ਕਹਿੰਦੇ ਆ ਵੀ ਆਪਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਹੁੰਦਾ ਵੀ ਆਪਾਂ ਕਿਹੜੀ ਚੀਜ਼ ਕਿਵੇਂ ਕਰਨੀ ਹੈ, ਹਨਾ। ਇਨਸਟਿੰਕਟ ਦਾ ਮਤਲਬ ਵੀ ਉਹੀ ਹੁੰਦਾ। ਤਾਂ ਦੇਖੋ ਇੱਧਰ, ਇਹ ਵੀ ਤੁਹਾਡਾ ਉਹੀ ਪੈਰਾਗ੍ਰਾਫ ਚ ਥੱਲੇ ਪਈ ਆ ਉਹਦੇ। ਆ ਰਹੇ ਹਿਊਮਨ ਇੰਸਟਿੰਕਟ ਲੀਡ ਟੂ ਪ੍ਰੋਗਰੈਸ ਐਂਡ ਨਿਊ ਆਈਡੀਆਜ਼। ਠੀਕ ਹੈ ਜੀ, ਵੀ ਨਵੇਂ ਵੇ ਕੀ ਉਹਨਾਂ ਨੂੰ ਆਉਣ ਲੱਗ ਜਾਂਦੇ ਨੇ। (34) ਦੇਖੋ, 34 ਦਾ ਆਉਣਾ ਤੁਹਾਡਾ F, ਕੌਨਫੀਡੈਂਸ। Users and to increase users dash with regard to technology। ਵੀ ਕੀ ਕਰਦੇ ਹੋ, ਯੂਜ਼ਰ ਦਾ ਇਨਕਰੀਜ਼ ਕਰਦੇ ਕੌਨਫੀਡੈਂਸ ਕਾਦੇ ਰਿਲੇਟਡ, ਟੈਕਨੋਲੋਜੀ ਨਾਲ। ਠੀਕ ਹੈ। 34 ਦੇਖੋ ਤੁਹਾਡੀ ਲੋਕੇਸ਼ਨ ਇੱਥੇ ਪਈ ਆ, ਉੱਥੇ ਪਈ ਆ ਜਿੱਥੇ ਆਪਾਂ ਪਹਿਲਾਂ ਕਰਕੇ ਹਟੇ ਆ। It's scenario like these are many researchers are working to avoid their object is to make AI technologies are more trustworthy and transparent। ठीक है जी। And individuals understand how AI decisions are made। ਮੈਮ ਕੌਨਫੀਡੈਂਸ ਉਹਨਾਂ ਨੇ ਟਰਸਟਵਰਥੀ ਨੂੰ ਲਿਆ। ਹਾਂ, ਉਧਰ ਉਹਨਾਂ ਨੇ ਉਸ ਚੀਜ਼ ਨਾਲ ਉਹਨੂੰ ਰਿਲੇਟ ਕਰਤਾ। ਓਕੇ, 35 to 40 ਦੱਸੋ। मैम 37 ਇਸ ਤੋਂ ਬਾਅਦ 39 39 ਓਕੇ 38 ਦੇਖੋ 37 38 ਕਿਹਾ ਸੀ ਕਿ 37 ਕਿਹਾ ਸੀ ਤੁਸੀਂ 37 मैम ਓਕੇ AI potential to transform people's live has parallel। ਠੀਕ ਹੈ, ਜਿਹੜਾ ਵੀ ਮਤਲਬ AI ਦਾ potential ਹੈਗਾ ਟਰਾਂਸਫਾਰਮ ਕਰਨ ਦਾ people's ਜਿਹੜੇ ਮਤਲਬ ਰਹਿਣ ਸਹਿਣ ਆ, ਠੀਕ ਹੈ, ਵੀ ਸਮਾਂਤਰ ਹੈਗਾ with major culture swift। ਠੀਕ ਹੈ, ਜਿਹੜਾ ਵੀ ਮਤਲਬ cultural shift ਹੁੰਦੀਆਂ ਨੇ which occurred in previous areas, ਜਿਹੜੀਆਂ ਕਿ ਪਿਛਲੇ ਏਰੀਆ ਚ ਹੋ ਕੇ ਹਟ ਗਈਆਂ। ਠੀਕ ਹੈ, ਤਾਂ ਇਹ ਕਿਹਨੇ ਕਿਹਾ ਸੀਗਾ ਤੁਹਾਡਾ, ਇਹ ਕਿਹਾ ਸੀਗਾ 37 ਤੁਹਾਡਾ ਕਿਹਾ ਸੀਗਾ ਸੀ ਐਵਾਨ MC ਗੋਗੇ ਨੇ। ਠੀਕ ਹੈ। ਓਕੇ, ਇਹਦੀ ਲੋਕੇਸ਼ਨ ਦੇਖੋ ਪਈ ਆ ਤੁਹਾਡੀ 37 ਦੀ ਲਾਸਟ ਤੇ ਪਈ ਹੈ ਬਿਲਕੁਲ। The promises of these new technologies are astounding। They deliver humankind the capacity to live in the way that nobody could have once imagined। He adds, ठीक है, just as the industrial revolution brought people the past subsistence, agriculture and corporate revolution enabled mass production। ठीक है जी, थोड़ा ਜਿਹਾ बस ਇਹਨੂੰ ਮਤਲਬ ਚੇਂਜ ਕਰਕੇ ਪੈਰਾਫਰੇਜ਼ ਜਾਂ ਕਰਕੇ ਲਿਖਿਆ ਹੋਇਆ ਹੈਗਾ। ਓਕੇ, ਨੈਕਸਟ ਦੇਖੋ ਹੁਣ ਤੁਹਾਡਾ ਤੁਸੀਂ ਕਿਹਾ ਸੀਗਾ 39 39 people are going to follow a less conventional career path than in past। ठीक है, ਵੀ ਮਤਲਬ ਕੀ ਆ people are going to follow a less conventional career, ਮਤਲਬ ਕੀ ਆ ਲੋਕ ਕੀ ਆ ਘੱਟ ਫੋਲੋ ਕਰਦੇ ਨੇ conventional career path ਪਹਿਲਾਂ ਨਾਲੋਂ। ਤਾਂ ਇਹ ਕਿਹਨੇ ਕਿਹਾ ਸੀਗਾ, ਇਹ ਤੁਹਾਡਾ ਕਿਹਾ ਸੀ ਬੀ ਹੈਮਿਸ਼ ਲॉ ਨੇ। ਲੋਕੇਸ਼ਨ ਦੇਖੋ ਇਹਦੀ ਤੁਹਾਡੀ 39 ਦੀ
39 ਦੇਖੋ ਇੱਥੋਂ ਲੈ ਕੇ ਆ ਤੁਹਾਡਾ। ਇਹਨਾਂ ਨੇ ਵੀ ਉਹੀ ਕਿਹਾ ਗਿਆ, ਠੀਕ ਹੈ। ਇਹਦੇ ਵਿੱਚ ਉਹਦੀ ਗੱਲ ਕੀਤੀ ਗਈ ਹੈ ਵੀ ਪਾਸਟ ਵਾਲੇ ਟਾਈਮ ਚੋਂ ਕੀ ਹੈਗਾ ਹੁਣ ਉਹ ਵੀ ਮਤਲਬ ਹੁਣ ਕੀ ਹੈਗਾ ਘੱਟ ਉਹ ਕੀਤਾ ਜਾਂਦਾ ਕੈਰੀਅਰ ਆਪਦਾ ਕਨਵੈਨਸ਼ਨਲ ਵੀ ਮਤਲਬ ਆਪਾਂ ਨੂੰ ਸਹੀ ਪਾਥ ਪਤਾ ਹੋਵੇ, ਠੀਕ ਹੈ। ਤਾਂ ਹੁਣ ਕੀ ਹੈ ਕਨਵੈਨਸ਼ਨਲ ਕੈਰੀਅਰ ਕੀ ਹੈਗਾ ਘੱਟ ਫੋਲੋ ਕੀਤਾ ਜਾਂਦਾ ਗਾ ਪਾਸਟ ਦੇ ਪਾਸਟ ਤੋਂ ਮਤਲਬ ਕਹਿ ਸਕਦੇ ਆ ਦੇ ਮੁਕਾਬਲੇ, ਹਨਾ। ਠੀਕ ਹੈ ਜੀ। ਹਾਂਜੀ। ਓਕੇ ਜੀ, ਤੁਹਾਡੀ ਰੀਡਿੰਗ 'ਚ ਹੋਰ ਕਿਸੇ ਨੂੰ ਡਾਊਟ ਹੋਵੇ? नो मैम। ਓਕੇ, ਤੁਹਾਡਾ ਕੱਲ ਦਾ ਹੋਮਵਰਕ ਹੈਗਾ, ਤੁਸੀਂ ਨੈਕਸਟ ਜਿਹੜਾ ਟੈਸਟ 5 ਹੈਗਾ ਕੱਲ ਨੂੰ ਉਹ ਸਾਰੀ ਮਤਲਬ ਕਰਨੀ ਹੈਗੀ, ਠੀਕ ਹੈ। ਪੈਸੇਜ ਤਿੰਨੋਂ ਪੈਸੇਜ ਕਰਨੇ ਨੇ ਉਹਦੇ ਤੇ, ਜਿਨ੍ਹਾਂ ਨੇ ਸੈਕਿੰਡ ਐਂਡ ਥਰਡ ਪੈਸੇਜ ਨੇ ਕੀਤਾ ਸੀਗਾ ਇਹ ਵੀ ਕਰਨਾ ਉਹਨਾਂ ਨੇ। ਓਕੇ ਮੈਮ। ਓਕੇ ਜੀ। ਹਾਂਜੀ ਬੱਚੇ, ਹੁਣ ਆਪਣਾ ਟਾਸਕ 1 ਦੀ ਕਲਾਸ ਹੈ, ਇੱਕ ਵਾਰੀ ਦੇਖ ਲਓ ਕਿਉਂਕਿ ਅੱਜ ਤੁਹਾਡਾ ਕਰਨ ਦਾ ਦਿਨ ਹੈ ਤਾਂ ਤੁਸੀਂ ਕਰੋਗੇ। ਤੁਹਾਨੂੰ ਇੱਕ ਵਾਰ ਸਮਝਾਇਆ ਜਾਊਗਾ ਕਿ ਕਿਵੇਂ ਕਰ ਸਕਦੇ ਹੋ, ਠੀਕ ਹੈ। ਹੁਣ ਟਾਸਕ ਦੀ ਹਾਂਜੀ ਇੰਟਰੋ ਦੇਖ ਲਓ। ਇੰਟਰੋ ਸੇਮ ਹੈ ਕਿ ਜਿਹੜਾ ਬਾਰ ਚਾਰਟ ਹੈ ਉਹ ਕੀ ਦਿਖਾ ਰਿਹਾ, ਨੰਬਰ ਆਫ ਵੂਮਨ ਤੇ ਮੈਨ ਦਾ ਦਿਖਾ ਰਿਹਾ ਜਿਹੜੇ ਅਟੈਂਡ ਕਰਦੇ ਨੇ ਬਹੁਤ ਸਾਰੇ ਇਵਨਿੰਗ ਕੋਰਸਿਸ।
ਇੱਕ ਕਿੱਥੇ ਕਰਦੇ ਨੇ ਅਟੈਂਡ, ਇੱਕ ਅਡਲਟ ਐਜੂਕੇਸ਼ਨ ਸੈਂਟਰ ਦੇ ਵਿੱਚ, ਤੇ ਈਅਰ ਕਿਹੜਾ 2009, ਮਤਲਬ ਟਾਸਕ ਪਾਸਟ ਦੇ ਵਿੱਚ ਜਾਊਗਾ। ਤੇ ਜਿਹੜਾ ਪਾਏ ਚਾਰਟ ਆ ਉਹ ਕੀ ਇਨਫੋਰਮੇਸ਼ਨ ਦੇ ਰਿਹਾ, ਕਿਹੜੇ ਏਜਿਸ ਦੇ ਲੋਕ ਪਾਰਟਿਕੂਲਰ ਕੋਰਸ ਦੇ ਵਿੱਚ ਜਾਂਦੇ ਨੇ, ਕਿ 20 to 29, 30 to 39 ਕਿੰਨੇ ਵਾਲੇ ਜਾਂਦੇ ਨੇ। ਠੀਕ ਹੈ, ਨੰਬਰ ਨੂੰ ਆਪਾਂ ਕਾਊਂਟ ਲਿਖ ਸਕਦੇ ਹਾਂ। ਹਾਂਜੀ ਕਾਊਂਟ ਲਿਖ ਸਕਦੇ ਹੋ, ਪਰ ਅਮਾਉਂਟ ਨਹੀਂ ਲਿਖਣਾ। ਓਕੇ ਮੈਮ। ਇੰਟਰੋ ਬਣ ਜੂਗੀ ਸੇਮ ਜਿਵੇਂ ਆਪਾਂ ਕੱਲ ਆਰਡਰਲੀ ਵਾਲੀ ਬਣਾਈ ਸੀ। ਓਵਰਆਲ ਤੁਸੀਂ ਇਹਦਾ ਕਿਵੇਂ ਬਣਾ ਸਕਦੇ ਹੋ, ਓਵਰਆਲ ਚ ਮੈਕਸਿਮਮ ਦੱਸ ਸਕਦੇ ਹੋ ਕਿ ਮੈਕਸਿਮਮ ਕਿਹਦੇ ਵਿੱਚ ਸੀਗਾ, ਤੇ ਹਾਂਜੀ ਤਾਂ ਮੈਕਸਿਮਮ ਵੂਮਨ ਜਾ ਰਹੀਆਂ ਸੀ, ਤੇ ਜਿਹੜੀ ਏਜ ਸੀਗੀ ਸਾਰਿਆਂ ਤੋਂ ਹਾਈਐਸਟ ਕਿਹੜਾ ਸੀਗਾ ਜੀ, 50 ਓਵਰ ਜੇ ਓਵਰ ਵਾਲਾ, ਇਹ ਤੁਹਾਡਾ ਓਵਰਆਲ ਬਣੂਗਾ। ਤੇ ਜਦੋਂ ਗੱਲ ਕਰਾਂਗੇ ਬਾਰ ਗ੍ਰਾਫ ਦੀ, ਤੁਸੀਂ ਕਿਹੜੀਆਂ ਕਿਹੜੀਆਂ ਸਟਰਕਚਰ ਲਾ ਸਕਦੇ ਹੋ, ਰੇਂਜਡ ਫਰੋਮ ਵਾਲੀ ਭਾਵੇਂ ਦੀ ਇੱਥੇ ਤਾਂ ਲਾ ਦਿਓ, ਉਰੇ ਲਾ ਦਿਓ ਸਟੂਡੈਂਟ ਵਾਲੀ ਤੇ ਫਾਲੋਅਰਡ ਵਾਲੀ, ਇਹਦੇ ਵਿੱਚ ਤੁਸੀਂ ਡਿਫਰੈਂਸ ਦੱਸ ਸਕਦੇ ਹੋਗੇ। ਠੀਕ ਹੈ, ਇੱਕ ਸਿੰਪਲ ਲਿਖ ਸਕਦੇ ਹੋ, ਇੱਕ ਰਿਕਾਰਡਡ ਵਾਲੀ ਵੀ ਲਾ ਸਕਦੇ ਹੋ। ਠੀਕ ਹੈ ਮੈਮ ਹਾਂਜੀ, ਟਵਾਈਸ ਐਜ਼ ਮਚ ਵਾਲੀ ਦੇਖ ਲਿਓ, ਇੱਥੇ ਲੱਗ ਜੂਗੀ ਜੀ ਪਹਿਲੇ ਜੇ 10 ਆ ਮੈਮ ਗਈ ਇੱਕ ਵਾਰੀ ਹਾਂਜੀ ਮੈਮ ਇੱਕ ਵਾਰੀ ਕੱਲ ਵਾਲਾ ਸ਼ੋ ਕਰਿਓ ਟਾਸਕ। ਬੱਚੇ ਕੱਲ ਵਾਲਾ ਤਾਂ ਨਹੀਂ ਅਵੇਲੇਬਲ ਹੋਣਾ। ਓਕੇ ਮੈਮ। ਇਹਦੇ ਵਿੱਚ ਤੁਸੀਂ ਟਵਾਈਸ ਏਜ ਵਾਲੀ ਲਾ ਦਿਓ, ਇਹਦੇ ਵਿੱਚ ਸਟੂਡੈਂਟ ਵਾਲੀ ਲਾ ਦਿਓ, ਇਹਨੂੰ ਸਿੰਪਲ ਲਿਖ ਦਿਓ, ਤੇ ਇਹਦੇ ਵਿੱਚ ਡਿਫਰੈਂਸ ਵਾਲੀ ਲਾ ਦਿਓ। ਠੀਕ ਹੈ, ਇਹਨਾਂ ਦੇ ਵਿੱਚ ਕੀ ਕਰੋਗੇ, ਸ਼ਿਫਟਿੰਗ ਟੁਵਾਰਡਸ ਅਟੈਂਸ਼ਨ ਪਾਈ ਚਾਰਟ, ਪਾਈ ਚਾਰਟਸ ਚ ਪਹਿਲਾਂ ਹਾਈਐਸਟ ਦੱਸ ਦਿਓ, ਫਿਰ ਉਹਨੂੰ ਫਾਲੋਅਰਡ ਕੌਣ ਕਰ ਰਿਹਾ, 56 ਦੱਸ ਰਿਹਾ ਹੈਗਾ, ਇਹਨੂੰ ਤੁਸੀਂ ਕੀ ਕਹਿ ਸਕਦੇ ਹੋ ਵੀ ਅਪਰੋਕਸੀਮੇਟਲੀ ਹਾਫ, 42 ਅੱਧ ਕਾ ਹੀ ਹੁੰਦਾ, ਅਪਰੋਕਸੀਮੇਟਲੀ 0.5% ਕਹਿ ਸਕਦੇ ਹੋ। ਠੀਕ ਹੈ ਹਾਂਜੀ, ਫਿਰ ਫਾਰਵਰਡ ਵਾਈ ਵਾਲੀਆਂ 2 ਨਹੀਂ ਹੋ ਜਾਣਗੀਆਂ। ਨਾ ਲਾਇਓ, ਤਾਈਓ ਕਹਿ ਰਹੀ ਹਾਂ ਕਿ ਇਹਨੂੰ ਤੁਸੀਂ ਲੈਸ ਦੈਨ 50 ਕਹਿ ਸਕਦੇ ਹੋ ਥੋੜਾ ਜਿਹਾ, ਤੇ ਅਗਲੀ ਦੇ ਵਿੱਚ ਕੀ ਕਰ ਸਕਦੇ ਹੋਗੇ, ਤੁਸੀਂ ਦੱਸ ਸਕਦੇ ਹੋ ਜਿਵੇਂ 29 ਤੇ 30 ਵਾਲੀ, 2 ਦੱਸ ਕੇ ਰਿਸਪੈਕਟਿਵਲੀ ਦੱਸ ਦਿਓ। ਠੀਕ ਹੈ, ਸਿਗਨੀਫੀਕੈਂਟਲੀ ਵਾਲੀ ਕਿਦੋਂ ਲਾਈਦੀ ਹੈ? ਕਿਹੜੀ ਜੀ? ਸਿਗਨੀਫੀਕੈਂਟਲੀ ਮੋਰ ਜਿਹੜੀ ਜ਼ਿਆਦਾ ਹੋਵੇ ਜੀ, ਹੁਣ ਇਹ ਦੱਸ ਸਕਦੇ ਹੋ 42 ਤੇ 60 ਚ ਲਾ ਸਕਦੇ ਹੋ, ਲੈਂਗੁਏਜ ਵਾਲੇ ਵਿੱਚ ਲਾ ਸਕਦੇ ਹੋ। ਠੀਕ ਹੈ ਜੀ, ਮੈਮ ਅੱਜ ਨਾਲੇ ਤੁਹਾਡੇ ਕਰਨ ਦੀ ਟਰਨ ਹੁੰਦਾ ਆ, ਹੈ ਤਾਂ ਜੀ ਕਰਕੇ ਨਹੀਂ ਤੁਹਾਨੂੰ ਕਰਾ ਰਹੇ, ਸਕਰੀਨਸ਼ਾਟ ਲਾਓਗੇ ਤਾਂ ਤੁਸੀਂ ਕਰਕੇ ਹੀ ਭੇਜੋਗੇ। ਹਾਂਜੀ ਨਾਲੇ ਵੀ ਕੰਬੀਨੇਸ਼ਨ ਵਾਲੇ ਚ ਵੀ ਵਿੱਚ ਜਦੋਂ ਆਪਾਂ ਨਾ ਪੈਰਾ ਬਣਾਉਨੇ ਆ ਤਾਂ ਉਦੋਂ ਰਿਸਪੈਕਟਿਵ ਵਾਲੀ ਲਾਈ ਦੀ ਨੀ ਗੀ, ਨਹੀਂ ਬੱਚੇ ਜੀ, ਇਹਦੇ ਵਿੱਚ ਵੀ ਕਿਹਾ ਗਾ ਕਿਉਂਕਿ 2019 to 30 ਜਿਵੇਂ ਕਹਿ ਸਕਦੇ ਵੀ 26% ਤੇ 16% ਕਿਹਦੇ ਵਿੱਚ ਸੀ, ਇਹਨਾਂ ਦੇ ਰਿਸਪੈਕਟਿਵਲੀ, ਉੱਪਰ ਤੁਸੀਂ ਆਰਡਰਲੀ ਵਾਲੀ ਲਾ ਦੋਗੇ ਨਾ। ਠੀਕ ਹੈ, ਸੋ ਸਕਰੀਨਸ਼ਾਟ ਲਓ ਤੇ ਤੁਸੀਂ ਕਰਕੇ ਭੇਜੋਗੇ ਜੀ ਅੱਜ ਵਾਲਾ ਟਾਸਕ ਆਪਣੇ ਆਪ। ਬਾਰ ਤੇ ਪਾਈ ਦੀਆਂ ਸਟਰਕਚਰਸ ਲਾਓਗੇ, ਸਕਰੀਨਸ਼ਾਟ ਲੈ ਕੇ ਲੀਵ ਕਰ ਸਕਦੇ ਹੋ ਕਲਾਸ। ਮੈਮ ਇਹ ਕੰਪੇਅਰ ਕਰਕੇ ਲਿਖਣਾ ਵਾ ਕਿ ਨਹੀਂ ਜੀ, ਸੇਮ? ਬਾਰ ਦਾ ਇੱਕ ਬਣਾ ਦਿਓ, ਪਾਈ ਦਾ ਇੱਕ ਬਣਾ ਦਿਓ। ਓਕੇ ਮੈਮ। ਹਾਂਜੀ ਲਓ ਮੈਮ ਸਕਰੀਨਸ਼ਾਟ। ਮੈਮ 25 ਦੇ ਐਗਜ਼ਾਮ ਵਾਲੇ ਪੁਆਇੰਟ ਕੱਲ ਨੂੰ ਡਿਸਕਸ ਕਰਵਾਓਗੇ? ਹਾਂਜੀ ਓਕੇ ਮੈਮ। ਮੈਮ ਮੇਰਾ ਮੌਕ ਟੈਸਟ ਚੈੱਕ ਨਹੀਂ ਹੋਇਆ। ਮੈਮ ਨੂੰ ਮੈਸੇਜ ਕਰ ਦਿਓ ਜੀ। ਓਕੇ ਮੈਮ। मैम आज सीए आप लिखना है। हेलो मैम। ਹਾਂਜੀ मैम आज ही अपने आप लिखना सी। ਹਾਂਜੀ ओके मैम। मैम फिर ਠੀਕ ਹੈ ਜੀ, ਲੀਵ ਕਰ ਦਿਓ ਕਲਾਸ, ਬੱਚੇ ਸਕਰੀਨਸ਼ਾਟ ਲੈ ਕੇ। ਮੈਮ ਕੱਲ ਵਾਲੇ ਦੀ ਰਿਕਾਰਡਡ ਕਲਾਸ ਮਿਲ ਸਕਦੀ ਆ? ਹਾਂਜੀ ਮੈਮ ਨੂੰ ਮੈਸੇਜ ਕਰ ਦਿਓ। ਮੈਮ ਕੀਤਾ ਸੀ, ਉਹਨਾਂ ਨੇ ਇੱਕ ਰਿਪਲਾਈ ਵਾਰੀ ਨਹੀਂ ਹੋਰ ਕੀਤਾ ਕਰ ਕੋਈ। ਦਿਓ ਬੱਚੇ। ਓਕੇ ਮੈਮ। ਹਾਂਜੀ ਠੀਕ ਹੈ ਜੀ, ਦੈਨ ਐਂਡ ਕਰਦੇ ਆ ਮੀਟਿੰਗ। ਥੈਂਕ ਯੂ।